ਹੀ ਸਿੰਪਲ ਲੈਟਰ ਹੈ। ਤੁਸੀਂ ਕੋਈ ਆਰਟੀਕਲ ਰੀਡ ਕੀਤਾ ਇੰਟਰਨੈਸ਼ਨਲ ਟਰੈਵਲ ਮੈਗਜ਼ੀਨ ਦੇ ਵਿੱਚ, ਦੈਨ ਉਹਦੇ ਵਿੱਚ ਤੁਹਾਨੂੰ ਕੀ ਦੇਖਣ ਨੂੰ ਮਿਲਿਆ ਕਿ ਜੋ ਤੁਹਾਡੀ ਸਿਟੀ ਦੇ ਰਿਲੇਟਡ ਜਾਂ ਟਾਊਨ ਦੇ ਰਿਲੇਟਡ ਕੋਈ ਇਨਫੋਰਮੇਸ਼ਨ ਸੀ ਉਹ ਇਨਕਰੈਕਟ ਸੀਗੀ। ਸੋ ਇਹ ਲੈਟਰ ਬਹੁਤ ਵਾਰੀ ਹਰਪ੍ਰੀਤ ਉਹਨੀ ਮੇਰੇ ਖਿਆਲ ਚ ਅੱਜ ਕਲਾਸ ਚ ਸ਼ਾਇਦ ਹੈ ਨਹੀਂ, ਪਤਾ ਨਹੀਂ ਹੈਗੇ ਆ, ਸੋ ਉਹਨਾਂ ਨੂੰ ਸਟੂਡੈਂਟਸ ਨੂੰ ਇੰਨੀ ਵਾਰੀ ਮੈਂ ਇਹ ਲੈਟਰ ਸੇਮ ਟੂ ਸੇਮ ਕਰਵਾਈ ਆ, ਔਰ ਲਾਸਟ 9 ਨੂੰ ਐਗਜ਼ਾਮ ਸੀਗਾ ਉਸ ਚ ਡਿਟੋ ਲੈਟਰ ਆਈ ਆ। ਕਹਿੰਦੇ you have just read an article in an international travel magazine which contains some information about your town that is incorrect. So ਤੁਹਾਡੇ ਟਾਊਨ ਤੁਹਾਡੀ ਸਿਟੀ ਦੇ ਬਾਰੇ ਕੋਈ ਇਨਫੋਰਮੇਸ਼ਨ ਦਿੱਤੀ ਗਈ ਸੀ ਜੋ ਕਿ ਇਨਕਰੈਕਟ ਸੀਗੀ। ਕਹਿੰਦੇ write a letter to the editor of the magazine. ਤੁਸੀਂ ਹੁਣ ਉਸ ਐਡੀਟਰ ਨੂੰ ਲਾਈਕ ਮੈਗਜ਼ੀਨ ਦੇ ਐਡੀਟਰ ਨੂੰ ਲੈਟਰ ਲਿਖਣਾ ਹੈ, correct the information in the article. ਜਿਹੜੀ ਇਨਫੋਰਮੇਸ਼ਨ ਉਹਨਾਂ ਨੇ ਰੋਂਗ ਦਿੱਤੀ ਆ ਉਹਨੂੰ ਕਰੈਕਟ ਕਰਕੇ ਲਿਖਣ। ਨੈਕਸਟ ਐਕਸਪਲੇਨ ਵਾਈ ਇਟ ਇਜ਼ ਇੰਪੋਰਟੈਂਟ ਫॉर द ਮੈਗਜ਼ੀਨ ਟੂ ਗਿਵ ਕਰੈਕਟ ਇਨਫੋਰਮੇਸ਼ਨ। ਇਹ ਕਿਉਂ ਜ਼ਰੂਰੀ ਹੈ ਕਿ ਉਹ ਇਨਫੋਰਮੇਸ਼ਨ ਕਰੈਕਟ ਹੋਣੀ ਚਾਹੀਦੀ ਹੈ। ਐਂਡ ਸੁਜੈਸਟ what the magazine should do about this situation. ਮੈਗਜ਼ੀਨ ਦਾ ਮਤਲਬ ਕਿ ਜਿਹੜਾ ਮੈਗਜ਼ੀਨ ਦਾ ਐਡੀਟਰ ਹੋਊਗਾ ਵੀ ਉਹ ਰਿਵਰਟ ਚ ਤੁਹਾਨੂੰ ਕੀ ਕਰਕੇ ਦੇ ਸਕਦਾ ਇਸ ਦੇ ਰਿਗਾਰਡਿੰਗ। ਹਾਂਜੀ ਤੁਸੀਂ ਆਪਣਾ ਆਈਡੀਆ ਦੱਸੋ ਪਹਿਲਾਂ, ਕੀ ਏਦਾਂ ਦੀ ਇਨਕਰੈਕਟ ਇਨਫੋਰਮੇਸ਼ਨ ਮੈਗਜ਼ੀਨ ਚ ਲਿਖ ਸਕਦੇ ਆ ਉਹ। ਯੈਸ ਦੋ ਆਈਡੀਆ ਕੋਈ ਵੀ, ਕੀ ਏਦਾਂ ਦੀ ਇਨਕਰੈਕਟ ਇਨਫੋਰਮੇਸ਼ਨ ਹੋ ਸਕਦੀ ਹੈ ਤੁਹਾਡੇ ਟਾਊਨ ਬਾਰੇ। ਮੈਮ ਲਾਈਕ ਮੈਗਜ਼ੀਨ ਦੇ ਵਿੱਚ ਲਾਈਕ ਕੋਈ ਕਮਿਊਨਿਟੀ ਸੈਂਟਰ ਨੇ ਤਾਂ ਕਮਿਊਨਿਟੀ ਸੈਂਟਰ ਦੇ ਲਾਈਕ ਵਿੱਚ ਜਿਹੜੀਆਂ ਫੈਸਿਲਿਟੀਜ਼ ਨੇ ਉਹਨਾਂ ਜ਼ਿਆਦਾ ਫੈਸਿਲਿਟੀਜ਼ ਅਵੇਲੇਬਲ ਨੇ ਔਰ ਉਹਨਾਂ ਨੇ ਉਹਨਾਂ ਫੈਸਿਲਿਟੀਜ਼ ਨੂੰ ਮੈਂਸ਼ਨ ਨਹੀਂ ਕੀਤਾ। ਹਾਂ ਇਹ ਹੋ ਸਕਦਾ ਹੈ ਕਿ ਤੁਹਾਨੂੰ ਫੈਸਿਲਿਟੀਜ਼ ਜ਼ਿਆਦਾ ਨੇ ਬਟ ਉਹਨਾਂ ਨੇ ਘੱਟ ਮੈਂਸ਼ਨ ਕੀਤੀਆਂ, ਜਾਂ ਕੋਈ ਜਿਹੜਾ ਏਰੀਆ ਜਾਂ ਕੋਈ ਮਿਊਜ਼ੀਅਮ ਹੈ ਹਨਾ, ਸੋ ਉਹਦੀ ਰੈਨੋਵੇਸ਼ਨ ਹੋਈ ਆ ਬਟ ਉਹਨਾਂ ਨੇ ਸਹੀ ਤਰੀਕੇ ਨਾਲ ਨਹੀਂ ਦੱਸਿਆ, ਜਾਂ ਕੋਈ ਏਰੀਆ ਉਹ ਤੁਹਾਡੇ ਉਹਦੇ ਵਿੱਚ ਜਿਹੜਾ ਕੀ ਹੈ ਜ਼ਿਆਦਾ ਪਲੇਸ ਹੈ ਆਊਟਡੋਰ ਐਕਟੀਵਿਟੀਜ਼ ਦੇ ਲਈ, ਉਹਨਾਂ ਨੇ ਕੁਝ ਘੱਟ ਜਾਂ ਗਲਤ ਮੈਂਸ਼ਨ ਕੀਤਾ ਹੋਇਆ। ਜਾਂ ਹੋਰ ਕੀ ਹੋ ਸਕਦਾ ਹੈ ਜੀ, ਦੇਖੋ ਹੋਰ ਤੁਸੀਂ ਕਿਹੜਾ ਆਈਡੀਆ ਲਿਖ ਸਕਦੇ ਹੋ। ਬਹੁਤ ਵਾਰੀ ਲੈਟਰ ਮੈਂ ਬੱਚਿਆਂ ਨੂੰ ਕਰਵਾਈ ਹੋਈ ਹੈ ਇਹ ਕਲਾਸ 'ਚ, ਤੁਸੀਂ ਕਿੱਦਾਂ ਇਹਨੂੰ ਕਰ ਸਕਦੇ ਹੋ, ਡੀਅਰ ਸਰ ਔਰ ਮੈਡਮ ਤੋਂ ਸਟਾਰਟ ਕਰ ਸਕਦੇ ਹੋ ਇਹ ਲੈਟਰ। ਕਹਿੰਦੇ ਆਈ ਰੀਸੈਂਟਲੀ ਹੈਡ ਦਾ ਪਲੇਜ਼ਰ ਆਫ ਰੀਡਿੰਗ। ਰੀਸੈਂਟਲੀ ਕਹਿੰਦੇ ਮੈਨੂੰ ਇਹ ਖੁਸ਼ਕਿਸਮਤੀ ਦਾ ਲਾਈਕ ਇਹਦਾ ਪਲੇਜ਼ਰ ਦਾ ਮੌਕਾ ਮਿਲਿਆ ਮੈਗਜ਼ੀਨ ਰੀਡ ਕਰਨ ਦਾ ਤੁਹਾਡੀ, your article about international travel in your esteemed magazine. ਸੋ ਕਹਿੰਦੇ ਰੀਸੈਂਟਲੀ ਮੈਨੂੰ ਇਹ ਓਪਰਚੁਨਿਟੀ ਨਸੀਬ ਹੋਈ ਆ ਕਿ ਮੈਂ ਇਹ ਜਿਹੜਾ ਆਰਟੀਕਲ ਆ ਰੀਡ ਕੀਤਾ। ਐਂਡ ਵਾਈਲ ਆਈ ਐਪਰੀਸ਼ੀਏਟ ਦ ਐਫਰਟ ਪੁੱਟ ਇਨਟੂ ਕੈਪਚਰਿੰਗ ਦ ਈਸੈਂਸ ਆਫ ਵੇਰੀਅਸ ਡੈਸਟੀਨੇਸ਼ਨ। ਤੇ ਮੈਂ ਇਹ ਵੀ ਐਪਰੀਸ਼ੀਏਟ ਕਰਦਾ ਕਿ ਤੁਸੀਂ ਬਹੁਤ ਸਾਰੀਆਂ ਡੈਸਟੀਨੇਸ਼ਨਸ ਨੂੰ ਕੈਪਚਰ ਕੀਤਾ ਹੈ, ਸ਼ੋ ਕੀਤਾ ਹੈ ਵੀ ਉਹਨਾਂ ਦੀ ਖੂਬਸੂਰਤੀ ਨੂੰ, ਈਸੈਂਸ ਆਫ ਵੇਰੀਅਸ। ਸੋ ਉਹ ਪਲੇਸਿਸ ਦੀ ਤੁਸੀਂ ਬਿਲਕੁਲ ਐਕਸਪਲੇਨ ਕਰਕੇ ਦੱਸਿਆ। I must bring it to your attention a factual inaccuracy. ਦੇਖੋ accurate ਹੁੰਦਾ ਜੋ proper ਹੋਵੇ, inaccurate ਹੁੰਦਾ ਜੋ ਗਲਤ ਤਰੀਕੇ ਨਾਲ ਦੱਸਿਆ ਗਿਆ ਹੋਵੇ। ਸੋ ਬਟ ਕਹਿੰਦੇ ਮੈਂ ਇਹ ਲੈਟਰ ਕਿਉਂ ਲਿਖ ਰਿਹਾ, a factual inaccuracy ਜੋ ਇੱਕ ਬਿਲਕੁਲ ਗਲਤ, factual ਮਤਲਬ ਕਿ surely ਕਹਿੰਦੇ ਕੁਝ ਜੋ ਗਲਤ ਤੁਸੀਂ wrong mention ਕੀਤਾ ਹੈ ਮੇਰੀ ਸਿਟੀ ਦੇ ਬਾਰੇ। ਸੈਮੀ ਫਾਰਮਲ ਲੈਟਰ ਨਹੀਂ ਹੈ ਜੀ ਇਹ, ਐਡੀਟਰ ਨੂੰ ਲੈਟਰ ਲਿਖਿਆ ਜਾ ਰਿਹਾ ਦੈਨ ਫਾਰਮਲ ਲੈਟਰ ਹੀ ਕਾਊਂਟ ਹੋਏਗਾ। ਸੈਮੀ ਫਾਰਮਲ ਲੈਟਰ 'ਚ ਸਿਰਫ ਲੈਂਡਲॉर्ड, ਨੇਬਰਸ ਔਰ ਤੁਹਾਡਾ ਕਲੀਗ ਔਰ ਤੁਹਾਡਾ ਟੀਚਰ ਬਾਰੇ ਹੀ ਹੋਊਗਾ, ਹੋਰ ਕੁਝ ਵੀ ਆਪਾਂ ਕਹਿ ਦਈਏ ਇਸ ਤੋਂ ਇਲਾਵਾ ਸੈਮੀ ਫਾਰਮਲ 'ਚ ਕਾਊਂਟ ਨਹੀਂ ਹੋਏਗਾ। ਐਡੀਟਰ ਹੈ ਠੀਕ ਹੈ, ਹਾਇਰ ਅਥਾਰਟੀ ਨੂੰ ਹੀ ਆਪਾਂ ਇੱਕ ਟਾਈਪ ਆਫ ਉਹਦੇ ਮੈਨੇਜਰ ਨੂੰ ਜਾਂ ਜਿਹੜਾ ਮੈਗਜ਼ੀਨ ਦਾ ਐਡੀਟਰ ਹੈ ਉਸਨੂੰ ਲੈਟਰ ਲਿਖਣੀ ਆ। ਸੋ ਸਿੰਪਲੀ ਅਗੇਨ ਮੈਂ ਕਲਾਸ ਸਟਾਰਟ ਹੋਣ ਤੋਂ ਪਹਿਲਾਂ ਹੀ ਦੱਸਿਆ ਸੀ, ਹੁਣ ਕਈ ਸਟੂਡੈਂਟ ਨੇ ਹੁਣ ਐਂਟਰ ਕੀਤਾ ਕਲਾਸ 'ਚ ਤਾਂ ਇਹ ਸਮਝ ਲਓ ਇਹ ਲੈਟਰ ਪਹਿਲਾਂ ਵੀ ਬਹੁਤ ਵਾਰੀ ਹੋਈ ਹੈ ਕਲਾਸ 'ਚ, ਮੈਂ ਦੁਬਾਰਾ ਕਿਉਂ ਕਰਵਾ ਰਹੀ ਹਾਂ, ਲਾਸਟ ਐਗਜ਼ਾਮ 'ਚ ਆਈ ਆ ਡਿਟੋ ਲੈਟਰ, ਸੇਮ ਸਟੇਟਮੈਂਟ ਲਾਸਟ ਐਗਜ਼ਾਮ 'ਚ ਆਈ ਹੈ। ਤੇ ਇਹ ਸਟੇਟਮੈਂਟ ਇਹ ਹੈ ਕਿ ਤੁਸੀਂ ਕੋਈ ਇੰਟਰਨੈਸ਼ਨਲ ਟਰੈਵਲ ਮੈਗਜ਼ੀਨ ਦਾ ਆਰਟੀਕਲ ਰੀਡ ਕੀਤਾ ਜਿਸ ਦੇ ਵਿੱਚ ਤੁਹਾਡੇ ਜਿੱਥੇ ਤੁਸੀਂ ਰਹਿੰਦੇ ਹੋ ਟਾਊਨ ਜਾਂ ਸਿਟੀ ਦੇ ਵਿੱਚ ਉਹਦੇ ਬਾਰੇ ਕੁਝ ਇਨਕਰੈਕਟ ਇਨਫੋਰਮੇਸ਼ਨ ਦਿੱਤੀ ਹੋਈ ਸੀਗੀ। ਸੋ ਉਹ ਇਨਫੋਰਮੇਸ਼ਨ ਤੁਸੀਂ ਕਰੈਕਟ ਕਰਾਉਣਾ ਚਾਹੁੰਦੇ ਹੋ। ਕਿਉਂ ਜ਼ਰੂਰੀ ਹੈ ਕਿ ਜਿਹੜੀ ਕਰੈਕਟ ਇਨਫੋਰਮੇਸ਼ਨ ਦਿੱਤੀ ਜਾਵੇ ਐਂਡ ਤੁਸੀਂ ਰਿਟਰਨ ਦੇ ਵਿੱਚ ਕੀ ਚਾਹੁੰਦੇ ਹੋ ਕਿ ਜਿਹੜਾ ਐਡੀਟਰ ਹੈ ਉਹ ਤੁਹਾਨੂੰ ਇਸ ਸਿਚੁਏਸ਼ਨ ਨੂੰ ਕਿਸ ਤਰ੍ਹਾਂ ਸੋਲਵ ਕਰਕੇ ਦੇਵੇ।
ਸੋ ਡਾਇਰੈਕਟਲੀ ਪਹਿਲਾਂ ਆਪਾਂ ਪਰਪਸ ਲਿਖਿਆ, ਡੀਅਰ ਸਰ ਔਰ ਮੈਡਮ ਤੋਂ ਲੈਟਰ ਸਟਾਰਟ ਕੀਤੀ। ਕਹਿੰਦੇ ਰੀਸੈਂਟਲੀ ਮੈਨੂੰ ਪਲੇਜ਼ਰ ਜਾਂ ਇਹ ਮੌਕਾ ਮਿਲਿਆ ਹੈ, ਠੀਕ ਹੈ, ਆਰਟੀਕਲ ਰੀਡ ਕਰਨ ਦਾ ਤੁਹਾਡੀ ਐਸਟੀਮਡ ਮੈਗਜ਼ੀਨ। ਐਸਟੀਮਡ ਹੁੰਦਾ ਪ੍ਰੈਸਟੀਜੀਅਸ, ਬਹੁਤ ਵਧੀਆ ਜੋ ਇੱਕ ਮੈਗਜ਼ੀਨ ਆ। ਮੈਂ ਕਹਿੰਦੇ ਇਹ ਵੀ ਚੀਜ਼ ਐਪਰੀਸ਼ੀਏਟ ਕਰਦਾ ਕਿ ਤੁਸੀਂ ਬਹੁਤ ਸਾਰੀਆਂ ਲਾਈਕ ਡੈਸਟੀਨੇਸ਼ਨਸ ਦੀ ਖੂਬਸੂਰਤੀ ਨੂੰ ਇਹਦੇ ਵਿੱਚ ਕੈਪਚਰ ਕੀਤਾ ਹੈ। I must, ਬਟ ਕਹਿੰਦੇ ਹੋਰ ਕੀ ਹੈ, ਮੈਂ ਇਹ ਵੀ ਅਟੈਂਸ਼ਨ ਤੇ ਦਿਵਾਉਣਾ ਚਾਹੁੰਦਾ ਜੋ ਇੱਕ ਤੁਸੀਂ ਫੈਕਚੁਅਲ ਇਨਐਕੂਰੇਸੀ ਕੀਤੀ ਹੈ, ਕੁਛ ਰੋਂਗ ਇਨਫੋਰਮੇਸ਼ਨ ਪਾਈ ਆ। ਸੋ ਰੋਂਗ ਇਨਫੋਰਮੇਸ਼ਨ ਦੇ ਲਈ ਆਪਾਂ ਇੱਥੇ ਵਰਡ ਯੂਜ਼ ਕੀਤਾ ਫੈਕਚੁਅਲ ਇਨਐਕੂਰੇਸੀ। ਐਕੂਰੇਟ ਹੁੰਦਾ ਕਰੈਕਟ, ਇਨਐਕੂਰੇਟ ਹੁੰਦਾ ਰੋਂਗ। ਸੋ ਉਸ ਤੋਂ ਬਾਅਦ ਕੀ ਹੁਣ ਗਲਤ ਕੀ ਦੱਸਿਆ, ਕਹਿੰਦੇ the article states that our town is famous for its annual winter festival। ਉਹਨਾਂ ਨੇ ਲਾਈਕ ਪੋਪੁਲੈਰਿਟੀ ਨੂੰ ਹੀ ਗਲਤ ਦੱਸਤਾ। ਕਹਿੰਦੇ ਉਹ ਕਹਿੰਦੇ ਵੀ ਵਿੰਟਰ ਫੈਸਟੀਵਲ ਕਾਰਨ ਹੈ, which unfortunately is incorrect, ਜੋ ਕਿ ਕਹਿੰਦੇ ਕੀ ਆ ਬੈਡਲੀ ਜਾਂ ਦੁਰਭਾਗਿਆ ਸੇ ਜਿਹਨੂੰ ਆਪਾਂ ਕਹਿੰਦੇ ਆ ਉਹ ਬਿਲਕੁਲ ਹੀ ਇਨਕਰੈਕਟ ਆ। ਇਨ ਰਿਐਲਿਟੀ ਜਿਹੜਾ ਸਾਡਾ ਟਾਊਨ ਹੈ ਕਹਿੰਦੇ ਉਹ ਰਿਨਾਊਂਡ ਹੈ, ਉਹ ਵਾਈਬ੍ਰੈਂਟ ਸਮਰ ਫੈਸਟੀਵਿਟੀਜ਼ ਦੇ ਜੋ ਕਿ ਕਹਿੰਦੇ ਇੱਥੇ ਸੈਲੀਬ੍ਰੇਟ ਕੀਤੀਆਂ ਜਾਂਦੀਆਂ ਦਾ ਰਿਚ ਕਲਚਰਲ ਹੈਰੀਟੇਜ ਐਂਡ ਲੋਕਲ ਟ੍ਰੈਡੀਸ਼ਨਸ। ਉਹ ਕਹਿੰਦੇ ਵਿੰਟਰ ਦੇ ਲਈ ਹੈ ਇਨਫੋਰਮੇਸ਼ਨ, ਕਿਉਂਕਿ ਇਦਾਂ ਦਾ ਹੀ ਕੁਛ ਨਾ ਕੁਛ ਗੜਬੜ ਹੋ ਸਕਦੀ ਹੈ, ਕੋਈ ਜਾਣ ਬੁੱਝ ਕੇ ਤਾਂ ਟਾਊਨ ਦੇ ਹੋਣੀ ਵੀ ਕੋਈ ਜਾਂ ਤਾਂ ਕੋਈ ਐਡਰੈਸ ਵਗੈਰਾ ਜਾਂ ਏਰੀਆ ਘੱਟ ਦੇ ਦਿੱਤਾ ਗਿਆ ਹੋਵੇ। ਸੋ ਕਹਿੰਦੇ ਕਰੈਕਟਿੰਗ ਦਿਸ ਇਨਫੋਰਮੇਸ਼ਨ ਕਿਉਂ ਜ਼ਰੂਰੀ ਹੈ, ਇਜ਼ ਕ੍ਰੂਸ਼ੀਅਲ। ਕ੍ਰੂਸ਼ੀਅਲ ਹੁੰਦਾ ਇੰਪੋਰਟੈਂਟ ਆ ਬਿਕੋਜ਼ ਪੋਟੈਂਸ਼ੀਅਲ ਵਿਜ਼ਿਟਰਸ ਰਿਲਾਈ ਔਨ। ਪੋਟੈਂਸ਼ੀਅਲ ਤੁਸੀਂ ਬਹੁਤ ਵਾਰੀ ਮੀਨਿੰਗ ਪੁੱਛਦੇ ਨੇ, ਯੋਗ ਜਿਹਨੂੰ ਆਪਾਂ ਕਹਿੰਦੇ ਏਬਲ। ਕਹਿੰਦੇ ਜਿਹੜੇ ਵਿਜ਼ਿਟਰਸ ਨੇ ਇਸੇ ਦੇ ਉੱਤੇ ਰਿਲਾਈ ਕਰਦੇ ਨੇ, ਡਿਪੈਂਡ ਕਰਦੇ ਨੇ ਔਨ ਯੂਰ ਮੈਗਜ਼ੀਨ ਫॉर ਐਕੂਰੇਟ ਡਿਟੇਲਸ ਵੈਨ ਪਲੈਨਿੰਗ देयर ट्रिप्स। ਕਿਉਂਕਿ ਜਿਹੜੇ ਬਹੁਤ ਸਾਰੇ ਕਹਿੰਦੇ ਟੂਰਿਸਟ ਨੇ ਜਾਂ ਵਿਜ਼ਿਟਰਸ ਨੇ ਸੋ ਇਸੇ ਇਨਫੋਰਮੇਸ਼ਨ ਦੇ ਉੱਤੇ ਰਿਲਾਈ ਕਰਦੇ ਨੇ, ਡਿਪੈਂਡ ਕਰਦੇ ਨੇ ਜਦੋਂ ਵੀ ਆਪਣੇ ਟ੍ਰਿਪਸ ਨੂੰ ਪਲਾਨ ਕਰਦੇ ਆ। ਸੋ ਪ੍ਰੋਵਾਈਡਿੰਗ ਮਿਸ ਇਨਫੋਰਮੇਸ਼ਨ ਮੇ ਲੈਡ ਟੂ ਡਿਸਅਪਾਇੰਟਮੈਂਟ ਐਂਡ ਅ ਨੈਗੇਟਿਵ ਇੰਪੈਕਟ ਔਨ ਆਰ ਲੋਕਲ ਟੂਰਿਜ਼ਮ। ਸੋ ਇਹਦੇ ਨਾਲ ਕੀ ਹੋਏਗਾ, ਇੱਕ ਤਾਂ ਉਹਨਾਂ ਨੂੰ ਡਿਸਅਪਾਇੰਟਮੈਂਟ ਹੋਊਗੀ, ਉਹ ਗਲਤ ਆਪਣੀ ਪਲੈਨਿੰਗ ਕਰ ਲੈਣਗੇ। ਦੂਸਰਾ ਕਹਿੰਦੇ ਇਹਦੇ ਨਾਲ ਕੀ ਹੋਊਗਾ, ਜਿਹੜਾ ਲੋਕਲ ਟੂਰਿਜ਼ਮ ਹੈ ਉਸਦੇ ਉੱਤੇ ਵੀ ਨੈਗੇਟਿਵ ਇੰਪੈਕਟ ਪਏਗਾ। ਸੋ ਇਹ ਬਹੁਤ ਵਧੀਆ ਆਈਡੀਆ, ਕਿਤੇ ਤੁਹਾਨੂੰ ਨੈਟ ਤੇ ਜਾਂ ਕਿਤੇ ਵੀ ਇਹ ਆਈਡੀਆ ਨਹੀਂ ਮਿਲਣਾ, ਕਿਉਂਕਿ ਜਾਂ ਮੈਂ ਦੂਸਰਾ ਆਈਡੀਆ ਕਰਵਾਉਣੀ ਹੁੰਦੀ ਹੈ ਕਿ ਏਰੀਆ ਉਹ ਇੰਨਾ ਹੈ ਉਹ ਘੱਟ ਦੱਸ ਦਿੱਤਾ ਗਿਆ। ਫੈਸਿਲਿਟੀਜ਼ ਵਾਲਾ ਵੀ ਬਿਲਕੁਲ ਪੁਆਇੰਟ ਸਹੀ ਆ ਵੀ ਫੈਸਿਲਿਟੀਜ਼ ਜ਼ਿਆਦਾ ਨੇ ਬਟ ਉਹ ਘੱਟ ਸ਼ੋ ਕਰ ਰਹੇ ਨੇ, ਉਹ ਵੀ ਬਿਲਕੁਲ ਰੀਜ਼ਨ ਵੈਲਿਡ ਹੈ। ਇਹਦੇ ਚੋਂ ਤੁਸੀਂ ਵਕੈਬ ਕੱਢ ਕੇ ਲਿਖ ਸਕਦੇ ਹੋ, ਕਿਉਂਕਿ ਫਸਟ ਬੀਪੀ ਤਾਂ ਬਿਲਕੁਲ ਸੇਮ ਹੀ ਰਹੂਗਾ। ਪਰ ਬਹੁਤ ਵਾਰੀ ਐਗਜ਼ਾਮ ਚ ਆ ਚੁੱਕੀ ਹੈ, ਇਹ ਨਹੀਂ ਵੀ ਇੱਕੋ ਹੀ ਵਾਰੀ ਆਈ ਇਹ ਲੈਟਰ। ਇੱਕ ਮੈਂ ਜਿਹੜੀ ਬੱਸ ਤੇ ਟ੍ਰੇਨ ਵਾਲੀ ਕਹਿੰਦੀ ਹੁੰਦੀ ਹਾਂ। ਹੁਣ ਨੈਕਸਟ ਕਹਿੰਦੇ ਹੁਣ ਮੈਂ ਇਹ ਕਿਉਂ ਕਹਿੰਦੇ ਕਲੀਅਰ ਕਰਨਾ ਜ਼ਰੂਰੀ ਆ, ਆਪਾਂ ਇੱਥੇ ਵੀ ਮੈਂਸ਼ਨ ਕਰਤਾ ਵੀ ਕਲੀਅਰ ਕਰਨਾ ਕਿਉਂ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਵਿਜ਼ਿਟਰਸ ਨੂੰ ਸਫਰ ਕਰਨਾ ਪਊਗਾ। ਦੂਸਰਾ ਕਹਿੰਦੇ ਆਈ ਕਾਈਂਡਲੀ ਸੁਜੈਸਟ ਦੈਟ ਯੂਰ ਮੈਗਜ਼ੀਨ ਇਸ਼ੂ ਆ ਕਰੈਕਸ਼ਨ, ਔਰ ਕਹਿੰਦੇ ਕੀ ਹੈ ਕਰੈਕਸ਼ਨ ਕੀਤੀ ਜਾਵੇ ਜਾਂ ਫਿਰ ਕਲੈਰੀਫਿਕੇਸ਼ਨ ਕਰ ਦਿੱਤੀ ਜਾਵੇ ਨੈਕਸਟ ਐਡੀਸ਼ਨ ਸਹੀ ਕਰਕੇ ਦੱਸ ਦਿੱਤਾ ਜਾਵੇ। emphasizing the accurate, emphasizing मतलब के showing या presenting a accurate details about our towns attractions and events। सही detail दस दिती जावे। this proactive ਇਹ सही proactive approach will demonstrate your commitment to delivering reliable and trustworthy information to your readers। ਇਹਦੇ ਨਾਲ ਕਹਿੰਦੇ ਕੀ ਹੋਊਗਾ, ਜੇ ਤੁਸੀਂ ਇਹ ਅਪਰੋਚ ਕਰਦੇ ਹੋ ਮਤਲਬ ਕਿ ਸਾਰਾ ਕੁਝ ਸਹੀ ਕਰਕੇ ਨੈਕਸਟ ਐਡੀਸ਼ਨ ਚ ਦੱਸ ਦਿੰਦੇ ਹੋ, ਦੈਨ ਇਹ ਕੀ ਸ਼ੋ ਕਰੂਗੀ, ਡੈਮੋਨਸਟ੍ਰੇਟ ਦਾ ਮਤਲਬ ਵੀ ਕੀ ਹੁੰਦਾ, ਰਿਪਰੈਜ਼ੈਂਟ ਕਰਨਾ, ਸ਼ੋ ਕਰਨਾ ਕਿ ਤੁਸੀਂ ਇੱਕ ਪੱਕੇ ਹੋ ਆਪਣੇ ਕਮਿਟਮੈਂਟ ਦੇ, ਵੀ ਤੁਸੀਂ ਸਹੀ ਇਨਫੋਰਮੇਸ਼ਨ ਡਿਲੀਵਰ ਕਰਦੇ ਹੋ, ਰਿਲਾਇਬਲ ਇਨਫੋਰਮੇਸ਼ਨ ਕਰਦੇ ਹੋ ਤੇ ਜਿਸ ਤੇ ਲੋਕ ਭਰੋਸਾ ਕਰ ਸਕਦੇ ਨੇ, ਟਰਸਟਵਰਦੀ ਇਨਫੋਰਮੇਸ਼ਨ ਟੂ ਯੂਰ ਰੀਡਰਸ। ਵੀ ਜਿਹੜੇ ਰੀਡਰਸ ਨੇ ਤੁਹਾਡੇ ਆਪਾਂ ਕਹਿ ਦਈਏ ਵੀ ਐਕਚੁਅਲ ਤੁਹਾਡੇ ਆਪਾਂ ਕਹਿ ਦਈਏ ਇੱਕ ਰੈਗੂਲਰ ਰੀਡਰਸ ਨੇ, ਤਾਂ ਉਹਨਾਂ ਨੂੰ ਕਹਿੰਦੇ ਕੀ ਹੋ ਜਾਊਗਾ, ਭਰੋਸਾ ਹੋ ਜਾਊਗਾ ਵੀ ਤੁਸੀਂ ਜਿਹੜੀ ਵੀ ਤੁਹਾਡੇ ਤੋਂ ਗਲਤੀ ਹੋਈ ਸੀ ਉਹਨੂੰ ਸਹੀ ਸੁਧਾਰ ਕਰ ਦਿੱਤਾ। ਸੋ ਲਾਸਟ ਤੇ ਸੇਮ ਇਹੀ ਲਾਈਨ ਲਿਖਦੇ ਹੁੰਦੇ ਆਪਾਂ, ਥੈਂਕ ਯੂ ਫॉर योर ਅਟੈਂਸ਼ਨ ਟੂ ਦਿਸ ਮੈਟਰ ਐਂਡ ਆਈ ਲੁੱਕ ਫਾਰਵਰਡ ਟੂ ਸੀਇੰਗ ਦ ਕਰੈਕਸ਼ਨ ਇਨ ਯੂਰ ਅਪਕਮਿੰਗ ਪਬਲਿਕੇਸ਼ਨ। ਲਾਸਟ ਤੇ yours sincerely ਜਾਂ only sincerely, ਦੈਨ ਤੁਸੀਂ ਨੇਮ ਮੈਂਸ਼ਨ ਕਰ ਦੋ। ਬਹੁਤ ਜ਼ਿਆਦਾ ਇੰਪੋਰਟੈਂਟ ਲੈਟਰ ਹੈ, ਠੀਕ ਹੈ। ਕੋਈ ਹੋਰ ਆਈਡੀਆ ਤੁਸੀਂ ਲਿਖਣਾ ਚਾਹੁੰਦੇ ਹੋਏ ਜ਼ਰੂਰ ਲਿਖ ਸਕਦੇ ਹੋ, ਬਟ ਜਿਹੜੇ ਇਹ ਬੀਪੀ ਨੇ ਲਾਈਕ ਆ ਪਹਿਲਾ ਬੀਪੀ ਹੈ ਤੁਹਾਡਾ ਆਲਮੋਸਟ ਸੇਮ ਹੋ ਜਾਊਗਾ, ਠੀਕ ਹੈ। ਥੋੜਾ ਜਿਹਾ ਚੇਂਜ ਹੋ ਜਾਊਗਾ, ਆਹ ਵਾਲੀ ਲਾਈਨ ਚੇਂਜ ਹੋ ਜਾਊਗੀ ਜੇ ਤੁਸੀਂ ਕੋਈ ਹੋਰ ਆਈਡੀਆ ਦਿੱਤਾ, ਦੈਨ ਆ ਵੀ ਲਾਸਟ ਤੇ ਸੇਮ ਰਹੂਗਾ, ਠੀਕ ਹੈ। ਜੇ ਤੁਸੀਂ ਕੋਈ ਪਲੇਸਿਸ ਦੀ ਹੀ ਗੱਲ ਕੀਤੀ ਤੇ ਲਾਸਟ ਲਾਈਨਾਂ ਵੀ ਬਿਲਕੁਲ ਹੀ ਸੇਮ ਰਹਿਣਗੀਆਂ, ਠੀਕ ਹੈ ਜੀ। ਕੋਈ ਡਾਊਟ ਹੈ ਇਹਦੇ ਵਿੱਚੋਂ ਤਾਂ ਪੁੱਛ ਸਕਦੇ ਹੋ। ਜਿਹੜੀ ਮੈਂ ਲੈਟਰ ਬਹੁਤ ਵਾਰੀ ਕਹਿ ਦਾਂਗੀ ਇੰਪੋਰਟੈਂਟ ਹੈ, ਉਹਨੂੰ ਚੰਗੀ ਤਰ੍ਹਾਂ ਰੀਡ ਕਰ ਲਿਆ ਕਰੋ,
ਟਰਾਈ ਕਰ ਲਿਆ ਕਰੋ ਵੀ ਭਾਵੇਂ ਤੁਸੀਂ ਆਹ ਸੇਮ ਆਈਡੀਆ ਰੱਖ ਲਓ, ਕਿਉਂਕਿ ਆਪਣਾ ਜਿਹੜਾ ਵੀ ਵਰਕ ਹੁੰਦਾ ਉਹ ਕੋਈ ਤੁਹਾਨੂੰ ਇੰਟਰਨੈਟ ਤੇ ਨਹੀਂ ਮਿਲੂਗਾ ਸੇਮ ਸੈਂਪਲ, ਚਾਹੇ ਟਾਸਕ 2 ਆ ਚਾਹੇ ਟਾਸਕ 1 ਆ, ਤਾਂ ਤੁਸੀਂ ਇਹਨੂੰ ਸੇਮ ਵੀ ਕਰ ਸਕਦੇ ਹੋ ਵੀ ਜਿਹੜੇ ਵਰਡਸ ਤੁਸੀਂ ਸੇਮ ਯੂਜ਼ ਕਰਨਾ ਚਾਹੁੰਦੇ ਹੋ। ਲਾਈਨ ਤਾਂ ਕਦੇ ਵੀ ਨਹੀਂ ਸੇਮ ਯੂਜ਼ ਹੋ ਸਕਦੀ, ਆਪਾਂ ਇਹਨੂੰ ਸੈਕਿੰਡ ਟਾਈਮ ਕਰਾਂਗੇ ਤਾਂ ਆਪਣਾ ਆਈਡੀਆ ਭਾਵੇਂ ਸੇਮ ਰਹਿ ਜਾਓ ਬਟ ਸੈਂਟੈਂਸ ਫਾਰਮੇਸ਼ਨ ਚੇਂਜ ਹੋ ਜਾਊਗੀ। ਸੋ ਵੋਕੈਬ ਵਰਡਸ ਗੈਟ ਕਰ ਲਿਆ ਕਰੋ, ਇਹੀ ਵੋਕੈਬ ਵਰਡਸ ਤੁਸੀਂ ਸਪੀਕਿੰਗ ਯੂਜ਼ ਕਰ ਸਕਦੇ ਹੋ। ਪਲੇਜ਼ਰ ਦਾ ਮਤਲਬ ਹੁੰਦਾ ਬਹੁਤ ਜ਼ਿਆਦਾ ਖੁਸ਼ੀ, ਹਨਾ। ਉਸ ਤੋਂ ਬਾਅਦ ਐਸਟੀਮਡ ਵਰਡ ਤਾਂ ਆਪਾਂ ਡੇਲੀ ਹੀ ਲੈਟਰ 'ਚ ਆਪਾਂ ਕੋਈ ਅਲੱਗ ਵਰਡ ਤਾਂ ਕਰਾਉਂਦੇ ਨਹੀਂ, ਸੇਮ ਨਹੀਂ ਉਹ ਕਰ ਦੇਂਗੇ ਤਾਂ ਕਿ ਤੁਹਾਡੇ ਮਾਈਂਡ ਦੇ ਵਿੱਚ ਫਿਕਸ ਹੋ ਜਾਣ। ਐਸਟੀਮਡ ਮੈਗਜ਼ੀਨ, ਐਸਟੀਮਡ ਕਾਲਜ, ਠੀਕ ਹੈ, ਐਸਟੀਮਡ ਯੂਨੀਵਰਸਿਟੀ। ਐਪਰੀਸ਼ੀਏਟ ਵਰਡ ਬਹੁਤ ਜ਼ਿਆਦਾ ਪ੍ਰਸ਼ੰਸਾ ਕਰਦੇ ਆ ਇਸ ਕੰਮ ਦੀ, ਠੀਕ ਹੈ। ਕੈਪਚਰ ਕਰਨਾ, ਇਕੱਠੀਆਂ ਕੀਤੀਆਂ ਉਸ ਮੂਮੈਂਟ ਨੂੰ। ਐਸੈਂਸ ਦਾ ਮਤਲਬ ਉਸ ਬਿਊਟੀ ਨੂੰ, ਡੈਸਟੀਨੇਸ਼ਨਸ ਨੂੰ ਕਹਿੰਦੇ ਦਿਖਾਇਆ ਗਿਆ। ਫੈਕਚੁਅਲ ਇਨਐਕੂਰੇਸੀ, ਇੱਕ ਮਸਟ ਜਿਹਨੂੰ ਆਪਾਂ ਕਹਿ ਦਈਏ ਵੀ ਇਨਐਕੂਰੇਟ ਇਨਫੋਰਮੇਸ਼ਨ, ਰੋਂਗ ਜਾਂ ਇਨਕਰੈਕਟ ਦੀ ਜਗ੍ਹਾ ਤੇ ਵਰਡ ਵੈਸੇ ਵੀ ਰੀਡਿੰਗ ਦੇ ਵਿੱਚ ਵੀ ਤੁਹਾਨੂੰ ਪੈਰਾਫਰੇਜ਼ ਹੋ ਕੇ ਇਹੀ ਮਿਲਦੇ ਆ, ਜਾਂ ਤਾਂ ਐਡਿਕੁਏਟ ਦੇ ਦਿੰਦੇ ਆ, ਐਡਿਕੁਏਟ ਦਾ ਮਤਲਬ ਹੀ ਹੁੰਦਾ ਪ੍ਰੋਪਰ, ਇਨਐਡਿਕੁਏਟ ਹੁੰਦਾ ਠੀਕ ਹੈ ਜੋ ਪ੍ਰੋਪਰ ਨਾ ਹੋਵੇ, ਐਕੂਰੇਟ ਪ੍ਰੋਪਰ, ਇਨਐਕੂਰੇਟ ਕੀ ਹੁੰਦਾ ਜੋ ਗਲਤ ਹੋਵੇ, ਠੀਕ ਹੈ। ਫਿਰ ਉਸ ਤੋਂ ਬਾਅਦ ਇੱਥੇ ਵਰਡ ਯੂਜ਼ ਕੀਤਾ ਸੀ ਅਨਫੋਰਚੂਨੇਟਲੀ। ਇਹ ਵੀ ਤੁਸੀਂ ਅਗਰ ਮੇਰੀ ਸਪੀਕਿੰਗ ਦੀ ਬੁੱਕ ਦੇਖੋ ਤਾਂ ਉਹਦੇ ਵਿੱਚ ਮੋਸਟਲੀ ਇਹ ਵਰਡ ਯੂਜ਼ ਕੀਤਾ ਹੀ ਹੁੰਦਾ ਅਨਫੋਰਚੂਨੇਟਲੀ। ਫਾਰਮਲ ਵਰਡ ਹੈ, ਇਨਫਾਰਮਲ ਨਹੀਂ ਹੈ ਇਹ। ਉਸ ਤੋਂ ਬਾਅਦ ਰਿਨਾਊਂਡ ਪਪੂਲਰ ਦੇ ਲਈ, ਠੀਕ ਹੈ ਜੀ। ਰਿਨਾਊਂਡ ਤਾਂ ਇਹ ਤਾਂ ਸਿਰਫ ਫੈਸਟੀਵਿਟੀਜ਼ ਦੱਸੀਆਂ ਨੇ। ਉਸ ਤੋਂ ਬਾਅਦ ਪੋਟੈਂਸ਼ੀਅਲ ਵਰਡ ਵੀ ਤੁਹਾਨੂੰ ਟਾਸਕ 2 ਚ ਹੀ ਕੱਲ ਕਿਸੇ ਸਟੂਡੈਂਟ ਨੇ ਪੁੱਛਿਆ ਸੀ ਵੀ ਪੋਟੈਂਸ਼ੀਅਲ ਦਾ ਮੀਨਿੰਗ ਕੀ ਹੁੰਦਾ, ਠੀਕ ਹੈ। ਏਬਲ ਜਿਹੜੇ ਯੋਗ ਵਿਜ਼ਿਟਰਸ ਨੇ। ਰਿਲਾਈ ਦਾ ਮਤਲਬ ਡਿਪੈਂਡ ਵਰਡ ਨਾ ਯੂਜ਼ ਕਰਿਆ ਕਰੋ, ਰਿਲਾਈ ਵਰਡ ਯੂਜ਼ ਕਰਿਆ ਕਰੋ ਵੀ ਇਸ ਤੇ ਮੈਂ ਰਿਲਾਈ ਕਰਦਾ, ਡਿਪੈਂਡ ਕਰਦਾ ਹਾਂ। ਨੈਕਸਟ ਐਕੂਰੇਟ ਵਰਡ ਫਿਰ ਅਗੇਨ ਯੂਜ਼ ਕੀਤਾ ਗਿਆ, ਠੀਕ ਹੈ। ਸੋ ਸਿੰਪਲ ਹੈ। ਇਸ ਤੋਂ ਬਾਅਦ ਕਲੈਰੀਫਿਕੇਸ਼ਨ ਹੈ, emphasizing, emphasize ਦਾ ਮਤਲਬ ਪ੍ਰੈਜ਼ੈਂਟ, ਠੀਕ ਹੈ। ਡੈਮੋਨਸਟ੍ਰੇਟ ਦਾ ਮਤਲਬ ਵੀ ਕੀ ਹੁੰਦਾ, ਰਿਪਰੈਜ਼ੈਂਟ ਕਰਨਾ, ਸ਼ੋ ਕਰਨਾ। ਬਾਕੀ ਸਾਰਾ ਸੇਮ ਦਿੱਤਾ ਗਿਆ, ਠੀਕ ਹੈ। ਸੋ ਇਹੀ ਵਰਡਸ ਤੁਸੀਂ ਰੀਡਿੰਗ 'ਚ ਤੁਹਾਨੂੰ ਪੈਰਾਫਰੇਜ਼ ਹੋ ਕੇ ਮਿਲਣੇ ਆ, ਇਹੀ ਵਰਡਸ ਨੇ ਜਿਹੜੇ ਤੁਹਾਨੂੰ ਤੁਹਾਡੀ ਰਾਈਟਿੰਗ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ, ਇਹਨਾਂ ਨੂੰ ਹੀ ਤੁਸੀਂ ਸਪੀਕਿੰਗ 'ਚ ਯੂਜ਼ ਕਰ ਸਕਦੇ ਹੋ। ਕੁਝ ਵੀ ਕਿਸੇ ਨੇ ਪੁੱਛਣਾ ਚਾਹੁੰਦਾ ਹੈ ਵੀ ਇਹਦੇ ਰਿਗਾਰਡਿੰਗ ਤਾਂ ਤੁਸੀਂ ਪੁੱਛ ਸਕਦੇ ਹੋ। ਕੱਲ ਨੂੰ ਮੌਕ ਟੈਸਟ ਹੋਏਗਾ, ਤੁਹਾਡੀਆਂ ਸਾਰੀਆਂ ਟਾਈਪ ਆਫ ਲੈਟਰਸ ਕਵਰ ਹੋ ਚੁੱਕੀਆਂ ਨੇ, ਠੀਕ ਹੈ। ਫਾਰਮਲ ਵੀ ਕਵਰ ਹੋ ਚੁੱਕੀ ਹੈ, ਸੈਮੀ ਫਾਰਮਲ ਵੀ ਹੋ ਚੁੱਕੀ ਹੈ ਤੇ ਇਨਫਾਰਮਲ ਵੀ ਹੋ ਚੁੱਕੀ ਹੈ ਜੋ ਫਰੈਂਡ ਨੂੰ ਲਿਖਣੀ ਹੁੰਦੀ ਆ। ਵੈਸੇ ਟਰਾਈ ਰਹੂਗੀ ਕਿ ਤੁਹਾਨੂੰ ਫਾਰਮਲ ਲੈਟਰ ਹੀ ਪਾਈ ਜਾਵੇ ਐਗਜ਼ਾਮ 'ਚ ਜਾਂ ਫਿਰ ਇਨਫਾਰਮਲ, ਕਿਉਂਕਿ ਜ਼ਿਆਦਾਤਰ ਇਹੀ ਲੈਟਰਸ ਆਉਂਦੀਆਂ ਨੇ ਐਗਜ਼ਾਮ ਦੇ ਵਿੱਚ। ਕਿਸੇ ਵੀ ਸਟੂਡੈਂਟ ਨੇ ਕੁਝ ਵੀ ਪੁੱਛਣਾ ਹੈ, ਕਲੀਅਰ ਹੈ ਤੁਹਾਨੂੰ? ਕੱਲ ਨੂੰ ਮੈਨੂੰ ਸਿੰਪਲ ਜੀ ਲੈਟਰ ਨਹੀਂ ਲਿਖੀ ਹੋਣੀ ਚਾਹੀਦੀ, ਕੋਈ ਨਾ ਕੋਈ ਵੋਕੈਬ ਵਰਡਸ ਜ਼ਰੂਰ ਹੋਣੇ ਚਾਹੀਦੇ ਆ ਤੁਹਾਡੀ ਰਾਈਟਿੰਗ ਦੇ ਵਿੱਚ। ਠੀਕ ਹੈ ਜੀ। ਸੋ ਇਹ ਲੈਟਰ ਦਾ ਸਕਰੀਨਸ਼ਾਟ ਲੈ ਲਓ ਸਾਰੇ ਸਟੂਡੈਂਟਸ। ਮੈਮ ਹਾਂਜੀ, ਜਿਹੜਾ ਤੁਸੀਂ ਟੀਚਰ ਵਾਲਾ ਲੈਟਰ ਕਰਵਾਇਆ ਸੀ ਉਹਦੇ ਉਹ ਮਿਸਟਰ ਜੌਨਸਨ ਜਾਂ ਜੌਨ ਏਦਾਂ ਕਰਕੇ ਸ਼ੁਰੂ ਕਰ ਸਕਦੇ ਹਾਂ? ਲਾਸਟ ਨੇਮ ਪਾਉਣਾ ਜੀ, ਕੋਈ ਵੀ ਲਾਸਟ। ਮਿਸਟਰ ਜੌਨਸਨ ਪਾਇਆ ਸੀ ਮੈਂ, ਲਾਸਟ ਨੇਮ ਪਾਇਆ ਸੀ, ਜੌਨ ਨਹੀਂ ਸੀ ਪਾਇਆ। ਜੌਨਸਨ ਲਾਸਟ ਨੇਮ ਆ, ਸਰਨੇਮ ਪਾਉਣਾ। ਓਕੇ, ਸਰ ਨੇਮ ਪਾ ਕੇ ਕਰਨਾ। ਹਾਂ ਓਕੇ, ਜੀ, yours sincerely ਲਾਸਟ ਐਂਡਿੰਗ ਕਰਨਾ। ਬਿਲਕੁਲ। ਲਓ ਜੀ, ਇਹਦਾ ਸਕਰੀਨਸ਼ਾਟ ਵੀ ਮੈਂ ਸ਼ੇਅਰ ਕਰਤਾ ਤੁਹਾਨੂੰ।
ਸੋ ਹੁਣ ਆਪਾਂ ਕਰਦੇ ਹਾਂ ਜੀ ਰੀਡਿੰਗ ਕੱਲ ਮੈਂ ਪਹਿਲਾਂ ਤਾਂ ਤੁਹਾਨੂੰ ਥਰਡ ਪੈਸੇਜ ਹੀ ਕਰਵਾਉਂਗੀ ਰੀਡਿੰਗ ਦਾ, ਠੀਕ ਹੈ, ਕਿਉਂਕਿ ਮੈਂ ਤਾਂ ਹੋਮਵਰਕ ਥਰਡ ਪੈਸੇਜ ਹੀ ਦਿੱਤਾ ਸੀ ਸੈਕਿੰਡ ਟੈਸਟ ਦਾ। ਬਾਕੀ ਜੇ ਤੁਸੀਂ ਦੂਸਰਾ ਵੀ ਅਟੈਂਪਟ ਕੀਤਾ ਹੋਇਆ ਤਾਂ ਉਹ ਆਪਾਂ ਦੇਖ ਲਾਂਗੇ ਕਲਾਸ ਦੇ ਵਿੱਚ। ਨਵਨੀਤ ਵੈਸੇ ਮੈਂ ਤੁਹਾਨੂੰ ਪਿਕਚਰ ਸਕਰੀਨਸ਼ਾਟ ਭੇਜਤਾ, ਇਹੀ ਟਾਸਕ ਕਰਵਾਇਆ ਹੈ ਟਾਸਕ 1, ਠੀਕ ਹੈ, ਐਲੈਬੋਰੇਸ਼ਨ ਕਰਵਾਈ, ਇਹਨੂੰ ਚੰਗੀ ਤਰ੍ਹਾਂ ਪ੍ਰਿਪੇਅਰ ਕਰ ਲਿਓ ਕਿਉਂਕਿ ਲਾਸਟ ਐਗਜ਼ਾਮ ਦੇ ਵਿੱਚ ਇਹ ਲੈਟਰ ਆਈ ਹੈ ਤੇ ਮੈਂ ਆਲਰੇਡੀ ਪਹਿਲਾਂ ਵੀ ਸਟੂਡੈਂਟਸ ਨੂੰ ਕਰਵਾਈ ਆ, ਕਾਫੀ ਇੰਪੋਰਟੈਂਟ ਲੈਟਰ ਆ। ਸੋ ਹੁਣ ਆਪਾਂ ਕਰਦੇ ਹਾਂ ਜੀ ਰੀਡਿੰਗ ਤੁਹਾਡੇ ਨਾਲ ਸ਼ੇਅਰ। ਰੀਡਿੰਗ ਨੰਬਰ 2 ਹੈ। ਮੈਂ ਕੱਲ ਹੋਮਵਰਕ ਦਿੱਤਾ ਸੀ ਤੁਹਾਨੂੰ ਸੈਕਿੰਡ ਰੀਡਿੰਗ ਦਾ, ਠੀਕ ਹੈ, ਮੈਂ ਕਿਹਾ ਸੀਗਾ ਕਿ ਸੈਕਿੰਡ ਰੀਡਿੰਗ ਦਾ ਤੁਸੀਂ ਥਰਡ ਪੈਸੇਜ ਕਰ ਲਿਓ ਕਿਉਂਕਿ ਮੈਂ ਕੱਲ ਟਾਸਕ ਦਾ ਜਿਹੜੀ ਵੀ ਰੀਡਿੰਗ ਕਰਵਾਈ ਸੀਗੀ ਫਸਟ ਰੀਡਿੰਗ, ਉਹਦਾ ਫਸਟ ਪੈਸੇਜ ਦੀ ਥਰਡ ਪੈਸੇਜ ਦੀ ਹੀ ਡਿਸਕਸ਼ਨ ਪ੍ਰੋਪਰਲੀ ਦਿੱਤੀ ਸੀ। ਸੋ ਮੈਨੂੰ ਲੱਗਦਾ ਵੀ ਇਹੀ ਹੁੰਦਾ ਕਿ ਸਟੂਡੈਂਟਸ ਨੂੰ ਇਹੀ ਪੈਸੇਜ ਆ ਜਿਹੜਾ ਸਭ ਤੋਂ ਜ਼ਿਆਦਾ ਟਫ ਲੱਗਦਾ। ਸੋ ਮੈਂ ਇਹੀ ਕਿਹਾ ਸੀ ਵੀ ਤੁਸੀਂ ਇਹਨੂੰ ਅਟੈਂਪਟ ਕਰ ਲਿਓ। ਸੋ ਕਿਹਨੇ ਕਿਹਨੇ ਅਟੈਂਪਟ ਕੀਤਾ ਪਹਿਲਾਂ ਤਾਂ ਸੱਚ ਦੱਸਿਓ। ਮੈਮ ਕੀਤਾ ਹੈ। ਮੈਮ ਮੈਨੇ ਕੀਤਾ ਹੈਗਾ। ਕੀਤਾ ਹੈ, ਬਾਕੀ ਹੋਣਾ ਚਾਹੀਦਾ ਹੈ ਇੱਕ ਅੱਧਾ ਸਟੂਡੈਂਟ ਏਦਾਂ ਦਾ ਕਲਾਸ ਚ ਵੀ ਜਿਹਨੇ ਨਹੀਂ ਵੀ ਅਟੈਂਪਟ ਕੀਤਾ। ਐਂ ਤਾਂ ਫਿਰ ਖਾਲੀ ਜੀ ਲੱਗਦੀ ਹੁੰਦੀ ਹੈ ਕਲਾਸ। ਨਹੀਂ ਕੀਤਾ ਮੈਂ। ਨਹੀਂ ਕੀਤਾ, ਠੀਕ ਹੈ, ਹੋਣੇ ਚਾਹੀਦੇ ਸ਼ੋਰ, ਏਦਾਂ ਦੇ ਬੱਚੇ ਵੀ ਹੋਣੇ ਚਾਹੀਦੇ ਕਲਾਸ ਚ। ਮੈਂ ਵੀ ਨਹੀਂ ਕੀਤਾ। ਚਲੋ ਕੋਈ ਗੱਲ ਨੀ, ਦੇਖੋ ਕਰਿਆ ਕਰੋ ਜਿੰਨਾ ਕੁ ਵੀ ਤੁਹਾਨੂੰ ਸਮਾਂ ਮਿਲਦਾ, ਸਿਰਫ 20 ਮਿੰਟਸ ਹੀ ਸਪੈਂਡ ਕਰਨੇ ਸੀ ਇਸ ਪੈਸੇਜ ਤੇ। ਟਾਈਪ ਆਫ ਕੁਐਸਚਨਸ ਦੇਖ ਲੈਣੇ ਇੱਕ ਵਾਰੀ, ਮੈਂ ਤੁਹਾਨੂੰ ਕਲਾਸ ਚ ਕਰਵਾ ਦਿੰਨੀ ਆ। ਹੁਣ 28 to 33 ਸੀਗੇ, ਹੈਡਿੰਗਸ ਲਗਾਉਣੇ ਸੀਗੇ। ਹੈਡਿੰਗਸ ਲਈ ਕੀ ਕਰਨੇ ਸੀ, ਇੱਕ ਵਾਰੀ ਸਾਰੇ ਹੈਡਿੰਗਸ ਨੂੰ ਰੀਡ ਕਰ ਲੈਣਾ ਸੀਗਾ, ਦੈਨ 34 to 37 ਚ ਦੋ ਕੁਐਸਚਨ ਰੀਡ ਕਰਕੇ ਜਦੋਂ ਪੇਅਰ ਟੁੱਟ ਗਿਆ ਅਗਲਾ ਕੁਐਸਚਨ ਰੀਡ ਕਰ ਲੈਣਾ ਸੀ। 38 to 40 ਸੀਗੇ, ਇੱਕ ਪ੍ਰੋਸੈਸ ਕੰਪਲੀਟ ਕਰਨਾ ਸੀ। ਸੋ ਇੱਕ ਵਾਰੀ ਮੈਂ ਤੁਹਾਨੂੰ ਪਹਿਲਾਂ ਦੱਸਦੀ ਹਾਂ 20 ਇਹਦਾ 8 ਦਾ ਆਨਸਰ ਆਣਾ ਸੀ ਜੀ 5 ਚਾਕਲੇਟ ਸਪਰੈਡਸ ਟੂ ਯੂਰਪ। 28 ਦੇ ਲਈ ਕੀ ਕਰਨਾ ਸੀ, ਬੀ ਪੈਰਾਗ੍ਰਾਫ ਰੀਡ ਕਰਨਾ ਸੀਗਾ ਤੇ ਇਹਦਾ ਆਨਸਰ ਆਉਣਾ ਸੀ ਤੁਹਾਡਾ ਕੁਐਸਚਨ ਨੰਬਰ ਦਾ 5। ਬੀ ਪੈਰਾਗ੍ਰਾਫ ਅਗਰ ਤੁਸੀਂ ਹੁਣ ਧਿਆਨ ਨਾਲ ਰੀਡ ਕਰਦੇ ਹੋ, ਬੀ ਪੈਰਾਗ੍ਰਾਫ ਦੇ ਵਿੱਚ ਦੇਖੋ ਕੀ ਦਿੱਤਾ ਹੋਇਆ ਸੀ ਉਹਨਾਂ ਨੇ। ਕਹਿੰਦੇ the Spanish in general ਕਹਿੰਦੇ were not fond of the bitter drink Cots and his followers made it more palatable by adding cane sugar and later cinnamon and vanilla were added, ठीक है। Spanish monks let the secret out back home and although the Spanish hid it from their neighbors for 100 years finally chocolate's popularity। ਹੁਣ ਛੋਟਾ ਜਿਹਾ ਪੈਰਾਗ੍ਰਾਫ ਹੈ, ਜੇ ਤੁਸੀਂ ਆਹ ਲਾਈਨ ਵਿਚਲੀ ਛੱਡਣੀ ਵੀ ਸੀ ਤਾਂ ਵੀ ਛੱਡ ਸਕਦੇ ਸੀ। ਉਹ ਕਹਿੰਦੇ ਕੀ ਹੈ, ਇਹਨੇ ਪੋਪੂਲੈਰਿਟੀ ਗ੍ਰਿਊ ਕਰ ਲਈ ਸੀ until it was the fashionable drink at the French court and discerning choice of customers at London। ਹੁਣ ਉਹਨਾਂ ਨੇ ਅਲੱਗ-ਅਲੱਗ ਪਲੇਸਿਸ ਦੇ ਨੇਮ ਮੈਂਸ਼ਨ ਕਰਤੇ, ਇਹਦਾ ਮਤਲਬ ਕੀ ਸੀ, ਇਹ ਪੋਪੂਲੈਰਿਟੀ ਗੇਨ ਕਰ ਰਿਹਾ ਸੀ ਤੇ ਇਹਦਾ ਕੀ ਹੋ ਰਿਹਾ ਸੀ, ਸਪਰੈਡ ਹੋ ਰਿਹਾ ਸੀਗਾ। ਹੁਣ ਨੈਕਸਟ ਕੁਐਸਚਨ ਦਾ ਆਨਸਰ ਚੈੱਕ ਕਰ ਲੈਂਦੇ ਆ ਜੀ। ਹਾਂਜੀ ਨੈਕਸਟ ਕੀ ਆਨਸਰ ਲਗਾਇਆ ਜਿਹੜੇ ਨੇ ਅਟੈਂਪਟ ਕੀਤੀ ਹੈ ਰੀਡਿੰਗ। ਮੈਮ 10। ਮੈਮ 10। ਓਕੇ ਆਪਾਂ ਚੈੱਕ ਕਰਦੇ ਹਾਂ। ਠੀਕ ਹੈ ਜੀ, ਬਿਲਕੁਲ ਆਨਸਰ ਆ ਜਾਣਾ ਸੀ 29 ਦਾ ਆਨਸਰ ਆਏਗਾ 10। 10 ਕਿਉਂ ਆਇਆ, ਦੇਖੋ ਜੀ 10th ਦੇ ਵਿੱਚ ਆਪਾਂ ਨੂੰ ਹੈਡਿੰਗ ਕੀ ਦਿੱਤਾ ਹੋਇਆ ਸੀਗਾ। 10th ਜਿਹੜਾ ਹੈਡਿੰਗ ਆ ਉਹ ਕੀ ਕਹਿ ਰਿਹਾ, ਕਹਿੰਦੇ ਵੈਰਾਈਟੀਜ਼ ਆਫ ਕਾਕੋਆ ਨਾ, ਵੈਰਾਈਟੀਜ਼ ਦਿੱਤੀਆਂ ਹੋਈਆਂ ਸੀ। ਸੋ ਇਹਨੂੰ ਤੁਹਾਨੂੰ ਸੀ ਪੈਰਾਗ੍ਰਾਫ ਦੇ ਵਿੱਚ ਉਹਨੇ ਵੈਰਾਈਟੀ ਆਫ ਪੌਟਸ ਵਰਡ ਯੂਜ਼ ਕੀਤਾ ਹੋਇਆ ਸੀਗਾ। 3 broad categories ਇਨਫੋਰਮੇਸ਼ਨ ਦਿੱਤੀ ਹੋਈ ਸੀਗੀ। ਸੋ ਵੈਰਾਈਟੀਜ਼ ਦੱਸੀਆਂ ਗਈਆਂ ਸੀਗੀਆਂ, ਅਲੱਗ-ਅਲੱਗ ਕੈਟੇਗਰੀਜ਼ ਤੁਹਾਨੂੰ ਸੀ ਪੈਰਾਗ੍ਰਾਫ ਦੇ ਵਿੱਚ ਮੈਂਸ਼ਨ ਕੀਤੀਆਂ ਗਈਆਂ ਸੀਗੀਆਂ, ਠੀਕ ਹੈ। ਫਾਈਨਲੀ ਵਰਡ ਯੂਜ਼ ਹੋਇਆ ਸੀ, ਮੋਸਟ ਕਾਮਨ ਵਰਡ ਯੂਜ਼ ਹੋਇਆ ਸੀ, ਫਿਰ ਇਹ ਸਾਰੀਆਂ ਹੀ ਕੈਟੇਗਰੀਜ਼ ਵੈਰਾਈਟੀ ਆਫ ਕਰੈਕਟਰਿਸਟਿਕਸ ਦੱਸੇ ਹੋਏ ਸੀਗੇ। ਹਾਂਜੀ ਨੈਕਸਟ 30th ਆਨਸਰ ਆਉਣਾ ਸੀ ਫਸਟ ਕੀ ਆਪਸ਼ਨ ਸੀਗੀ, ਗਰੋਇੰਗ ਦਾ ਟਰੀ।
growing the tree ਕਿਉਂ ਆਇਆ ਕਿਉਂਕਿ ਉਹਨਾਂ ਨੇ ਤੁਹਾਨੂੰ D ਪੈਰਾਗ੍ਰਾਫ ਦੇ ਵਿੱਚ various properties of ਕਾਕੋਆ ਹੀ ਦੱਸੀਆਂ ਸੀਗੀਆਂ ਕਿਹੜੀਆਂ ਕਿਹੜੀਆਂ ਸੀਗੀਆਂ ਉਹਨਾਂ ਨੇ ਕੀ ਕਿਹਾ ਵੀ ਕੀ ਹੈ ਜਿਹੜਾ tree ਦੀ growth ਦੱਸ ਰਹੇ ਨੇ first 2 or 3 years of growth ਠੀਕ ਹੈ newly planted ਕਾਕੋਆ seedling ਦਾ ਮਤਲਬ ਇਹ ਹੁੰਦਾ ਨਾ ਬੀਜ ਲਗਾਉਣਾ is often sheltered by a different type of tree then ਫਿਰ ਉਹ plant fruit crops ਦੀ ਉਹਨਾਂ ਨੇ ਗੱਲ ਕੀਤੀ ਹੋਈ ਆ ਫਿਰ ਅੱਗੇ ਫਿਰ ਅਗੇਨ ਲਾਸਟ ਤੇ ਵੀ ਉਹਨਾਂ ਨੇ ਇਨਫੋਰਮੇਸ਼ਨ 5th ਈਅਰ ਦੀ ਦਿੱਤੀ ਹੋਈ ਆ ਟਰੀ ਦੀ ਇਹ ਸਾਰੀ ਗਰੋਥ ਦੱਸੀ ਹੋਈ ਸੀ ਟਰੀ ਦੀ ਨੈਕਸਟ 31 ਦਾ ਆਨਸਰ ਹਾਂਜੀ ਮੈਮ 7 ਲਗਾਇਆ ਸੀ ਉਹਦੇ ਵਿੱਚ ਵੀ ਕੰਟਰੀ ਦੈਟ ਗਰੋ ਉਹ ਟਰੀ ਦੇ ਬਾਰੇ ਦੱਸਿਆ ਸੀ countries that grow cocoa trees ਇਹਦੇ ਵਿੱਚ ਉਹਨਾਂ ਨੇ ਤੁਹਾਨੂੰ ਕੰਟਰੀਜ਼ ਤਾਂ ਦਿੱਤੀਆਂ ਹੀ ਨਹੀਂ ਸੀ ਹੋਈਆਂ ਅਲੱਗ-ਅਲੱਗ ਮੈਂਸ਼ਨ ਹੀ ਨਹੀਂ ਸੀ ਕੀਤੀਆਂ ਹੋਈਆਂ ਕੰਟਰੀਜ਼ ਦਾ ਮਤਲਬ ਤਾਂ ਇਹ ਹੁੰਦਾ ਤੁਹਾਨੂੰ 2-3 ਕੰਟਰੀਜ਼ ਦੇ ਨੇਮ ਮੈਂਸ਼ਨ ਕਰ ਦਿੰਦੇ ਜੋ ਕਿ ਕਾਕੋਆ ਟਰੀਜ਼ ਨੂੰ ਗਰੋ ਕਰਦੀਆਂ ਨੇ ਸੋ ਇਹਦੇ ਵਿੱਚ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੋਈ ਸੀ ਟਰੀ ਨੂੰ ਗਰੋ ਕਰਨ ਦੀ ਪ੍ਰੋਪਰਲੀ ਜਿਹੜੀ ਇਨਫੋਰਮੇਸ਼ਨ ਸੀ ਡੀ ਦੀ ਉਹ ਇਹੀ ਦੱਸ ਰਿਹਾ ਸੀ ਕਹਿੰਦੇ ਇਹ ਕਿੱਦਾਂ ਹੌਟ ਤੇ ਰੇਨੀ ਕਲਾਈਮੇਟ ਦੇ ਵਿੱਚ ਗਰੋ ਹੁੰਦਾ ਹੈ ਉਹਨਾਂ ਨੇ ਸਿਰਫ ਇਹੀ ਚੀਜ਼ ਦੱਸੀ ਸੀ ਵੀ ਜਦੋਂ ਕਿੱਦਾਂ ਦਾ ਕਲਾਈਮੇਟ ਹੁੰਦਾ ਕਿਵੇਂ ਇਹ ਜਿਹੜਾ ਫੁੱਲ ਸਨਲਾਈਟ ਮਿਲਦੀ ਆ ਸੋ ਸਿਰਫ ਟਰੀ ਬਾਰੇ ਦੱਸਿਆ ਸੀ ਕੰਟਰੀਜ਼ ਦੀ ਇਨਫੋਰਮੇਸ਼ਨ ਹੁੰਦੀ ਸਿਮਰਨ ਫੇਰ ਆਨਸਰ ਆਪਣਾ 7 ਬਣਦਾ ਓਕੇ ਮੈਮ ਠੀਕ ਹੈ ਸੋ ਨੈਕਸਟ ਦੇਖੋ ਈ ਦਾ ਆਨਸਰ ਹੁਣ 11th ਆਉਣਾ ਸੀਗਾ 11th ਆਨਸਰ ਕੀ ਸੀ ਫਰੋਮ ਬੀਨ ਟੂ ਬਾਰ ਹਨਾ ਸੋ ਆਨਸਰ ਸੀਗਾ ਜਦੋਂ ਬੀਨ ਤੋਂ ਕਹਿੰਦੇ ਇੱਕ ਬਾਰ ਬਣ ਜਾਂਦਾ ਹੈ ਸਾਰੀ ਪ੍ਰੋਸੈਸ ਦੱਸੀ ਗਈ ਹੁੰਦੀ ਇਹਦੇ ਵਿੱਚ ਪ੍ਰੋਸੈਸ ਹੀ ਦੱਸੀ ਸੀ ਜਿੱਥੇ ਤੁਹਾਨੂੰ ਇਹ ਲਾਈਨ ਲਿਖੀ ਹੋਈ ਆ ਦਾ ਪ੍ਰੋਸੈਸ ਇਹ ਸਾਰੀ ਉਹਨਾਂ ਨੇ ਪ੍ਰੋਸੈਸ ਹੀ ਦੱਸੀ ਸੀ ਕਹਿੰਦੇ ਕੀ ਕਿਹਾ ਜਾਂਦਾ the process of turning cocoa into chocolate ਚਾਕਲੇਟ ਦਾ ਮਤਲਬ ਕੀ ਸੀਗਾ ਬਾਰ ਨੂੰ ਹੀ ਕਹਿੰਦੇ ਆ ਆਪਾਂ ਚਾਕਲੇਟ ਬਾਰ ਕਹਿੰਦੇ ਆ ਜਾਂ ਆਪਾਂ ਸਿੰਪਲੀ ਬਾਰ ਵੀ ਕਹਿੰਦੇ ਆ ਵੀ ਆਪਾਂ ਨਿਊਟ੍ਰੀਸ਼ੀਅਸ ਬਾਰ ਖਾਣੀ ਆ ਹਨਾ ਜਾਂ ਸਿੰਪਲੀ ਹੁੰਦੀਆਂ ਤਾਂ ਉਹ ਬਾਰ ਹੀ ਬਣੀਆਂ ਹੁੰਦੀਆਂ ਚਾਕਲੇਟ ਦੀਆਂ ਸੋ ਉਹ ਕੀ ਸੀ ਆਨਸਰ ਆਪਣਾ 11 1 ਹੁਣ ਨੈਕਸਟ ਦੇਖਦੇ ਆ ਜੀ ਆਪਣਾ ਆਨਸਰ ਕੀ ਆਏਗਾ ਨੈਕਸਟ 32 ਦਾ ਆਨਸਰ ਆਉਣਾ ਸੀ 8 ਆਪਣਾ ਆਨਸਰ ਕੀ ਸੀ ਦਿੱਤਾ ਹੋਇਆ ਹੈਡਿੰਗ secrecy issues ਤੁਹਾਨੂੰ ਕੁਝ ਇਸ਼ੂਜ਼ ਦਿੱਤੇ ਹੋਏ ਸੀ ਲਾਈਕ ਸੀਕ੍ਰੀਟ ਇਸ਼ੂਜ਼ ਦਿੱਤੇ ਹੋਏ ਸੀਗੇ secrecy issues ਦੇਖੋ ਜੀ ਹੁਣ F ਪੈਰਾਗ੍ਰਾਫ ਦੇ ਵਿੱਚ ਜਿੱਥੇ ਉਹਨਾਂ ਨੇ ਟਾਈਮ ਇੰਟਰਵਲ ਦੀ ਗੱਲ ਕੀਤੀ ਸੀ time intervals temperatures proportion are 3 critical factors ਦਾ ਮਤਲਬ ਉਹੀ ਹੁੰਦੇ ਆ ਜੋ ਆਪਾਂ ਕਿਸੇ ਨਾਲ ਇਨਫੋਰਮੇਸ਼ਨ ਨਾ ਸ਼ੇਅਰ ਕਰੀਏ critical way ਨਾਲ ਹੋਣ ਸੋ ਇਸ ਦਾ ਆਨਸਰ ਇੱਥੋਂ ਆਪਣਾ ਲੱਗ ਜਾਣਾ ਸੀਗਾ ਸੋ ਨੈਕਸਟ 33 ਦਾ ਆਨਸਰ ਆਉਣਾ ਸੀ 3 ਜਿਹੜੇ ਨੇ ਅਟੈਂਪਟ ਕੀਤਾ ਦੇਖੀ ਚੱਲੋ ਜੀ why we like it ਕਿਉਂ ਅਸੀਂ ਇਹਨੂੰ ਪਸੰਦ ਕਰਦੇ ਆ ਕਿਉਂ ਪਸੰਦ ਕਰਦੇ ਆ ਉਹਨਾਂ ਨੇ ਇੱਥੇ ਇਨਫੋਰਮੇਸ਼ਨ ਇਹੀ ਦੱਸੀ ਹੋਈ ਸੀਗੀ ਜੀ ਤੁਹਾਨੂੰ ਜੀ ਪੈਰਾਗ੍ਰਾਫ ਦੇ ਵਿੱਚ ਕਹਿੰਦੇ apart from the taste ਕਿਉਂ ਪਸੰਦ ਕਰਦੇ ਆ the most pleasant effects of eating chocolate is the good feeling so feeling emotions ਦੱਸੇ ਹੋਏ ਸੀ ਕਿਉਂ ਪਸੰਦ ਕਰਦੇ ਆ why we like it ਹਨਾ ਸੋ ਇਹਦਾ ਮਤਲਬ ਇਹ ਇਨਫੋਰਮੇਸ਼ਨ ਇੱਥੋਂ ਗ੍ਰੇਟ ਚਾਕਲੇਟ ਕ੍ਰੇਵਿੰਗ ਵਗੈਰਾ ਇਨਫੋਰਮੇਸ਼ਨ ਦਿੱਤੀ ਹੋਈ ਸੀਗੀ ਤੁਹਾਨੂੰ ਸਾਰੀ ਹੁਣ ਕਰੀਏ ਗੱਲ ਨੈਕਸਟ ਕੁਐਸਚਨਸ ਦੀ 34 ਆਨਸਰ ਯੈਸ ਸੀਗਾ ਕੁਐਸਚਨ ਕੀ ਸੀ ਮੋਸਟ अर्ਲੀ Spaniards did not particularly like the chocolate that the Aztecs originally drank ਕਹਿੰਦੇ ਆਨਸਰ ਟਰੂ ਸੀਗਾ ਸੈਕੰਡ ਪੈਰਾਗ੍ਰਾਫ ਚ ਸੀਗੀ ਸਪੈਨਿਸ਼ ਨੂੰ ਹੀ ਕਹਿ ਰਹੇ ਸੀ ਸਪੈਨਿਸ਼ ਪੀਪਲ ਨੂੰ ਉਹਨਾਂ ਨੇ ਲਿਖਿਆ ਸੀ ਨਾ ਪਹਿਲੀ ਲਾਈਨ ਚ the Spanish in general were not fond of bitter drink so Coates and his followers made it more palatable by adding cane sugar and later cinnamon and vanilla were added then ਫਿਰ ਉਸ ਤੋਂ ਬਾਅਦ ਉਹਨਾਂ ਨੇ ਇਹ ਲਾਈਨ ਜਿਹੜੀ ਦਿੱਤੀ ਸੀ ਇੱਥੋਂ ਇਹ ਸ਼ੋ ਹੋ ਰਿਹਾ ਸੀਗਾ ਵੀ ਜਿਹੜੇ ਸਪੈਨੀਅਰਡਸ ਸੀ ਸਪੈਨੀਅਰਡਸ ਦਾ ਮਤਲਬ ਜਿਹੜੇ ਸਪੈਨਿਸ਼ ਸੀਗੇ ਉਹ ਕਹਿੰਦੇ ਚਾਕਲੇਟ ਨੂੰ ਪਸੰਦ ਨਹੀਂ ਸੀ ਕਰਦੇ ਉਹਨੂੰ ਕੀ ਬਣਾ ਦਿੱਤਾ ਗਿਆ ਸੀ ਤਾਂ ਹੀ ਉਹਨਾਂ ਨੇ ਇੱਕ ਪਲੇਟੇਬਲ ਉਹਨੂੰ ਫਿਰ ਇਹਨਾਂ ਪਰਸਨਸ ਨੇ ਆ ਚੀਜ਼ ਐਡ ਕਰਕੇ ਇਦਾਂ ਬਣਾਇਆ ਗਿਆ ਸੀ ਸੇਮ ਹੀ ਆਪਣਾ ਇਹ ਕੁਐਸਚਨ ਕਹਿ ਰਿਹਾ ਸੀਗਾ ਕਹਿੰਦੇ ਜਿਹੜੇ ਸਪੈਨੀਅਰਡ ਸੀ ਉਹਨੂੰ ਪਸੰਦ ਨਹੀਂ ਸੀ ਕਰਦੇ ਉਧਰ ਕਹਤਾ ਨਾਟ ਫੌਂਡ ਆਫ 35 ਦੇਖੋ ਜੀ ਆਨਸਰ 35 ਆਨਸਰ ਨੋ ਆਣਾ ਸੀ ਸੀ ਪੈਰਾਗ੍ਰਾਫ ਚ ਸੀ ਕਹਿੰਦੇ ਫੋਰੈਸਟਰੋ ਬੀਨ ਇਜ਼ ਜਨਰਲੀ ਰਿਗਾਰਡਡ ਐਜ਼ ਮੇਕਿੰਗ ਦਾ ਬੈਸਟ ਚਾਕਲੇਟ ਇਹਨੂੰ ਕੀ ਰਿਗਾਰਡ ਕੀਤਾ ਗਿਆ ਬੈਸਟ ਚਾਕਲੇਟ ਰਿਗਾਰਡ ਕੀਤਾ ਗਿਆ ਨੋ ਆਨਸਰ ਸੀਗਾ ਸੀ ਪੈਰਾਗ੍ਰਾਫ ਦੇ ਵਿੱਚ ਲੋਕੇਸ਼ਨ ਸੀਗੀ ਕਿੱਥੋਂ ਇਨਫੋਰਮੇਸ਼ਨ ਕਲੀਅਰ ਹੋ ਰਹੀ ਸੀ
ਉਹਨਾਂ ਨੇ ਦਿੱਤੀ ਹੋਈ ਸੀ ਰੇਅਰੈਸਟ ਤੋਂ ਲਾਈਨ ਸਟਾਰਟ ਹੋ ਰਹੀ ਸੀ ਇੱਥੋਂ ਜਾ ਕੇ ਕਹਿੰਦੇ rarest and most prized are the beans of the criollo. These beans from the soft, thin-skinned pod have an aroma and delicacy that make them sought after by the world's best chocolate makers. So ਉਹਨਾਂ ਨੇ ਕੀ ਕਿਹਾ ਹੋਇਆ ਸੀਗਾ ਇੱਥੋਂ ਇਨਫੋਰਮੇਸ਼ਨ ਕਲੀਅਰ ਹੋ ਰਹੀ ਸੀਗੀ ਉਸ ਤੋਂ ਬਾਅਦ ਉਹਨਾਂ ਨੇ ਲਾਸਟ 'ਚ ਵੀ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਇਹਦੇ ਬਾਰੇ ਹੀ ਸੀ ਦੀਆਂ ਲਾਸਟ ਲਾਈਨਾਂ 'ਚ ਉਹਨਾਂ ਨੇ ਕੀ ਕਿਹਾ ਸੀ ਵੀ ਜਿਹੜੀ ਮੋਸਟ ਕਾਮਨ ਚਾਕਲੇਟ ਆ ਵਾਲੀਆਂ ਲਾਈਨਾਂ ਵੀ ਉਹਨੇ ਕਲੀਅਰ ਕੀਤੀਆਂ ਸੀ ਕਹਿੰਦੇ ਜਿਹੜੀ ਮੋਸਟ ਕਾਮਨ ਚਾਕਲੇਟ ਆ ਉਹ ਇਹ ਆ which accounts for nearly 90% of the world's production of cocoa beans ਤੇ ਆਪਣਾ ਕੁਐਸਚਨ ਕੀ ਕਹਿ ਰਿਹਾ ਸੀਗਾ 35 ਕੁਐਸਚਨ ਆਪਾਂ ਨੂੰ ਇਨਫੋਰਮੇਸ਼ਨ ਦੇ ਰਿਹਾ ਸੀ ਕਹਿੰਦੇ ਜਨਰਲੀ ਰਿਗਾਰਡਡ ਐਜ਼ ਮੇਕਿੰਗ ਦਾ ਬੈਸਟ ਚਾਕਲੇਟ ਅਕਸਰ ਉਹਨੂੰ ਬੈਸਟ ਚਾਕਲੇਟ ਕਹਿੰਦੇ ਰਿਗਾਰਡ ਕੀਤਾ ਗਿਆ ਸੀ ਹੁਣ ਆਨਸਰ ਆਪਣਾ ਨੋ ਕਿਉਂ ਹੋਇਆ ਕਿਉਂਕਿ ਉਹਨਾਂ ਨੇ ਤੁਹਾਨੂੰ ਦੱਸਤਾ ਸੀ ਵੀ 90% ਤਾਂ ਜਿਹੜੀ ਇਹਦੀ ਕਾਕੋਆ ਬੀਨਸ ਨੇ ਠੀਕ ਹੈ ਮੋਸਟ ਪਪੂਲਰ ਹੈ ਬਟ ਇਹਨੂੰ ਕਹਿੰਦੇ ਯੂਜ਼ ਨਹੀਂ ਕੀਤਾ ਜਾਂਦਾ ਚਾਕਲੇਟ ਬਣਾਉਣ ਦੇ ਲਈ ਇਹੀ ਇਨਫੋਰਮੇਸ਼ਨ ਦਿੱਤੀ ਸੀ ਕਹਿੰਦੇ ਵੀ ਰੇਅਰੈਸਟ ਇਹਨੂੰ ਯੂਜ਼ ਕੀਤਾ ਜਾਂਦਾ ਚਾਕਲੇਟ ਬਣਾਉਣ ਦੇ ਲਈ ਬਟ ਉਹ ਕਹਿ ਰਹੇ ਸੀ ਵੀ ਨਹੀਂ ਹਮੇਸ਼ਾ ਹੀ ਕੀ ਹੈ ਇਹਨੂੰ ਇੱਕ ਬੈਸਟ ਚਾਕਲੇਟ ਲਾਈਕ ਕੰਸੀਡਰ ਕੀਤਾ ਗਿਆ ਇਸ ਬੀਨ ਨੂੰ ਲਾਈਕ ਜੋ ਕਾਫੀ ਦਾ ਬੀਨ ਹੁੰਦਾ ਉਹਨੂੰ ਕਹਿੰਦੇ ਕੰਸੀਡਰ ਕੀਤਾ ਗਿਆ ਬਟ ਉਹ ਕਹਿੰਦੇ ਵੀ ਨਹੀਂ ਰੇਅਰੈਸਟ ਇਹਨੂੰ ਕੰਸੀਡਰ ਕਰਦੇ ਆ ਰੇਅਰੈਸਟ ਹੁੰਦਾ ਬਹੁਤ ਜ਼ਿਆਦਾ ਘੱਟ ਨੈਕਸਟ 36 ਕੁਐਸਚਨ ਕੀ ਸੀਗਾ 36 ਦਾ ਆਨਸਰ ਹਾਂਜੀ ਕੀ ਲਗਾਇਆ ਜਿਹੜੇ ਨੇ ਅਟੈਂਪਟ ਕੀਤੀ ਹੈ ਰੀਡਿੰਗ ਕਾਕੋਆ ਟਰੀਜ਼ ਨੀਡ ਅ ਲੋਟ ਆਫ ਲੁਕਿੰਗ ਆਫਟਰ ਟੂ ਬੀ ਯੂਜ਼ਡ ਕਮਰਸ਼ੀਅਲੀ ਆਨਸਰ ਇਜ਼ ਯੈਸ ਹੈ ਨਾ ਕਮਰਸ਼ੀਅਲੀ ਆਪਾਂ ਕਹਿ ਦਈਏ ਵੀ ਵੱਡੇ ਪੱਧਰ ਤੇ ਕਮਰਸ਼ੀਅਲੀ ਆਪਾਂ ਕਹਿ ਦਈਏ ਕਹਿੰਦੇ ਕਾਕੋਆ ਟਰੀਜ਼ ਨੂੰ ਜ਼ਰੂਰਤ ਹੁੰਦੀ ਆ ਬਹੁਤ ਜ਼ਿਆਦਾ ਟੇਕ ਕੇਅਰ ਦੀ ਲੁਕਿੰਗ ਆਫਟਰ ਦੀ ਸੋ ਦੇਖਦੇ ਹਾਂ ਜੀ ਇਹਦਾ ਆਨਸਰ ਡੀ ਪੈਰਾਗ੍ਰਾਫ ਦੇ ਵਿੱਚ ਸੀਗਾ ਇੱਥੇ ਲਾਈਨ ਲਿਖੀ ਹੋਈ ਸੀਗੀ ਤੁਹਾਨੂੰ ਡੀ ਦੇ ਵਿੱਚ ਦਾ ਕਾਕੋਆ ਟਰੀ ਇਜ਼ ਵੈਰੀ ਡੈਲੀਕੇਟ ਐਂਡ ਸੈਂਸਿਟਿਵ ਜਿਹੜਾ ਆ ਵਾਲੀ ਸੈਕਿੰਡ ਲਾਈਨ ਤੋਂ ਕਹਿੰਦੇ ਜਿਹੜਾ ਇਹ ਟਰੀ ਹੁੰਦਾ ਬਹੁਤ ਜ਼ਿਆਦਾ ਸੈਂਸਿਟਿਵ ਹੁੰਦਾ ਇਹਨੂੰ ਨੀਡ ਪੈਂਦੀ ਹੈ ਜ਼ਰੂਰਤ ਹੁੰਦੀ ਹੈ ਪ੍ਰੋਟੈਕਸ਼ਨ ਫਰਮ ਦਾ ਵਿੰਡ ਹਵਾ ਤੋਂ ਰਿਕੁਆਇਰਸ ਆ 에ਅਰ a fair amount of shade under most conditions so ਇਹਦਾ ਮਤਲਬ ਇਹੀ ਸੀਗਾ ਕਿ and this is true ਅੱਗੇ ਤਾਂ ਹੀ ਆਨਸਰ ਆਪਣਾ true ਹੋ ਗਿਆ especially in its first 2 or 3 years of growth so ਇਹਦਾ ਮਤਲਬ ਇਹ ਸੀ ਇਹਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ looking after ਦੀ ਜ਼ਰੂਰਤ ਹੁੰਦੀ ਆ next 37 ਆਨਸਰ not given ਸੀ ਇਹਦੀ ਗੱਲ F ਪੈਰਾਗ੍ਰਾਫ 'ਚ ਹੋਈ ਤਾਂ ਹੈ ਬਟ ਆਪਣਾ ਆਨਸਰ not given ਹੀ ਆ ਕਿਉਂਕਿ ਕੁਐਸਚਨ ਆਪਣਾ ਕੀ ਕਹਿ ਰਿਹਾ ਸੀ some chocolate companies have been known to steal chocolate recipes from other companies ਕਹਿੰਦੇ ਕੁਝ ਕੰਪਨੀਆਂ ਨੇ ਜਿਹੜੀਆਂ ਉਹ ਇਸ ਕਰਕੇ ਜਾਣੀਆਂ ਜਾਂਦੀਆਂ ਨੇ ਕਿਉਂਕਿ ਉਹ ਦੂਸਰਿਆਂ ਦੀ ਜਿਹੜੀ ਰੈਸਿਪੀ ਆ ਉਹਨੂੰ ਕਹਿੰਦੇ ਚੋਰੀ ਕਰ ਲੈਂਦੇ ਨੇ ਅਦਰ ਕੰਪਨੀਆਂ ਤੋਂ ਫਰਮ ਅਦਰ ਕੰਪਨੀ ਸੋ ਆਪਣਾ ਆਨਸਰ ਕੀ ਆ ਗਿਆ ਜੀ not given F ਚ ਇਨਫੋਰਮੇਸ਼ਨ ਦਿੱਤੀ ਸੀ ਬਟ ਉਹਨਾਂ ਨੇ ਸਿਰਫ ਇਹ ਦੱਸੀ ਸੀ ਚਾਕਲੇਟ ਮੇਕਿੰਗ ਕੰਪਨੀਆਂ ਦੀ ਗੱਲ ਕੀਤੀ ਹੋਈ ਸੀਗੀ ਉਹਨਾਂ ਨੇ ਇਹ ਨਹੀਂ ਕੋਈ ਦਿੱਤਾ ਵੀ ਉਹ ਕੋਈ ਲਾਈਕ ਚੋਰੀ ਕਰ ਲੈਂਦੇ ਨੇ ਜਾਂ ਕੁਛ ਉਹਨਾਂ ਨੇ ਸਿਰਫ ਇਹ ਕਿਹਾ ਸੀਗਾ ਮੈਨੂਫੈਕਚਰਿੰਗ ਪ੍ਰੋਸੈਸ ਦੱਸੀ ਹੋਈ ਸੀ ਕਿਤੇ ਵੀ ਇਹ ਨਹੀਂ ਸੀ ਦੱਸਿਆ ਵੀ ਜਿਹੜੇ ਉਹਨਾਂ ਦੇ ਕੰਪੀਟੀਟਰਸ ਨੇ ਉਹ ਇਸ ਰੈਸਿਪੀ ਨੂੰ ਚੋਰੀ ਕਰ ਲੈਂਦੇ ਆ ਨੈਕਸਟ ਦੇਖੋ ਜੀ ਹੁਣ 38 ਆਨਸਰ ਕੀ ਆਉਣਾ ਸੀਗਾ ਜੀ roasting the beans are winnowed after roasting and these two processes produce the nibs after roasting word use ਹੋਣਾ ਸੀ E ਪੈਰਾਗ੍ਰਾਫ ਚ ਇਨਫੋਰਮੇਸ਼ਨ ਦਿੱਤੀ ਹੋਈ ਸੀਗੀ ਇਹ ਵਿਨੋਇੰਗ ਦੀ ਗੱਲ ਇੱਥੇ ਹੋਈ ਸੀਗੀ ਮੈਮ ਹਾਂਜੀ ਮੈਮ ਮੈਨੂੰ ਲੋਕੇਸ਼ਨ ਮਿਲ ਗਈ ਸੀ 4th E ਪੈਰਾਗ੍ਰਾਫ ਚ ਪਰ ਮੇਰੀ ਇਹ ਫਿਲਮ ਗਲਤ ਹੋਈ ਮੇਰੇ ਨਾਲ ਹਮੇਸ਼ਾ ਐਵੇਂ ਹੁੰਦਾ ਲੋਕੇਸ਼ਨ ਮਿਲ ਜਾਂਦੀ ਆ ਪਰ ਮੈਨੂੰ ਪਤਾ ਨਹੀਂ ਹੁੰਦਾ ਕਰੈਕਟ ਆਨਸਰ ਹੁਣ ਦੇਖੋ ਮੈਂ ਦੱਸਦੀ ਆ ਉਹਨਾਂ ਨੇ ਆਫਟਰ ਵਰਡ ਯੂਜ਼ ਕੀਤਾ ਸੀ ਦੇਖੋ ਆਫਟਰ ਆਪਾਂ ਕਦੋਂ ਲਗਾਉਂਦੇ ਆ ਉਸ ਤੋਂ ਬਾਅਦ ਤੇ ਦੈਨ ਵਰਡ ਆਪਾਂ ਕਦੋਂ ਯੂਜ਼ ਕਰਦੇ ਆ ਉਸ ਤੋਂ ਬਾਅਦ ਜਦੋਂ ਆਪਾਂ ਰਿਜ਼ਲਟ ਦੇਣਾ ਹੋਵੇ ਤੁਹਾਨੂੰ ਟਾਸਕ 2 ਚ ਵੀ ਸਟੇਟਮੈਂਟ ਲਗਾਈ ਹੋਈ ਆ ਵੀ ਜਾਂ ਤਾਂ ਦੈਨ ਯੂਜ਼ ਕਰੋ ਜਾਂ ਕਾਮਾ ਯੂਜ਼ ਕਰੋ ਜਦੋਂ ਆਪਾਂ ਰਿਜ਼ਲਟ ਦਿੰਦੇ ਆ ਉਸ ਤੋਂ ਬਾਅਦ ਦੀ ਗੱਲ ਹੋਈ ਹੋਵੇ
ਤਾਂ ਕੁਝ ਵੀ ਨਹੀਂ ਸੀ ਧਿਆਨ ਦੇਣਾ ਤੁਸੀਂ। ਸਿਰਫ ਮੈਂ ਤੁਹਾਨੂੰ ਇਹੀ ਕਿਹਾ ਵੀ ਜਦੋਂ ਤੁਸੀਂ ਫਿਲਿਪਸ ਕਰਨੀ ਆ ਤੁਸੀਂ ਇਹ ਤੋਂ ਪਹਿਲੇ ਵਰਡ ਤੇ ਧਿਆਨ ਦੇਣਾ ਹੁੰਦਾ ਤੇ ਲਾਸਟ ਵਰਡ ਤੇ ਧਿਆਨ ਦੇਣਾ ਹੁੰਦਾ। ਹੁਣ ਉਹਨਾਂ ਨੇ ਆਫਟਰ ਵਰਡ ਤੋਂ ਬਾਅਦ ਹੀ ਤੁਹਾਨੂੰ ਆਫਟਰ ਦਾ ਹੀ ਸਿਨੋਨਿਮ ਦਿੱਤਾ ਸੀ। ਉਹਨੇ ਕੀ ਕਿਹਾ ਹੋਇਆ ਸੀਗਾ, ਉਹਨਾਂ ਨੇ ਦੇਖੋ ਕੀ ਦਿੱਤੀ ਸੀ ਇਨਫੋਰਮੇਸ਼ਨ, ਇੱਥੇ ਜਾ ਕੇ ਉਹ ਗੱਲ ਕਰ ਰਿਹਾ ਸੀ ਵਿਨੋਇੰਗ ਦੀ ਹੀ। ਕੀ ਕਹਿ ਰਿਹਾ, ਕਹਿੰਦੇ ਦੇ ਆਰ ਦੈਨ ਸੌਰਟਡ ਬਾਈ ਹੈਂਡ ਬਿਫੋਰ ਕਲੀਨਿੰਗ, ਧੋਣ ਤੋਂ ਪਹਿਲਾਂ ਕਹਿੰਦੇ ਉਹਨਾਂ ਨੂੰ ਹੱਥਾਂ ਦੇ ਨਾਲ ਸੌਰਟ ਕੀਤਾ ਜਾਂਦਾ ਐਂਡ ਦੈਨ ਰੋਸਟਿੰਗ। ਹੁਣ ਇਹ ਚੀਜ਼ ਦੇਖਦੇ ਤੁਸੀਂ ਵੀ ਇੱਥੇ ਆਪਾਂ ਨੇ ਮੈਂਸ਼ਨ ਕੀ ਕੀਤਾ ਸੀ, ਉਹ ਕਹਿੰਦੇ ਡਰਾਈ ਕੀਤਾ ਜਾਂਦਾ ਸੌਰਟਡ। ਸੌਰਟਡ ਵਾਲੀ ਗੱਲ ਤਾਂ ਹੋ ਚੁੱਕੀ ਸੀ ਵੀ ਹੱਥਾਂ ਨਾਲ ਸਾਫ਼ ਕਰਨ ਦੀ ਤਾਂ ਗੱਲ ਹੋ ਚੁੱਕੀ ਸੀ। ਆਪਾਂ ਨੇ ਉਸ ਤੋਂ ਨੈਕਸਟ ਸਟੈਪ ਦੇਖਣਾ ਸੀ, ਕਹਿੰਦੇ the beans are winnowed after these two processes produce the nibs। ਅਗਲੀ ਹੀ ਲਾਈਨ 'ਚ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ। ਹਾਂਜੀ ਮੈਮ ਇੱਕ ਇਹਦੇ ਵਿੱਚ ਹੋਰ ਕਨਫਿਊਜ਼ਨ ਸੀਗੀ, ਜਿਵੇਂ ਇਹਨਾਂ ਨੇ ਇਹਦੇ ਤੋਂ ਪਹਿਲਾਂ ਦਿੱਤਾ ਹੋਇਆ ਸੀਗਾ ਕਿ ਕਲੀਨਿੰਗ ਐਂਡ ਦੈਨ ਰੋਸਟਿੰਗ। ਫਿਰ ਮੈਮ ਇਹ ਕਲੀਨਿੰਗ ਐਂਡ ਦੈਨ ਰੋਸਟਿੰਗ ਮਤਲਬ ਕਲੀਨਿੰਗ ਅਲੱਗ ਦੀ ਗੱਲ ਕੀਤੀ ਹੋਈ ਤੇ ਰੋਸਟਿੰਗ ਅਲੱਗ ਦੀ ਗੱਲ ਕੀਤੀ? ਹਾਂ ਬਿਫੋਰ ਕਲੀਨਿੰਗ ਦੀ ਗੱਲ ਕਰ ਰਿਹਾ। ਕਲੀਨਿੰਗ ਵਾਲੀ ਪ੍ਰੋਸੈਸ ਤਾਂ ਆਪਾਂ ਨੂੰ ਉਹਨਾਂ ਨੇ ਇੱਥੇ ਦੇ ਹੀ ਦਿੱਤਾ ਨਾ, ਕਲੀਨ ਤਾਂ ਹੋ ਹੀ ਚੁੱਕਿਆ। ਤੁਸੀਂ ਐਗਜ਼ਾਮਪਲ ਨਹੀਂ ਇਹਦਾ ਮਤਲਬ ਧਿਆਨ ਨਾਲ ਦੇਖੀ, ਐਗਜ਼ਾਮਪਲ ਚ ਉਹਨੇ ਦੇਤਾ ਵੀ ਕਲੀਨ ਤਾਂ ਹੋ ਚੁੱਕਿਆ, ਡਰਾਈ ਵੀ ਹੋ ਚੁੱਕਿਆ, ਸੌਰਟਡ ਵੀ ਹੋ ਚੁੱਕਿਆ, ਕਲੀਨ ਪ੍ਰੋਸੈਸ। ਆਪਾਂ ਨੇ ਕਲੀਨ ਵਾਲੀ ਤੋਂ ਅਗਲੀ ਪ੍ਰੋਸੈਸ ਹੀ ਦੱਸਣੀ ਸੀ, ਦੈਨ ਉਹਨੂੰ ਕੀ ਕੀਤਾ ਜਾਂਦਾ, ਰੋਸਟ ਕੀਤਾ ਜਾਂਦਾ। ਰੋਸਟਿੰਗ ਆਨਸਰ ਆਉਣਾ ਸੀ। ਹਾਂਜੀ ਮੈਮ ਮੈਂ ਉਹ ਪੂਰੀ ਨਹੀਂ ਪੜ੍ਹੀ ਹੈਗੀ ਫਿਰ। ਇਹ ਮੈਮ ਹਮੇਸ਼ਾ ਮੈਂ ਹੀ ਹਿੰਟ ਦੈਨ ਚ ਹੋਊਗਾ, ਕਨਫਿਊਜ਼ ਸੀ। ਇਹ ਹਮੇਸ਼ਾ ਹੀ ਮੈਂ ਹਿੰਟ ਹੋਊਗਾ ਆਫਟਰ ਜਦੋਂ ਲੱਭਦੀ ਤੁਹਾਨੂੰ। ਸੀ। ਹਾਂ ਆਫਟਰ ਨਹੀਂ ਨਾ, ਫਿਰ ਉਹੀ ਹੈ ਆਪਾਂ ਨੂੰ ਪੈਰਾਫਰੇਜ਼ ਦੇਖਣਾ। ਹੁਣ ਇਸੇ ਤਰ੍ਹਾਂ ਮੈਮ 39 ਬਿਫੋਰ ਮਿਲ ਗਿਆ ਸੀ, ਆਫਟਰ ਦੇਖਦੀ ਰਹੀ ਉਹ ਮਿਲਿਆ ਨਹੀਂ। ਹਾਂ ਸੇਮ ਵਰਡ ਨਹੀਂ ਮਿਲੂਗਾ ਕਦੇ ਵੀ, ਆਪਾਂ ਨੂੰ ਪੈਰਾਫਰੇਜ਼ ਹੋ ਕੇ ਮਿਲੂ। ਹੁਣ 39 ਚ ਅਗਰ ਆਪਾਂ ਧਿਆਨ ਦਈਏ, ਕਹਿੰਦੇ ਸਮ ਆਫ ਦਾ ਡੈਸ਼ ਇਜ਼ ਦੈਨ ਐਕਸਟ੍ਰੈਕਟਡ। ਕੀ ਕਹਿੰਦੇ ਕੀ ਬਾਹਰ ਕੱਢਿਆ ਜਾਂਦਾ, ਐਕਸਟ੍ਰੈਕਟ ਦਾ ਮਤਲਬ ਤਾਂ ਬਾਹਰ ਹੀ ਕੱਢਣਾ ਹੀ ਹੁੰਦਾ ਹੈ। ਕੋਕੋਆ ਬਟਰ, ਬਿਲਕੁਲ। ਸੋ ਇਹ ਵੀ ਈ ਮੈਮ ਇਹ ਪੈਰਾਗ੍ਰਾਫ ਸਹੀ ਦੇ ਹੈ। ਵਿੱਚ ਹੀ ਸੀ। ਸੋ ਇਹ ਵੀ ਈ ਪੈਰਾਗ੍ਰਾਫ ਚ ਸੀ। ਇੱਥੋਂ ਗੱਲ ਕਲੀਅਰ ਸੀ। crushing and heating process known as Hunter's process is then used to remove nearly half of the cocoa butter from the nibs। ਸੋ ਕੀ ਆ, remove word use ਕਰਤਾ। ਹੁਣ ਇੱਥੇ ਵੀ same word ਨਹੀਂ use ਹੋਇਆ, ਉਧਰ ਕੀ use ਕੀਤਾ ਹੋਇਆ, extract। extract ਦਾ ਮਤਲਬ ਵੀ ਬਾਹਰ ਕੱਢਣਾ, remove ਦਾ ਮਤਲਬ ਵੀ ਕੀ ਹੁੰਦਾ, ਹਟਾਉਣਾ। ਹੁਣ ਨੈਕਸਟ ਦੇਖੋ ਜੀ, ਕੌਂਚਿੰਗ। ਹੁਣ ਨੈਕਸਟ ਲਾਸਟ ਦੇਖਦੇ ਹਾਂ ਜੀ। 39 ਕੁਐਸਚਨ ਹੋ ਗਿਆ, 40th ਕੁਐਸਚਨ ਦੇਖਦੇ ਹਾਂ। ਕੌਂਚਿੰਗ ਆਨਸਰ ਆਉਣਾ ਸੀਗਾ ਜੀ। ਸੋ ਆਨਸਰ ਕੀ ਸੀਗਾ, ਉਹਨਾਂ ਨੇ ਦਿੱਤਾ ਹੋਇਆ ਸੀਗਾ ਆਪਾਂ ਨੂੰ ਇਨਫੋਰਮੇਸ਼ਨ। ਠੀਕ ਹੈ ਇਹ ਕਿ ਗਲਤ ਹੈ? ਠੀਕ ਹੈ ਮੈਮ, ਪਰ ਇਹਦੇ ਚ ਇੱਕ ਕਨਫਿਊਜ਼ ਸੀ ਵੀ ਕੌਂਚਿੰਗ ਲਾਣਾ ਜਾਂ ਕੌਂਚਟ ਲਾਣਾ, ਪਰ ਕੌਂਚਿੰਗ ਹੀ ਲਾਇਆ ਸੀ ਉੱਪਰ ਦੋਨੋਂ ਕੌਂਚਿੰਗ ਹੀ ਲੈਣਾ ਪੈਣਾ ਸੀ। ਕੌਂਚਿੰਗ ਹੀ ਆਏਗਾ ਜੀ। ਕੌਂਚਿੰਗ ਪ੍ਰੋਡਿਊਸਸ ਦਾ ਸਮੂਥਨੈਸ ਇਨ ਦਾ ਚਾਕਲੇਟ, ਕਿਉਂਕਿ ਪ੍ਰੈਜ਼ੈਂਟ ਦੀ ਹੀ ਗੱਲ ਹੋ ਰਹੀ ਸੀਗੀ। ਸੋ ਆਨਸਰ ਇਜ਼ ਕੌਂਚਿੰਗ। ਠੀਕ ਹੈ। ਸੋ ਲਾਸਟ ਆਨਸਰ ਇਹ ਵੀ ਤੁਹਾਨੂੰ ਈ ਪੈਰਾਗ੍ਰਾਫ ਦੇ ਵਿੱਚ ਹੀ ਸੀ, ਜਿੱਥੇ ਉਹਨਾਂ ਨੇ ਕੀ ਦਿੱਤਾ ਹੋਇਆ ਸੀਗਾ ਲਾਸਟ ਲਾਈਨ ਦੇ ਵਿੱਚ। ਹਾਂਜੀ ਸੋ ਨੈਕਸਟ ਹੁਣ ਇਹ ਰੀਡਿੰਗ ਹੋਮਵਰਕ ਚ ਦਿੱਤੀ ਹੋਈ ਸੀ, ਇਸ ਤੋਂ ਬਿਨਾਂ ਕਿਸੇ ਨੇ ਕੁਝ ਹੋਰ ਅਟੈਂਪਟ ਕੀਤਾ ਹੈ? ਇਸ ਰੀਡਿੰਗ ਦਾ ਰੀਡਿੰਗ ਨੰਬਰ ਸੈਕਿੰਡ ਪੈਸੇਜ ਹੀ ਹੈ ਇਹ, ਸੈਕਿੰਡ ਹੀ ਟੈਸਟ ਹੈ। ਇੱਕ ਟੈਸਟ ਆਪਣਾ ਕੱਲ ਹੋਇਆ ਸੀ, ਤੇ ਹੋਰ ਕਿਸੇ ਨੇ ਕੁਝ ਅਟੈਂਪਟ ਕੀਤਾ ਇਸ ਰੀਡਿੰਗ ਚੋਂ ਤਾਂ ਦੱਸੋ। ਹਾਂਜੀ ਮੈਮ ਕੀਤੀ ਸੀਗੀ ਪੂਰੀ। ਓਕੇ ਸੋ ਆਪਾਂ ਕਲਾਸ ਚ ਹੁਣ ਫਸਟ ਪੈਸੇਜ ਕਰ ਲੈਂਦੇ ਆ, ਜੇ ਨਹੀਂ ਵੀ ਕੀਤਾ
ਦੇਖੋ ਜੀ ਇਹਦਾ ਸਾਰੇ ਧਿਆਨ ਨਾਲ ਦੇਖੋ ਨੈਕਸਟ ਜਿਹੜੀ ਰੀਡਿੰਗ ਆ ਉਹਦਾ ਇਹ ਕੀ ਦਿੱਤੇ ਹੋਇਆ ਤੁਹਾਨੂੰ 6 ਕੁਐਸਚਨਸ ਦਿੱਤੇ ਹੋਇਆ। ਨਵਨੀਤ ਤੁਹਾਡੇ ਕੋਲ ਪੀਡੀਐਫ ਨਹੀਂ ਹੈਗਾ ਇਹ ਵਾਲੀ ਰੀਡਿੰਗ ਦਾ? ਇੱਕ ਮਿੰਟ ਜੀ ਭੇਜਦੇ ਆ ਮੈਂ। ਹੋਰ ਕੋਈ ਸਟੂਡੈਂਟ ਤਾਂ ਨਹੀਂ ਹੈਗਾ ਜਿਹਦੇ ਕੋਲ ਪੀਡੀਐਫ ਨਾ ਹੋਵੇ ਇਹ ਵਾਲੀ ਰੀਡਿੰਗ ਦਾ? ਬਾਕੀ ਸਾਰਿਆਂ ਕੋਲ ਹੈਗਾ? ਦੈਨ ਫਟਾਫਟ ਤੁਸੀਂ ਇਹ 6 ਕੁਐਸਚਨਸ ਅਟੈਂਪਟ ਕਰੋ, ਹੁਣੇ ਅਟੈਂਪਟ ਕਰੋ ਜਿਹੜਿਆਂ ਨੇ ਅਟੈਂਪਟ ਨਹੀਂ ਕੀਤੇ ਹੋਏ। ਮੈਮ ਮੇਰੇ ਕੋਲ ਇਹਦਾ ਪੀਡੀਐਫ ਨਹੀਂ ਹੈਗਾ। ਮੈਨੂੰ WhatsApp ਤੇ ਮੈਸੇਜ ਕਰੋ ਜੀ 98 ਵਾਲੇ ਨੰਬਰ ਤੇ। ਠੀਕ ਹੈ ਫਿਰ ਨਿਊ ਵਾਲਾ मैम ਹਾਂਜੀ सेकंड न्यू पीडीएफ है। ਹਾਂਜੀ ਹਾਂਜੀ ओके इधे प्रिंट आउट भी होंगे। ਪੀਡੀਐਫ ਤੁਹਾਨੂੰ ਸੈਂਡ ਕੀਤਾ ਹੋਇਆ ਜੀ, ਧਿਆਨ ਨਾਲ ਦੇਖੋ ਮਨਦੀਪ, ਉੱਪਰ ਜਿਹੜਾ ਦਿੱਤਾ ਹੋਇਆ ਉਹ ਇਹੀ ਸੇਮ ਪੀਡੀਐਫ ਤਾਂ ਹੈਗਾ ਜੀ। ਓਕੇ ਮੈਮ। 6 ਕੁਐਸਚਨ ਸਾਰੇ ਹੁਣੇ ਅਟੈਂਪਟ ਕਰੋ ਜੀ, ਸਾਰੇ ਸਟੂਡੈਂਟਸ ਕੋਲੇ ਪੀਡੀਐਫ ਆਲਰੇਡੀ ਹੈਗਾ, ਫਟਾਫਟ ਅਟੈਂਪਟ ਕਰੋ। ਜਸਟ ਤੁਹਾਡੇ ਕੋਲ 2-3 ਮਿੰਟ ਹੋਰ ਨੇ, ਫਿਰ ਆਨਸਰਸ ਡਿਸਕਸ ਕਰਦੇ ਹਾਂ।
जस्ट 2 मिनट्स और लो, जस्ट 2 मिनट्स ने। हाँ जी, मैनू अर्शप्रीत दसो, उन्होंने बाकी आंसर्स तुसी करो। अर्शप्रीत फर्स्ट आंसर की लगाया? हाँ जी, मैम ई। फर्स्ट आंसर देखो जी ई ही आएगा। की फर्स्ट आंसर इज करेक्ट। आएगा मैम फर्स्ट आंसर? ई जी, ई फर्स्ट इज ई आंसर आएगा। फर्स्ट क्वेश्चन की है, कहंदे विच एडवर्टाइजमेंट इज नॉट फॉर अ रेस्टोरेंट। केड़ी एडवर्टाइजमेंट है जेडी रेस्टोरेंट दे लई नहीं हैगी? सो ये लास्ट है जी, वो रेस्टोरेंट दे लई नहीं हैगी। उन्होंने की क्या होया, द लो कॉस्ट सप्लायर ऑफ क्वालिटी फूड स्टफ्स फॉर रेस्टोरेंट इन द बॉर्नमाउथ एरिया, फिश एंड सी फूड, क्वालिटी मीट्स, फ्रूट्स एंड वेजिटेबल्स, डेयरी प्रोड्यूस। क्योंकि यही कली एडवर्टाइजमेंट सी जिहदे विच आ सारी आइटम्स दी इंफॉर्मेशन सी, हर्ब्स एंड स्पाइसेस, फ्रोजन गुड्स, ये सारा इंफॉर्मेशन तो दिता होया सी। ये चर्च रोड ते आ बॉर्नमाउथ, कार्ड होल्डर्स ओनली, फोन और ड्रॉप इनटू अप्लाई। अपना क्वेश्चन फर्स्ट यही सीगा, कहने विच एडवर्टाइजमेंट इज नॉट फॉर अ रेस्टोरेंट। बाकी सारियां स्पेशली मेंशन किया होया सी। हाँ जी कुलदीप, सेकंड आंसर दसो तुसी की लगाया है? मैम मैनू तो लगता मैं रीडिंग ही 4 कर ली। ओ माय गॉड, मैं देखा ही नहींगा। रीडिंग 2 सी मैम ये। ओ सॉरी मैम, मैं 4 अटेम्प्ट कर ली। चलो कोई गल नहीं। ओके मैं हाँ जी रीडिंग 3 नेक्स्ट। अटेम्प्ट कर ली, इसे करके मैं देख रही कि मेरा आंसर गलत किदां हो गया। ओके सो नेक्स्ट हाँ जी आंसर दसो मैनू। रवनीत सेकंड आंसर दसो। सी आंसर करेक्ट है जी। जेडे भी स्टूडेंट ने आंसर दस्या, आंसर इज करेक्ट। सेकंड कहने विच रेस्टोरेंट कैन केटर फॉर पार्टीज। ठीक है जी। सो सी दे विच ही ਤੁਹਾਨੂੰ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਇਹ ਪਾਰਟੀਜ਼ ਦੇ ਲਈ ਹੈ। ਉਹਨਾਂ ਨੇ ਦਿੱਤਾ ਹੋਇਆ ਸੀਗਾ ਫੁੱਲੀ ਲਾਇਸੈਂਸਡ ਹੈ। then 10% डिस्काउंट टेक अवेज ਦੇ ਲਈ ਆ, ਹੋਮ ਡਿਲੀਵਰੀ ਆ, ਸੈਪਰੇਟ ਫੰਕਸ਼ਨ ਰੂਮ। ਇੱਥੋਂ ਹੀ ਆਪਾਂ ਨੂੰ ਕਲੀਅਰ ਹੋ ਗਿਆ ਸੀਗਾ। ਹਾਂਜੀ थर्ड हरप्रीत आंसर दसो की है जी। विच रेस्टोरेंट डज नॉट ऑफर अ टेक अवे सर्विस। टेक अवे सर्विस कौन नहीं ऑफर करता? डी मैम। डी फॉर डॉक्टर, बिल्कुल। और कहते फाइन डाइनिंग इन द बेस्ट जापानीज ट्रेडिशन, कम एंड एंजॉय द renowned creations of our chef Kaiko, choose from our set menus or ला काटे एंड ट्राई आर फुली लाइसेंस्ड बार। उन्होंने किते टेक अवे दी ऑप्शन नहीं दी कि तुसी लेके जा सकते हो, जस्ट कम एंड एंजॉय वर्ड यूज किया गया सीगा। हाँ जी नेक्स्ट मैनू आंसर दसणगे। फिफ्थ आंसर फोर्थ आंसर दसो जी। अनिल तुसी दसो फोर्थ। हाँ जी गौरव करेक्ट है थोड़ा। फिफ्थ आंसर भी करेक्ट है, सिक्स्थ आंसर भी करेक्ट है। गुड, सारे आंसर करेक्ट ने गौरव। हाँ जी फोर्थ दा आंसर ए आएगा। कहने विच रेस्टोरेंट विल गिव यू एक्स्ट्रा फूड इफ यू गिव देम अ कूपन। सो जे तुसी ओनु कूपन देने हो तां तुहानू एक्स्ट्रा फूड केड़ा रेस्टोरेंट प्रोवाइड करेगा? आंसर इज ए। Special offer, buy one pizza any size get another one same type for 2 weeks only. We invite you to come over for a special treat at Jambino's Pizzeria. All you have to do is show this voucher मतलब कि कूपन की गल हो रही है। ठीक है कंप्लीटली फ्री उन्हें दसता। ਹੁਣ ਨੈਕਸਟ ਫਿਫਥ ਆਨਸਰ ਮੈਂ ਖੁਦ ਹੀ ਦੱਸ ਦਿੰਨੀ ਆ। ਫਿਫਥ ਆਨਸਰ ਇਜ਼ ਬੀ ਫॉर ਬॉय। ਕਹਿੰਦੇ ਵਿਚ ਰੈਸਟੋਰੈਂਟ ਕੈਨੋਟ ਸੈਲ ਐਲਕੋਹਲ। ਕਿਹੜਾ ਰੈਸਟੋਰੈਂਟ ਹੈ ਜਿਹੜਾ ਐਲਕੋਹਲ ਸੈਲ ਨਹੀਂ ਕਰਦਾ? ਸੋ ਫਿਫਥ ਆਨਸਰ ਬੀ ਦੇ ਵਿੱਚ ਉਹਨਾਂ ਨੇ ਕੋਈ ਵੀ ਇਨਫੋਰਮੇਸ਼ਨ ਨਹੀਂ ਸੀ ਦਿੱਤੀ। ਉਹਨਾਂ ਨੇ ਕਿਹਾ ਸੀਗਾ beach comber fish and chips restaurant, eating or takeaway, you will be sure to love our full range of chippy favorites, cod, plessy, rock salmon। ਇਹ fish ਦੇ name ਸੀ ਸਾਰੇ। monk fish, sausages, pies, ring। ਕਿਹੜਾ ਗੱਲ ਕਰੀ ਇਹ ਚ soft drinks only ਕਿਹਾ ਜੀ। ਸੌਫਟ ਡਰਿੰਕਸ ਓਨਲੀ ਦਾ ਮਤਲਬ ਕੀ ਹੈ ਕਿ ਐਲਕੋਹਲ ਨਹੀਂ ਆ। ਸਿਰਫ ਕੀ ਮਿਲਣਗੀਆਂ ਤੁਹਾਨੂੰ? ਸੌਫਟ ਡਰਿੰਕਸ ਮਿਲਣਗੀਆਂ। ਇਹ ਚੀਜ਼ ਨੇ ਮੈਂਸ਼ਨ ਕੀਤਾ ਇੱਥੇ ਆਪਾਂ ਨੂੰ। ਸੌਫਟ ਡਰਿੰਕਸ ਤਾਂ ਆਪਾਂ ਕੀ ਕਹਾਂਗੇ? ਇਹਦੇ ਵਿੱਚ ਕਿਹੜਾ ਅਲਕੋਹਲ ਦੀ ਗੱਲ ਕਰੀਏ? ਉਹ ਚ ਉਹਨੇ ਕੀ ਕਿਹਾ? ਉਹ ਚ ਉਹਨੇ ਗੱਲ ਹੀ ਨਹੀਂ ਕੀਤੀ। ਇਹ ਚ ਉਹਨੇ ਕਲੀਅਰ ਤਾਂ ਕਰਤਾ ਨਾ, ਕਹਿੰਦੇ ਵੀ ਇੱਥੇ ਸਿਰਫ ਤੁਹਾਨੂੰ ਸੌਫਟ ਡਰਿੰਕਸ ਮਿਲਣਗੇ। ਇਹਦਾ ਮਤਲਬ ਕੀ ਹੈ ਕਿ ਐਲਕੋਹਲ ਨਹੀਂ ਮਿਲੂਗਾ। ਉਹਨਾਂ ਚ ਤਾਂ ਕੋਈ ਗੱਲ ਹੀ ਨਹੀਂ ਹੋਈ ਹੈਗੀ। ਉਹ ਚ ਇਹਨੇ ਦੱਸਤਾ ਵੀ ਇੱਥੇ ਸਿਰਫ ਤੁਹਾਨੂੰ
ਜੂਸ ਵਗੈਰਾ ਜਾਂ ਜਿਹੜੀਆਂ ਦੂਸਰੀਆਂ ਸੋਡਾ ਡਰਿੰਕਸ ਵਗੈਰਾ ਹੀ ਮਿਲਣਗੀਆਂ ਬਟ ਐਲਕੋਹਲ ਨਹੀਂ ਆ। ਨੈਕਸਟ ਦੇਖੋ ਜੀ, ਸਿਕਸਥ ਆਨਸਰ ਕੀ ਆਏਗਾ ਜੀ ਤੁਹਾਡਾ? ਏ ਕਲੀਅਰ ਸਹੀ ਹੈ ਜੀ। ਜਿਹੜੇ ਵੀ ਚੈਟ ਬਾਕਸ ਭੇਜ ਰਹੇ ਆ ਆਨਸਰ ਇਜ਼ ਏ। ਕਹਿੰਦੇ ਵਿਚ ਐਡਵਰਟਾਈਜ਼ਮੈਂਟ ਇਜ਼ ਵੈਲਿਡ ਫॉर ਓਨਲੀ 2 ਵੀਕਸ। ਇਹਦੇ ਵਿੱਚ ਹੀ ਲਿਖਿਆ ਸੀ ਫॉर 2 ਵੀਕਸ ਓਨਲੀ, ਵੀ 2 ਵੀਕਸ ਦੇ ਲਈ ਵੈਲਿਡ ਹੈ। ਨੈਕਸਟ ਅਸੀਂ ਫਿਰ ਕਰੀਏ, ਹਾਂਜੀ ਨੈਕਸਟ ਕੰਟੀਨਿਊ ਕਰੀਏ ਕਲਾਸ ਚ ਹੋਰ ਹਾਂ question? ਕਰੋ ਕਰੋ 7 to 13 ਵੀ ਕੰਟੀਨਿਊ ਕਰ ਦੋ, ਪਿਆ ਟਾਈਮ ਤੁਹਾਡੇ ਕੋਲ। 7 to 10 ਦੇਖ ਲਓ ਕੁਐਸਚਨ ਟਾਈਪ ਕੀ ਆ। ਜਸਟ ਤੁਸੀਂ ਡੇਜ਼ ਮੈਂਸ਼ਨ ਕਰਨੇ, ਕਹਿੰਦੇ on which 2 days are 3 competition days are their competitions, which day afternoon activity finish the earliest, which day film is about a horse, on which day are the food arrangements different। 7 to 10 ਤਾਂ ਬੜੇ ਸਿੰਪਲ ਹੈ, 11 to 13 ਵੀ ਇਹੀ ਕੁਐਸਚਨ ਨੇ, no more than 3 words। ਕਹਿੰਦੇ where will the kids go on Thursday morning if it's raining, what is the full inclusive price for all activities for the week? full price ਕੀ ਹੋਗਾ? what time does kids club finish on Sunday? so 13 ਤੱਕ attempt ਕਰ ਲਓ ਜੀ, ਲਾਸਟ 13 ਤੱਕ ਕਰਾਂਗੇ, ਕਰੋ ਫਟਾਫਟ।
ਹਾਂਜੀ ਸਟੂਡੈਂਟਸ ਆਨਸਰ ਦੱਸੋ 7th ਆਨਸਰ ਕੀ ਆਊਗਾ ਜੀ ਫਰਾਈਡੇ ਪਲੱਸ ਸੈਟਰਡੇ on which 2 days are there competitions ਕਿਹੜੇ days ਨੇ Friday plus Saturday next 8th answer ਆਏਗਾ ਜੀ Wednesday 9th answer ਆਏਗਾ ਜੀ Monday and 10th answer ਆਏਗਾ Wednesday ਇੱਕ ਵਾਰੀ ਇਹ ਜਿਨ੍ਹਾਂ ਦੇ wrong ਨੇ ਖੁਦ ਦੇਖ ਲਿਓ ਕੁਝ ਵੀ ਨਹੀਂ ਸੀ ਇਹਨਾਂ ਕੁਐਸਚਨਸ ਦੇ ਵਿੱਚ next ਦੇਖੋ ਜੀ next answers check karo 11 to 13 11th answer is hello's function room 12th answer $45 and 13th answer is 5 p.m. ਠੀਕ ਹੈ ਜੋ ਹੁਣ ਇਹਦੇ ਵਿੱਚ ਮਿਡਲ ਵਾਲੇ ਕੁਐਸਚਨ ਰਹਿ ਗਏ ਜਿਹੜੇ ਬੱਚਿਆਂ ਨੇ ਨਹੀਂ ਅਟੈਂਪਟ ਕੀਤੇ 14 to 27 ਉਹਨੂੰ ਐਜ਼ ਅ ਹੋਮਵਰਕ ਅਟੈਂਪਟ ਕਰ ਲਿਓ ਜ਼ਰੂਰ ਤੇ ਇਹਦੀ ਡਿਸਕਸ਼ਨ ਤੁਹਾਨੂੰ ਕੱਲ ਨੂੰ ਮਿਲ ਜੇਗੀ ਮੈਮ ਇੱਕ ਮੈਮ ਇੱਕ ਜਿਹੜਾ ਵਾਰ 5 ਆਪਾਂ ਲਿਖਣਾ ਹੈਗਾ 5 PM ਹਾਂਜੀ ਮੈਮ ਹਾਂਜੀ ਉਹ 5.00 ਲਗਾਉਣਾ ਹੈ ਸਿੰਪਲ ਕਿ 5 PM ਸਿੰਪਲ 5 pm 5 ਡਾਟ ਵਗੈਰਾ 00 ਲਾਉਣ ਦੀ ਕੋਈ ਜ਼ਰੂਰਤ ਨਹੀਂ 5 pm ਪਾ ਦੋਗੇ ਠੀਕ ਹੈ ਠੀਕ ਹੈ ਮੈਮ 9th ਕੁਐਸਚਨ ਦਾ ਆਨਸਰ ਤੁਸੀਂ ਮੰਡੇ ਬੋਲਿਆ ਹਨਾ ਇਹ ਤਾਂ ਮੰਡੇ ਹਾਂ ਕਿੱਦਾਂ ਆਇਆ which days film is about a horse ਇਹਦੇ ਵਿੱਚ ਮੈਮ ਹਾਰਸ ਦੀ ਗੱਲ ਕਿੱਥੇ ਕੀਤੀ ਹੋਈ ਹੈ ਇਹ ਮੰਡੇ ਵਾਲੇ ਮੰਡੇ 7.7 ਇੱਥੋਂ ਤੁਸੀਂ ਚੱਕਿਆ ਹੈਗਾ ਨਾ ਉਹਦਾ ਆਨਸਰ ਇਹ ਕਿੱਥੇ ਗੱਲ ਕੀਤੀ ਹੋਈ ਹੈ ਮੈਮ ਹਾਰਸ ਦੀ ਰਾਈਡਰ ਦੀ ਗੱਲ ਕੀਤੀ ਹੋਈ ਸੀ ਜੀ ਇਹਦੇ ਵਿੱਚ ਹਾਂਜੀ ਮੈਮ ਰਾਈਡਰ ਦੀ ਤਾਂ ਕੀਤੀ ਹੋਈ ਸੀ ਉਹਨਾਂ ਨੇ ਕਿਹਾ ਹੋਇਆ ਸੀਗਾ ਕਹਿੰਦੇ ਕਿਡਸ ਕਲੱਬ ਔਨ ਦਾ ਬੀਚ ਵਿਦ ਕੈਥੀ ਗੇਮਸ ਐਂਡ ਐਕਟੀਵਿਟੀਜ਼ ਫਰਮ 9:30 to 12:30 and then 2 to 5 don't forget your swimming costume evening video Hercules save the day the intrepid pony saves his rider when he falls into a river ਸੋ ਇੱਥੇ ਰਾਈਡਰ ਤੋਂ ਹੀ ਸਿਰਫ ਇਨਫੋਰਮੇਸ਼ਨ ਲੱਗੀ ਆ ਅਗਰ ਤੁਸੀਂ ਬਾਕੀ ਥਰਸਡੇ ਦੇਖੋ ਵੈਨਸਡੇ ਦੇਖੋ ਜਾਂ ਟਿਊਜ਼ਡੇ ਦੇਖੋ ਤਾਂ ਇਹਦੇ ਵਿੱਚ ਹੋਰ ਕਿਤੇ ਵਰਡ ਨਹੀਂ ਹੈ ਜਿਹੜਾ ਆਪਾਂ ਰਾਈਡ ਸ਼ੋ ਕਰਦਾ ਹੋਵੇ ਸੋ ਰਾਈਡ ਦੀ ਗੱਲ ਤੋਂ ਹੀ ਸਿਰਫ ਆਪਾਂ ਨੇ ਇਹ ਆਨਸਰ ਐਜ਼ਿਊਮ ਕੀਤਾ ਹੈ ਅਦਰਵਾਈਜ਼ ਤੁਸੀਂ ਕਿਸੇ ਹੋਰ ਚ ਦੇਖ ਨਹੀਂ ਸਕਦੇ ਰਾਈਡਿੰਗ ਤੋਂ ਹੀ ਆਪਾਂ ਨੂੰ ਥੋੜਾ ਜਿਹਾ ਇਹਦਾ ਹਿੰਟ ਮਿਲ ਰਿਹਾ ਸੀ ਕਿ ਆਪਣਾ ਆਨਸਰ ਇਹ ਵਾਲਾ ਚੂਜ਼ ਹੋਊਗਾ ਠੀਕ ਹੈ ਠੀਕ ਹੈ ਜੀ ਹੁਣ ਸੋ ਜਸਟ 2 ਮਿੰਟ ਦੋ ਮੈਂ ਸਕਰੀਨ ਤੇ ਤੁਹਾਨੂੰ ਇੱਕ ਸਟੇਟਮੈਂਟ ਸ਼ੇਅਰ ਕਰੂੰਗੀ ਟਾਸਕ 2 ਦੀ ਅੱਜ ਤੁਸੀਂ ਸਾਰੇ ਸਟੂਡੈਂਟਸ ਖੁਦ ਅਟੈਂਪਟ ਕਰੋਗੇ ਫਿਰ ਪੋਸਟ ਡਿਸਕਸ਼ਨ ਮਿਲੂਗੀ ਸੋ ਟੌਪਿਕ ਇੰਟਰਸਟਿੰਗ ਅੱਜ ਦਾ ਵੀ ਕਾਫੀ ਐਕਸਕਿਊਜ਼ ਮੀ ਕੋਈ ਜਣਾ ਮੈਨੂੰ ਪਲੀਜ਼ ਰੀਡਿੰਗ ਤੇ ਆਨਸਰ ਦੱਸ ਦਿਓ ਮੈਂ ਹੁਣੇ ਕਲਾਸ ਜੁਆਇਨ ਕੀਤੀ ਆ ਮੈਂ ਹੀ ਦੱਸ ਦਿੰਦੀ ਹਾਂ ਲਵਪ੍ਰੀਤ ਵੇਟ ਕਰੋ ਸੌਰੀ ਠੀਕ ਹੈ ਰੀਡਿੰਗ ਨੰਬਰ ਮੈਂ ਚੈੱਕ ਕਰਵਾਈ ਹੈ ਜੀ ਇਹਨਾਂ ਨੂੰ ਡਿਸਕਸ਼ਨ ਹੀ ਸੈਕਿੰਡ ਦਿੱਤੀ ਆ ਸੀ ਪ੍ਰੋਪਰ ਹਾਂ ਸੈਕਿੰਡ ਦਾ ਫੁੱਲ ਨਹੀਂ ਕਰਵਾਇਆ ਸੈਕਿੰਡ ਦੇ ਕੁਝ ਕੁਐਸਚਨਸ ਚੈੱਕ ਕਰਵਾਇਆ ਕਲਾਸ ਦੇ ਵਿੱਚ ਹੀ ਪਹਿਲੇ 13 ਦਾ ਤੇ ਹਾਂਜੀ ਮੈਂ ਨਾ ਲਾਸਟ ਕੀਤੀ ਕਰਵਾਇਆ ਆ ਇਹ ਮੈਂ 40 ਤੱਕ ਕਰ ਲਈ ਸੀ ਮੈਨੂੰ ਆਨਸਰ ਹੀ ਚਾਹੀਦੇ ਆ ਇਕੱਲੇ ਮੈਂ ਬਾਕੀ ਮੈਂ ਆਨਸਰਸ ਵੈਸੇ ਡਿਸਕਸ਼ਨ ਹੀ ਤਾਂ ਭੇਜ ਦੇਖ ਦਿੰਨੀ ਲੂੰਗੀ ਆ ਜੀ ਫਿਰ ਤੁਹਾਨੂੰ ਸਕਰੀਨਸ਼ਾਟ ਭੇਜ ਦਿੰਨੀ ਆ ਠੀਕ ਹੈ ਓਕੇ ਠੀਕ ਹੈ ਥੈਂਕ ਯੂ ਠੀਕ ਹੈ ਮੈਮ ਹਾਂਜੀ ਮੈਮ ਜਿੱਦਾਂ ਆਪਾਂ 5 PM ਜਿਵੇਂ ਆਪਣਾ ਕੰਮ ਖਤਮ ਹੁੰਦਾ ਹੈਗਾ ਤਾਂ ਆਪਾਂ ਉਹਨੂੰ ਆਫਟਰ ਦੇ ਵਿੱਚ ਮਤਲਬ ਕੰਸੀਡਰ ਕਰਾਂਗੇ ਜਾਂ ਈਵਨਿੰਗ ਦੇ ਵਿੱਚ ਕੰਸੀਡਰ ਕਰਾਂਗੇ ਈਵਨਿੰਗ ਚ ਜੀ 5 ਨੂੰ ਮੈਮ ਫਿਰ ਇੱਥੇ ਜਿਹੜਾ ਇਹਨਾਂ ਨੇ ਕੁਐਸਚਨ ਦਿੱਤਾ ਹੋਇਆ ਸੀਗਾ 7 ਨੰਬਰ ਨਹੀਂ ਮੈਮ 8 ਨੰਬਰ ਇਹਦੇ ਵਿੱਚ ਮੈਮ ਇਹਨਾਂ ਨੇ ਦਿੱਤਾ ਹੋਇਆ ਹੈਗਾ ਵਿੱਚ ਆਫਟਰਨੂਨ ਐਕਟੀਵਿਟੀ ਫਿਨਿਸ਼ ਵਾਲਾ ਮੈਮ ਕੋਈ ਗੱਲ ਨਹੀਂ ਜੀ ਆਪਾਂ ਦੇਖ ਲਾਂਗੇ ਉਹ ਕੁਐਸਚਨ ਕੀ ਆ ਡਾਊਟ ਰੱਖ ਲਓ 6 o'clock I think 6 o'clock ਤੋਂ ਬਾਅਦ ਕਰਦੇ ਨੇ ਇਵਨਿੰਗ ਦੇ ਵਿੱਚ
ਦੇਖ ਲੈਣੇ ਆ ਜੀ, ਕੋਈ ਗੱਲ ਨਹੀਂ। ਕੀ ਕੁਐਸਚਨ ਦਿੱਤਾ ਹੋਇਆ ਆਪਾਂ ਟਾਈਮ ਪੀਰੀਅਡ? ਠੀਕ ਹੈ। ਹੈਲੋ ਹਾਂਜੀ ਦੱਸੋ। ਹੈਲੋ ਮੈਡਮ 9th ਦਾ ਹੀ ਫਰਾਈਡੇ ਕਿਵੇਂ ਆਇਆ? ਮੰਡੇ ਦੇ ਵਿੱਚ ਮੇਰੇ ਤੁਸੀਂ ਮੰਡੇ ਕਿਵੇਂ ਆਇਆ? ਤੇ ਇਹਦੇ ਵਿੱਚ ਉਹਦੇ ਵਿੱਚ ਨਾ ਮੂਵੀ ਦੀ ਗੱਲ ਕੀਤੀ ਹੈ ਕੋਈ, ਸਹੀ ਆ। ਤੇ ਫਰਾਈਡੇ ਦੇ ਵਿੱਚ ਬਲੌਕਬਸਟਰ ਵੀ ਹਾਲੀਵੁੱਡ ਦੀ ਗੱਲ ਕੀਤੀ ਹੈ, ਰਾਈਟਰ ਦੀ ਵੀ ਗੱਲ ਕੀਤੀ ਹੈ, ਵੀਡੀਓ ਦੀ ਵੀ ਗੱਲ ਕੀਤੀ ਹੋਈ ਹੈ। ਕੁਐਸਚਨ ਨੰਬਰ 9 ਦੇ ਵਿੱਚ ਹਾਂਜੀ ਜੀ 9 ਤੁਸੀਂ ਮੰਡੇ ਕੁਐਸਚਨ ਦਾ ਦੱਸ ਸਕਦੇ ਹੋ ਇੱਕ ਵਾਰੀ? ਮੈਮ ਉਹ ਜਿਹੜਾ ਤੁਸੀਂ ਹੁਣੇ ਸਮਝਾਇਆ ਸੀ ਵੀ ਰਾਈਡਰ ਵਾਲੀ। ਵਿੱਚ ਮੈਂ ਵੀ ਵਿੱਚ ਫਰਾਈਡੇ ਲਾਇਆ ਬੇਸਡ ਸੀ ਜੀ। ਫਿਲਮ ਅਬਾਊਟ ਕੋਈ ਗੱਲ ਨਹੀਂ, ਇਹ ਕੁਐਸਚਨ ਜੀ ਹਲੇ ਡਾਊਟ ਚ ਰੱਖੋ, ਠੀਕ ਹੈ। ਸੋ ਕੱਲ ਨੂੰ ਜਦੋਂ ਮੈਂ ਅੱਗੇ ਹੁਣ ਕੱਲ ਨੂੰ ਰੀਡਿੰਗ ਕਰਵਾਉਂਗੀ, ਸੋ ਉਸ ਟਾਈਮ ਤੁਹਾਨੂੰ ਇਹ ਕੁਐਸਚਨ ਕਲੀਅਰ ਕਰਵਾ ਦਿੱਤਾ ਜਾਊਗਾ, ਠੀਕ ਹੈ। 9 ਕੁਐਸਚਨ ਚ ਡਾਊਟ ਪੁੱਛ ਰਹੇ ਹੋ? ਹਾਂਜੀ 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 9th ਠੀਕ ਹੈ ਜੀ। 9 ਕੁਐਸਚਨ ਆਪਾਂ ਦੇਖ ਲਾਂਗੇ ਇੱਕ ਵਾਰੀ, ਠੀਕ ਹੈ। ਵੀ ਇਹਦਾ ਆਨਸਰ ਮੰਡੇ ਬਣਨਾ ਹੈ ਜਾਂ ਫਰਾਈਡੇ ਬਣਨਾ। ਅਗਰ ਉੱਥੇ ਵੀ ਰਾਈਡਰ ਦੀ ਗੱਲ ਹੋਈ ਆ ਤਾਂ ਆਪਾਂ ਦੇਖ ਲਾਂਗੇ, ਕਈ ਵਾਰੀ ਕੋਈ ਮਿਸਪ੍ਰਿੰਟ ਇਨਫੋਰਮੇਸ਼ਨ ਹੋਈ ਹੁੰਦੀ ਆ, ਸੋ ਸ਼ੋਰ ਕਰ ਦਾਂਗੇ। ਸੋ ਜਦੋਂ ਆਪਾਂ ਕੱਲ ਨੂੰ ਕਲਾਸ ਸਟਾਰਟ ਕਰਾਂਗੇ ਰੀਡਿੰਗ ਦੀ, ਕਿਉਂਕਿ ਬਾਕੀ ਕੁਐਸਚਨਸ ਵੀ ਮੈਂ ਕੱਲ ਨੂੰ ਹੀ ਕਰਵਾਉਂਗੀ ਹੁਣ, ਤੇ ਉਸ ਟਾਈਮ ਤੁਹਾਨੂੰ ਕਨਫਰਮ ਕਰ ਦਿੱਤਾ ਜਾਊਗਾ, ਠੀਕ ਹੈ ਜੀ। ਡਾਊਟ ਤੁਹਾਡਾ ਕੱਲ ਨੂੰ ਕੰਟੀਨਿਊ ਕਰਾਂਗੇ। ਸੋ ਹੁਣ ਆਪਾਂ ਜਸਟ ਟਾਸਕ 2 ਦੀ ਸਟੇਟਮੈਂਟ ਤੁਹਾਨੂੰ ਸ਼ੇਅਰ ਕਰਦੇ ਹਾਂ, ਜਿਹੜੀ ਆਪਾਂ ਅੱਜ ਕਲਾਸ 'ਚ ਅਟੈਂਪਟ ਕਰਨਾ ਹੈ। ਮੈਮ ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਜੀ। ਤੁਸੀਂ ਹੇਠਾਂ ਤੋਂ ਜਿਹੜਿਆਂ ਦੀ ਰੀਡਿੰਗ ਚੱਲ ਰਹੀ ਹੈ ਨਾ, ਉਹਨਾਂ ਤੋਂ ਦੇ ਦਿਓ ਹਲੇ ਲੈਟ। ਇੱਕ ਇੱਥੇ ਵੀ ਦੇ ਦਿਓ ਮੇਰੇ ਕੋਲ। ਹਾਂ, ਮੇਰੇ ਕੋਲ ਵੀ ਰਾਈਟਿੰਗ ਦਾ ਕੁਐਸਚਨ ਨਹੀਂ ਹੈਗਾ ਅੱਜ। ਇਹ ਚਾਰਜਰ ਕਿੱਥੇ ਜਮੀ ਥੋੜਾ ਜਿਹਾ ਇਹ ਨਹੀਂ ਹੈਗਾ।
ਮੈਂ ਕਿਸੇ ਨੂੰ ਵੀ ਸਟੇਟਮੈਂਟ ਦਾ ਮੀਨਿੰਗ ਪੁੱਛ ਸਕਦੀ ਆ ਤਾਂ ਇਹਨੂੰ ਰੀਡ ਕਰੋ, ਕਿਉਂਕਿ ਅੱਜ ਤੁਹਾਡੀ ਟਰਨ ਆ, ਬਟ ਕਰਵਾਉਂਗੀ ਮੈਂ ਵੀ ਬਾਅਦ ਵਿੱਚ ਸਾਰਾ। ਕਿਸੇ ਨੂੰ ਵੀ ਮੀਨਿੰਗ ਪੁੱਛਿਆ ਜਾ ਸਕਦਾ ਸਟੇਟਮੈਂਟ ਦਾ। ਹਾਂਜੀ ਸਟੂਡੈਂਟਸ, ਸਟੇਟਮੈਂਟ ਕੀ ਹੈ? ਮੈਨੀ ਸਟੂਡੈਂਟਸ ਚੂਜ਼ ਟੂ ਸਟੱਡੀ ਐਟ colleges and universities that are far away from the places where they grew up. ਬਹੁਤ ਸਾਰੇ ਸਟੂਡੈਂਟ ਸਟੱਡੀ ਕੀ ਚੂਜ਼ ਕਰਦੇ ਨੇ? ਉਹਨਾਂ ਕਾਲਜਸ ਦੇ ਵਿੱਚ ਚੂਜ਼ ਕਰਦੇ ਨੇ ਜੋ ਕਿ ਉਹਨਾਂ ਦੀ ਗ੍ਰਿਊ ਅਪ ਮਤਲਬ ਕਿ ਰਹਿਣ ਵਾਲੀ ਜਗ੍ਹਾ ਤੋਂ, ਉਹਨਾਂ ਦੇ ਹੈਬਿਟੇਟ ਤੋਂ ਬਹੁਤ ਜ਼ਿਆਦਾ ਦੂਰ ਹੁੰਦੀ ਆ। Do the benefits of this outweigh the drawbacks? ਕੀ ਤੁਹਾਨੂੰ ਕੀ ਲੱਗਦਾ ਕਿ ਇਹਦੇ ਜ਼ਿਆਦਾ ਬੈਨੀਫਿਟਸ ਨੇ ਅਗਰ ਉਹ ਕਿਤੇ ਦੂਰ ਜਾ ਕੇ ਸਟੱਡੀ ਕਰਦੇ ਨੇ, ਐਂਡ ਜਿਹੜੇ ਇਹਦੇ ਬੈਨੀਫਿਟਸ ਨੇ ਉਹ ਇਹਦੇ ਨੁਕਸਾਨ ਨੂੰ ਕਵਰ ਕਰ ਲੈਣਗੇ? ਅਗੇਨ ਜਿਹੜੇ ਸਟੂਡੈਂਟਸ ਆ ਇਹ ਸੋਚਦੇ ਹੋਣਗੇ ਕਿ ਬੈਨੀਫਿਟਸ ਜ਼ਿਆਦਾ ਨੇ, ਉਹ 2 ਪੈਰਾਗ੍ਰਾਫ ਬਣਾਉਣਗੇ ਬੈਨੀਫਿਟਸ ਤੇ 1 ਬਣੇਗਾ ਡਰਾਬੈਕਸ ਦਾ। ਹੁਣ ਕਈ ਸੋਚਦੇ ਹੋਣੇ ਕਿ ਨਹੀਂ ਡਰਾਬੈਕਸ ਜ਼ਿਆਦਾ ਨੇ ਤੇ ਬੈਨੀਫਿਟਸ ਘੱਟ ਨੇ, ਦੈਨ ਡਰਾਬੈਕਸ ਦੇ 2 ਤੇ ਬੈਨੀਫਿਟ ਦਾ 1। ਹੁਣ ਮੈਨੂੰ ਆਪਣੀ ਆਪਣੀ ਪਹਿਲਾਂ ਥਿੰਕਿੰਗ ਦੱਸੋ ਕਿ ਤੁਸੀਂ ਕੀ ਸੋਚਦੇ ਹੋ। ਹਾਂਜੀ ਅਰਸ਼ਪ੍ਰੀਤ, ਤੁਹਾਨੂੰ ਕੀ ਲੱਗਦਾ ਕਿ ਇਹਦੇ ਬੈਨੀਫਿਟਸ ਜ਼ਿਆਦਾ ਨੇ ਜਾਂ ਡਰਾਬੈਕਸ ਜ਼ਿਆਦਾ ਨੇ? ਹਾਂਜੀ ਦੱਸੋ ਅਰਸ਼ਪ੍ਰੀਤ। ਜਸਲੀਨ ਤੁਸੀਂ ਦੱਸੋ ਜੀ ਫਿਰ। ਜਸਲੀਨ ਕੌਰ ਸਟੂਡੈਂਟ। ਕੁਲਵਿੰਦਰ ਹਾਂਜੀ ਤੁਸੀਂ ਦੱਸੋ। ਮੈਮ ਇੱਕ ਤਾਂ ਇੰਡੀਪੈਂਡੈਂਟ ਬਣਨਗੇ ਜਦੋਂ ਆਪਣੇ ਘਰ ਤੋਂ ਦੂਰ ਰਹਿਣਗੇ। ਓਕੇ ਦੈਨ ਤੁਸੀਂ ਕੀ ਸੋਚਦੇ ਹੋ, ਬੈਨੀਫਿਟਸ ਜ਼ਿਆਦਾ ਨੇ ਕਿ ਨੁਕਸਾਨ? ਬੈਨੀਫਿਟਸ। ਬੈਨੀਫਿਟਸ ਜ਼ਿਆਦਾ ਨੇ। ਤੁਸੀਂ ਪਹਿਲਾ ਬੈਨੀਫਿਟ ਦਿੱਤਾ ਕਿ ਉਹ ਕੀ ਹੋਣਗੇ ਅਗਰ ਆਪਣੇ ਘਰਦਿਆਂ ਤੋਂ ਦੂਰ ਹੋਣਗੇ, ਸੋ ਉਹ ਕੀ ਬਣਨਗੇ? ਬਿਕਮ ਇੰਡੀਪੈਂਡੈਂਟ। ਦੇ ਬਿਕਮ ਇੰਡੀਪੈਂਡੈਂਟ। ਓਕੇ ਹਾਂਜੀ ਨੈਕਸਟ ਪੁਆਇੰਟ। ਮੈਮ ਇੱਕ ਉਹ ਮਨੀ, ਵੈਲਿਊ ਆਫ ਮਨੀ ਬਾਰੇ ਵੀ ਜਾਣ ਜਾਣਗੇ ਜਦੋਂ ਦੂਰ ਰਹਿਣਗੇ। ਹਾਂਜੀ ਓਕੇ ਮਨੀ ਰੀਅਲ ਮੈਨੇਜਮੈਂਟ। ਵੈਲਿਊ, ਹਾਂ ਰੀਅਲ ਵੈਲਿਊ ਆਫ ਮਨੀ ਜਾਂ ਐਕਸਪੈਂਸਸ ਮੈਨੇਜ ਕਰਨੇ ਆ ਉਹਨਾਂ ਨੂੰ ਆ ਜਾਣਗੇ। ਹੋਰ ਬੈਨੀਫਿਟ ਜੀ? ਮੈਮ ਫੁੱਲ ਟਾਈਮ ਔਰ ਇੱਕ ਸਟੱਡੀ ਤੇ ਕੰਸੰਟਰੇਟ ਕਰ ਸਕਣਗੇ। ਉਹਨਾਂ ਦਾ ਕम्युनिकेशन लेवल बढ़ जाऊगा। ਹਾਂਜੀ ਇੱਕ ਮੈਮ ਇਹਨਾਂ ਦੋ ਦਾ अच्छा ਇਹ ਵੀ ਪੁਆਇੰਟ ਆ एनवायरनमेंट ਸਕਦਾ मिलेगा स्टडी के ਪੁਆਇੰਟ लिए। ਇਹ ਵਾਲੇ ਬਣ ਜਾਣਗੇ ਕਿ ਪੁਆਇੰਟ ਇੱਕ ਉਹਨਾਂ ਦਾ ਸਟੱਡੀ ਦਾ ਟਾਈਮ ਮਿਲ ਜਾਏਗਾ ਸੈਪਰੇਟ, ਕਿ ਘਰੇ ਬਿਜ਼ੀ ਨਹੀਂ ਹੋਣਗੇ, ਉਧਰੋਂ ਧਿਆਨ ਹਟ ਕੇ ਉਹ ਸਾਰਾ ਸਟੱਡੀ ਤੇ ਉਹਨਾਂ ਨੂੰ ਇੱਕ ਕੰਸੰਟਰੇਟ ਕਰ ਸਟੱਡੀਫੁਲ ਸਕਣਗੇ। ਇਨਵਾਇਰਨਮੈਂਟ ਮਿਲੂਗਾ। ਦੂਸਰਾ ਓਕੇ ਕਿ ਸੈਲਫ ਇੰਡੀਪੈਂਡੈਂਟ ਹੋ ਜਾਣਗੇ, ਉਹ ਚ ਆਪਾਂ ਇਹ ਕਹਿ ਸਕਾਂਗੇ ਜੌਬ ਕਰ ਲੈਣਗੇ, ਆਪਦਾ ਮਨੀ ਮੈਨੇਜ ਕਰ ਲੈਣਗੇ, ਪਾਰਟ ਟਾਈਮ ਹੋ ਜਾਣਗੇ ਜਾਂ ਕੁਝ ਵੀ ਹੈ। 2 ਪੁਆਇੰਟ ਇਹ ਬਣ ਜਾਣਗੇ ਇਹਦੇ। ਠੀਕ ਹੈ। ਇੱਕ ਪੁਆਇੰਟ ਇਹ ਬਣ ਸਕਦਾ ਹੈ ਕਿ ਲਾਈਕ ਜਿੱਦਾਂ ਘਰੋਂ ਬਾਹਰ ਰਹਿਣਗੇ ਤਾਂ ਲਾਈਕ ਮੰਨ ਕੇ ਚਲੋ ਕਿਸੇ ਹੋਰ ਕੰਟਰੀ ਦੇ ਵਿੱਚ ਹੀ ਲਗਾ ਲਓ ਜਾਂ ਕਿਸੇ ਆਊਟ ਆਫ ਸਟੇਟ ਹੀ ਲਗਾ ਲਓ, ਤਾਂ ਡਿਫਰੈਂਟ ਕਲਚਰ ਦੇ ਬੱਚੇ ਹੋਣਗੇ। ਸੋ ਲਾਈਕ ਡਿਫਰੈਂਟ ਕਲਚਰ ਬਾਰੇ ਜਾਣਨਗੇ। ਲਾਈਕ ਉਹਨਾਂ ਦਾ ਜਿਹੜਾ ਨੌਲੇਜ ਨੌਲੇਜ ਹੈਗੀ ਉਹਨਾਂ ਦੀ ਬਰੋਡ ਹੋਏਗੀ। ਠੀਕ ਹੈ। ਬੇਸਿਕਲੀ ਨੌਲੇਜ ਇੰਕਰੀਜ਼ ਹੋਗੀ, ਉਹਨਾਂ ਨੂੰ ਤਾਂ ਜ਼ਿਆਦਾ ਫੈਸਿਲਿਟੀਜ਼ ਮਿਲਣਗੀਆਂ, ਇਸ ਲਈ ਉਹ ਜਾ ਰਹੇ ਹੈਗੇ। ਠੀਕ ਹੈ। ਮੈਮ ਆਪ ਇਹ ਕਹਿ ਜੌਬ ਸਕਦੇ ਹਾਂ ਵੀ ਓਪਰਚੁਨਿਟੀ ਵੀ ਪੜਨਗੇ ਮੈਮ। ਵੀ ਉੱਥੇ ਆਪਣੀ ਮਤਲਬ ਨਹੀਂ ਸਟੱਡੀ ਸਹੀ ਹੈਗੀ ਵੀ ਜਾਂ ਫੈਸਿਲਿਟੀਜ਼ ਇੰਨੀਆਂ ਨਹੀਂ ਹੈਗੀਆਂ ਸਟੱਡੀ ਦੀ, ਐਜੂਕੇਸ਼ਨ ਦੀ। ਮੈਮ ਇਦਾਂ ਕਹਿ ਸਕਦੇ ਹਾਂ ਵੀ ਐਗਜ਼ਾਮਪਲ ਦੇ ਵਿੱਚ ਇੰਡੀਆ ਦੇ ਵਿੱਚ ਜਿੱਦਾਂ ਥਿਊਰੀ ਕੰਮ ਜ਼ਿਆਦਾ ਹੁੰਦਾ ਬਟ ਉੱਥੇ ਪ੍ਰੈਕਟੀਕਲ ਹੁੰਦਾ ਹੈ, ਜਿਹਦੇ ਨਾਲ ਉਹਨਾਂ ਦੀ ਜ਼ਿਆਦਾ ਡਿਵੈਲਪਮੈਂਟ ਹੁੰਦੀ ਹੈ। ਓਕੇ
ਮੈਮ ਐਗਜ਼ਾਮਪਲ ਦੇ ਵਿੱਚ ਤਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਮੋਸਟ ਆਫ ਜਿਹੜੇ ਮਤਲਬ ਇੰਡੀਆ ਦੇ ਲੋਕ ਨੇ ਕੈਨੇਡਾ ਜਾਂ ਆਸਟ੍ਰੇਲੀਆ ਲਈ ਜਾ ਰਹੇ ਨੇ ਐਜੂਕੇਸ਼ਨ ਦੇ ਲਈ ਅੱਜ ਕੱਲ। ਤੇ ਉਸੇ ਨੂੰ ਆਪਾਂ ਏਦਾਂ ਐਕਸਪਲੇਨ ਕਰ ਦਾਂਗੇ ਉੱਥੇ ਜਾ ਕੇ ਸੈਲਫ ਇੰਡੀਪੈਂਡੈਂਟ ਹੋ ਰਹੇ ਨੇ, ਉਹ ਆਪਣਾ ਪਾਰਟ ਟਾਈਮ ਜੋਬ ਆਪਣੀ ਵਗੈਰਾ ਮਨੀ ਕਰਦੇ ਆਪਣੇ ਤੇ ਖਰਚ ਕਰ ਰਹੇ ਨੇ ਜਾਂ ਕੁਝ ਨੇ, ਵੀ ਆ। ਫੈਮਲੀਜ਼ ਦਾ ਖਰਚ ਵੀ ਚੱਕ ਰਹੇ ਨੇ, ਬਰਡਨ ਉਹਨਾਂ ਦਾ, ਕਿਉਂਕਿ ਭੇਜ ਹੀ ਰਹੇ ਨੇ ਮੈਮ ਮੋਸਟ ਆਫ। ਤੇ ਮੈਮ ਡਰਾਬੈਕਸ ਤਾਂ ਬਸ ਇਹੀ ਹੋਣਗੇ ਕਿ ਹਨਾ ਮਤਲਬ ਆਪਣੇ ਆਈਸੋਲੇਟਡ ਫੀਲ ਫੈਮਲੀ ਤੋਂ ਕਰਨਗੇ, ਦੂਰ ਰਹਿਣਗੇ ਤੇ ਕਲਚਰ ਤੋਂ ਦੂਰ ਹੋਮ ਰਹਿਣਗੇ। ਸਿਕਨੈਸ ਫੀਲ ਕਰਨਗੇ। ਹਾਂਜੀ। lack of bonding structure ma'am between families। ਤੇ ਮੈਮ ਆਪਾਂ ਨਹੀਂ ਇਹ ਵੀ ਦੇਖ ਜ਼ਰੂਰੀ ਨਹੀਂ ਸਕਦੇ ਆ। ਹਾਂ ਇੱਕ ਵਾਲੀ ਸਟਰਕਚਰ ਲਗਾ ਕੇ। ਦੇਖੋ ਹੁਣ ਤੁਸੀਂ ਇਹ ਸੋਚਦੇ ਹੋ, ਜ਼ਰੂਰੀ ਨਹੀਂ ਆ ਦੋਨੇ ਸਾਈਡ ਐਸੇ ਬਿਲਕੁਲ ਸਹੀ ਬਣੂਗਾ। ਜੇ ਆਪਾਂ ਵੈਸੇ ਪ੍ਰੈਕਟੀਕਲ ਦੇਖੀਏ, ਠੀਕ ਆ ਤੁਹਾਡੇ ਪੁਆਇੰਟਸ ਠੀਕ ਆ, ਜੇ ਤੁਸੀਂ ਇਹਨਾਂ ਨੂੰ ਪ੍ਰੋਪਰ ਇਲੈਬੋਰੇਸ਼ਨ ਕਰ ਦਿੱਤੀ ਤੁਸੀਂ ਬਿਲਕੁਲ ਸਹੀ ਆ, ਤੁਸੀਂ 2 ਬੈਨੀਫਿਟਸ ਦੇ ਦੋਗੇ ਕਿਉਂਕਿ ਬਹੁਤ ਸਾਰੇ ਬੈਨੀਫਿਟਸ ਤੁਹਾਡੇ ਮਾਈਂਡ 'ਚ ਆ ਰਹੇ ਆ। ਬਟ ਹੁਣ ਤੁਹਾਡੇ ਚੋਂ ਹੀ ਕੁਝ ਅਲੱਗ ਸੋਚ ਵਾਲੇ ਬੈਠੇ ਹੋਣਗੇ, ਉਹ ਇਹ ਸੋਚਣਗੇ ਕਿ ਨਹੀਂ ਇਹਦੇ ਨੁਕਸਾਨ ਜ਼ਿਆਦਾ ਨੇ। ਜੇ ਫਿਰ ਆਪਾਂ ਇਹਦੇ ਡੀਮੈਰਿਟਸ ਉਹ ਜਿਹੜਾ ਨਾ ਵੇ ਆ ਮਤਲਬ ਹੋਟਲ ਵਗੈਰਾ ਜਦੋਂ ਹੋਸਟਲ ਵਗੈਰਾ ਚ ਰਹਿਣਗੇ ਤਾਂ ਉਹ ਗਲਤ ਰਸਤਾ ਵੀ ਚੂਜ਼ ਕਰ ਸਕਦੇ ਨੇ ਆਪਦੇ ਫਰੈਂਡ ਸਰਕਲ ਨਾਲ ਰਹਿ ਕੇ ਮੈਮ। ਪੀਅਰ ਪ੍ਰੈਸ਼ਰ ਆਪਾਂ ਉਹਨੂੰ ਕਹਿ ਸਕਦੇ ਹਾਂ। ਤਾਂ ਜੇ ਹੁਣ ਆਪਾਂ ਨੈਗੇਟਿਵ ਦੀ ਗੱਲ ਕਰੀਏ, ਜਿਵੇਂ ਤੁਸੀਂ ਸਾਰਿਆਂ ਨੇ ਪਹਿਲਾਂ ਪੁਆਇੰਟ ਦਿੱਤਾ ਕਿ ਉਹ ਹੋਮ ਸਿਕਨੈਸ ਆਈਸੋਲੇਟਡ ਫੀਲ ਕਰਨਗੇ, ਠੀਕ ਆ। ਡਿਪੈਂਡ ਕਰਦਾ ਵੀ ਤੁਸੀਂ ਲਿਖਣਾ ਕਿਵੇਂ ਚਾਹੁੰਦੇ ਹੋ ਐਸੇ ਦੇ, ਬਸ ਤੁਹਾਡਾ ਰੀਜ਼ਨ ਐਕਸਪਲੇਨ ਕਰਨਾ ਆਉਣਾ ਚਾਹੀਦਾ, ਪੁਆਇੰਟ ਤੁਹਾਡਾ ਜਿਸ ਮਰਜ਼ੀ ਸਾਈਡ ਚਾਹੀਦਾ। ਆਈਸੋਲੇਸ਼ਨ, ਠੀਕ ਹੈ। ਮੋਰਲ ਦੈਨ ਵੈਲਿਊਜ਼ ਮੋਰਲ ਵੈਲਿਊਜ਼ ਦਾ ਨਹੀਂ ਪਤਾ ਲੱਗੇਗਾ, ਠੀਕ ਹੈ। ਆਪਾਂ ਇਹ ਵੀ ਕਹਿ ਸਕਦੇ ਹਾਂ। ਟ੍ਰੈਡੀਸ਼ਨ ਸੈਕਿੰਡ ਤੋਂ ਆਪਾਂ ਦੂਰ ਹੋ ਇਹ ਵੀ ਜਾਣਗੇ। ਕਹਿ ਸਕਦੇ ਹਾਂ ਉਹਨਾਂ ਦੇ ਉੱਤੇ ਕੀ ਹੋਏਗਾ, ਬਰਡਨ, ਮੋਰ ਬਰਡਨ ਕਿਵੇਂ ਫੀਲ ਕਰਨਗੇ, ਲਾਈਕ ਰਿਸਪੌਂਸਿਬਿਲਿਟੀਜ਼ ਜ਼ਿਆਦਾ ਹੋਣਗੀਆਂ ਉਹਨਾਂ ਨੂੰ, ਲਾਈਕ ਐਕਸਪੈਂਸਿਸ ਮੈਨੇਜ ਕਰਨੇ ਪੈਣਗੇ। ਜੇ ਘਰੇ ਹੋਣਗੇ ਤਾਂ ਜਿਵੇਂ ਆਪਾਂ ਇਹ 'ਚ ਐਗਜ਼ਾਮਪਲ ਦੇ ਸਕਦੇ ਹਾਂ ਵੀ ਸਾਰੀ ਜਿਹੜੀ ਰਿਸਪੌਂਸਿਬਿਲਿਟੀ ਹੁੰਦੀ ਆ ਉਹਨਾਂ ਦੇ ਪੈਰੈਂਟਸ ਦੇ ਸ਼ੋਲਡਰ ਦੇ ਉੱਤੇ ਹੁੰਦੀ ਆ। ਬਟ ਜਦੋਂ ਉਹ ਉੱਥੇ ਹੋਣਗੇ, ਸਟੱਡੀ ਕਰ ਰਹੇ ਹੋਣਗੇ, ਕਿਉਂਕਿ ਉਹਨਾਂ ਨੂੰ ਆਪਣੀਆਂ ਜਿਹੜੀਆਂ ਫੀਸ, ਨੋ ਡਾਊਟ ਵੀ ਜੇ ਉਹ ਬਾਹਰ ਫੋਰਨ ਕਿਤੇ ਹੋਰ ਕਿਤੇ ਦੂਰ ਤੇ ਜਾ ਰਹੇ ਨੇ ਸਟੱਡੀ ਕਰਨ, ਤਾਂ ਉਹਨਾਂ ਦੇ ਖਰਚਾ ਵੀ ਜ਼ਿਆਦਾ ਹੋਊਗਾ। ਜਿਹੜਾ ਉਹਨਾਂ ਨੂੰ ਖਰਚਾ ਕੰਪਲੀਟ ਕਰਨ ਦੇ ਲਈ ਫਿਰ ਕਈ ਵਾਰੀ ਸਟੂਡੈਂਟਸ ਨੂੰ ਕੀ ਕਰਨਾ ਪੈ ਰਿਹਾ, ਪਾਰਟ ਟਾਈਮ। ਜੋ ਰਿਐਲਿਟੀ ਆ, ਜੇ ਆਪਾਂ ਦੇਖੀਏ ਰਿਐਲਿਟੀ ਸਿਨੈਰੀਓ ਤਾਂ ਹੁਣ ਇਹੀ ਆ, ਹੁਣ ਦੂਰ ਦੂਰ ਜਾ ਰਹੇ ਨੇ ਬੱਚੇ, ਕੀ ਉੱਥੇ ਜੌਬ ਨਹੀਂ ਕਰਦੇ ਨੇ। ਸੋ ਰੀਅਲ ਐਗਜ਼ਾਮਪਲ ਹੈ ਕਿ ਉਹਨਾਂ ਨੂੰ ਹਾਰਡ ਇੰਨੀਆਂ ਜ਼ਿਆਦਾ ਲੌਂਗ ਟਰਮ ਸ਼ਿਫਟਸ ਲਗਾਉਣੀਆਂ ਪੈਂਦੀਆਂ, ਪਲੱਸ ਸਟੱਡੀ ਕਰਨੀ ਪੈਂਦੀ ਆ। ਦੈਨ ਉਹਨਾਂ ਦਾ ਜਿਹੜਾ ਕੀ ਆ, ਉਹਨਾਂ ਨੂੰ ਨਾ ਤਾਂ ਉਹਨਾਂ ਦਾ ਮੈਂਟਲੀ ਉਹਨਾਂ ਨੂੰ ਉਹ ਰਿਲੀਫ ਮਿਲ ਰਿਹਾ, ਨਾ ਫਿਜ਼ੀਕਲੀ ਰਿਲੀਫ ਮਿਲ ਰਿਹਾ। ਦੈਨ ਉਹਦੇ ਨਾਲ ਕੀ ਹੋ ਰਿਹਾ, ਉਹਨਾਂ ਨੂੰ ਡਿਪਰੈਸ਼ਨ ਹੋ ਰਿਹਾ। ਈਵਨ ਕਈ ਸਟੂਡੈਂਟਸ ਦੀ ਡੈਥ ਵੀ ਹੋਈ ਹੈ, ਕਿਉਂਕਿ ਜਿਹੜੀ ਹੁਣ ਰੀਸੈਂਟ ਨਿਊਜ਼ ਆ ਰਹੀਆਂ ਨੇ ਉਹ ਇਹੀ ਆ ਕਿ ਉਹ ਕੀ ਕਰ ਦਿੰਦੇ ਨੇ, ਲਾਈਕ ਫਿਰ ਆਪਣਾ ਜਿਹੜਾ ਵੀ ਜਦੋਂ ਥਕਾਵਟ ਹੋ ਜਾਂਦੀ ਆ ਉਹਦੇ ਲਈ ਕੀ ਆ, ਮੈਡੀਸਿਨ ਵਗੈਰਾ ਲੈ ਲੈਂਦੇ ਆ ਜਾਂ ਓਵਰਡੋਜ਼ ਲੈ ਲੈਂਦੇ ਆ। ਦੈਨ ਉਹਦਾ ਕੀ ਹੋ ਰਿਹਾ, ਅਟੈਕ ਹੋ ਰਹੇ ਨੇ। ਤਾਂ ਡਿਪੈਂਡ ਕਰਦਾ ਤੁਸੀਂ ਐਸੇ ਨੂੰ ਕਿਵੇਂ ਲਿਖਣਾ। ਪੁਆਇੰਟਸ ਦੋਨੇ ਸਾਈਡ ਨੇ, ਇਹ ਨਹੀਂ ਹੈ ਕਿ ਪੁਆਇੰਟ ਇੱਕ ਸਾਈਡ ਹੀ ਆ। ਜੇ ਤੁਸੀਂ ਪਹਿਲੀ ਸਾਈਡ ਸੋਚਦੇ ਉਹ ਸਾਰੇ ਸੋਚਣਗੇ ਆਹ ਪੁਆਇੰਟਸ, ਸਾਰੇ ਹੀ ਲਿਖਣਗੇ। ਬਟ ਤੁਸੀਂ ਥੋੜਾ ਜਿਹਾ ਟਰਾਈ ਕਰਿਆ ਕਰੋ ਕਿ ਕੁਛ ਅਸੀਂ ਥੋੜਾ ਜਿਹਾ ਡਿਫਰੈਂਟ ਲਿਖਣ ਦੀ ਟਰਾਈ ਕਰੀਏ। ਜਿਹੜੇ ਘੱਟ ਲਿਖਣ, ਹੁਣ ਜਿਹੜੇ ਘੱਟ ਲਿਖਣਗੇ ਉਹ ਏ ਵਾਲੇ ਲਿਖਣਗੇ ਘੱਟ। ਏ ਵਾਲੇ ਪੁਆਇੰਟ ਤਾਂ ਸਾਰਿਆਂ ਨੂੰ ਹੀ ਲਿਖਤੇ। ਇਹ ਤਾਂ ਆਪਾਂ ਕਹਿ ਦਈਏ ਇੱਕ ਦਿਖਾਵਾ ਜੋ ਬਾਹਰਲੀਆਂ ਕੰਟਰੀਆਂ ਦਾ, ਠੀਕ ਹੈ ਉੱਥੇ ਹੋਆ, ਬਟ ਹਾਰਡ ਵੀ ਹੈ ਲਾਈਫ ਉੱਥੇ ਦੀ। ਸੋ ਇਹ ਤੁਹਾਡੀ ਮਰਜ਼ੀ ਆ। ਜੇ ਤਾਂ ਤੁਸੀਂ ਆਹ 2 ਪੁਆਇੰਟ ਦਿੱਤੇ, ਐਡਵਾਂਟੇਜ ਦੇ 2 ਪੁਆਇੰਟ ਦਿੱਤੇ, ਤਾਂ ਇੱਕ ਡਿਸਐਡਵਾਂਟੇਜ ਤੁਸੀਂ ਹੋਮ ਸਿਕਨੈਸ ਦਾ ਲਿਖ ਦੋਗੇ। ਜੇ ਤੁਸੀਂ ਆਹ 2 ਡਿਸਐਡਵਾਂਟੇਜ ਦਿੱਤੇ ਤਾਂ ਇਹਦੇ ਵਿੱਚ ਇੱਕ ਐਡਵਾਂਟੇਜ ਕੀ ਲਿਖ ਦੋਗੇ ਕਿ ਸਟੂਡੈਂਟਸ ਕੀ ਹੋ ਜਾਂਦੇ ਨੇ, ਇੰਡੀਪੈਂਡੈਂਟ ਹੋ ਜਾਂਦੇ ਆ। ਸਮਝ ਆ ਗਈ? ਹੁਣ ਤੁਹਾਡੇ ਅੱਜ ਤੁਸੀਂ ਖੁਦ ਅਟੈਂਪਟ ਕਰਨਾ। 2 ਫਾਇਦੇ, ਜੇ ਤੁਸੀਂ 2 ਫਾਇਦੇ ਆਹ ਲਿਖੇ, ਠੀਕ ਹੈ, ਸੈਲਫ ਇੰਡੀਪੈਂਡੈਂਟ ਹੋ ਜਾਂਦੇ ਆ, ਵੈਲਿਊ ਆਫ ਮਨੀ, ਇਨਫੋਰਮੇਸ਼ਨ ਉਹਨਾਂ ਨੂੰ ਜ਼ਿਆਦਾ, ਫੈਸਿਲਿਟੀ ਜ਼ਿਆਦਾ ਮਿਲਦੀ ਆ। ਦੈਨ ਹੋਮ ਸਿਕਨੈਸ ਵਾਲੀ ਡਿਸਐਡਵਾਂਟੇਜ ਆ ਜਾਊਗੀ। ਜੇ ਤੁਸੀਂ ਆਹ 2 ਡਿਸਐਡਵਾਂਟੇਜ, ਮੈਮ ਹੋਮ ਸਿਕਨੈਸ ਤੇ ਇੰਡੀਪੈਂਡੈਂਟ ਕੰਟਰਾਡਿਕਟ ਨਹੀਂ ਹੋਊਗਾ? ਹੋਮ ਸਿਕਨੈਸ ਨਹੀਂ, ਉਹਨੂੰ ਤੁਸੀਂ ਏਦਾਂ ਲਿਖ ਸਕਦੇ ਹੋ ਕਿ ਉਹ ਫੈਮਿਲੀ ਮੈਂਬਰਸ ਤੋਂ ਦੂਰ ਫੀਲ ਕਰਦੇ ਆ। ਇੰਡੀਪੈਂਡੈਂਟ ਦਾ ਮਤਲਬ ਤਾਂ ਇਹ ਆ ਵੀ ਉਹ ਆਪਣੇ ਖਰਚੇ ਮੈਨੇਜ ਕਰਨੇ ਸਟਾਰਟ ਕਰ ਦਿੰਦੇ ਆ। ਓਕੇ ਮੈਮ। ਮੈਮ ਠੀਕ ਹੈ, ਇੱਕ ਬੀਪੀ ਵਿੱਚ 1 ਪੁਆਇੰਟ ਹੀ ਦੇਣਾ ਹੈ?
ਇੱਕ ਬੀਪੀ ਵਿੱਚ ਸਿਰਫ ਇੱਕ ਪੁਆਇੰਟ ਹੀ ਦੇਣਾ ਹੈ ਜੀ। ਉਹ ਹੁਣ ਤੁਹਾਡੀ ਮਰਜ਼ੀ ਹੈ ਕਿ ਤੁਸੀਂ 2 ਡੀਮੈਰਿਟਸ ਦੇਣੇ ਆ ਜਾਂ 2 ਐਡਵਾਂਟੇजेस। ਤੁਸੀਂ ਆਪਣੀ ਥੀਸਿਸ ਲਾਈਨ ਦੇ ਵਿੱਚ ਹੁਣ ਕਲੀਅਰ ਕਰਨਾ ਹੈ ਕਿ ਤੁਸੀਂ ਕਿਸ ਸਾਈਡ ਜ਼ਿਆਦਾ ਸੋਚਦੇ ਹੋ, ਜਿਹੜਾ ਤੁਹਾਡਾ ਪੁਆਇੰਟ ਆਫ ਵਿਊ ਹੈ ਜਾਂ ਜਿਹੜੇ ਪੁਆਇੰਟਸ। ਆਪਾਂ ਨੇ ਇਹ 'ਚ ਕੋਈ ਪਰਸਨਲ ਥਿੰਕਿੰਗ ਨਹੀਂ ਲੈ ਕੇ ਜਾਣੀ, ਆਪਣੇ ਕੋਲ ਪੁਆਇੰਟਸ ਦੋਨਾਂ ਦੇ ਹੀ ਬਹੁਤ ਨੇ। ਆਪਾਂ ਨੇ ਇਹ ਦੇਖਣਾ ਹੁਣ ਮੈਂ ਇੱਥੇ ਕਲੈਵਰਨੈਸ ਇਹ ਦਿਖਾਉਣੀ ਆ ਕਿ ਮੈਂ ਕਿਹੜੇ ਪੁਆਇੰਟਸ ਨੂੰ ਜ਼ਿਆਦਾ ਵਧੀਆ ਐਕਸਪਲੇਨ ਕਰ ਸਕਦਾ, ਵੀ ਬੈਨੀਫਿਟਸ ਨੂੰ ਜ਼ਿਆਦਾ ਵਧੀਆ ਐਗਜ਼ਾਮਪਲ ਦੇ ਨਾਲ ਕਲੀਅਰ ਕਰ ਸਕਦਾ, ਜਾਂ ਜਿਹੜੇ ਮੇਰੇ ਡਰਾਬੈਕਸ ਨੇ ਉਹਨਾਂ ਨੂੰ ਮੈਂ ਜ਼ਿਆਦਾ ਕਲੀਅਰਲੀ ਐਕਸਪਲੇਨ ਕਰ ਸਕਦਾ, ਵੀ ਕਿਹੜੇ 'ਚ ਮੇਰੇ ਕੋਲ ਐਗਜ਼ਾਮਪਲ। ਇਹ ਕਦੇ ਨਹੀਂ ਆਪਾਂ ਨੇ ਵੀ ਆਪਾਂ ਕਹਿ ਦਈਏ ਵੀ ਆਪਾਂ ਨੇ ਪ੍ਰੈਕਟੀਕਲ ਵੇ ਨਾਲ ਸੋਚਣਾ ਕਿ ਮੇਰੇ ਕੋਲ ਕਿਹੜੇ ਇਹਨਾਂ 'ਚੋਂ ਮੈਂ 2 ਪੁਆਇੰਟ ਸੋਚਾਂ ਕਿ ਜਿਹਦੇ 'ਚ ਮੈਂ ਐਗਜ਼ਾਮਪਲ ਵੀ ਫਿੱਟ ਕਰਦਾ ਤੇ ਮੈਂ ਉਹਨੂੰ ਪ੍ਰੋਪਰਲੀ ਲਿਖ ਵੀ ਪਾਵਾਂ, ਤੇ ਇੱਕ ਪੁਆਇੰਟ ਉਹ ਸੋਚਣਾ ਹੈ ਵੀ ਜਿਹੜੇ ਸਾਈਡ ਆਪਾਂ ਇੱਕ ਬੀਪੀ ਬਣਾਉਣਾ। ਠੀਕ ਹੈ, ਸੋ ਪਹਿਲਾਂ ਤੁਸੀਂ ਇਹਨੂੰ ਪੈਰਾਫਰੇਜ਼ ਕਰ ਦੋ। ਜੇ ਤੁਸੀਂ ਇਹਦੀ ਕੋਈ ਸਟਾਰਟਿੰਗ ਲਾਈਨ ਦੇਣਾ ਚਾਹੁੰਦੇ ਹੋ ਤਾਂ ਇਹ ਕਹਿ ਸਕਦੇ ਹੋ ਵੀ ਅੱਜ ਕੱਲ ਇਹੀ ਲਾਈਨ ਪਹਿਲੀ ਇਹਦੀ ਇਹੀ ਬਣੂਗੀ, ਵੈਸੇ ਤਾਂ ਪੈਰਾਫਰੇਜ਼ਿੰਗ ਹੀ ਹੋਏਗੀ ਵੀ ਅੱਜ ਕੱਲ ਕੀ ਹੈ ਨਾਊਅਡੇਜ਼ ਜਾਂ ਇਨ ਦਾ ਪ੍ਰੈਜ਼ੈਂਟ ਸਿਨੈਰੀਓ ਕੀ ਕਰ ਰਹੇ ਨੇ, ਮੈਜੋਰਿਟੀ ਆਫ ਸਟੂਡੈਂਟਸ ਨੂੰ ਕੀ ਕਹਿ ਸਕਦੇ ਹੋ, ਲਰਨਰਸ ਕਹਿ ਸਕਦੇ ਹੋ, ਸਕਾਲਰਸ ਕਹਿ ਸਕਦੇ ਹੋ। ਸਕਾਲਰਸ ਦੇ ਸਪੈਲਿੰਗ ਲਿਖ ਦਿੰਦੀ ਹੈ SCHOLARS ਸਕਾਲਰਸ, ਜਾਂ ਫਿਰ ਤੁਸੀਂ ਵਰਡ ਯੂਜ਼ ਕਰ ਸਕਦੇ ਹੋ ਇੱਥੇ ਲਰਨਰਸ। ਸਟੂਡੈਂਟਸ ਤਾਂ ਤੁਸੀਂ ਲਿਖ ਹੀ ਰਹੇ ਆ, ਠੀਕ ਹੈ, ਸਟੂਡੈਂਟਸ ਇੱਥੇ ਲਿਖਿਆ ਹੋਇਆ, ਸਟੂਡੈਂਟ ਵਰਡ ਯੂਜ਼ ਕਰ ਹੀ ਸਕਦੇ ਹੋ। ਸਟੂਡੈਂਟਸ ਕੀ ਕਰ ਰਹੇ ਨੇ, ਆਪਣੇ ਪ੍ਰੈਫਰ ਕਰ ਰਹੇ ਨੇ ਟੂ ਕੰਟੀਨਿਊ देयर हायर एजुकेशन इन दोज एजुकेशनल सेंटर which are long distances ਜਾਂ which are far from their places ਜਾਂ far from their living areas। ਠੀਕ ਹੈ, ਕਾਮਾ ਪਾ ਕੇ ਅਬਰੋਡ ਵੀ ਲਿਖ ਸਕਦੇ ਹੋ। ਫਿਰ ਉਸ ਤੋਂ ਬਾਅਦ ਤੁਹਾਡੀ ਥੀਸਿਸ ਲਾਈਨ ਬਣ ਜੂਗੀ। ਥੀਸਿਸ ਲਾਈਨ 'ਚ ਤੁਸੀਂ ਦੱਸ ਦੋਗੇ ਆਈ ਬਲੀਵ ਦੈਟ ਜਾਂ ਆਈ ਪੌਂਡਰ ਦੈਟ ਡੀਮੈਰਿਟਸ ਆਰ ਲਾਰਜ ਜਾਂ ਮੈਰਿਟਸ ਆਰ ਲਾਰਜ ਜਾਂ ਮੈਰਿਟਸ ਆਰ ਫਾਰ ਮੋਰ। ਸੋ ਡਿਪੈਂਡ ਕਰਦਾ ਵੀ ਕਿਹੜੀ ਚੀਜ਼ ਜ਼ਿਆਦਾ ਹੈ, ਉਹ ਐਕਸਪਲੇਨ ਕਰ ਦੋਗੇ। ਦੈਨ ਉਸ ਤੋਂ ਬਾਅਦ ਪਹਿਲੇ ਬੀਪੀ ਦੇ ਵਿੱਚ ਜਿਸ ਸਾਈਡ ਤੁਸੀਂ ਹੈਗੇ ਹੋ, ਜੇ ਤੁਸੀਂ ਐਡਵਾਂਟੇजेस ਜ਼ਿਆਦਾ ਦੇ ਰਹੇ ਹੋ ਤਾਂ ਇੱਕ ਪਹਿਲਾ ਬੀਪੀ ਵੀ ਐਡਵਾਂਟੇਜ ਦਾ। ਦੈਨ ਫਿਰ ਉਸ ਤੋਂ ਬਾਅਦ ਉਹਦੀ ਸਟਾਰਟਿੰਗ ਕਿੱਦਾਂ ਹੋਊਗੀ, with the view to discuss why doing study at far off places is beneficial for students। ठीक है, the prime one is पहला reason। फिर ਉਹਦੀ ਅਗਲੇ ਪੈਰਾਗ੍ਰਾਫ ਦੀ ਸਟਾਰਟਿੰਗ ਕਿੱਦਾਂ ਕਰੋਗੇ ਜੀ, another merit ਜਾਂ furthermore ਤੋਂ ਤੁਸੀਂ ਸਟਾਰਟ ਕਰ ਦੋਗੇ। ਡੈਡੀ ਕੀ ਕਹਿੰਦਾ ਰੋਟੀ ਪਾ। then ਨੈਕਸਟ ਜਿਹੜਾ ਪੈਰਾਗ੍ਰਾਫ ਸਟਾਰਟ ਹੋਏਗਾ ਉਹ ਕਿੱਦਾਂ ਹੋਏਗਾ, ਕੱਲ ਮੈਂ ਤੁਹਾਨੂੰ ਸਟਾਰਟਿੰਗ ਦੱਸੀ ਸੀ despite the aforementioned। ਠੀਕ ਹੈ, ਕੀ ਦਿੱਤੀਆਂ ਨੇ ਉੱਪਰ ਐਡਵਾਂਟੇजेस, there are some drawbacks of this notion। ਇਹਦੇ ਕੁਝ drawbacks ਵੀ ਨੇ, then ਉਹ drawback ਨੂੰ ਤੁਸੀਂ explain ਕਰ ਦੋਗੇ and ਲਾਸਟ ਤੇ ਤੁਹਾਡਾ conclusion ਦਾ ਪੈਰਾਗ੍ਰਾਫ ਬਣੇਗਾ। ਮੈਮ ਇਦਾਂ ਲਿਖ ਸਕਦੇ nowadays majority of people prefer to migrate toward foreign countries। ਲਿਖ ਸਕਦੇ ਹੋ ਜੀ, ਮਾਈਗ੍ਰੇਟ ਹੋ ਰਹੇ ਨੇ ਫੋਰਨ ਕੰਟਰੀਜ਼ ਫॉर ਸਟੱਡੀ ਪਰਪਸ ਔਰ ਫॉर देयर ਜੌਬ ਪਰਪਸ ਤੁਸੀਂ ਕਹਿ ਸਕਦੇ ਹੋ, ਜਾਂ ਵਰਕ ਔਰ ਸਟੱਡੀ। ਮੈਂ ਟੂਵਰਡ ਲਿਖ ਸਕਦੇ ਇਹਨਾਂ ਦੇ ਵਿੱਚ ਮਾਈਗ੍ਰੇਟ ਹਾਂਜੀ ਟੂਵਰਡ। ਹਾਂਜੀ ਮੈਮ ਇਹਦੇ ਵਿੱਚ ਆਪਾਂ ਮਾਈਗ੍ਰੇਟ ਆਪਣੀ ਕੰਟਰੀ ਦੀ ਗੱਲ ਕਰਨੀ ਹੈ ਜਾਂ ਫੋਰਨ ਕੰਟਰੀ ਦੀ? ਕੰਟਰੀ ਉਹਨਾਂ ਨੇ ਕੋਈ ਕੱਲਾ ਸਪੈਸੀਫਿਕਲੀ ਫੋਰਨ ਨਹੀਂ ਕਿਹਾ, ਉਹਨਾਂ ਨੇ ਕਿਹਾ ਵੀ ਹੋਰ ਕੰਟਰੀਜ਼ 'ਚ ਜਾ ਰਹੇ ਨੇ, ਅਦਰ ਕੰਟਰੀਜ਼ 'ਚ ਜਾ ਰਹੇ ਨੇ। ਫੋਰਨ ਕੰਟਰੀਜ਼ ਵੀ ਤੁਸੀਂ ਕਹਿ ਸਕਦੇ ਹੋ। ਜਿਹੜੇ ਲੋਕ ਆਪਣੀ ਬੇਸਿਕਲੀ ਕੰਟਰੀ ਨੂੰ ਛੱਡ ਕੇ ਕਿਤੇ ਹੋਰ ਜਾ ਰਹੇ ਨੇ, ਉਹ 'ਚ ਉਹਨਾਂ ਨੇ ਆਪਣੀ ਜਾਂ ਦੂਜੀ ਕੰਟਰੀ ਮੈਂਸ਼ਨ ਨਹੀਂ ਕੀਤਾ। ਹੁਣ ਜ਼ਰੂਰੀ ਥੋੜਾ ਨਾ ਸਿਰਫ ਇੰਡੀਆ ਵਾਲੇ ਹੀ ਫੋਰਨ ਜਾ ਰਹੇ ਆ, ਹੋਰ ਜਗ੍ਹਾ ਤੋਂ ਵੀ ਬਹੁਤ ਜਾ ਰਹੇ ਨੇ, ਮਤਲਬ ਕਿ ਆਪਣੀ ਜਗ੍ਹਾ ਨੂੰ ਛੱਡ ਕੇ ਕਿਤੇ ਹੋਰ ਪੜ੍ਹਨ ਜਾ ਰਹੇ ਨੇ। ਮੇਨ ਟੌਪਿਕ ਇਹ ਹੈ। ਮੈਮ ਇਹਦੇ ਵਿੱਚ ਜ਼ਰੂਰੀ ਨਹੀਂ ਕੰਟਰੀ ਮੈਂਸ਼ਨ ਕਰਨੀ ਹੈ ਕੋਈ। ਇਹ ਨਹੀਂ ਕਿ ਤੁਸੀਂ ਫੋਰਨ ਹੀ ਸਾਰੇ 'ਚ ਐਸੇ 'ਚ ਵੜ ਦੋ। ਉਹਨਾਂ ਨੇ ਇਹ ਨਹੀਂ ਕਿਹਾ ਵੀ ਫੋਰਨ ਜਾ ਰਹੇ ਨੇ, ਉਹ ਤਾਂ ਆਪਾਂ ਇੱਕ ਐਗਜ਼ਾਮਪਲ ਦੇ ਸਕਦੇ ਹਾਂ। ਹਾਂ, ਡਿਫਰੈਂਟ ਨੇਸ਼ਨਸ, ਅਦਰ ਕੰਟਰੀਜ਼, ਅਦਰ ਪਲੇਸਿਸ, ਫਾਰ ਫਰੋਮ देयर ਲਿਵਿੰਗ ਏਰੀਆਜ਼, ਫਾਰ ਫਰੋਮ देयर ਹੈਬਿਟੇਟ, ਹਨਾ, ਵੀ ਰਹਿਣ ਵਾਲੀ ਜਗ੍ਹਾ ਤੋਂ ਰਿਸਾਈਡਿੰਗ ਪਲੇਸਿਸ। ਸੋ ਇਹ ਨਹੀਂ ਕਿ ਤੁਸੀਂ ਸਾਰੇ ਕੋਈ ਹੋਰ ਸਿਟੀ ਮੈਂ ਤਾਂ ਫੋਰਨ ਐਗਜ਼ਾਮਪਲ ਦੇ ਸਕਦੇ ਹੋ ਫੋਰਨ ਕੰਟਰੀਜ਼ ਦੀ, ਐ ਨਹੀਂ। ਬਟ ਮੈਂ ਇਹ ਕਹਿ ਰਹੀ ਕਿ ਓਵਰਆਲ ਐਸੇ 'ਚ ਨਾ ਤੁਹਾਡਾ ਫੋਰਨ ਘੁੰਮੀ ਜਾਵੇ। ਮੈਂ ਮੇਰਾ ਕੁਐਸਚਨ ਇਹ ਸੀ, ਜਦੋਂ ਆਪਾਂ ਲਿਖਣਾ ਕਿ ਉਹ ਅਲੱਗ ਜਗ੍ਹਾ ਤੇ ਜਾ ਰਹੇ, ਜਿੱਦਾਂ ਕਿ ਫੋਰ ਐਗਜ਼ਾਮਪਲ ਚੰਡੀਗੜ੍ਹ ਜਾ ਰਹੇ ਆ, ਏਦਾਂ ਲਿਖ ਸਕਦੇ ਹਾਂ? ਹਾਂ, ਏਦਾਂ ਲਿਖ ਸਕਦੇ ਆ ਵੀ ਕੋਈ ਪਲੇਸ ਹੈ ਵੀ ਉਹ ਆਪਣੇ ਘਰ ਤੋਂ ਦੂਰ ਜਾ ਕੇ ਪੜ੍ਹਨ ਜਾ ਰਹੇ ਆ, ਸਪੈਸੀਫਿਕਲੀ ਫੋਰਨ ਤੇ ਨਹੀਂ ਹੈ, ਵੀ ਐਗਜ਼ਾਮਪਲ ਪੁੱਟ ਕਰ ਸਕਦੇ ਆ। ਮੈਮ ਜਿਵੇਂ ਇਹਦੇ ਵਿੱਚ ਇਹ ਪੁਆਇੰਟ ਵੀ ਯੂਜ਼ ਕਰ ਸਕਦੇ ਹਾਂਗੇ। ਦੱਸੋ ਜੀ।
ਮੈਮ ਜਿਵੇਂ ਕਿ ਨਾ ਜਿਹੜੇ ਮੋਸਟ ਆਫ ਲੋਕ ਨੇਗੇ ਵੀ ਇਕੱਲੇ ਹਨਾ ਮਤਲਬ ਪੜ੍ਹਨ ਦੇ ਲਈ ਨਹੀਂ ਵੀ ਮਤਲਬ ਕੋਈ ਸਕਿੱਲ ਪ੍ਰਾਪਤ ਕਰਨ ਦੇ ਲਈ ਵੀ ਜਾਂਦੇ ਨੇਗੇ। ਹਾਂ ਉਹ ਤਾਂ ਹੀ ਮੈਂ ਕਿਹਾ ਵੀ ਕੱਲਾ ਫੋਰਨ ਤੇ ਨਾ ਲਿਖ ਦਿਓ। ਸੋ ਪ੍ਰੋਪਰ ਐਸਾ ਆਪਾਂ ਐਗਜ਼ਾਮਪਲ ਦੇ ਸਕਦੇ ਹਾਂ ਕਿਸੇ ਕੰਟਰੀ ਵਿਲੇजेस ਦੇ ਦੀ। ਲੋਕ ਨੇ ਫੋਰ ਐਗਜ਼ਾਮਪਲ ਕਹਿ ਸਕਦੇ ਹਾਂ ਜਿਵੇਂ ਵਿਲੇजेस ਦੇ ਹਾਂ ਲੋਕ ਨੇ ਜਿਵੇਂ ਵਿਲੇजेस ਦੇ ਨੇ ਹੁਣ ਚੰਡੀਗੜ੍ਹ ਉਹ ਕੀ ਮੁੰਬਈ ਜਾ ਰਹੇ ਜਾਂਦੇ ਨੇ ਅਰਬਨ ਕੰਟਰੀਜ਼ ਚ ਜਾਂਦੇ ਆ ਜ਼ਰੂਰੀ ਨਹੀਂ। ਹਾਂ ਤੁਸੀਂ ਅਗਰ ਕੰਟਰੀ ਮੈਂਸ਼ਨ ਸਟੇਟ ਮੈਂਸ਼ਨ ਕਰਨੀ ਕਰ ਸਕਦੇ ਹੋ। ਜਿਵੇਂ ਹੁਣ ਰੂਰਲ ਏਰੀਆਜ਼ ਵਾਲੇ ਨੇ ਉਹ ਜੌਬ ਸਟੱਡੀ ਪਰਪਸ ਦੇ ਲਈ ਹੀ ਹੁਣ ਜ਼ਰੂਰੀ ਥੋੜਾ ਨਾ ਹਰੇਕ ਪਰਸਨ ਹੀ ਅਫੋਰਡ ਕਰ ਸਕਦਾ। ਇਸੇ ਕਰਕੇ ਕਹਿ ਰਹੀ ਕਿ ਸਾਰਾ ਇਸੇ ਕਿਤੇ ਫੋਰਨ ਤੇ ਨਾ ਲਿਖਿਆ ਹੋ ਐਗਜ਼ਾਮਪਲ ਪੁੱਟ ਕਰ ਸਕਦੇ ਹੋ। ਹਾਂਜੀ ਮੈਮ ਸਿਰਫ ਜਿਵੇਂ ਐਗਜ਼ਾਮਪਲ ਮੇਨਲੀ ਤੇ ਆਪਾਂ ਨੇ ਫਾਇਦੇ ਦੱਸਣੇ ਆ ਵੀ ਜੇ ਕੋਈ ਦੂਰ ਜਾ ਕੇ ਪੜਦਾ ਤਾਂ ਕਿਉਂ ਪੜਦਾ। ਜੇ ਦੂਰ ਜਾ ਕੇ ਪੜਦਾ ਤਾਂ ਫੈਸਿਲਿਟੀਆਂ ਜ਼ਿਆਦਾ ਹੁੰਦੀਆਂ ਉੱਥੇ ਐਸਟੀਮਡ ਕਾਲਜਿਸ ਹੁੰਦੇ ਨੇ ਐਸਟੀਮਡ ਕਾਲਜਿਸ ਐਸਟੀਮਡ ਯੂਨੀਵਰਸਿਟੀਆਂ ਹੁੰਦੀਆਂ ਨੇ ਐਸਟੀਮਡ ਹੁੰਦੀਆਂ ਬਹੁਤ ਵੈਲ ਰਿਪਿਊਟਡ ESTEEMED esteemed ਠੀਕ ਹੈ ਸਟੂਡੈਂਟਸ ਹੁਣ ਤੁਹਾਡਾ ਟਾਈਮ ਸਟਾਰਟ ਹੋ ਰਿਹਾ ਟਾਈਮ ਵੇਸਟ ਨਾ ਕਰੋ 20 ਤੋਂ ਹੀ ਸਟਾਰਟ ਹੋ ਗਿਆ 3 ਮਿੰਟਸ ਉੱਪਰ ਹੋਇਆ 40 ਮਿੰਟਸ ਨੇ 11 ਤੱਕ ਤੁਹਾਡੀ ਰਾਈਟਿੰਗ ਹੈ ਜਿਹੜੀ ਕੰਪਲੀਟ ਹੋ ਕੇ ਨੰਬਰ ਤੇ ਇਸ ਵਾਲੇ ਤੇ ਸ਼ੇਅਰ ਕਰਨੀ ਹੈ। ਕਿਰਪਾ ਕਰਕੇ ਹੋਰ ਕੋਈ ਨੰਬਰ ਤੇ ਸ਼ੇਅਰ ਨਾ ਕਰਿਓ 9815232198 ਸੇਮ ਨੰਬਰ ਤੇ ਤੁਹਾਡੀ ਰਾਈਟਿੰਗ ਸ਼ੇਅਰ ਹੋਣੀ ਚਾਹੀਦੀ ਹੈ। ਐਂਡ ਹਰੇਕ ਵਾਰੀ ਕਿਹਾ ਜਾਂਦਾ ਕਿ ਸਟੂਡੈਂਟ ਆਪਣਾ ਨੇਮ ਆਪਣੀ ਰਾਈਟਿੰਗ ਦੇ ਉੱਤੇ ਮੈਂਸ਼ਨ ਕਰੇ। ਕਈ ਵਾਰ ਦੂਸਰੇ ਦੀ ਰਾਈਟਿੰਗ ਦੂਸਰੇ ਨੂੰ ਸ਼ੇਅਰ ਹੋ ਜਾਂਦੀ ਹੈ ਸੋ ਕਾਈਂਡਲੀ ਆਪਣਾ ਨੇਮ ਉੱਪਰ ਜ਼ਰੂਰ ਮੈਂਸ਼ਨ ਕਰਿਓ ਵੀ ਮੇਰਾ ਨਾਮ ਦਿਸ ਹੈ ਠੀਕ ਹੈ ਇਹ ਨਾਮ ਹੈ ਮੇਰਾ ਰੁਪਿੰਦਰ ਕੌਰ ਜਾਂ ਜੋ ਵੀ ਤੁਹਾਡਾ ਨਾਮ ਹੈ ਪਲੀਜ਼ ਉਹ ਮੈਂਸ਼ਨ ਕਰਕੇ ਫਿਰ ਆਪਣਾ ਟਾਸਕ ਭੇਜੋ। ਐਂਡ ਪਿਕਚਰ ਬਿਲਕੁਲ ਕਲੀਅਰ ਹੋਵੇ ਇੱਕ ਪਿਕਚਰ ਸਿਰਫ 2 ਹੀ ਹੋਣ ਇਹ ਨਾ ਕਿ ਅੱਧਾ ਪੈਰਾਗ੍ਰਾਫ ਉੱਥੇ ਲਿਖਿਆ ਅੱਧਾ ਉੱਥੇ ਸਿਰਫ 2 ਜਾਂ 1 ਪੇਜ ਦੀ 2 ਪੇजेस ਦੀ ਤੁਹਾਡੀ ਪਿਕਚਰ ਹੋਵੇ ਜਾਂ 3 ਬਟ ਇਹ ਨਾ ਹੋਵੇ ਸਿੰਗਲ ਪੈਰਾਗ੍ਰਾਫ ਦੀ ਤੁਸੀਂ ਫੋਟੋ ਭੇਜ ਰਹੇ ਹੋ। ਐਂਡ ਰਾਈਟਿੰਗ ਨੀਟ ਐਂਡ ਕਲੀਨ ਹੋਵੇ ਕੋਈ ਕਟਿੰਗ ਨਾ ਕੀਤੀ ਹੋਵੇ। ਐਂਡ ਇਹਦੇ ਵਿੱਚੋਂ ਬੈਂਡ ਸਕੋਰ ਨਹੀਂ ਮਿਲੂਗਾ ਕਿਉਂਕਿ ਇਹਦੇ ਵਿੱਚ ਤਾਂ ਆਪਾਂ ਸਾਰੇ ਪੁਆਇੰਟਸ ਹੀ ਡਿਸਕਸ ਕਰ ਲਏ। ਬੈਂਡ ਸਕੋਰ ਮਿਲੇਗਾ ਰਾਈਟਿੰਗ ਦਾ ਤੁਹਾਨੂੰ ਕੱਲ ਨੂੰ। ਇਹਦਾ ਬੈਂਡ ਸਕੋਰ ਤਾਂ ਦਿੱਤੇ ਦਾ ਕੋਈ ਫਾਇਦਾ ਨਹੀਂ ਇਹ ਤਾਂ ਸਿਰਫ ਤੁਸੀਂ ਇਲੈਬੋਰੇਸ਼ਨ ਕਰਨੀ ਆ ਵੀ ਤੁਸੀਂ ਕਿਵੇਂ ਕਰ ਸਕਦੇ ਹੋ। ਸੋ 11 ਤੱਕ ਸਾਰੇ ਸਟੂਡੈਂਟਸ ਕੋਲ ਟਾਈਮ ਹੈ ਸੋ ਇਹਨੂੰ ਰਾਈਟ ਕਰੋ ਐਂਡ ਆਪਣੀ ਰਾਈਟਿੰਗ ਸੈਂਡ ਕਰੋ। ਜਿਹੜੇ ਸਟੂਡੈਂਟ ਮੀਟਿੰਗ ਲੀਵ ਕਰਕੇ ਦੁਬਾਰਾ ਜੁਆਇਨ ਕਰਨਾ ਚਾਹੁੰਦੇ ਆ 11 ਵਜੇ ਤੋਂ ਬਾਅਦ ਉਹ ਦੁਬਾਰਾ ਵੀ ਜੁਆਇਨ ਕਰ ਸਕਦੇ ਆ। ਜਿਹੜੇ ਮੀਟਿੰਗ ਦੇ ਵਿੱਚ ਰਹਿਣਾ ਚਾਹੁੰਦੇ ਆ ਉਹ ਮੀਟਿੰਗ 'ਚ ਰਹਿ ਸਕਦੇ ਆ ਇਹ ਤੁਹਾਡੀ ਮਰਜ਼ੀ ਆ। ਐਂਡ ਆਪਣੇ ਮਾਈਕ ਮਿਊਟ ਰੱਖਿਓ ਜੇ ਕਿਸੇ ਨੂੰ ਕੋਈ ਡਾਊਟ ਹੋਇਆ ਸਿਰਫ ਉਹੀ ਅਨਮਿਊਟ ਕਰੇ ਅਦਰਵਾਈਜ਼ ਆਪਣੇ ਮਾਈਕ ਸਾਰੇ ਮਿਊਟ ਕਰ ਲਓ।
ਹੈਲੋ ਮੈਮ। ਹਾਂਜੀ ਗੁਰਪ੍ਰੀਤ ਦੱਸੋ। ਮੈਮ ਜਿਹੜੀ ਉਹ ਆਪਾਂ ਲਿਖਦੇ ਹੁੰਦੇ ਆ ਬੌਰਨ ਐਂਡ ਬਰੌਡ, ਮੈਮ ਉਹ ਦੀ ਸਪੈਲਿੰਗ ਕੀ ਹੁੰਦੀ ਆ? BORN BROUGHT। BROUGHT। ਥੈਂਕ ਯੂ ਮੈਮ। ਓਕੇ ਜੀ। ਮੈਮ ਬੈਨੀਫਿਟਸ ਡਰਾਬੈਕ ਦੀ ਜਗ੍ਹਾ ਤੇ ਆਪਾਂ ਐਡਵਾਂਟੇजेस ਮੈਰਿਟਸ ਇਹ ਵਾਲੇ ਵਰਡਸ ਵੀ ਯੂਜ਼ ਕਰ ਸਕਦੇ ਹਾਂ। ਹਾਂਜੀ ਬਿਲਕੁਲ ਕਰ ਸਕਦੇ ਹੋ। ਓਕੇ ਐਡਵਾਂਟੇजेस, ਪੋਜ਼ਿਟਿਵਸ, ਮੈਰਿਟਸ, ਪ੍ਰੋਜ਼ ਕੌਨਸ ਨਹੀਂ ਕਰਨਾ ਜਸਟ। ਠੀਕ ਹੈ ਮੈਮ। ਮੈਮ ਸਕਰੋਲ ਕਰਿਓ, ਬੈਨੀਫਿਟ ਤੇ ਦਿਖਦੇ ਨਹੀਂ ਪਏ ਹੈਗੇ ਡਰਾਬੈਕ। मैम क्लास 10 बजे स्टार्ट होती है। हाँ जी अक्सा, 10 बजे स्टार्ट होती है। ये ऐसे आपको लिखने के लिए दिया गया है, लिखो इसे। ओके मैम। मैम थोड़ा सा स्क्रॉल कर देंगे, ये नीचे क्या लिखे हैं? बेनिफिट्स दिए गए हैं ये। और ये डीमेरिट्स वाला पेज दिखा दें। हाँ जी ये ला, देखो जी डीमेरिट्स का भी। ओके मैम। ਮੈਮ ਬਰਥ ਪਲੇਸ ਨੂੰ ਹੋਰ ਕੀ ਕਹਿ ਸਕਦੇ ਹਾਂ ਆਪਾਂ? ਪਵਨ ਕੀ ਕਹਿ ਰਹੇ ਹੋ? ਤੁਹਾਡੀ ਆਵਾਜ਼ ਨਹੀਂ ਸੀ ਕਲੀਅਰ ਆਈ। ਕਿਹੜੀਆਂ ਪਲੇਸਿਸ ਨੂੰ? ਬਰਥ ਪਲੇਸ ਤੇ ਜਿੱਥੇ ਮਤਲਬ ਆਪਾਂ ਮੈਮ ਗਰੋ ਅਪ ਹੋਏ ਹੁੰਦੇ ਆ, ਉਹਨਾਂ ਨੂੰ ਆਪਾਂ ਹੋਰ ਕੀ ਕਹਿ ਸਕਦੇ ਆ? ਲਿਵਿੰਗ ਏਰੀਆਜ਼ ਕਹਿ ਸਕਦੇ ਹੋ, ਹੈਬਿਟੈਟ ਵਰਡ ਯੂਜ਼ ਕਰ ਸਕਦੇ ਹੋ, ਫਾਰ ਫਰੋਮ देयर हैबिटेट, ਰਿਸਾਈਡਿੰਗ ਪਲੇਸ ਕਹਿ ਸਕਦੇ ਹੋ, ਰਹਿਣ ਵਾਲੀ ਜਗ੍ਹਾ ਦੇ ਤੋਂ ਦੂਰ। ਓਕੇ ਮੈਮ ਓਕੇ। ਨੇਟਿਵ ਲੈਂਡ ਕਹਿ ਸਕਦੇ ਹੋ ਜੀ। ਮੈਂ ਮੈਂਸ਼ਨ ਕਰ ਦਿੰਨੀ ਆ ਇੱਥੇ, ਬਰਥ ਪਲੇਸ ਦੀ ਜਗ੍ਹਾ ਨੇਟਿਵ ਲੈਂਡ ਕਹਿ ਸਕਦੇ ਹੋ।
ਹਾਂਜੀ ਜਸਟ 2 ਮਿੰਟਸ ਰਹਿ ਗਏ ਟਾਈਮ ਹੋਣ ਦੇ ਵਿੱਚ ਜਸਟ 2 ਮਿੰਟਸ ਰਹਿ ਗਏ ਕਾਫੀ ਸਾਰੇ ਸਟੂਡੈਂਟਸ ਨੇ ਆਨਸਰ ਭੇਜ ਦਿੱਤਾ ਹੈ ਐਂਡ ਜਸਟ 2 ਮਿੰਟਸ ਹੋਰ ਨੇ हेलो मैम। हेलो। ਹਾਂਜੀ ਗੁਰਪਿੰਦਰ ਕੀ ਕਹਿ ਰਹੇ ਸੀ ਦੱਸੋ ਜੀ हाँ जी मैम, गुड मॉर्निंग जी।
ਗੁੱਡ ਮਾਰਨਿੰਗ। ਮੈਮ ਪੁੱਛਣਾ ਸੀ ਰੀਡਿੰਗ ਤੁਸੀਂ ਸੈਂਡ ਕੀਤੀ ਸੀ ਨੈਕਸਟ ਪ੍ਰੈਕਟਿਸ ਲਈ ਜੀ PDF ਲਈ ਹਾਂਜੀ ਕੱਲ ਹਾਂਜੀ ਕਰ ਦਿੱਤਾ ਸੀਗਾ। ਮੇਰੇ ਨੰਬਰ ਤੇ ਨਹੀਂ ਆਈ ਜੀ। ਮੈਂ ਹੁਣੇ ਦੁਬਾਰਾ ਸ਼ੇਅਰ ਕਰ ਦਿੰਨੀ ਆ ਜੀ। ਹਾਂਜੀ मैं बस आ गल याद देख लो मैडम दसूगी लिखने वाला मैं बाहर ਭੇਜ ਦਿੱਤਾ ਗੁਰਪਿੰਦਰ ਬਠਿੰਡੇ ਤੋਂ ਤੁਸੀਂ। ਹਾਂਜੀ ਮੈਮ ਬਠਿੰਡੇ ਤੋਂ ਜੀ। ਭੇਜਤਾ ਜੀ ਭੇਜਤਾ, ਚੈੱਕ ਕਰ ਠੀਕ ਹੈ ਲਓ ਮੈਮ PDF। ਠੀਕ ਹੈ ਥੈਂਕ ਯੂ ਮੈਮ। ਓਕੇ ਸਟੂਡੈਂਟਸ, ਠੀਕ ਹੈ। ਸੋ ਇਹ ਅੱਜ ਤੁਹਾਡਾ ਟਾਸਕ ਸੀ, ਤੁਸੀਂ ਅਟੈਂਪਟ ਕਰਨਾ ਸੀਗਾ। ਠੀਕ ਹੈ, ਸੋ ਹੁਣ ਆਪਾਂ ਚੈਕਿੰਗ ਕਰਾਂਗੇ ਤੁਹਾਡੀ, ਦੈਨ ਉਸ ਤੋਂ ਬਾਅਦ ਤੁਹਾਨੂੰ ਦੱਸਿਆ ਜਾਊਗਾ ਕਿ ਕਿਹੜੇ ਸਟੂਡੈਂਟ ਦਾ ਕਿੱਦਾਂ ਰਿਸਪੌਂਸ ਰਿਹਾ, ਕਿਹਨੇ ਵਧੀਆ ਲਿਖਿਆ, ਕਿਹਦਾ ਕਿਵੇਂ ਦਾ ਹੈ। ਗਲਤੀਆਂ ਤੁਹਾਨੂੰ ਨਾਲ ਦੀ ਨਾਲ ਚੈਕਿੰਗ ਦੇ ਵਿੱਚ ਦੱਸੀਆਂ ਜਾਣਗੀਆਂ। ਸੋ ਇਸ ਤੋਂ ਬਾਅਦ ਹੁਣ ਆਪਾਂ ਆਪਣੀ ਲਿਸਨਿੰਗ ਸਟਾਰਟ ਕਰਦੇ ਹਾਂ। ਲਿਸਨਿੰਗ ਦਾ ਟੈਸਟ ਨੰਬਰ ਕੱਲ 20th ਹੋ ਗਿਆ ਸੀਗਾ। 21 ਨੰਬਰ ਟੈਸਟ ਆਪਾਂ ਨੇ ਕਲਾਸ ਦੇ ਵਿੱਚ ਸਟਾਰਟ ਕਰਨਾ ਸੀਗਾ। 21 ਨੰਬਰ ਟੈਸਟ ਦੇ ਅੱਜ ਸਟਾਰਟਿੰਗ ਦੇ ਵਿੱਚ ਹੀ MCQ ਦਿੱਤੇ ਹੋਏ ਨੇ। MCQ ਦਾ ਮਤਲਬ ਕੀ ਹੈ ਕਿ ਤੁਸੀਂ ਧਿਆਨ ਨਾਲ ਫੋਕਸ ਕਰਕੇ ਆਨਸਰ ਨੂੰ ਚੂਜ਼ ਕਰਨਾ ਹੈ ਕਿ ਜਿੱਥੇ ਉਹ ਵਰਡਿੰਗ ਯੂਜ਼ ਕਰਦੇ ਆ ਬਟ ਹਾਊਐਵਰ ਐਕਚੁਅਲੀ, ਸੋ ਜਿੱਥੋਂ ਆਨਸਰ ਚੇਂਜ ਹੋ ਜਾਂਦਾ ਹੈ। ਸੋ ਕੁਐਸਚਨ ਕੀ ਹੈ, ਕਹਿੰਦੇ ਵਟ ਡਿਡ ਨਾਦੀਆ ਬਾਏ ਐਟ ਦਾ ਬੁੱਕ ਸ਼ਾਪ। ਹੁਣ ਤੁਹਾਨੂੰ ਕਨਫਿਊਜ਼ ਕਰਨਗੇ ਕਿ ਉਹਨੇ ਕੀ ਬੁੱਕ ਲਾਈਕ ਕੀ ਪਰਚੇਜ਼ ਕੀਤਾ ਹੈ। ਨੈਕਸਟ ਪਾਸਟ, ਵਟ ਡਿਡ ਨਾਦੀਆ ਬਾਏ, ਹਨਾ ਪਾਸਟ ਦੀ ਗੱਲ ਕੀਤੀ ਗਈ ਆ। ਇਹ ਨਾ ਹੋਵੇ ਉਹ ਫਿਊਚਰ ਚ ਬਾਏ ਕਰੂਗੀ ਜਾਂ ਉਹਨੇ ਪ੍ਰੈਜ਼ੈਂਟ ਚ ਕੀਤਾ। ਜਿਹੜਾ ਕੁਐਸਚਨ ਜਿਸ ਡਿਮਾਂਡ ਕਰ ਰਿਹਾ ਉਸ ਦੇ ਅਕੋਰਡਿੰਗ ਹੀ ਆਨਸਰ ਲਗਾਉਣਾ ਹੁੰਦਾ। ਨੈਕਸਟ ਹੈ ਥਾਮਸ ਇਜ਼ ਇੰਟਰਸਟਡ ਇਨ ਦਾ ਪਲੇ ਅਬਾਊਟ। ਸੋ ਕਿਸ ਚ ਇੰਟਰਸਟ ਸੀਗਾ? ਹੰਟਰ, ਪਾਇਰੇਟ ਐਂਡ ਡਾਕਟਰ। ਪਾਇਰੇਟ ਕੀ ਹੁੰਦਾ ਜੀ? ਜਿਹੜੇ ਸਮੁੰਦਰੀ ਲੁਟੇਰੇ ਹੁੰਦੇ ਆ ਉਹਨਾਂ ਨੂੰ ਪਾਇਰੇਟ ਕਹਿ ਦਿੰਦੇ ਆ। ਠੀਕ ਹੈ, ਕਿਹੜੇ ਪਲੇ ਚ ਉਹ ਇੰਟਰਸਟ ਰੱਖਦਾ ਸੀਗਾ? ਨੈਕਸਟ ਥਰਡ ਕੁਐਸਚਨ ਦੇਖੋ, ਜੁਆਇਨ ਹੋ ਰਹੇ ਨੇ ਸਟੂडेंट, 1 मिनट। मैम न्यू रीडिंग की PDF का क्या फर्स्ट टॉपिक है? मेरे पास नहीं है वो। अक्सा आपको सेंड कर दिया ऑलरेडी। जो आपको पहले PDF आपने जल्दबाजी से मांगे थे उसका ही फर्स्ट क्वेश्चन है। आपको तो कितने टाइम से सेंड किए हुए हैं। थर्ड क्वेश्चन देखो जी, द कपल इन द बुक शॉप वर डिस्कसिंग। कहंदे कपल बुक शॉप ते की डिस्कस कर रहा सीगा। सो तीन ਤੁਹਾਨੂੰ प्ले ਦੇ नेम ਦਿੱਤੇ ਆ। नेक्स्ट है हाउ डज नादिया वांट हर कॉफी। सो किस तरह ਦੀ ਕਾਫੀ ਉਹ ਚਾਹੁੰਦੀ ਸੀ। नेक्स्ट है what kind of muffin does Nadia want। muffin ਉਹਨੂੰ ਕਿਸ ਤਰ੍ਹਾਂ ਦੇ ਚਾਹੀਦੇ ਸੀਗੇ। ठीक है जी। then next 6 to 10 question है write one word or a number। list of attractions ਦਿੱਤੀਆਂ ਨੇ। the tower of London they want to see the crown। ਕੀ ਦੇਖਣਾ ਚਾਹੁੰਦੇ ਸੀ? crown ਤੋਂ ਅੱਗੇ ਇਨਫੋਰਮੇਸ਼ਨ ਹੋਏਗੀ। next the dash they will not visit। ਕੀ ਨਹੀਂ ਵਿਜ਼ਿਟ ਕਰਨਗੇ। 8th ਹੈ Nadia wants to take। ਕੀ ਟੇਕ ਕਰਨਾ ਚਾਹੁੰਦੇ ਸੀ ਨਾਦੀਆ। Next 9th है the British Museum they might visit it on day of the trip। Next 10th है उन्होंने Buckingham Place किया they will definitely visit but Nadia wants to visit the dash spot first। So आज ਆਪਾਂ listening ਨੂੰ properly elaborate ਕਰਕੇ ਕਰਾਂਗੇ। ਜਿਹੜੇ ਜਿਹੜੇ ਤੁਹਾਡੇ doubts ਹੋਣਗੇ ਉਹ ਦੁਬਾਰਾ ਪਲੇਬੈਕ ਕੀਤੇ ਜਾਣਗੇ ਬਿਕੋਜ਼ ਕੱਲ ਫੁੱਲ ਲਿਸਨਿੰਗ ਤੁਹਾਨੂੰ ਇਦਾਂ ਹੀ ਪਲੇ ਹੋਈ ਸੀ। ਸੋ ਅੱਜ ਜਿਹੜੇ ਜਿਹੜੇ ਡਾਊਟਸ ਹੋਣਗੇ ਨਾਲ ਦੀ ਨਾਲ ਤੁਹਾਡੇ ਕਲੀਅਰ ਕੀਤੇ ਜਾਣਗੇ ਬਟ ਤੁਸੀਂ ਪਹਿਲਾਂ ਧਿਆਨ ਨਾਲ ਖੁਦ ਸੁਣਨਾ ਹੈ। ਇਹ ਨਾ ਹੋਵੇ ਕਿ ਸਿਲੀ ਜੇ ਤੁਸੀਂ ਆਨਸਰਸ ਪੁੱਛੋ। हेलो मैम। ਹਾਂਜੀ ਦੱਸੋ। फर्स्ट लिसनिंग है मैम ये? ਨਹੀਂ ਬੱਚੇ ਫਸਟ ਨਹੀਂ ਹੈ, 21 ਹੈ। ਮੈਮ ਜਿਹੜਾ ਤੁਸੀਂ ਥਰਡ ਕੁਐਸਚਨ ਚ ਕਿਹਾ ਸੀ ਹਨਾ, ਕਰਿਓ ਮੈਮ ਮਾੜਾ ਜਿਹਾ ਅੱਗੇ ਨੂੰ। ਹਾਂਜੀ ਮੈਮ 5th ਚ ਮਫਿਨ ਮੈਮ ਇਹ ਕੀ ਹੁੰਦਾ? ਮਫਿਨ ਬੱਚੇ ਖਾਣ ਵਾਲੀ ਡਿਸ਼ ਆ। ਮਫਿਨ ਇੱਕ ਬੇਕ ਕੀਤਾ ਹੋਇਆ ਹੁੰਦਾ। ਸੋ ਕਿੱਦਾਂ ਦਾ ਚਾਹੁੰਦੀ ਸੀ? ਮਫਿਨ ਪਲੇਨ ਚਾਹੁੰਦੇ ਸੀ, ਬੈਰੀ ਵਾਲਾ ਚਾਹੁੰਦੇ ਸੀ ਜਾਂ ਫਿਰ ਚਾਕਲੇਟ ਵਾਲਾ। ਓਕੇ ਮੈਮ। ਠੀਕ ਹੈ। This is the IELTS listening test. You will hear a number of different recordings and you will have to answer questions on what you hear.
There will be time for you to read the instructions and questions, and you will have a chance to check your work. All the recordings will be played once only. The test is in 4 parts. At the end of the test, you will be given 10 minutes to transfer your answers to the answer sheet. Now turn to part 1. Part 1. You will hear a conversation between Thomas and Nadia, who are waiting at the airport. First, you have some time to look at questions 1 to 5. Now we shall begin. You should answer the questions as you listen, because you will not hear the recording a second time. Listen carefully and answer questions 1 to 5. Where have you been, Nadia? Browsing in the bookshop. What took you so long? You said you were only going to be away 5 minutes. I was only gone for a quarter of an hour. Well, it seemed much longer than that. Did you buy anything? I was tempted to get the latest novel by Dan Brown, but it's quite heavy, and I'd have to carry it around with me. If I could have found a crossword puzzle book, I'd have bought it. But in the end, I was attracted to a front-page article in today's issue of the New York Times. Is that all you bought then? Yes. Look, why don't you read the business section while I catch up on the news, and then we can swap? I'd rather have the entertainment section. Are you looking for anything in particular? I just thought they might have a review in there of that new play that opened on Broadway yesterday. The drama about the awfully cruel pirate? Oh, I'd forgotten about that. I wonder how good it is. Actually, I was thinking of the new comedy, the one about the physician. Dr. Hunter. That's the one. Well, when I was in the bookshop, I overheard a couple talking about it, and they said it was fantastic. Not in the least bit boring. They especially liked the actor who played the main part. Very smooth, apparently. Lots of fun, then? Well, according to those two, they thought it was hilarious. Ooh, we'll have to make a point of seeing it when we get back. Definitely. We didn't have time for breakfast, and I'm hungry. Do you fancy a coffee and a muffin? Sounds like a good idea. And how will you have your coffee today? Long and black as usual? I think I might have something different this morning. What? You don't mean a flat white or some other milky one? Oh, I don't know. I want something to perk me up. An espresso, short and black with sugar? Perfect. Will that be with a chocolate muffin or a berry muffin? I'll try to stay off chocolate. The berry sounds healthier. And I'll have a plain one with butter. Won't be long. Before you hear the rest of the conversation, you have some time to look at questions 6 to 10. Now listen and answer questions 6 to 10. Here you are. Mind the coffee. It's really hot. Thank you. I'm really ready for this. Have you thought about what we should see when we get to London? The Tower, of course. I've always wanted to get a look at the crown jewels. That is where they keep the jewels, isn't it? I think so. And what about the wheel? I hear it's quite extraordinary. I'm not that keen on the wheel. Do you want to ride on it? No way. Well, let's leave it out of the itinerary then. OK, so do we do the tower first? Yes, that's the idea. And then we absolutely have to go to Westminster. Really?
Yes, look, it's not going to cost us anything, and I promised my sister I'd take photos there. Well, if you insist. I do. Oh, did you know the British Museum is free to the public? Not just residents, but tourists as well. Well, I did know that, but I was hoping we wouldn't have to spend time in any museums. We've only got 3 days in all, and it'll take at least 1 whole day to go through the museum. Well, let's say we leave it till day 3 and see how you feel then. OK, I can't argue with that. And Buckingham Palace? I suppose you've promised lots of photos of that as well, have you? Well, no, not really. But we can't say we've been to London and haven't seen the Queen's Palace. I guess not. And there's the added benefit that it won't cost anything as well. Oh, Thomas, it's not that I'm afraid of spending money. It's just that I want to see all the traditional sites first. Good. I'm glad that's sorted. Listen, I think they just called our flight. ਹੁਣ ਤੁਹਾਨੂੰ ਪਤਾ ਸਾਈਟਸ ਉਹਨਾਂ ਨੇ ਕਿਹਦੇ ਲਈ ਯੂਜ਼ ਕੀਤਾ ਸਪੌਟਸ ਦੇ ਲਈ ਸਪੌਟ ਕੀ ਹੁੰਦਾ ਪਲੇਸ ਸਪੌਟ ਵੀ ਪਲੇਸ ਨੂੰ ਕਿਹਾ ਜਾਂਦਾ ਏਰੀਆ ਨੂੰ ਕਿਹਾ ਜਾਂਦਾ ਸਾਈਟਸ ਵੀ ਪਲੇਸਿਸ ਨੂੰ ਕਿਹਾ ਜਾਂਦਾ ਸੋ ਦੇਖੋ ਜੀ ਫਰਸਟ ਆਨਸਰ ਕੀ ਆਏਗਾ ਫਰਸਟ ਆਨਸਰ ਏ ਨਿਊਜ਼ਪੇਪਰ ਸੈਕੰਡ ਆਨਸਰ ਸੀ ਡਾਕਟਰ ਥਰਡ ਆਨਸਰ ਏ ਫਨੀ ਪਲੇ ਫੋਰਥ ਆਨਸਰ ਹਾਂਜੀ ਕਿੱਦਾਂ ਦੀ ਉਹਨੂੰ ਕਾਫੀ ਚਾਹੀਦੀ ਸੀ ਸਵੀਟ ਐਂਡ ਬਲੈਕ Next answer, fifth answer is B. Berry. Sixth answer, jewels. Jewels the spelling ਕੀ ਹੁੰਦੇ Jewels. Jewels. Seventh answer, wheel. The wheel. Wheel the answer the spelling WHEEL. Eighth answer, photos PHOTOS. 9 answer 3 visit it on day 3 last answer traditional ਹੁਣ ਇੱਕ ਡਿਫਰੈਂਸ ਸਮਝ ਲਓ ਇੱਥੇ ਵਰਡ ਯੂਜ਼ ਕੀਤਾ ਹੈ ਕਹਿੰਦੇ ਟ੍ਰੈਡੀਸ਼ਨਲ ਸਾਈਟਸ ਇੱਥੇ ਲਿਖਿਆ ਸਪੌਟ ਸਪੌਟ ਵੀ ਏਰੀਆ ਪਲੇਸ ਨੂੰ ਕਹਿੰਦੇ ਆ ਜੇ ਤੁਹਾਨੂੰ ਇਹਦੇ ਸਾਈਟ ਮੰਨ ਲਓ ਜੇ ਤਾਂ ਆਈਜ਼ ਵਗੈਰਾ ਦੀ ਗੱਲ ਹੁੰਦੀ ਹੁਣ ਇੱਥੇ ਪਲੇਸਿਸ ਦੇ ਲਈ ਜਿਹੜਾ ਆਪਾਂ ਸਾਈਟ ਵਰਡ ਯੂਜ਼ ਕਰਦਾ ਫॉर ਐਗਜ਼ਾਮਪਲ ਇੱਥੇ ਸਾਈਟਸ ਤੁਹਾਡਾ ਕੋਈ ਐਗਜ਼ਾਮਪਲ ਹੁੰਦੀ ਆਨਸਰ ਹੁੰਦਾ ਦੈਨ ਉਹਦੇ ਸਪੈਲਿੰਗ ਕੀ ਹੁੰਦੇ ਆ ਸਾਈਟ ਜਿਹੜਾ ਪਲੇਸ ਦੇ ਲਈ ਯੂਜ਼ ਕੀਤਾ ਜਾਂਦਾ SITES ਤੇ ਜੇ ਕੋਈ ਆਈਜ਼ ਵਗੈਰਾ ਦੀ ਗੱਲ ਕੀਤੀ ਹੋਵੇ ਤਾਂ ਉਹਦੇ ਸਪੈਲਿੰਗ ਹੁੰਦੇ SIGHT ਇਹ ਤਾਂ ਦੱਸ ਰਹੀ ਹੈ ਇਹ ਆਨਸਰਸ ਆਉਂਦੇ ਨੇ ਇਦਾਂ ਦੇ ਕਨਫਿਊਜ਼ ਕਰਨ ਵਾਲੇ SITE ਸਾਈਟ ਉਦੋਂ ਯੂਜ਼ ਹੋਏਗਾ ਜਦੋਂ ਕਿਸੇ ਪਲੇਸ ਜਾਂ ਏਰੀਆ ਦੀ ਗੱਲ ਹੋਈ ਜੇ ਕਦੇ ਤੁਹਾਨੂੰ ਕੋਈ ਆਈਜ਼ ਵਗੈਰਾ ਦੀ ਗੱਲ ਕੀਤੀ ਹੋਈ ਤਾਂ ਉਦੋਂ ਜਿਹੜੇ ਸਾਈਟ ਦੇ ਸਪੈਲਿੰਗ ਆਉਣਗੇ SIGHT मैम द व्हील लिखना है या सिर्फ व्हील भी ठीक है क्योंकि 1 वर्ड था ना 7 नंबर में 7 में जी दा तो ऑलरेडी है ही है व्हील लिखना है हमें तो सिर्फ अच्छा मैम और दूसरा 3 जो है वो नंबर में लिख सकते हैं या हाँ नंबर में लिख सकते हैं जी आपको दोनों ऑप्शंस हैं या तो वर्ड में लिख सकते हो या नंबर में अगर 3 नंबर में भी लिखा तो भी ठीक है अगर वर्ड्स में लिखा है तो भी ठीक है मैम 2 3 न्यूज़पेपर और बैरी वाला बताते हैं ओके हाँ जी नेक्स्ट दसो क्वेश्चन करा दो मैम 2 3 और 5th क्वेश्चन फर्स्ट 5 में दोबारा रोक रोक के प्ले करूंगी बट सारे अपनी साइड तो म्यूट कर लो मैं फर्स्ट 5 क्वेश्चन दोबारा रोक रोक के प्ले करूंगी दोबारा समझो जेड़ियां नु डाउट आया कि क्यों नहीं आंसर उन्हां दा सही होया हां जी 6th दा आंसर दस्सियो स्पेलिंग 6th दे आंसर ज्वेल्स कहा गया से ज्वेल्स दे स्पेलिंग है JEWELS ओके सुनो जी हुण ऑडियो द्वारा दी फर्स्ट क्वेश्चन दी Where have you been, Nadia? Browsing in the bookshop. What took you so long? You said you were only going to be away 5 minutes. I was only gone for a quarter of an hour. Well, it seemed much longer than that. Did you buy anything? I was tempted to get the latest novel by Dan Brown, but it's quite heavy, and I'd have to carry it around with me. If I could have found a crossword puzzle book, I'd have bought it. But in the end,
I was attracted to a front page article in today's issue of the New York Times. Is that all you bought then? Yes. Look, why don't you read the business section while I catch up on the news? ਸਮਝ ਆਈ ਉਹ ਕਹਿੰਦੇ ਵੀ ਮੈਂ ਨਾਵਲ ਦੇਖਿਆ ਪਹਿਲਾਂ ਤਾਂ ਨਾਵਲ ਮੈਨੂੰ ਬਹੁਤ ਹੈਵੀ ਲੱਗਿਆ ਦੈਨ ਫਿਰ ਮੈਂ ਸੋਚਿਆ ਵੀ ਕ੍ਰਾਸਵਰਡ ਪਜ਼ਲ ਠੀਕ ਆ ਬਟ ਕਹਿੰਦੇ ਵੀ ਨਹੀਂ ਇਹ ਵੀ ਮੈਨੂੰ ਸਹੀ ਨਹੀਂ ਲੱਗਿਆ ਫਿਰ ਕਹਿੰਦੇ ਐਟ ਦਾ ਐਂਡ ਮੈਂ ਨਿਊਜ਼ ਔਰਕ ਟਾਈਮ ਦਾ ਮਤਲਬ ਜਿਵੇਂ ਆਪਣਾ ਨਿਊਜ਼ਪੇਪਰ ਆਉਂਦਾ ਦਾ ਟਾਈਮਜ਼ ਆਫ ਇੰਡੀਆ ਉਹਨੇ ਨਿਊਜ਼ਪੇਪਰ ਲਾਸਟ ਤੇ ਕੀ ਕੀਤਾ ਬਾਏ ਕੀਤਾ ਸੋ ਆਨਸਰ ਇਜ਼ ਏ ਇਹ ਤਾਂ ਉਹ ਤੁਹਾਨੂੰ ਦੱਸ ਰਹੀ ਹੈ ਕਿ ਇਹ ਚੀਜ਼ ਤਾਂ ਮੈਨੂੰ ਹੈਵੀ ਲੱਗੀ ਬਟ ਫਿਰ ਉਹ ਫਿਰ ਇਹ ਦੱਸ ਰਿਹਾ ਇਨ ਦਾ ਐਂਡ ਵਾਲੀ ਆਪਾਂ ਚੂਜ਼ ਕਰਾਂਗੇ ਜੋ ਆਪਾਂ ਨੂੰ ਲਾਸਟ ਤੇ ਇਨਫੋਰਮੇਸ਼ਨ ਦਿੱਤੀ ਉਹਨੇ ਇਹਨਾਂ ਦੋਨਾਂ ਨੂੰ ਉਹਨੇ ਕੈਨਸਲ ਕਰਤਾ ਤੇ ਲਾਸਟ ਉਹਨੇ ਆ ਦੱਸਤਾ ਹੁਣ ਸੈਕਿੰਡ ਦੇਖੋ ਜੀ ਕੁਐਸਚਨ News, and then we can swap. I'd rather have the entertainment section. Are you looking for anything in particular? I just thought they might have a review in there of that new play that opened on Broadway yesterday. The drama about the awfully cruel pirate. Oh, I'd forgotten about that. I wonder how good it is. Actually, I was thinking of the new comedy, the one about the physician. Dr. Hunter. That's the one. ਕੀ ਕਿਹਾ ਉਸੇ ਕਿਹੜੇ ਵਰਡਸ ਤੇ ਫੋਕਸ ਕਰਨਾ ਐਕਚੁਅਲੀ ਤੇ ਉਹ ਕਹਿੰਦੇ ਤੁਸੀਂ ਪਾਇਰਟ ਬਾਰੇ ਦੇਖ ਰਹੇ ਹੋ ਉਹ ਕਹਿੰਦਾ ਵੀ ਨਹੀਂ ਪਾਇਰਟ ਬਾਰੇ ਨਹੀਂ ਦੇਖ ਰਿਹਾ ਪਲੀਜ਼ ਮਿਊਟ ਰੱਖੋ ਜੀ ਆਪਣੀ ਸਾਈਡ ਤੋਂ ਉਹ ਕਹਿੰਦੇ ਪਾਇਰਟ ਬਾਰੇ ਨਹੀਂ ਐਕਚੁਅਲੀ ਕਹਿੰਦੇ ਮੈਂ ਫਿਜ਼ੀਸ਼ੀਅਨ ਨੂੰ ਦੇਖ ਰਿਹਾ ਜੇ ਉਹ ਡਾਕਟਰ ਨਾ ਵੀ ਕਹਿੰਦੀ ਤਾਂ ਵੀ ਆਪਣਾ ਆਨਸਰ ਸੀ ਹੀ ਲੱਗਦਾ ਫਿਜ਼ੀਸ਼ੀਅਨ ਡਾਕਟਰ ਨੂੰ ਹੀ ਕਿਹਾ ਜਾਂਦਾ ਹੈ ਨੈਕਸਟ ਥਰਡ ਕੁਐਸਚਨ ਸੁਣੋ ਹਾਂਜੀ ਉਹਨੇ ਮੈਮ ਡਾਕਟਰ ਦੇ ਨਾਲ ਬਾਅਦ ਚ ਹੰਟਰ ਵੀ ਬੋਲਦਾ ਹੈ ਇਸ ਲਈ ਮੈਨੂੰ ਕਨਫਿਊਜ਼ਨ ਹਾਂਜੀ ਮੈਮ ਉਹਨੇ ਦੋਨੋਂ ਇਕੱਠੇ ਹੀ ਬੋਲਤੇ ਨਾ ਡਾਕਟਰ ਔਰ ਹੰਟਰ ਉਹਨੇ ਫਿਜ਼ੀਸ਼ੀਅਨ ਤੋਂ ਆਨਸਰ ਲੱਗਿਆ ਜੀ ਆਪਣਾ ਉਹ ਤਾਂ ਡਾਕਟਰ ਹੰਟਰ ਨੇਮ ਦੱਸ ਰਿਹਾ ਸੀ ਉੱਥੇ ਕਨਫਿਊਜ਼ ਕਰਨ ਦੀ ਬਜਾਏ ਤੁਹਾਨੂੰ ਹੰਟਰ ਡਾਕਟਰ ਦਾ ਨੇਮ ਆ ਨੇਮ ਹੈ ਇਹ ਗੱਲ ਨੂੰ ਸਮਝੋ ਉਹ ਡਾਕਟਰ ਹੰਟਰ ਕਹਿ ਰਿਹਾ ਡਾਕਟਰ ਹੰਟਰ ਮਤਲਬ ਕਿ ਡਾਕਟਰ ਫਿਜ਼ੀਸ਼ੀਅਨ ਤੋਂ ਹੀ ਆਨਸਰ ਆਪਣਾ ਕਲੀਅਰ ਹੋ ਗਿਆ ਸੀ ਫਿਜ਼ੀਸ਼ੀਅਨ ਦਾ ਮਤਲਬ ਹੀ ਡਾਕਟਰ ਹੁੰਦਾ ਹਾਂ ਨੈਕਸਟ ਆ ਜਾਓ ਥਰਡ ਕੁਐਸਚਨ ਤੇ Well, when I was in the bookshop, I overheard a couple talking about it, and they said it was fantastic. Not in the least bit boring. They especially liked the actor who played the main part. Very smooth, apparently. Lots of fun then. Well, according to those two, they thought it was hilarious. Ooh, we'll have to... ਹਿਲੇਰੀਅਸ ਬੱਚੇ ਕੀ ਹੁੰਦਾ ਫਨ ਦੇ ਲਈ ਵਰਡ ਯੂਜ਼ ਹੁੰਦਾ HILLARIOUS ਹਿਲੇਰੀਅਸ ਕਹਿੰਦੇ ਲੋਟ ਆਫ ਫਨ ਐਂਡ ਉਹਨਾਂ ਨੇ ਲਾਸਟ ਤੇ ਕੀ ਕਿਹਾ ਕਹਿੰਦੇ ਉਹ ਕੀ ਆ ਹਿਲੇਰੀਅਸ ਆ ਹਿਲੇਰੀਅਸ ਦਾ ਮਤਲਬ ਵੀ ਹੈ ਜਿਹੜਾ ਕਾਮੇਡੀ ਦੇ ਰਿਲੇਟਡ ਹੁੰਦਾ ਠੀਕ ਹੈ ਜੀ ਸੋ ਇਸ ਕਰਕੇ हाँ स्मूथ भी ऑप्शन उसने कुछ बोलना था वो क्या कहा स्मूथ तो उन्होंने कहा कि स्मूथ प्ले है पहले उन्होंने कहा बोरिंग है वो कहते नहीं बोरिंग तो नहीं है बिल्कुल भी फिर उन्होंने कहा स्मूथ प्ले है फिर वो बोल रहे हैं कि नहीं लॉट ऑफ फन है फिर एंड में वो कह रहा है कि नहीं जो ये कपल है वो क्या एट द एंड क्या डिस्कस कर रहे थे ये क्या है एक हिलेरियस है हिलेरियस का मतलब भी क्या होता है जो कॉमेडी के रिलेटेड हो फन के रिलेटेड हो ओके मैम ठीक है डरावना होगा नहीं सुनो जी सुनो हिलेरियस डरावना नहीं हुंदा हाँ जी हम नेक्स्ट क्वेश्चन फनी वाला होता है फनी होता है जी बिल्कुल फनी को कहते हैं हम हिलेरियस मैम मेरी स्पेलिंग की नहीं HILLARIOUS ओके मैम So next सुनो जी हुन fourth question To make a point of seeing it when we get back. Definitely. We didn't have time for breakfast and I'm hungry. Do you fancy a coffee and a muffin? Sounds like a good idea. And how will you have your coffee today? Long and black as usual? I think I might have something different this morning. What? You don't mean a flat white or some other milky one? Oh, I don't know. I want something to perk me up. An espresso, short and black with sugar? Perfect. Will that be with a chocolate muffin? उन्हें की क्या short and black with sugar है ना so की हो गया sweet मतलब sugar black हो गया no sugar वाली option कट गई
ਉਹ ਕਹਿੰਦਾ ਵੀ ਮਿਲਕ ਵਗੈਰਾ ਤਾਂ ਨਹੀਂ ਤੈਨੂੰ ਕਹਿੰਦੀ ਆਈ ਡੋਂਟ ਨੋ ਫਿਰ ਉਹ ਐਂਡ ਤੇ ਕੀ ਕਹਿ ਰਹੀ ਹੈ ਵੀ ਸ਼ੂਗਰ ਤੇ ਬਲੈਕ ਹੋਵੇ ਸ਼ੂਗਰ ਨੂੰ ਸਵੀਟ ਕਹਿ ਦਿੱਤਾ ਤੇ ਬਲੈਕ ਕਹਿ ਦਿੱਤਾ ਸ਼ੂਗਰ ਸਵੀਟ ਹੋ ਗਿਆ ਬਲੈਕ ਉਹਨੇ ਨੋ ਸ਼ੂਗਰ ਵਾਲੀ ਤਾਂ ਆਪਾਂ ਨੇ ਕੱਟ ਦਿਆ ਕਰੋ ਜਿਹੜੀ ਆਪਸ਼ਨ ਨਹੀਂ ਓਪਨ ਉਹ ਹੁੰਦੀ ਉਹਦੇ ਨਾਲ ਕੱਟ ਕੇ ਕਈ ਵਾਰ ਆਨਸਰ ਇੱਕ ਬਚ ਜਾਂਦਾ ਤਾਂ ਆਪਾਂ ਨੂੰ ਸਮਝਣ ਦੀ ਜ਼ਰੂਰਤ ਹੀ ਨਹੀਂ ਪੈਂਦੀ ਅੱਗੇ ਹੁਣ ਨੈਕਸਟ ਵੀ ਸੁਣਾ ਮਫਿਨ ਬਾਰੇ ਕੀ ਇਨਫੋਰਮੇਸ਼ਨ ਦਿੱਤੀ ਹੈ Or a berry muffin. I'll try to stay off chocolate. The berry sounds healthier. And I'll have a plain one with butter. Won't be long. ਉਹਨੇ ਕੀ ਕਹਿਤਾ ਪਹਿਲਾਂ ਕਹਿੰਦੀ ਚਾਕਲੇਟ ਬਟ ਕਹਿੰਦੀ ਬੈਰੀ ਮੈਨੂੰ ਕੀ ਲੱਗਦਾ ਵੀ ਹੈਲਦੀਅਰ ਆ ਸੋ ਆਨਸਰ ਕੀ ਹੋ ਗਿਆ ਬੀ ਉਹ ਕਹਿੰਦਾ ਮੈਂ ਕੀ ਲਊਂਗਾ ਪਲੇਨ ਵਨ ਆਪਾਂ ਨੇ ਨਾਦੀਆ ਦਾ ਦੱਸਣਾ ਸੀ ਇੱਥੇ ਮੈਮ ਫਿਰ ਉੱਥੇ ਕੁਛ ਵੀ ਪਤਾ ਨਹੀਂ ਨਹੀਂ ਸੀ ਲੱਗ ਰਿਹਾ ਵੀ ਮਤਲਬ ਬੈਰੀ ਨੂੰ ਸਿਲੈਕਟ ਕਰ ਰਹੇ ਹੈਗੀ ਹੈ ਜਾਂ ਵੈਸੇ ਬੈਰੀ ਨੂੰ ਸਿਲੈਕਟ ਕਰ ਰਹੀ ਆ ਕਹਿੰਦੀ ਵੈਸੇ ਉਹਨੇ ਕਿਹਾ ਕਹਿੰਦੀ ਮੈਂ ਵੈਸੇ ਤਾਂ ਸਟੇ ਕਰਦੀ ਆ ਸਟੇ ਦਾ ਮਤਲਬ ਸਟਿਕ ਰਹਿੰਦੀ ਆ ਵੀ ਚਾਕਲੇਟ ਦੇ ਨਾਲ ਬਟ ਮੈਨੂੰ ਹੁਣ ਕੀ ਲੱਗਦਾ ਵੀ ਬੈਰੀ ਹੈਲਦੀਅਰ ਆ ਸੋ ਇਹਦਾ ਮਤਲਬ ਉਹ ਚੂਜ਼ ਹੀ ਕਰ ਰਹੀ ਆ ਜੇ ਉਹਨੇ ਬੈਰੀ ਦੀ ਕੋਈ ਬੈਨੀਫਿਟ ਦੱਸਿਆ ਜੇ ਅਨਦਰ ਵਨ ਦਾ ਬੈਨੀਫਿਟ ਦੱਸ ਰਹੀ ਹੈ ਇਹਦਾ ਮਤਲਬ ਆਨਸਰ ਆਪਣਾ ਚੇਂਜ ਹੋ ਜਾਏਗਾ ਠੀਕ ਹੈ ਸੋ ਹੁਣ ਨੈਕਸਟ ਇਹ ਤਾਂ ਹੋ ਗਏ ਸੀਗੇ ਹੁਣ ਆਪਾਂ 11th ਕੁਐਸਚਨ ਤੋਂ ਕਰਾਂਗੇ 6 to 10 ਮੈਨੂੰ ਨਹੀਂ ਲੱਗਦਾ ਕਿਸੇ ਨੂੰ ਇੰਨੀ ਜ਼ਰੂਰਤ ਆ No, ma'am. ਨੈਕਸਟ ਕੁਐਸਚਨਸ ਦੇਖੋ ਹੁਣ ਧਿਆਨ ਨਾਲ 11 to 14 one word or a number ਹੈ ਕਹਿੰਦੇ ਮਿਊਜ਼ੀਅਮਸ ਓਪਨਸ ਔਨ ਥਰਸਡੇ ਮਾਰਨਿੰਗ ਐਟ ਤੋਂ ਬਾਅਦ ਆਪਾਂ ਨੂੰ ਪਤਾ ਕਿ ਟਾਈਮ ਪੀਰੀਅਡ ਆਂਦਾ ਔਨ ਤੋਂ ਬਾਅਦ ਡੇ ਆਂਦਾ ਇੱਥੇ ਟਾਈਮ ਪੀਰੀਅਡ ਆ ਜਾਏਗਾ ਨੈਕਸਟ ਕੀ ਹੈ ਕਹਿੰਦੇ ਕਿੰਨੀ ਕਾਸਟ ਹੈ ਉਹਦੀ ਇਟ ਕਾਸਟ ਕਿੰਨੀ ਕਾਸਟ ਹੈ ਉਹ ਆ ਜਾਏਗੀ ਇੱਥੇ ਨੈਕਸਟ ਹੈ ਵਿਜ਼ਿਟਰਸ ਕੈਨ ਲੀਵ देयर ਕੋਟਸ ਐਂਡ ਬੈਗਸ ਐਟ ਕਿੱਥੇ ਛੱਡ ਕੇ ਜਾ ਸਕਦੇ ਨੇ ਜਿਹੜੇ ਆਪਣੇ ਬੈਗਸ ਜਾਂ ਜਿਹੜੇ ਕੋਟਸ ਨੇ ਨੈਕਸਟ ਹੈ it cost £1 to leave each dash there ਕੀ ਕਹਿੰਦੇ ਤੁਹਾਨੂੰ ਲੀਵ ਕਰਨਾ ਪਊਗਾ 1 ਪਾਉਂਡ ਦੀ ਕਾਸਟ ਪਏਗੀ ਜੇ ਤੁਸੀਂ ਇੱਥੇ ਕੁਝ ਛੱਡ ਕੇ ਜਾਂਦੇ ਹੋ ਨੈਕਸਟ ਵਿਜ਼ਿਟਰਸ ਕੈਨ ਬਾਈ ਅ ਕੱਪ ਆਫ ਟੀ ਐਟ ਦਾ ਕੈਫੇ ਕਿਹੜੀ ਕੈਫੇ ਉਹ ਕੈਫੇ ਦਾ ਨੇਮ ਆ ਜਾਏਗਾ 16 to 20 ਕੀ ਹੈ plan has 5 gaps ਦੇਖ ਲਓ ਜੀ ਅੱਜ ਫਿਰ ਅਗੇਨ ਮੈਪ ਆ ਗਿਆ ਸੋ ਜਿਹੜੇ ਸਟੂਡੈਂਟ ਕਹਿੰਦੇ ਹੁੰਦੇ ਅਸੀਂ ਮੈਪ ਸਮਝਣਾ ਹੈ ਇਹ ਮੈਪ ਮੈਂ ਨਾਲ ਦੀ ਨਾਲ ਤੁਹਾਨੂੰ ਕਰਸਰ ਦੀ ਹੈਲਪ ਨਾਲ ਇੱਕ ਵਾਰੀ ਕਰਵਾਉਂਗੀ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਤੁਸੀਂ ਆਹ ਲਿਸਟ ਆਫ ਪਲੇਸਿਸ ਚੋਂ ਆਪਣਾ ਆਨਸਰ ਚੂਜ਼ ਕਰਨਾ ਹੈ A to H ਦੇ ਵਿੱਚੋਂ ਕਿ 16 ਨੰਬਰ ਕੀ ਹੈ ਆਹ ਐਂਟਰੈਂਸ ਹੈ ਆਹ ਰਾਈਟ ਹੈ ਆਹ ਲੈਫਟ ਹੈ ਇਹ ਟਾਪ ਤੇ ਜਾ ਰਿਹਾ ਹੈ ਠੀਕ ਹੈ ਇਹ ਸਰਕੂਲਰ ਦਿੱਤਾ ਹੋਇਆ ਤੁਹਾਨੂੰ ਡੈਸਕ ਇਹ ਪਲੇਸਿਸ ਦੇ ਨੇਮ ਦਿੱਤੇ ਹੋਏ ਆ ਫਰਸਟ ਫਲੋਰ ਦਾ ਸਾਰਾ ਆਪਾਂ ਨੇ ਦੱਸਣਾ ਆ ਉੱਪਰ ਨਾਰਥ ਦਾ ਐਰੋ ਲੱਗਿਆ ਠੀਕ ਹੈ ਨਾਰਥ ਉੱਪਰ ਹੁੰਦਾ ਸਾਊਥ ਨੀਚੇ ਈਸਟ ਵੈਸਟ ਈਸਟ ਰਾਈਟ ਸਾਈਡ ਤੇ ਹੁੰਦਾ ਵੈਸਟ ਤੁਹਾਡਾ ਲੈਫਟ ਸਾਈਡ ਤੇ ਹੁੰਦਾ ਸੋ ਇਹ ਪਲੇਸਿਸ ਦੇ ਵਿੱਚੋਂ ਚੂਜ਼ ਕਰਨਾ ਕਿ ਇਹ ਕਿਹੜੀਆਂ ਕਿਹੜੀਆਂ ਪਲੇਸਿਸ ਮੈਂਸ਼ਨ ਕੀਤੀਆਂ ਹੋਈਆਂ ਸੋ ਕਰਦੇ ਹਾਂ ਜੀ ਪਹਿਲਾਂ ਆਪਾਂ 11 to 14 ਕੁਐਸਚਨ ਮੈਮ ਮੈਪ ਦੀ ਕੋਈ ਵੋਕੈਬ ਵੀ ਹੁੰਦੀ ਹੈ ਵਕੈਬ ਤਾਂ ਆਪਾਂ ਇਹੀ ਹੁੰਦੇ ਆ ਮੋਸਟਲੀ ਬੱਚੇ ਯੂਜ਼ ਕਰ ਦਿੰਦੇ ਆ ਜਿਵੇਂ ਬਿਸਾਈਡ ਬਿਯੋਂਡ ਨੀਚੇ ਦੇ ਲਈ ਹਨਾ ਬਿਫੋਰ ਪਹਿਲਾਂ ਦੇ ਲਈ ਟੌਪ ਕਹਿ ਦਿੰਦੇ ਉੱਪਰ ਦੇ ਲਈ ਬਾਟਮ ਹਾਂ ਜਸਟ ਇਹੀ ਯੂਜ਼ ਕਰਦੇ ਹੁੰਦੇ ਆ ਠੀਕ ਹੈ ਸਮਝੋ ਤੁਸੀਂ ਸਮਝੋ ਨਾਲ ਦੀ ਨਾਲ ਮੈਂ ਸਮਝਾਉਂ ਤੁਸੀਂ ਜਸਟ ਇਹ ਦੇਖਣਾ ਕਿ ਤੁਹਾਨੂੰ ਸਮਝ ਆ ਰਿਹਾ ਮੈਂ ਇਹ ਨਾਲ ਦੀ ਨਾਲ ਕਰਵਾਉਂਗੀ ਪਹਿਲਾਂ 11 to 14 ਇੱਕ ਵਾਰੀ ਤੁਸੀਂ ਖੁਦ ਅਟੈਂਪਟ ਕਰੋ ਦੂਸਰਾ ਸੈਕਸ਼ਨ ਆਪਾਂ ਰੋਕ ਰੋਕ ਕੇ ਹੀ ਕਰਾਂਗੇ ਸੁਣੋ ਇਹ ਵਾਲਾ ਸੈਕਸ਼ਨ ਵੀ Before you hear the rest of the conversation... I think so. And what about the wheel? I hear it'll take at least one whole... Thomas, it's not that I'm afraid of spending money. It's just that I want to see all the traditional sites first. Okay, ਹੁਣ play ਹੋਏਗੀ Part 2. You will hear a tour guide talking to a group of visitors at a museum. First, you have some time to look at questions 11 to 15.
Listen carefully and answer questions 11 to 15. Welcome to the museum. Before we go inside, I'd like to remind you of one or two things. Firstly, you'll be pleased to know that admission is free to all visitors, so explore at your leisure, and if you can't take it all in today, you can come back again and again without any charge at all. Opening hours are from 10 a.m. to 5:30 p.m. most days, but the museum closes a little later on Thursday and Friday evenings. There are new multimedia guides available in 10 languages. They can be picked up from the desk in the covered courtyard for £4.50, and you can have it with you all day, from opening time in the morning until half an hour before closing. But you will need to produce ID. A passport, driver's license or national identity card are all acceptable. These multimedia guides have audio commentary as well as images and an interactive map for easy navigation. They're simple to operate, and you will get a more detailed insight into many of the objects in the various galleries. As a security measure, apart from your camera and a purse, wallet or small handbag, your other belongings such as large bags, coats and umbrellas will have to be left at the cloakroom. Please note that the museum has recently revised the regulations for the size of bags and parcels that it will accept in its cloakrooms. I think the maximum size is 40 by 40 by 50 centimetres with a maximum weight of 8 kilograms. The only exception to this is prams and pushchairs. There is a charge of £1 per item. The main cloakroom is to the left of the main entrance, and there is another one at the north entrance. It may seem obvious, but may I remind you also that you should set your mobile phone to silent or turn it off altogether while you are in the museum, and do not carry or consume any food or drink in the exhibition halls. If you are hungry, there is an excellent restaurant where you can purchase a light lunch or a full meal. If it's just a hot beverage you want, then I can recommend taking a break at the Gallery Cafe. Before you hear the rest of the talk, you have some time to look at questions 16 to 20. ਹਾਂਜੀ ਪਹਿਲਾਂ ਆਪਾਂ ਇਹੀ ਆਨਸਰ ਚੈੱਕ ਕਰਦੇ ਹਾਂ ਕਿਉਂਕਿ ਨੈਕਸਟ ਸੈਕਸ਼ਨ ਆਪਾਂ ਨਾਲ ਦੀ ਨਾਲ ਹੀ ਕਰਾਂਗੇ 11 ਦਾ ਆਨਸਰ ਇਜ਼ 10 AM ਜਾਂ ਓਨਲੀ 10 ਲਿਖਿਆ ਉਹ ਵੀ ਕਰੈਕਟ ਹੈ ਜੀ ਮੈਮ 10 to 5 ਨਹੀਂ ਬੋਲਿਆ ਸੀ ਮਾਰਨਿੰਗ ਟਾਈਮ ਪੁੱਛਿਆ ਬੱਚੇ ਓਪਨ ਦਾ ਟਾਈਮ ਪੁੱਛਿਆ ਤੁਸੀਂ ਇਹ ਸੋਚੋ 1 ਨੰਬਰ ਹੈ ਔਰ 1 ਵਰਡ ਆ ਕਹਿੰਦੇ ਮਿਊਜ਼ੀਅਮ ਓਪਨਸ ਔਨ ਥਰਸਡੇ ਸਿਰਫ ਓਪਨਿੰਗ ਟਾਈਮ ਪੁੱਛਿਆ ਕਲੋजिंग ਟਾਈਮ ਨਹੀਂ ਪੁੱਛਿਆ ਰੋਂਗ ਆंसर अगर किसी ने 5 लगाता है हाँ वो रॉन्ग हो जाएगा नेक्स्ट 12th आंसर इज 4.5 पाउंड्स या 4.50 पाउंड्स मैम पाउंड्स लिखना जरूरी है जे साइन लिखिया जी ता साइन लगा दो जे लिखना है तो फिर पाउंड्स लिखना जरूरी है अगर तुसी साइन नहीं लगाया 4.50 भी ठीक है 4.5 भी ठीक है साइन भी ठीक है और वर्डिंग च लिखा वो भी ठीक है मैम पाउंड्स दे मगर एस भी लगनी कि कल्ला पाउंड लिखना बिल्कुल जे पाउंड लिखना है तो एस लगेगी इसे करके साइन नु प्रेफर करया करो जे साइन आपां लगाउने आ वो हमेशा अगे लगदा आपां पाउंड दा भी यूरो दा भी डॉलर दा भी मैम पाउंड ਦਾ ਸਾਈਨ 4.50 ਠੀਕ ਹੈ ਹਾਂਜੀ ਪਹਿਲਾਂ ਪਾउंड ਦਾ ਸਾਈਨ ਸੋ ਫਿਰ ਉਸ ਤੋਂ ਬਾਅਦ 4.50 ਠੀਕ ਹੈ ਜੀ ਸਾਈਨ ਨੂੰ ਹੀ ਪ੍ਰੈਫਰ ਕਰਿਆ ਕਰੋ ਕਿਉਂਕਿ ਜੇ ਤੁਸੀਂ ਵਰਡਿੰਗ ਚ ਲਿਖਦੇ ਹੋ ਨਾ ਤਾਂ ਉਹ ਚ ਇਹੀ ਮਿਸਟੇਕ ਰਹਿ ਜਾਂਦੀ ਹੈ ਕਿ ਐਸ ਲਗਾਉਣਾ ਹੈ ਜਾਂ ਨਹੀਂ ਲਗਾਉਣਾ ਸੋ ਪ੍ਰੈਫਰੈਂਸ ਹੀ ਸਾਈਨ ਨੂੰ ਦਿਓ ਸਾਈਨ ਹਮੇਸ਼ਾ ਅੱਗੇ ਲੱਗੇਗਾ ਤੇ ਉਸ ਤੋਂ ਬਾਅਦ ਤੁਸੀਂ ਆਪਣਾ ਨੰਬਰ ਲਿਖ ਦਿਓ मीन्स कि बिफोर डिजिट हमने साइन लगाना है ना फर्स्ट हाँ जी बिफोर डिजिट आपको साइन लगाना है नेक्स्ट आंसर 13 आंसर इज क्लॉक रूम हुण ना ਇਹਦੇ ਬੱਚਿਆਂ ਨੇ ਜਿਹੜਿਆਂ ਨੂੰ ਤਾਂ ਪਤਾ ਸੀ ਵੀ ਕਲੌਕ ਰੂਮ ਕੀ ਹੁੰਦਾ ਹੈ ਇਹ ਇੱਕ ਪਬਲਿਕ ਬਿਲਡਿੰਗ ਦੇ ਵਿੱਚ ਰੂਮ ਬਣਿਆ ਹੁੰਦਾ ਹੈ ਸਿਰਫ ਜਿੱਥੇ ਕਲੋਥਸ ਰੱਖੇ ਜਾਂਦੇ ਆ ਵਿਜ਼ਿਟਰਸ ਤੇ ਸੋ ਉਹਦੇ ਸਪੈਲਿੰਗ CLOAK ਹੁੰਦਾ CK ਨਹੀਂ ਹੁੰਦਾ
ਇਹਦੇ ਸਪੈਲਿੰਗ ਹੀ ਇਹ ਹੁੰਦੇ ਆ CLOAKROOM CLOAKROOM ਮੈਮ ਜਿਹੜਾ ਰੂਮ ਪਾਉਣਾ ਸੀ ਉਹ ਵੀ ਪਾਉਣਾ ਸੀਗਾ ਨਾਲ ਜੀ ਇਹਨਾਂ ਨੇ ਵਨ ਹਾਂਜੀ ਵਰਡ ਨਾਲ ਪਾਉਣਾ ਸੀ ਕਲॉक रूम ਇੱਕ ਵਰਡ ਸੀ ਜੀ ओके मैम अंदर कोई भी वो हाइफन नहीं डालना क्लॉक रूम में इकट्ठा ही लिखना नहीं कोई हाइफन कुछ नहीं है क्लॉक रूम एक स्पेसिफिक वर्ड है इसका मीनिंग है एक पब्लिक बिल्डिंग में एक स्पेसिफिक रूम होता है जहाँ पे क्लोथ्स वगैरह रखते हैं विजिटर्स अपने ओके जी नेक्स्ट क्वेश्चन 14 आंसर इज आइटम्स ITEMS लास्ट आंसर इज गैलरी गैलरी दे स्पेलिंग भी चेक कर लो GALLERY ठीक है जी हुण ਇਹ क्वेश्चंस ਆਪਾਂ ਕਰਾਂਗੇ ਨਾਲ ਦੀ ਨਾਲ ਹੀ ਪਲੇ ਤਾਂ ਇਹਨਾਂ ਨੂੰ ਤੁਸੀਂ ਨਾਲ ਦੀ ਨਾਲ ਸਮਝਣਾ ਮੈਂ ਐਰੋ ਦੇ ਨਾਲ ਹੀ ਤੁਹਾਨੂੰ ਸਮਝਾਉਂਗੀ ਤਾਂ ਤੁਸੀਂ ਧਿਆਨ ਨਾਲ ਇਹਨੂੰ ਸਮਝਿਓ ਠੀਕ ਹੈ 16 to 20 ਧਿਆਨ ਨਾਲ ਸੁਣੋ क्वेश्चंस मैं प्ले कर रही हूं Left, and on your right is the museum shop. They have an outstanding range of postcards. Now listen and answer questions 16 to 20. As we enter the museum from the south by going through the main entrance, as I said before, you'll find the cloakroom immediately on your left, and on your right is the museum shop. They have an outstanding range of postcards and souvenirs in there, and it's well worth a visit, but perhaps best left till you're on your way out. Then you'll know exactly what you want. The big room to the right of the entrance, behind the shop, is the reference library. Straight ahead of you, yes, the huge circular room is the main reading room. If you decide to go in there, please keep noise to a minimum out of respect for the writers and scholars who use it for their research. The reading room is surrounded by what is known as the Great Court. Indeed, it used to be an open courtyard, but you will see that it is now completely covered by a magnificent glass and steel structure. If you walk around the Great Court in a clockwise direction, on the west side you'll see the entrance to the Long Hall of Ancient Egypt, which has an amazing collection of Egyptian antiquities. The gallery behind the reading room, directly opposite the entrance, is devoted to China and Southeast Asia. Here you'll see Chinese civilization explored chronologically from the Neolithic period through to the 21st century. The restrooms for both men and women are located in the northeast corner of this floor, but don't worry, there are others available on the floors above. Another huge gallery extends along the eastern side of the courtyard, and this is given over to Greece and Rome. The sculptures in this section are absolutely spellbinding. Take your कुछ भी नहीं सी कहंदे मेन एंट्रेंस जाओ आ की है ਤੁਹਾਨੂੰ लॉकर रूम ਦਿੱਤੇ ਹੋਏ ਆ ਦੈਨ ਰਾਈਟ ਤੇ ਜਿਹੜਾ ਪਹਿਲਾ ਰੂਮ ਹੈ ਉਹ ਕੀ ਹੈ ਜੀ ਤੁਹਾਡਾ ਮਿਊਜ਼ੀਅਮ ਸ਼ਾਪ ਆਨਸਰ ਇਜ਼ ਡੀ ਉਹ ਤੋਂ ਬਾਅਦ ਜਿਹੜਾ ਕਹਿੰਦੇ ਵੱਡਾ ਰੂਮ ਹੈ ਇਹਦੇ ਨਾਲ ਹੀ ਜਿਹੜਾ ਵੱਡਾ ਰੂਮ ਹੈ ਉਹ ਕੀ ਹੈ ਜੀ ਤੁਹਾਡਾ ਆਨਸਰ ਰੈਫਰੈਂਸ ਲਾਇਬ੍ਰੇਰੀ ਫਿਰ ਉਹਨੇ ਸਰਕੂਲਰ ਦੀ ਆਪਾਂ ਨੂੰ ਇਨਫੋਰਮੇਸ਼ਨ ਦਿੱਤੀ ਉਹਦੀ ਆਪਾਂ ਨੂੰ ਜ਼ਰੂਰਤ ਨਹੀਂ ਸੀ ਚਾਈਨਾ ਦੀ ਗੱਲ ਕਰ ਰਿਹਾ ਸੀ ਫਿਰ ਏਰੀਆ ਦੱਸਿਆ ਵੀ ਉਹਨੇ ਕਵਰ ਕੀਤਾ ਹੋਇਆ ਫਿਰ ਕਹਿੰਦੇ ਜੇ ਤੁਸੀਂ ਵੈਸਟ ਸਾਈਡ ਜਾਂਦੇ ਹੋ ਦੇਖੋ ਇਹਦੇ ਲਈ ਤੁਹਾਨੂੰ ਲੋਕੇਸ਼ਨਸ ਦਾ ਪਤਾ ਹੋਣਾ ਚਾਹੀਦਾ ਸੋ ਮੈਂ ਪਹਿਲਾਂ ਹੀ ਦੱਸਤਾ ਸੀ ਈਸਟ ਰਾਈਟ ਤੇ ਹੁੰਦਾ ਵੈਸਟ ਲੈਫਟ ਤੇ ਜੇ ਕਹਿੰਦੇ ਤੁਸੀਂ ਵੈਸਟ ਤੇ ਜਾਂਦੇ ਹੋ ਦੈਨ ਵੈਸਟ ਸਾਈਡ ਤੇ ਉਹ ਜਾ ਕੇ ਆਨਸਰ ਕੀ ਦੇ ਦਿੱਤਾ ਉਹਨੇ ਐਂਸ਼ੀਅੰਟ ਇਜਿਪਟ ਆਨਸਰ ਇਜ਼ ਕੀ ਆ ਜਾਊਗਾ ਈ ਫਿਰ ਕਹਿੰਦੇ ਮੇਨ ਐਂਟਰੈਂਸ ਤੋਂ ਬਿਲਕੁਲ ਹੀ ਆਪੋਜ਼ਿਟ ਜਾਓ ਆਪੋਜ਼ਿਟ ਜਾ ਕੇ ਨਾਰਥ ਈਸਟ ਕਾਰਨਰ ਇਹ ਨਾਰਥ ਈਸਟ ਹੀ ਬਣ ਗਿਆ ਤੁਹਾਡਾ ਕਾਰਨਰ ਆ ਨਾਰਥ ਹੈ ਇੱਧਰ ਈਸਟ ਹੈ ਦੈਨ ਉੱਥੇ ਕੀ ਨੇ ਕਹਿੰਦੇ ਕਾਰਨਰ ਤੇ ਰੈਸਟ ਰੂਮਸ ਨੇ ਫਿਰ ਉਸ ਤੋਂ ਬਾਅਦ ਕਹਿੰਦੇ ਸਭ ਤੋਂ ਜਿਹੜੀ ਵੱਡੀ ਜਗ੍ਹਾ ਹੋਰ ਹੈ ਹਨਾ ਰਹਿ ਗਈ ਉਹ ਕਿਹਦੇ ਲਈ ਹੈ ਗ੍ਰੀਸ ਐਂਡ ਰੋਮਨ ਉਹ ਹੈ ਸੋ ਆਨਸਰ ਇਜ਼ ਏ ਕੁਝ ਡਿਫਿਕਲਟ ਸੀ ਹੁਣ ਸਾਰੇ ਠੀਕ ਹੋਊਗੀ ਕਿਉਂਕਿ ਨਾਲ ਨਾਲ ਐਰੋ ਚੱਲ ਰਿਹਾ ਸੀ ਜੇ ਵਿਦਆਊਟ ਐਰੋ ਹੁੰਦਾ ਫਿਰ ਤੁਸੀਂ ਕਹਿਣਾ ਸੀ ਬੜਾ ਔਖਾ ਹੈ ਕੁਝ ਵੀ ਨਹੀਂ ਹੈ ਬੱਚੇ ਫੋਲੋ ਕਰਿਆ ਕਰੋ ਜਿਹੜਾ ਪਾਥ ਉਹ ਦਿੰਦੇ ਆ ਉਹਨੂੰ ਸਮਝੀ ਚੱਲੋ ਕਹਿੰਦੇ ਆ ਮੇਨ ਪਾਥ ਹੈ
ਇਹ ਰਾਈਟ ਆ ਲੈਫਟ ਆ, ਫਿਰ ਰਾਈਟ ਦੇ ਨਾਲ ਹੀ ਅਗਲੀ ਉਹਨੇ ਵੱਡਾ ਰੂਮ ਦੱਸਤਾ, ਫਿਰ ਮੈਮ ਉਹਨੇ ਇਹਦੇ ਬਾਰੇ ਇਨਫੋਰਮੇਸ਼ਨ ਦਿੱਤੀ। ਮੈਮ ਮੈਪ ਦੇ ਆਉਣ ਦੀ ਕਿੰਨੀ ਕੁ ਚਾਂਸਸ ਹੁੰਦੇ ਨੇ? ਬੱਚੇ ਮੈਪ ਆ ਸਕਦਾ, ਜੇ ਮੈਪ ਨਾ ਆਇਆ ਤਾਂ ਫਿਰ ਤੁਹਾਨੂੰ ਇਹਨਾਂ ਦੀ ਜਗ੍ਹਾ ਤੇ ਤੁਹਾਨੂੰ MCQ ਆ ਜਾਂਦੇ ਹੁੰਦੇ ਆ ਕਿ ਦੋ ਦੋ ਆਪਸ਼ਨ ਚੂਜ਼ ਕਰਨੀ ਆ। ਓਕੇ ਮੈਮ। ठीक है बैक होता है या साथ होता है? हाँ जी बिहाइंड का मीनिंग बैक होता है बैक या ही फिर होता है, बैक ही होता है जी। नेक्स्ट टू नहीं होता? नहीं, तो मैम पीछे ये को जो बोलते हैं हम। ओके, तो ये जो कोर्टयार्ड है इसको क्या कहते हैं? हॉल, कोई भी हॉल? कोई भी हॉल, हाँ जी। और मैम ये 19 किसकी बैक पे था? उसकी समझने की 19 बैक नहीं थी, उन्होंने कहा कि मेन एंट्रेंस के आप ऑपोजिट जाओ। ऑपोजिट ये था ना, मैं यहाँ पे खड़ी हूँ तो मेरा ऑपोजिट ये वाला हो गया। ऑपोजिट जाके कहते जो नॉर्थ ईस्ट कॉर्नर है ना वो रेस्ट रूम है, ये नॉर्थ है ये ईस्ट कॉर्नर है, तो कॉर्नर ये वाला ही होगा, ये तो कॉर्नर हो नहीं था सकता। सो हमारा आंसर आ गया रेस्ट रूम। तो उसके बाद जो बाकी कहते जो प्लेस स्पेस रहेगी वो क्या है जी आपका ग्रीस एंड रोमन। ठीक है जी, क्लियर ਸੀਗਾ ਮੈਪ ਸਾਰਿਆਂ ਨੂੰ। ਹੁਣ ਨੈਕਸਟ ਕਰਦੇ ਆ ਕੁਐਸਚਨਸ, ਧਿਆਨ ਨਾਲ ਕਰਿਓ। 21 to 30 no more than 2 words ਦੇ ਵਿੱਚ ਆ, ਇਹ ਤੁਸੀਂ ਖੁਦ ਅਟੈਂਪਟ ਕਰੋਗੇ। ਅਗੇਨ ਰਿਸਰਚ ਮੈਥਡੋਲੋਜੀ ਦੇ ਉੱਤੇ ਹੈ, ਸਾਰੇ ਹੀ ਫਿਲਅਪਸ ਨੇ। ਜਸਟ ਤੁਸੀਂ ਉਹਨਾਂ ਦੇ ਸਿਨੋਨਿਮਸ ਸਮਝਣੇ ਆ ਕਿ ਉਹ ਵਰਡਸ ਬੋਲ ਕੀ ਰਹੇ ਆ, ਐਵੀਡੈਂਸ ਨੂੰ ਕੀ ਬੋਲ ਸਕਦੇ ਆ, ਐਵੀਡੈਂਸ ਹੀ ਬੋਲ ਰਿਹਾ, ਪ੍ਰੂਫ ਬੋਲ ਰਿਹਾ, ਕੀ ਇਨਫੋਰਮੇਸ਼ਨ ਦੇ ਰਿਹਾ। ਨੈਕਸਟ ਕੁਐਸਚਨ ਹੈ, ਕਹਿੰਦੇ has lack of sleep has negative impact on test dash, किस से नेगेटिव इंपैक्ट पैंदा है? ठीक है। नेक्स्ट 23 कोई टेस्ट है, हाँ जी ऑन टेस्ट। टेस्ट ਦਾ ਨੇਮ ਨਹੀਂ ਆਏਗਾ, lack of sleep ਉਹਨੇ ਕਹਿਤਾ, ਕਹਿੰਦੇ a commonly held belief, ਇੱਕ belief ਹੈ ਮੰਨਿਆ ਗਿਆ। example lack of sleep has negative impact on test dash, ਉਹ ਕੋਈ ਰਿਜ਼ਲਟ ਦੱਸਿਆ ਜਾ ਰਿਹਾ ਉਹਦੇ ਉੱਤੇ ਨੈਗੇਟਿਵ ਇੰਪੈਕਟ ਪੈਂਦਾ। ਨੈਕਸਟ ਹੈ ਕਹਿੰਦੇ ਐਨ ਐਵਰੀਡੇ ਪ੍ਰੋਬਲਮ, ਐਗਜ਼ਾਮਪਲ ਰਿਸਰਚ ਡਿਫਰੈਂਟ ਮੈਮੋਰਾਈਜ਼ੇਸ਼ਨ ਡੈਸ਼। ਉਸ ਤੋਂ ਬਾਅਦ ਕੀ ਹੈ ਡਿਫਰੈਂਟ ਮੈਮੋਰਾਈਜ਼ੇਸ਼ਨ, ਕੋਈ ਮੈਥਡਸ ਕੋਈ ਕੁਝ ਦੱਸ ਰਹੇ ਨੇ। ਨੈਕਸਟ ਹੈ ਮੈਮੋਰਾਈਜ਼ੇਸ਼ਨ ਦਾ ਮੀਨਿੰਗ ਕੀ ਹੁੰਦਾ? ਮੈਮੋਰਾਈਜ਼ ਕਰ ਲੈਣਾ, ਯਾਦ ਕਰ ਲੈਣਾ, ਜਿਵੇਂ ਆਪਾਂ ਕਹਿੰਦੇ ਆ ਰਿਮੈਂਬਰ ਰੱਖਣਾ ਕੋਈ ਚੀਜ਼, ਹਨਾ। ਨੈਕਸਟ ਹੈ ਕੰਡਕਟ। ਕੰਡਕਟ ਦਾ ਮਤਲਬ ਕੋਈ ਚੀਜ਼ ਕੰਡਕਟ ਇਕੱਠੀ ਕਰਨਾ, ਹਨਾ। ਮੈਂ ਜਿਵੇਂ ਕਹਾਂ ਕਿ ਆਈ ਵਿਲ ਕੰਡਕਟ ਯੂਰ ਸਪੀਕਿੰਗ ਟੁਮਾਰੋ, ਵੀ ਤੁਹਾਡੀ ਸਪੀਕਿੰਗ ਕੰਡਕਟ ਕੀਤੀ ਜਾਊਗੀ, ਹਨਾ। ਗੈਦਰ ਇਕੱਠੀ ਆਪਾਂ ਕਹਿ ਦਈਏ ਵੀ ਲਈ ਜਾਊਗੀ ਇਹ ਸਪੀਕਿੰਗ ਹੈ ਜਿਹੜੀ ਤੁਹਾਡੇ ਇਸ ਟਾਈਮ ਤੇ। ਕਿਹੜੀ ਰਿਸਰਚ ਕੰਡਕਟ ਕਰ ਰਹੇ ਨੇ। ਨੈਕਸਟ ਹੈ ਮੇਕ ਨੋਟਸ ਐਂਡ ਕ੍ਰੀਏਟ, ਕੀ ਕ੍ਰੀਏਟ ਕਰਨ ਦੀ ਜ਼ਰੂਰਤ ਹੈ ਇੱਥੇ। ਨੈਕਸਟ ਹੈ ਸਟੈਂਡਰਡਾਈਜ਼ ਯੂਅਰ, ਕੀ ਸਟੈਂਡਰਡਾਈਜ਼ ਕੀਤਾ ਜਾਵੇ ਤੁਹਾਡਾ। ਨੈਕਸਟ ਯੂਜ਼ ਡਿਫਰੈਂਟ, ਕੀ ਡਿਫਰੈਂਟ ਯੂਜ਼ ਕਰਨ ਦਾ ਦੱਸ ਰਹੇ ਨੇ। ਨੈਕਸਟ ਅਗੇਨ ਡਿਫਰੈਂਟ ਦਾ ਸਿਨੋਨਿਮ ਵੀ ਯੂਜ਼ ਹੋ ਸਕਦਾ ਹੈ। ਸਿਲੈਕਟ ਫਾਰਮਸ ਸਬਸੈਟਸ ਵਿਦ ਡਿਫਰੈਂਟ ਡੈਸ਼। ਨੈਕਸਟ ਹੈ ਯੂਜ਼ ਡੈਸ਼ ਮੈਥਡਸ। ਲਾਸਟ ਹੈ ਡੈਸ਼ ਐਂਡ ਆਫ ਪੇਪਰ ਇਜ਼ ਇੰਪੋਰਟੈਂਟ। ਇੱਕ ਤਾਂ ਪੇਪਰ ਉਹਨਾਂ ਨੇ ਆਲਰੇਡੀ ਦੱਸ ਦਿੱਤਾ, ਦੂਸਰੀ ਥਿੰਗ ਤੁਸੀਂ ਦੱਸਣੀ ਹੈ ਕਿ ਹੋਰ ਕੀ ਇੰਪੋਰਟੈਂਟ ਹੈ। ਹਾਂਜੀ 26 ਦਾ ਮੀਨਿੰਗ ਦੱਸਿਓ ਪੰਜਾਬੀ ਚ। स्टैंडर्डाइज बच्चे नॉर्मल स्टैंडर्ड उन्होंने ने किया स्टैंडर्डाइज की स्टैंडर्ड की मेंटेन करके रखो कहने ईयर डैश। ठीक है। सो कोई एक्सपेरिमेंटल डिजाइन दे लई कोई चीज मेंटेन करके रखने दे लई कहा जा रहा है, देन वो की है भी की मेंटेन करके रखा जावे। अप टू डेट कुछ कोई भी वर्डिंग यूज कर सकते। ਹੁਣ ਨੈਕਸਟ ਕਰਦੇ ਹਾਂ ਜੀ ਪਲੇ। ਧਿਆਨ ਨਾਲ ਕਰਿਓ, ਮੈਂ ਵੀ ਸੁਣੂਗੀ ਧਿਆਨ ਨਾਲ, ਤੁਸੀਂ ਵੀ ਦੇਖਣਾ ਕਿ ਕੀ ਵਰਡ ਫਰੇਜ਼ ਹੋਇਆ ਤੇ ਤੁਸੀਂ ਦੱਸਣਾ ਵੀ ਹੈ ਵੀ ਇਹਦੀ ਜਗ੍ਹਾ ਤੇ ਆਹ ਵਰਡ ਉਹਨਾਂ ਨੇ ਯੂਜ਼ ਕੀਤਾ ਸੀ, ਫੇਰ ਹੀ ਲਿਸਨਿੰਗ ਇੰਪਰੂਵ ਹੋਊ। ਇਕੱਲੇ ਆਨਸਰਸ ਤੱਕ ਆਪਣਾ ਮਤਲਬ ਨਾ ਰੱਖਿਆ ਕਰੋ, ਆਪਣਾ ਮਤਲਬ ਰੱਖਿਆ ਕਰੋ ਕਿ ਉਹਨਾਂ ਨੇ ਵਰਡ ਚੇਂਜ ਕਰਕੇ ਕੀ ਦਿੱਤਾ। ਠੀਕ ਹੈ। ਲੈਕ ਦੀ ਜਗ੍ਹਾ ਵੈਸੇ ਜੇ ਕਈ ਵਾਰ ਲੈਕ ਆਫ ਇੱਥੇ ਤਾਂ ਸਲੀਪ ਆ, ਕਈ ਵਾਰ ਉਹ ਲੈਕ ਵਰਡ ਦੇ ਦਿੰਦੇ ਆ ਤੇ ਉਧਰ ਤੁਹਾਨੂੰ ਫਿਊ ਬੋਲ ਦਿੰਦੇ ਆ। ਸੋ ਇਹੀ ਵਰਡਸ ਤੇ ਤੁਸੀਂ ਧਿਆਨ ਦੇਣਾ। ਮੈਂ ਪਲੇ ਕਰ ਰਹੀ ਹਾਂ, ਧਿਆਨ ਰੱਖਿਓ ਹੁਣ। Time looking at all the exhibits, and when you're ready to view what's on the next floor. Part 3. You will hear a conversation between a lecturer and a psychology student, asking for advice about research methods. First, you have some time to look at questions 21 to 25.
Listen carefully and answer questions 21 to 25. Good morning. Now, what is it you want to discuss today? Good morning, Dr. Reed. This assignment you've given us is the first psychology experiment I've had to do, and I'm not sure where to begin or which steps to take. Well, conducting your first psychology experiment can be quite a complicated and confusing process, but just remember that like other sciences, psychology uses the scientific method and bases its conclusions upon empirical evidence. What do you mean by empirical evidence? Well, empirical evidence is established by observation rather than theory. And the scientific method? Oh, yes. When conducting an experiment, you need to follow a few basic steps. I know the first step is to come up with a research question or problem. Yes, a question that can be tested. How do I find an appropriate question? I would suggest one of three methods. Firstly, you can investigate a commonly held belief, or what we call folk psychology. I see. So I could examine the belief that staying up all night to study for an important exam can adversely affect test performance. That's right. In that case, you would compare the scores of students who stayed up all night with those of students who got a good night's sleep. I think I could do that. Well, alternatively, you might want to consider reviewing the literature on psychology. You know, published studies can be a good source of unanswered research questions. I'm sure you've read papers where the authors note the need for further research. So I would come up with some questions that remain unanswered. Correct. But there is a third source of ideas. Just think about everyday problems and then consider how you could investigate potential solutions. OK. Perhaps I could study various memorization strategies to find out which are the most effective. That's the idea. Next, you need to define the variables. You know, anything that might have an effect on the outcome of your research. Yes. I remember we learnt about that last week. Yes, that's right. Then you have to develop a testable hypothesis that predicts how the variables are related. For example, students who are sleep-deprived will perform worse in an exam than students who are not sleep-deprived. Exactly. Once you have developed a hypothesis, you must carry out background research. I can use books, journals, online databases and websites. Yes, all of those. I covered the reasons for background research in last Friday's lecture, didn't I? What you have to remember at this stage is to take careful notes and generate a bibliography of your sources. Before you hear the rest of the conversation, you have some time to look at questions 26 to 30. Now listen and answer questions 26 to 30. OK, I've got that. Then I'm ready to develop an experimental design. Well, again, you have a choice. There are three basic designs, and each has its own strengths and weaknesses. The pre-experimental design does not include a control group, so there is no comparison. What we call a quasi-experimental design does incorporate a control group, but there is no randomization, whereas a true experimental design has both control groups and random assignment to groups. You've also told us about standardization of procedures. Is this where that comes in? Being sure to compare apples to apples? Absolutely. Going back to your sleep deprivation example, the same exam would have to be given to each participant in the same way at the same time, etc. Got it.
When selecting subjects, you need to consider different techniques. If you were to go through with your sleep deprivation experiment, you would need to ensure that your experimental and control groups were standardized. That is, all third-year accounting students, for instance. A simple random sample involves choosing a number of participants from a group of similar people. On the other hand, a different kind of study might involve a stratified random sample, where participants are randomly chosen from different subsets of the population. You mean subsets with distinctive characteristics, like age, gender, race, socioeconomic status, and so on? Precisely. Then the next step is to actually conduct the experiment and collect the data. Then I have to analyze the data. I'll be dealing with the statistical methods for analysing data in next week's lecture. Oh, good. I guess all that's left then is to write up the data. Yes, communicating your results is important, and in the next couple of lectures, I'll be covering the format and structure of a psychology paper and tips for writing each section. Thank you, Dr. Reed. I feel much more confident in getting started now. Thank you for taking the time to see me. That is the end of part 3. बहुत सिंपल सी लिसनिंग डिस्टिंक्टिव वर्ड यूज किया उन्होंने ठीक है इथे डिफरेंट ही यूज किया स्टैंडर्डाइज योर प्रोसीजर्स कहा क्रिएट दी जगह जनरेट कहा सो इदां ही उन्होंने सिनोनिम यूज किए सी बस जेडी दिक्कत आउगी वो स्पेलिंग्स दी आउगी अदरवाइज आंसर क्लियरली सुन रहे सीगे फर्स्ट आंसर इज ऑब्जर्वेशन ऑब्जर्वेशन दे स्पेलिंग सुनो ध्यान नाल पहला O B S E R V A T-I-O-N, observation. 22 answer, performance. Performance, the spelling P-E-R-F-O-R-M-A-N-C-E. 23 answer, strategies. Strategies, the spelling भी बच्चे याद रखो, ये बहुत जगह होंगे तो उन्हें तंग करेंगे. And reading ਦੇ ਵਿੱਚ strategies ਦੀ ਜਗ੍ਹਾ methods, ways, techniques, measures. So strategies, the spelling S-T-R-A-T-E-G-I-E-S. 24th answer is background. 25 answer is bibliography. Bibliography the spelling सुनो जी B-I-B-L-I-O-G-R-A-P-H-Y. Bibliography. 26 B-I-B-L-I-O bibliography G-R-A-P-H-Y. 24th answer है जी background. 26th answer सुनो ध्यान नाल procedures P-R-O-C-E-D-U-R-E-S procedures. Next 26 27 T-R-E-S बच्चे ध्यान नाल सुनिया करो P-R-O-C-E-D-U-R-E-S. 26th हो गया 27 techniques T-E-C-H-N-I-Q-U-E-S. दोबारा सुनो T-E-C-H-N-I-Q-U-E-S. 28th answer characteristics. ਹੁਣ spelling ਕੀ ਸੀਗੇ C-H-A-R-A-C. दोबारा सुन लो C-H-A-R-A-C T-E-R-I-S-T-I-C-S. ਇਹਨੂੰ ਯਾਦ ਕਰਨ ਦੇ ਸਪੈਲਿੰਗ ਕਿਵੇਂ ਯਾਦ ਕਰੋਗੇ ਪਹਿਲਾਂ ਕਰੈਕਟਰ ਦੇ ਸਪੈਲਿੰਗ ਕੀ ਹੁੰਦੇ ਆ C-H-A-R-A-C-T-E-R ਕਰੈਕਟਰ ਫਿਰ is ਪਾਉਣਾ ਹੈ I-S is ਫਿਰ टिक्स ਪਾਉਣਾ ਹੈ T-I-C-S टिक्स ਪਹਿਲਾਂ ਕਰੈਕਟਰ ਫਿਰ is ਫਿਰ टिक्स
29 ਆਨਸਰ ਸਟੈਟਿਸਟਿਕਲ ਦੇ ਸਪੈਲਿੰਗ ਅਗੇਨ ਬਹੁਤ ਜਗ੍ਹਾ ਆਉਣਗੇ। ਸਪੈਲਿੰਗ ਸਟੈਟ ਪਾਉਣਾ ਹੈ, ਫਿਰ ਇਜ਼ ਪਾਉਣਾ ਹੈ, ਫਿਰ ਕਲ ਪਾਉਣਾ ਹੈ। ਸਟੈਟ STAT ਸਟੈਟ IS is statistical TICAL ਟਿਕਲ ਪਾਉਣਾ ਪਿੱਛੇ TICAL। ਨੈਕਸਟ 30th ਆਨਸਰ ਫਾਰਮੈਟ ਦੇ ਸਪੈਲਿੰਗ FORMAT ਫਾਰਮੈਟ। ਸਾਰੇ ਸਪੈਲਿੰਗਸ ਤੇ ਹੀ ਕਹਾਣੀ ਸੀ ਇਹ। ਹਾਂਜੀ ਮੈਮ ਫਾਰਮੈਟ ਸਟਰਕਚਰ ਵੀ ਸੀ ਨਾਲ? ਨਹੀਂ ਜੀ, ਓਨਲੀ ਫਾਰਮੈਟ ਐਂਡ ਪੇਪਰ ਇਜ਼ dash of paper is important. Just answer is format. ਹਾਂਜੀ ਮੈਮ ਜਿਹੜਾ ਫਸਟ ਵਾਲਾ ਉਹਦੇ ਵਿੱਚ ऑब्जर्वेशंस लिखा सी एस पाई सी पीछे। मैम अगर लिखा हो जस्ट 2 वर्ड्स लिखने और अंदर हमारी एक प्रपोजिशन भी आ रही हो तो वर्ड काउंट होता है या इग्नोर हो जाता है? जैसे सबसेट ऑफ पॉपुलेशन हम लिख दें। नहीं जी, आपको मेन आंसर ही लिखना पड़ेगा, वो काउंट होएगा डेफिनेटली। सो आंसर इज एस आना सी, विदाउट एस भी ठीक है और विद एस भी ठीक है जी, दोनों ऑप्शंस ने ऑब्जर्वेशन और ऑब्जर्वेशंस। मैम एस और ईएस और द इन तीनों की प्रॉब्लम आ जाती है जो 2 वर्ड ਜਾਂ 3 वर्ड्स होन। ਉਹ ਤੁਹਾਨੂੰ ਧਿਆਨ ਨਾਲ ਬੱਚੇ ਉਦੋਂ ਸੁਣਨਾ ਪਏਗਾ, ਬਾਕੀ ਤੁਹਾਨੂੰ ਦੇਖਣਾ ਪਏਗਾ ਕਿ ਜੇ ਤਾਂ ਪਲੂਰਲ ਦੀ ਗੱਲ ਹੋ ਰਹੀ ਹੈ ਫਿਰ ਤਾਂ SES ਆਣਾ ਹੀ ਨਹੀਂ ਹੈ, ਜੇ ਸਿੰਗੂਲਰ ਹੈ ਤਾਂ ਫਿਰ SES ਆ ਸਕਦਾ, ਤੇ ਧਿਆਨ ਨਾਲ ਸੁਣਨਾ ਪਏਗਾ ਵੀ ਉਹ ਕੀ ਕਹਿ ਕੀ ਰਹੇ ਆ। ਠੀਕ ਹੈ ਜੀ, ਸੋ ਇਹ ਸਾਰਾ ਸੈਕਸ਼ਨ ਅੱਜ ਸਪੈਲਿੰਗਸ ਦੇ ਉੱਤੇ ਸੀਗਾ। ਸੋ ਲਾਸਟ ਸੈਕਸ਼ਨ ਕਰਦੇ ਹਾਂ ਹੁਣ 31 to 40। ਕੁਝ ਵੀ ਨਹੀਂ ਹੈ ਜੀ, ਲਿਸਟ ਆਫ ਫੂਡ ਸੀਰੀਅਲ ਤੁਸੀਂ ਮੈਚ ਕਰਨੇ ਆ, ਰਾਈਸ, ਵੀਟ, ਕੋਰਸ ਗ੍ਰੇਨ, ਸੀਰੀਅਲ ਗਰੋਨ ਫॉर ਆਇਲ। ਸਿੰਪਲ ਹੈ, ਕੁਝ ਵੀ ਨਹੀਂ। ਲਾਈਕ ਇਹ ਤੁਸੀਂ ਪ੍ਰੋਡਕਸ਼ਨ ਦੱਸਣੀ ਹੈ ਵੀ ਕਿਹਦੀ ਕਿੰਨੀ ਪ੍ਰੋਡਕਸ਼ਨ ਹੈ, ਜਿਵੇਂ 160 600 90 300 500 16 ਮਿਲੀਅਨ 560। ਹੁਣ ਇਹ ਧਿਆਨ ਕਨਫਿਊਜ਼ਨ ਰੱਖ, ਇਹਦੀ ਪ੍ਰੋਨਾਂਸੀਏਸ਼ਨ 16 ਹੋਏਗੀ, N ਦੀ ਸਾਊਂਡ ਹੋਏਗੀ, ਜਿਹਦੀ 60 ਹੋਏਗੀ ਉਹਦੀ Y ਦੀ T ਦੀ ਸਾਊਂਡ ਆਏਗੀ ਲਾਸਟ ਤੇ। 900 ਹੈ, ਇੱਕ 90 ਹੈ, ਇਹ ਧਿਆਨ ਰੱਖਿਓ। कुछ भी नहीं, सिंपल क्वेश्चन है, कुछ नहीं जी, ये मैच करने हैं आपको। 516 और 60 में कंफ्यूज हो गए, 16 है ये 60 है, ठीक है जी, 90 है ये 900 है। जस्ट मैचिंग करनी है कि कितनी प्रोडक्शन होती है राइस की, कितनी होती है वीट की, कितनी होती है कोर्स ग्रेन की, कितनी होती है सीरियल ग्रोन फॉर ऑयल की, कितनी प्रोडक्शन होती है। सो नेक्स्ट क्वेश्चन है 30। बताया कुछ भी नहीं बताया जी मैंने तो। नहीं मैम आपने बताया ना 16 में N का साउंड आएगा और 60 में शायद Y का 16 साउंड बच्चे वो आएगा। तो हमें पता है ना, हम ऐसे ही बोलते हैं ना। अगर आपको बोलना है 40, आप 40 का मतलब क्या समझोगे? 40 40 से। 14 का मतलब क्या समझोगे? 14 14 से। ऐसे ही 15 15 और 50 50। 16 ठीक है 16 60 60। ये गलतियां करते हैं अक्सर बच्चे, ठीक है, इसलिए मैं पहले ही क्लियर किया, इन्फॉर्मेशन दी है दोनों। ਹੁਣ ਨੈਕਸਟ ਸੁਣੋ ਧਿਆਨ ਨਾਲ, ਲਾਸਟ ਕੁਐਸਚਨ ਹੈ 35 to 40, one word only ਆ। ਰਾਈਸ ਗਿਵਸ ਮੋਰ ਫੂਡ ਡੈਸ਼ ਪਰ ਹੈਕਟੇਅਰ, ਠੀਕ ਹੈ, ਸੋ ਕੀ ਪ੍ਰੋਵਾਈਡ ਕਰਦਾ ਮੋਰ ਫੂਡ ਡੈਸ਼। ਨੈਕਸਟ 36 ਹੈ, ਕਹਿੰਦੇ ਕੁਆਇਟ ਲਿਮਿਟਡ ਬਾय ਡੈਸ਼ ਟਾਈਪ, ਕਿਹੜੀ ਟਾਈਪ ਲਿਮਿਟਡ ਹੈ, ਐਂਡ ਡੈਸ਼ ਸਪਲਾਈ, ਕਿਸ ਦੀ ਸਪਲਾਈ। ਕਹਿੰਦੇ dryland variety gives poorer yields and poorer, ਇੱਕ ਤਾਂ ਕਹਿੰਦੇ ਕੀ ਹੈ poorer yields ਹੈ, ਇੱਕ ਦੂਸਰਾ ਕੀ ਇਨਫੋਰਮੇਸ਼ਨ ਹੈ, ਹੋਰ ਕੀ poorer ਹੈ ਉੱਥੇ। ਨੈਕਸਟ 39 ਕਹਿੰਦੇ rice, most rice is still grown by, ਸੋ ਕੌਣ grown ਕਰਦਾ ਹੈ, ਠੀਕ ਹੈ, ਕਿਵੇਂ grow ਹੁੰਦਾ, ਇਹ ਵੀ ਹੋ ਸਕਦਾ ਜਾਂ ਕਿਸੇ ਕੰਟਰੀ ਦੀ ਗੱਲ ਹੋ ਸਕਦੀ ਹੈ ਜਾਂ ਵਰਕਰਸ ਵਗੈਰਾ ਦੀ ਗੱਲ ਹੋ ਸਕਦੀ ਹੈ। ਨੈਕਸਟ ਹੈ ਚਾਈਨਾ ਐਂਡ ਦੂਸਰੀ ਕੰਟਰੀ ਦਾ ਨਹੀਂ ਮੈਂਸ਼ਨ ਕਰਨਾ। ਸੋ ਸਿੰਪਲ ਕੁਐਸਚਨਸ ਨੇ, ਧਿਆਨ ਨਾਲ ਕਰੋ ਇਹਨੂੰ। 31 to 30। You now have 30 seconds to check your answers. Part 4. You will hear a lecture on the production and trade of rice. First, you have some time to look at questions 31 to 40.
Listen carefully and answer questions 31 to 40. Good morning and welcome to our inaugural lecture on agricultural economics. Today's topic is the world's production and trade of rice. As you are all well aware, rice is the staple ingredient in the diet of much of the world's population. Its importance as a food cereal in the human diet cannot be underestimated. In fact, it's a close second to wheat. About 560 million metric tons of rice is grown each year, compared with about 600 million metric tons of wheat. Coarse grains, such as corn, sorghum, barley, oats, rye and millet mostly go into animal feed, which, by the way, is seen by many as a wasteful and inefficient use of fertile land, because around 4 kilos of grain is needed to produce about half a kilo of beef. Some 900 million metric tons of coarse grains are grown annually worldwide, and a further 300 million metric tons of grain is produced for the oil in its seeds. Now, I'll return to the subject of rice production. What do we know about rice production? Well, firstly, rice produces more food energy per hectare than any other cereal grain, and almost as much protein per hectare as wheat. Secondly, the production of rice has more than doubled in the last 40 years. How has this increase in production come about? Mainly as 100 million metric tons of wheat. Coarse grains, such as corn, sorghum, barley, oats, rye and millet mostly go into animal feed, which, by the way, is seen by many as a wasteful and inefficient use of fertile land, because around 4 kilos of grain is needed to produce about half a kilo of beef. Some 900 million metric tons of coarse grains are grown annually worldwide, and a further 300 million metric tons of grain is produced for the oil in its seeds. Now, I'll return to the subject of rice production. What do we know about rice production? Well, firstly, rice produces more food energy per hectare than any other cereal grain, and almost as much protein per hectare as wheat. Secondly, the production of rice has more than doubled in the last 40 years. How has this increase in production come about? Mainly as a result of improved field yields. The actual land area planted in rice has only risen by about 30%. As you know, rice is primarily grown in flooded fields, and therefore cultivation area is restricted by the sort of soil and the availability of water. Although rice can be grown on dry land, it is essentially after all a type of grass. The yields and quality in this case are much lower, and other grasses and weeds can easily overtake the rice. As yet there are no herbicides that can selectively kill other grass types without killing the rice. Much of the world's rice is still grown and cultivated by hand, because for mechanized farming the land must be able to be drained and hold heavy equipment. Of the total rice production, it's no surprise to learn that the greatest proportion by far is grown and consumed in Asia. You will see from the chart that the leading producers of rice are China at around 39%, followed by India with a quarter of the total. Indonesia produces almost ਚਾਈਨਾ ਨੂੰ ਕੌਣ ਫੋਲੋ ਕਰ ਰਿਹਾ ਇੰਡੀਆ ਉਹ ਇੱਕ ਡਿਫਰੈਂਸ ਦੱਸਿਆ ਮੈਂ ਕੀ ਦੱਸਿਆ ਸੀ ਫੋਲੋਡ ਵਾਲੀ ਸਟਰਕਚਰ ਆਪਾਂ ਉਦੋਂ ਹੀ ਲਗਾਉਨੇ ਆ ਟਾਸਕ 1 ਕੰਮ ਆ ਗਿਆ ਜੋ ਬਿਲਕੁਲ ਨੀਅਰ ਹੁੰਦਾ ਸੋ ਸੈਕੰਡ ਕੀ ਆ ਜੀ ਚਾਈਨਾ ਤੇ ਦੂਸਰਾ ਆ ਜਾਏਗਾ ਇੰਡੀਆ ਹੁਣ ਆਪਾਂ ਪਹਿਲਾਂ ਇਹ ਵਾਲੇ ਕੁਐਸਚਨ ਚੈੱਕ ਕਰਦੇ ਆ ਸੋ ਰਾਈਸ 31 is F 560 31 is 560 F आंसर आएगा 32 आंसर is B 600 33 मैं दोबारा प्ले करता सीगा आंसर इज G एंड नाल ही उन्हें आंसर देता सी D ऑयल दे लई ठीक है जी दोबारा सुन लो F B फॉर बॉय G D फॉर डॉक्टर नेक्स्ट आंसर इज एनर्जी ही वर्ड यूज किया लिमिटेड दे लई रिस्ट्रिक्टेड वर्ड यूज किया सप्लाई दे लई अवेलेबिलिटी यूज किया आंसर की आना सीगा जी ਤੁਹਾਡਾ सॉइल
Power and water. water. Next 38 answer poorer की है जी quality. Quality. 39 grown by hand. And China and India. मैम Count करो जी अपना score. मैम 39 वाला दोबारा मैम ਮੈਨੂੰ 37 नहीं समझ आया कल्ला। ਬੱਚੇ ਉਹਨੇ ਕਿਹਾ ਸੀਗਾ ਇੱਥੇ ਕਹਿੰਦੇ restricted ਕੀ ਆ restriction ਕਿਸ ਦੀ ਆ ਜੀ ਇੱਥੇ ਦਿੱਤਾ ਸੀ ਇਨਫੋਰਮੇਸ਼ਨ soil ਦੀ and availability ਦਾ ਮਤਲਬ ਸਪਲਾਈ ਕਿਸ ਦੀ ਹੁੰਦੀ ਆ ਵਾਟਰ ਦੀ। मैम 38 का आंसर देखते हो 38 आंसर इज क्वालिटी। ये चाइना वाला दोबारा बता दें। चाइना एंड उन्होंने क्या कहा कि फॉलोड कौन कर रहा है इसे इंडिया। चाइना एंड फॉलोड का मतलब क्या है कि वो सेकंड लार्जेस्ट है, सेकंड लीडिंग कंट्री है राइस के लिए। चाइना को फॉलो कर रही है इंडिया, मतलब कि चाइना नंबर 1 पे है, इंडिया नंबर 2 पे है, किसमें राइस प्रोडक्शन में। ओके जी स्कोर चेक करते हैं जी। हैंड आंसर है बच्चे, ग्रोन बाय हैंड, हत्थां द्वारा लाई जाती है। जीरी नहीं आपां लगाउंदे खेतां च, जिवें मोस्टली हैंड दे नाल लगाउंदे, ओही इन्फॉर्मेशन सी। मैम जेड़ा 7th आंसर सी व्हील ओदा स्पेलिंग की सी WHEEL। हां जी व्हील ठीक है। अमनदीप 30, 36 गुरलीन गुड, 32 नगिंदर, कोमलप्रीत 26, मनप्रीत 27, पिंकी 29, 32 जसलीन, नेक्स्ट 24 गुरपिंदर, 34 सुमनीत, 29 पवन, हरमनदीप 30, 35 गगनदीप, तजिंदर। सारे आंसर शो कर दो मैम। ओके जी 35 लवप्रीत, गुरप्रीत 26, 27 अवतांश, 28 कुलविंदर। नेक्स्ट फोन नंबर है जी Vivo 182032। नेम ऐड करा करो बच्चे अपना। 24 गगनदीप, नेक्स्ट मनदीप 35, दलजोत 32, जसप्रीत 31, 35 राजविंदर, अनिल 28, मालिका रानी 27, तानिया 29, रितिका 30, सिमरनप्रीत 36, सोनिका 23, 26 प्रवीण, हरप्रीत 31, 24 मनप्रीत, गुरप्रीत 27। ਅੱਜ ਸਕੋਰ ਅੱਛਾ ਜੀ। ਇਦਾਂ ਦੀ ਲਿਸਨਿੰਗ ਹੀ ਹੋਊਗੀ, ਟਫ ਲੈਵਲ ਨਹੀਂ ਹੋਊਗਾ ਇੰਨਾ ਜ਼ਿਆਦਾ ਕਿ ਤੁਹਾਨੂੰ ਸਮਝ ਹੀ ਨਾ ਆਵੇ। ਠੀਕ ਹੈ टेस्ट नंबर कितना सी था? 14th क्वेश्चन ਸੀਗਾ ਨਾ, ਮੈਂ ਉਹ ਆਈਟਮ ਲਿਖਿਆ ਸੀ। ਆਈਟਮਸ ਸੀਗਾ ਜੀ, ਐਸ ਲੱਗੇਗੀ, ਰੋਂਗ ਹੈ ਉਹ। ਠੀਕ ਹੈ Okay, ਟੈਸਟ ਨੰਬਰ 21 21 ਸੀਗਾ ਜੀ। ਤੇ ਹੁਣ ਜੀਡੀ ਵਾਲੇ ਲੀਵ ਕਰਨਗੇ ਤੇ ਦੂਜਿਆਂ ਨੂੰ ਕੋਈ ਬ੍ਰੇਕ ਨਹੀਂ ਹੈਗੀ। ਅੱਜ ਰੀਡਿੰਗ ਸਟਾਰਟ ਹੋਏਗੀ ਕਿਉਂਕਿ ਆਲਰੇਡੀ 12:05 ਹੋ ਚੁੱਕਿਆ। ਰੀਡਿੰਗ ਨੰਬਰ ਜਿਹੜਾ ਤੁਹਾਨੂੰ ਕਿਹਾ ਗਿਆ ਸੀ ਮੰਕੀ ਵਾਲੀ, ਜੇ ਤਾਂ ਸਟੂਡੈਂਟਸ ਨੇ ਅਟੈਂਪਟ ਕਰ ਲਈ ਰੀਡਿੰਗ ਤਾਂ ਵੀ ਠੀਕ ਹੈ, ਜੇ ਨਹੀਂ ਵੀ ਅਟੈਂਪਟ ਕੀਤੀ ਤਾਂ ਤੁਹਾਨੂੰ ਕਲਾਸ 'ਚ ਉਹਦੀ ਪ੍ਰੋਪਰ ਡਿਸਕਸ਼ਨ ਮਿਲ ਜੇ। ਮੈਨੂੰ ਤਾਂ ਅੱਜ ਮਾਰਨਿੰਗ ਹੀ ਮਿਲੀ ਸੀ ਰੀਡਿੰਗ। ਕੋਈ ਗੱਲ ਨਹੀਂ ਜੀ, ਤਾਂ ਮੈਂ ਤਾਂ ਹੀ ਕਹਿ ਦਿੱਤਾ ਕਿ ਜਿਹੜਿਆਂ ਨੂੰ ਇੱਕ ਦੋ ਬੱਚਿਆਂ ਨੂੰ ਨਹੀਂ ਵੀ ਸ਼ੇਅਰ ਹੋਈ ਸੀ ਵੀ ਮਾਰਨਿੰਗ ਸ਼ੇਅਰ ਹੋਈ ਆ, ਸੋ ਡੋਂਟ ਵਰੀ, ਉਹਨਾਂ ਨੂੰ ਹੁਣੇ ਕਰਵਾ ਦਿੱਤੀ ਜਾਊਗੀ ਤੇ ਜੀਟੀ ਸਟੂਡੈਂਟ ਲੀਵ ਕਰ ਸਕਦੇ ਆ। ਤੇ ਜੇ ਕਿਸੇ ਨੇ ਹੁਣੇ ਸਪੀਕਿੰਗ ਦੇਣੀ ਆ ਜੀਟੀ ਵਾਲੇ ਸਟੂਡੈਂਟਸ ਨੇ, ਬਾਕੀ ਜਿਨ੍ਹਾਂ ਦਾ ਟਾਈਮ ਅਲਾਟ ਕੀਤਾ ਹੋਇਆ ਠੀਕ ਆ। ਤੇ ਇੱਕ ਹੋਰ ਪ੍ਰਸ਼ਾਦ ਵੀ ਲੈ ਲਓ ਜਿਹੜੇ ਸਪੀਕਿੰਗ ਦੀ ਕਾਲ ਅਟੈਂਪਟ ਨਹੀਂ ਕਰਦੇ। ਕੀ ਰੀਜ਼ਨ ਹੈ ਜੀ? ਹਾਂਜੀ ਨਗਿੰਦਰ, ਕਿੰਨੇ ਦਿਨ ਹੋ ਗਏ ਫੋਨ ਆਫ ਆ ਰਿਹਾ? ਯੈਸ, ਕੀ ਰੀਜ਼ਨ ਹੈ ਤੁਸੀਂ ਸਪੀਕਿੰਗ ਨਹੀਂ ਦੇ ਰਹੇ? ਗੁਰਮਨ ਤੁਸੀਂ ਕੱਲ ਸਪੀਕਿੰਗ ਨਹੀਂ ਦਿੱਤੀ ਹੈਗੀ, ਸ਼ਰਨਜੀਤ ਨੇ ਸਪੀਕਿੰਗ ਨਹੀਂ ਦਿੱਤੀ, ਰਿਤਿਕਾ ਦਾ ਫੋਨ ਬਿਜ਼ੀ ਆ ਰਿਹਾ ਸੀਗਾ, ਨਾ ਸ਼ਿਵਾਨੀ ਨੇ ਕੱਲ ਸਪੀਕਿੰਗ ਦਿੱਤੀ ਹੈ। ਨੈਕਸਟ ਜਸਪ੍ਰੀਤ ਨੇ ਸਪੀਕਿੰਗ ਨਹੀਂ ਦਿੱਤੀ ਹੈਗੀ। ਜਸਪ੍ਰੀਤ ਤਾਂ ਦੇ ਹੀ ਨਹੀਂ ਰਹੇ। ਹਾਂਜੀ मैम मैं मैसेज ਕੀਤਾ ਸੀ ਮੈਂ 2 ਨੰਬਰਾਂ ਤੇ ਕਿ ਮੈਨੂੰ ਕਾਲ ਨਹੀਂ ਆਈ ਹੈਗੀ ਤੇ ਮੈਨੂੰ ਉਹਦਾ ਰਿਸਪੌਂਸ ਵੀ ਜਾ ਕੇ ਟਾਈਮ ਕੀ ਦਿੱਤਾ ਗਿਆ ਸੀਗਾ ਸੋਨੀਕਾ? ਕੋਈ ਟਾਈਮ ਹੋ ਗਿਆ ਸੀ ਤੁਹਾਨੂੰ ਅਲਾਟ? ਹਾਂਜੀ 2:50 ਹੋ ਗਿਆ ਸੀ। ਮੈਂ ਵੇਟ ਕਰਦੇ ਨੇ ਫਿਰ 3:30 ਤੇ ਮੈਸੇਜ ਕੀਤਾ ਕਿ ਮੈਨੂੰ ਕਾਲ ਨਹੀਂ ਆਈ, ਮੈਂ ਬੈਠੀ ਹੋਈ ਸੀ। ਸੋਨੀਕਾ ਦੀ ਸਪੀਕਿੰਗ ਕਿਸ ਕੋਲ ਹੈ 2:50 ਤੇ? ਹੈਲੋ ਮੈਮ, ਚੈੱਕ ਕਰੋ ਇੱਕ ਵਾਰੀ ਆ ਨੋਟਬੁੱਕਸ ਤੇ ਸੋਨੀਕਾ ਦੀ ਸਪੀਕਿੰਗ। ਹੈਲੋ ਵੀ ਕੰਡਕਟ ਨਹੀਂ ਹੋ ਰਹੀ, 2 ਵੀਕਸ ਹੋ ਗਏ ਮੈਮ। ਪਹਿਲਾਂ ਤਾਂ ਮੈਂ ਛੁੱਟੀਆਂ ਲਿੱਤੀਆਂ ਹੋਈਆਂ ਸੀਗੀਆਂ। ਬੱਚੇ ਫਿਰ ਤੁਸੀਂ ਉਹ ਤੋਂ ਬਾਅਦ ਦੱਸੋਗੇ ਤਾਂ ਹੀ ਕੰਡਕਟ ਹੋਊਗੀ ਨਾ ਪਵਨ। ਜੇ ਤੁਸੀਂ ਇਨਫੋਰਮ ਕਰੋਗੇ ਕਿ ਮੇਰਾ ਦੁਬਾਰਾ, ਕਿਉਂਕਿ ਪਹਿਲਾਂ ਤੁਹਾਨੂੰ ਕਾਲ ਕਰਦੇ ਸੀ, ਨੰਬਰ ਉਦੋਂ ਕੱਟ ਦਿੱਤਾ ਜਾਂਦਾ ਜਦੋਂ ਤੁਸੀਂ ਕਾਲ ਅਟੈਂਡ ਨਹੀਂ ਕਰਦੇ। ਹੁਣ ਆ ਜਿਹੜੇ ਸਟੂਡੈਂਟ ਨਹੀਂ ਰੈਗੂਲਰਲੀ ਸਪੀਕਿੰਗ ਦੇ ਰਹੇ ਇਹਨਾਂ ਦਾ ਨੰਬਰ ਕੱਟ ਦਿੱਤਾ ਜਾਊਗਾ। ਸੋ ਫਿਰ ਬਾਅਦ ਚ ਤੁਸੀਂ ਕਹੀ ਜਾਣਾ ਸਾਡੀ ਸਪੀਕਿੰਗ ਨਹੀਂ ਹੁੰਦੀ, ਸਾਡੀ ਸਪੀਕਿੰਗ ਨਹੀਂ ਹੁੰਦੀ। ਮੈਮ ਫਿਰ ਮੈਂ ਤੁਹਾਨੂੰ ਸਪੀਕਿੰਗ ਹੁਣ ਟਾਈਮ ਹੋਣੀ ਹੈ ਜੀ। ਮੈਸੇਜ ਚੇਂਜ ਕਰ ਦੋ।
ਮੈਂ ਤੁਹਾਨੂੰ ਕਲਾਸ ਦੇ ਵਿੱਚ ਵੀ ਕਿਹਾ ਸੀ ਕਾਫੀ ਵਾਰ ਵੀ ਹੁਣ ਹੋ ਨਹੀਂ ਰਹੀ। ਕਲਾਸ 'ਚ ਨਹੀਂ ਹੁੰਦਾ ਬੱਚੇ, ਮੈਨੂੰ ਤਾਂ ਦੁਬਾਰਾ ਤੁਹਾਡਾ ਕਦੇ ਵੀ ਮੈਸੇਜ ਰਿਸੀਵ ਹੀ ਨਹੀਂ ਹੋਇਆ ਪਵਨੀਤ ਕਿ ਤੁਸੀਂ ਸਪੀਕਿੰਗ ਨਹੀਂ ਦੇ ਰਹੇ ਜਾਂ ਸਪੀਕਿੰਗ ਤੁਹਾਡੀ ਨਹੀਂ ਹੋ ਰਹੀ। ਸੋਨਿਕਾ ਤੁਹਾਨੂੰ ਸੋਨਿਕਾ ਤੁਹਾਡਾ ਟਾਈਮ ਕਿਸੇ ਹੋਰ ਨੂੰ ਫਿਲਹਾਲ ਦੇ ਦਿੱਤਾ ਗਿਆ ਸੀ, ਕਿਉਂਕਿ ਜਦੋਂ ਤੁਹਾਨੂੰ ਪਹਿਲਾਂ ਕਾਲ ਕੀਤੀ ਗਈ ਸੀ ਤੁਸੀਂ ਕਿਹਾ ਸੀ 23rd ਤੋਂ ਸਟਾਰਟ ਕਰਾਂਗੇ। ਸੋ ਅੱਜ ਤੁਹਾਨੂੰ ਇੱਕ ਨਵਾਂ ਟਾਈਮ ਮਿਲ ਜਾਏਗਾ, ਸੋ ਉਸ ਤੇ ਤੁਸੀਂ ਸਟਾਰਟ ਕਰ ਦੋਗੇ। ਐਂਡ ਇੱਕ ਰਜਿੰਦਰ ਕੌਰ ਸਟੂਡੈਂਟ ਨੇ, ਉਹ ਵੀ ਸਪੀਕਿੰਗ ਨਹੀਂ ਦੇ ਰਹੇ। ਹੈਲੋ ਮੈਮ, ਹਾਂਜੀ ਮੈਂ ਦੱਸੋ। ਮੇਰਾ 3 ਵਜੇ ਤੋਂ ਪਹਿਲਾਂ ਕਰ ਦੋਗੇ ਕਿਉਂਕਿ ਉਸ ਤੋਂ ਬਾਅਦ ਮੈਂ ਜੌਬ ਤੇ ਜਾਣਾ ਹੁੰਦਾ। 3 ਵਜੇ ਤੋਂ ਪਹਿਲਾਂ ਦੇਖ ਲੈਂਦੇ ਆ ਬੱਚੇ, ਜੇ ਹੁੰਦਾ ਹੋਇਆ ਤਾਂ ਜ਼ਰੂਰ ਕੀਤਾ ਜਾਊਗਾ, ਬਟ ਅਗਰ ਜੇ ਕੋਈ ਹੋਰ ਟਾਈਮ ਨਾ ਮੈਂਸ਼ਨ ਹੋਇਆ 3 ਵਜੇ ਤੋਂ ਪਹਿਲਾਂ ਕੋਈ ਟਾਈਮਿੰਗ ਫ੍ਰੀ ਦੇਖ ਲੈਂਦੇ ਆ। ਓਕੇ ਮੈਮ। ਹੈਲੋ ਠੀਕ ਹੈ ਮੈਮ, ਪਲੀਜ਼ ਮੇਰੀ ਹੁਣ ਕਰ ਜਸਪ੍ਰੀਤ ਦਿਓ। ਮੈਮ ਕਾਹਦੇ ਲਈ ਕਹਿ ਰਹੇ ਹੋ ਕਿ ਸਪੀਕਿੰਗ ਨਹੀਂ ਦਿੱਤੀ ਹੈਗੀ? ਜਸਪ੍ਰੀਤ ਤੁਸੀਂ ਨਹੀਂ ਜੀ, ਹੋਰ ਜਸਪ੍ਰੀਤ ਸਟੂਡੈਂਟ ਹੈ। ਮੈਮ ਮੈਂ ਵੀ ਦਿੱਤੀ ਸੀ ਕੱਲ, ਜਸਪ੍ਰੀਤ ਮੈਂ ਵੀ ਠੀਕ ਹੈ ਜੀ। ਕੱਲ ਆਪਣੀ ਤੁਸੀਂ ਹੀ ਲਈ ਸੀ ਮੇਰਾ ਖਿਆਲ ਆ ਮੇਰੀ। ਹਾਂਜੀ ਹਾਂਜੀ, ਤੁਹਾਨੂੰ ਨਹੀਂ ਕਿਹਾ ਜੀ, ਜਸਪ੍ਰੀਤ ਇੱਕ ਹੋਰ ਅਕੈਡਮਿਕ ਸਟੂਡੈਂਟ ਨੇ, ਆਈ ਥਿੰਕ ਉਹਨਾਂ ਨੂੰ ਕਿਹਾ ਜਾ ਰਿਹਾ। ਸੋ ਤੁਹਾਨੂੰ ਸੋਨਿਕਾ ਜਿਹੜਾ ਟਾਈਮ ਦਿੱਤਾ ਜਾ ਰਿਹਾ ਸੇਮ 250 ਦਾ। ਮੈਮ ਮੇਰੀ ਹੁਣ ਤੁਹਾਨੂੰ ਇੱਕ ਹੋਣੀ ਵਾਰੀ ਹੈ ਕਿ ਟਾਈਮ ਮੈਂ ਅਲਾਟ ਲੀਵ ਕਰ ਕੀਤਾ ਦਿਆਂ? ਜਾ ਰਿਹਾ। ਤੁਸੀਂ ਜਸਪ੍ਰੀਤ ਲੀਵ ਕਰ ਦਿਓ ਜੀ, ਜੀਟੀ ਸਟੂਡੈਂਟ ਹੋ ਤੁਸੀਂ ਤਾਂ। ਹਾਂਜੀ ਫਿਰ ਤਾਂ ਮੈਂ ਸੌ ਜਾਣਾਗਾ, ਫਿਰ ਮੈਂ ਨਹੀਂ, ਫਿਰ ਫੋਨ ਨਹੀਂ ਤੁਸੀਂ ਹੁਣੇ ਚੁੱਕਣਾ ਸਪੀਕਿੰਗ ਜਾਂ ਦੇ ਮੈਂ ਦਿਓ, ਬੈਠ ਹੁਣੇ ਜਾਊਂਗੀ। ਸਪੀਕਿੰਗ ਦੇ ਦਿਓ, ਤੁਹਾਨੂੰ ਕਾਲ ਕਰ ਲੈਂਦੇ ਆ ਜੀ ਹੁਣੇ। ਸੋਨਿਕਾ ਬੱਚੇ ਓਕੇ ਤੁਹਾਨੂੰ ਟਾਈਮ ਅਲਾਟ ਕਰ ਦਿੱਤਾ 240 ਦਾ, ਸੋ ਤੁਹਾਨੂੰ ਕਾਲ ਅੱਜ ਆਏਗੀ ਡੈਫੀਨੇਟਲੀ, ਠੀਕ ਹੈ। ਓਕੇ ਮੈਮ। ਮੈਮ ਮੈਂ ਸੋ ਕਾਲ ਦੀ ਜਿਹੜੇ ਵੇਟ ਕਰਾਂ ਕਿ ਮੈਂ ਉਸੇ ਨੰਬਰ ਤੇ ਕਾਲ ਕਰ ਲਾਂ ਹੁਣ? ਬਸ ਤੁਹਾਨੂੰ ਕਾਲ ਆਉਣ ਲੱਗੀ ਹੈ ਜੀ, ਵੇਟ ਕਰੋ ਜਸਟ 1 ਮਿੰਟ। ਓਕੇ ਜੀ। ਤੇ ਦੂਜਿਆਂ ਨੂੰ ਕੋਈ ਬ੍ਰੇਕ ਨਹੀਂ ਹੈਗੀ, ਰੀਡਿੰਗ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਆ। ਕੀ ਹੁੰਦਾ ਪੀਟੀ ਦੇ ਵਿੱਚ, ਕੀ ਹੁੰਦਾ ਆ? ਹੈਲੋ ਮੈਮ। ਹਾਂਜੀ। ਪੀਟੀ ਦੇ ਪੀਟੀ ਬੱਚੇ ਅਲੱਗ ਮੋਡਿਊਲ ਹੈ। ਪੀਟੀ ਆਇਲਸ ਦੀ ਤਰ੍ਹਾਂ ਹੀ ਇੱਕ ਐਗਜ਼ਾਮ ਹੈ, ਉਹ ਵੀ ਫੋਰਨ ਦੇ ਲਈ ਹੀ ਦਿੱਤਾ ਜਾਂਦਾ ਹੈ, ਠੀਕ ਹੈ ਜੀ। ਮੈਮ ਹਾਂਜੀ ਮੈਮ ਮੈਨੂੰ ਨਾ ਟਾਸਕ 2 ਚੈੱਕ ਹੋ ਕੇ ਮਿਲਿਆ ਨਹੀਂ, ਜਿਹੜਾ ਵੈਡਨੈਸਡੇ ਨੂੰ ਦਿੱਤਾ ਸੀ। ਨੇਮ ਜੀ? ਪਿੰਕੀ। ਪਿੰਕੀ ਦਾ ਟੈਸਟ ਕਿਸ ਸਕੂਲ ਹੈ? ਹਾਂਜੀ ਬੱਚੇ 1 ਮਿੰਟ। ਮੇਰੇ ਕੋਲ ਭਾਈ ਸਾਹਿਬ ਦਾ ਜਿਹੜੇ ਤੇ ਕਿਹਾ ਮੈਂ ਚੈੱਕ ਮਾਰ ਲਾ ਤੁਹਾਡੇ ਫੋਨ 'ਚ ਦੇਖੋ। ਹੈਲੋ ਮੈਮ। ਹੈਲੋ ਹਾਂਜੀ ਹਾਂਜੀ ਮੈਮ, ਰਾਈਟਿੰਗ ਦਾ ਸੈਂਪਲ ਸ਼ੋ ਕਰ ਸਕਦੇ ਹੋ? ਸਕਰੀਨਸ਼ਾਟ ਲੈਣਾ ਜੀ, ਨੋਟਸ ਬਣਾਉਣੇ ਹੁੰਦੇ ਆ। ਪਹਿਲਾਂ ਰੀਡਿੰਗ ਕਰ ਲਓ ਬੱਚੇ, ਫਿਰ ਦੱਸ ਦਾਂਗੇ। ਠੀਕ ਹੈ ਮੈਮ, ਥੈਂਕ ਯੂ। ਮੈਮ
ਹੈਲੋ ਮੈਮ। ਹਾਂਜੀ ਮੈਮ ਮੈਨੂੰ ਨਾ ਵਿੱਚ ਕਾਲ ਆ ਗਈ ਸੀ। ਮੈਮ ਸਪੀਕਿੰਗ ਬਾਰੇ ਕੀ ਕਹਿ ਰਹੇ ਸੀਗੇ? ਸਪੀਕਿੰਗ ਤਾਂ ਉਹ ਤਾਂ ਜਿਨ੍ਹਾਂ ਦੀ ਹੋ ਨਹੀਂ ਰਹੀ ਉਹਨਾਂ ਦਾ ਕਹਿ ਰਹੇ ਸੀਗੇ। ਓਕੇ ਮੈਮ। ਓਕੇ ਕਿੰਨਿਆਂ ਨੇ ਅਟੈਂਪਟ ਕੀਤਾ ਪਹਿਲਾ ਪੈਰਾਗ੍ਰਾਫ? ਮੈਮ ਸਾਨੂੰ ਤਾਂ ਅੱਜ ਮਾਰਨਿੰਗ ਹੀ ਮਿਲੀ ਆ ਰੀਡਿੰਗ 9 ਵਜੇ। ਕਿ ਠੀਕ ਹੈ ਤਾਂ ਮੈਂ ਪਹਿਲਾਂ ਪੈਸੇਜ ਦੇ ਆਨਸਰ ਦੱਸ ਦਿੰਨੀ ਆ ਫਿਰ ਆਪਾਂ ਡਿਸਕਸ ਕਰ ਲਾਂਗੇ ਇਹਦੇ ਕਿ ਫੋਰਸ ਮੈਮ ਦਾ ਜਿੱਦਾਂ ਤੁਹਾਡਾ ਮੈਮ ਨੇ ਕਿਹਾ ਸੀ ਕੱਲ ਕਿ ਇੱਕ ਇੱਕ ਟਾਈਪ ਕਰਵਾਈ ਜਾਏਗੀ, ਅੱਜ ਉਸੇ ਤਰ੍ਹਾਂ ਨਹੀਂ ਕਰਵਾਇਆ ਜਾਏਗਾ? ਹਾਂ ਹਾਂ ਉਹ ਮੈਂ ਦੱਸੂਗੀ ਤੁਹਾਨੂੰ। ਤੁਸੀਂ ਅੱਜ ਮੈਂ ਤੁਹਾਨੂੰ ਟਾਈਮ ਦਊਂਗੀ ਫਿਰ ਤੁਸੀਂ ਕਰਨਾ ਹੋਊਗਾ ਉਹ। ਠੀਕ ਹੈ ਠੀਕ ਹੈ ਮੈਮ। ਠੀਕ ਹੈ ਓਕੇ ਫਰਸਟ ਦਾ ਆਨਸਰ ਦੇਖੋ ਸੀ। ਸੈਕਿੰਡ ਦਾ ਤੁਹਾਡਾ ਆਊਗਾ ਜੀ। ਥਰਡ ਤੁਹਾਡਾ ਆਊਗਾ ਮੈਮ ਇੱਕ ਈ। ਮਿੰਟ। ਹਾਂਜੀ ਮੈਮ ਇਹ ਨਿਊ PDF ਦੀ ਫਸਟ ਰੀਡਿੰਗ? ਹਾਂਜੀ ਨਿਊ PDF ਜਿਹੜਾ ਤੁਹਾਨੂੰ ਕੱਲ ਸੈਂਡ ਕੀਤਾ ਸੀ ਜਾਂ ਕਈਆਂ ਨੂੰ ਸੁਬਾ ਕੀਤਾ ਗਿਆ ਉਹਦਾ ਫਰਸਟ ਪੈਸੇਜ ਹੈਗਾ। ਨੇਮ ਹੈਗਾ ਇਹਦਾ ਦ ਰਿਟਰਨ ਆਫ ਮੰਕੀਜ਼ ਲਾਈਫ। ਹਾਂ ਕਰਦੇ। ਫਰਸਟ ਦਾ ਆਨਸਰ ਆਊਗਾ ਤੁਹਾਡਾ ਸੀ। ਸੈਕਿੰਡ ਦਾ ਤੁਹਾਡਾ ਆਊਗਾ ਜੀ। ਥਰਡ ਆਊਗਾ ਤੁਹਾਡਾ ਈ। ਫੋਰਥ ਬੀ ਐਂਡ 5 ਤੁਹਾਡਾ ਆਊਗਾ ਰੀਪਰੋਡਕਸ਼ਨ। 6 ਤੁਹਾਡਾ ਆਊਗਾ ਫਰੂਟ। 7 ਤੁਹਾਡਾ ਆਊਗਾ ਟੌਕਸਿਕ। 8 ਤੁਹਾਡਾ ਆਊਗਾ ਡਰੌਟ। 9th ਆਊਗਾ ਬੀ। 10th ਸੀ। 11th ਸੀ। ਇਹ ਤੁਸੀਂ ਲਾਸਟ 12 ਐਂਡ 13 ਇਹ ਦੋਨੋਂ ਏ ਨੇਗੇ। ਓਕੇ ਜਿਨ੍ਹਾਂ ਨੇ ਅਟੈਂਪਟ ਹਾਂਜੀ 4 ਦਾ ਕੀ ਸੀ? 4 ਦਾ ਹਾਂਜੀ ਮੈਮ। ਓਕੇ 4 ਦਾ ਤੁਹਾਡਾ ਦੇਖੋ ਇਹ ਤੁਹਾਡਾ ਸੀਗਾ ਬੀ। ਓਕੇ ਮੈਮ। ਇਲੈਕਟ੍ਰੋ ਰਿਸੈਪਸ਼ਨ ਵਾਲੀ ਤੁਹਾਨੂੰ ਦੱਸ ਦੂੰ ਮੈਂ ਕਰਵਾ ਦੂੰਗੀ ਤੁਹਾਨੂੰ ਐ ਕਰੂੰਗੀ ਜਿੱਦਣ ਫ੍ਰੀ ਹੋਏ ਜਾਂ ਮੈਮ ਨੇ ਜਿੱਦਣ ਕਿਹਾ ਮੈਂ ਉਦਣ ਕਰਵਾ ਦੂੰਗੀ। ਓਕੇ ਜੀ ਓਕੇ ਫਰਸਟ ਦੇਖੋ ਕਿੰਨੇ ਬਣਿਆ ਤੁਹਾਡੇ ਜਿਨ੍ਹਾਂ ਨੇ ਫਰਸਟ ਪੈਸੇ ਅਟੈਂਪਟ ਕੀਤਾ ਸੀਗਾ। ਸਕੋਰ ਦੱਸੋ ਆਪਦੇ। 15 out of 12। ਓਕੇ ਤੁਸੀਂ ਨਾ ਉਧਰ ਦੱਸ ਦਿਓ ਕਿ 9 ਬਹੁਤ ਘੱਟ ਨੇ। 7 2 ਨਹੀਂ ਕੀਤਾ ਜੀ ਬਸ। 10 ਵੈਰੀ ਗੁੱਡ। ਹੋਰ ਮੈਮ 12। ਤੁਹਾਡੀ ਆਵਾਜ਼ ਨਹੀਂ ਕਲੀਅਰ ਆ ਰਹੀ ਹੈ। ਓਕੇ ਚਲੋ ਆਪਾਂ ਹੁਣ ਕਰਦੇ ਹਾਂ 12 ਪਵਨ ਵੈਰੀ ਗੁੱਡ। ਗੁਰਲੀਨ 10 ਗੁੱਡ। ਓਕੇ ਫਰਸਟ ਦੇਖੋ ਫਰਸਟ ਦਾ ਆਪਾਂ ਕੀ ਕਰਨਾ ਸੀ ਜੇ ਪੈਰਾਗ੍ਰਾਫ ਕੰਟੇਨ ਇਨਫੋਰਮੇਸ਼ਨ ਵਾਲਾ ਸੀਗਾ। ਫਰਸਟ ਦਾ ਸੀਗਾ ਤੁਹਾਡਾ a reason why newer forests provide horses with better feeding opportunities than older forest। ਇਹਦਾ ਤੁਹਾਡਾ ਪੈਰਾਗ੍ਰਾਫ ਆਉਣਾ ਸੀਗਾ ਸੀ। ਸੀ ਚ ਤੁਹਾਨੂੰ ਇੱਕ ਲਾਈਨ ਸਿੱਧੀ ਦਿੱਤੀ ਪਈ ਸੀ ਇਹਦੀ ਤੁਸੀਂ ਉੱਥੋਂ ਹੀ ਦੇਖਣਾ ਸੀਗਾ। ਆ ਦੇਖੋ the leaves that grow in regenerating forest। regenerating ਹੁੰਦਾ ਜਿਹੜੇ ਨਵੇਂ ਬਣਾਏ ਗਏ ਨੇਗੇ ਰੀਜਨਰੇਟ ਕੀਤੇ ਗਏ ਨੇ ਜਿਹੜੇ। ਠੀਕ ਹੈ ਜੀ those at ਇੱਕ ਮਿੰਟ are actually more horror friendly than those produced by the centuries old trees that survive farther south। ਠੀਕ ਹੈ ਜੀ ਸੇਮ ਲਾਈਨ ਦਿੱਤੀ ਗਈ ਸੀ ਤੁਹਾਨੂੰ ਇਹ।
सेकंड देखो, a reference to change in farmers attitude towards wildlife। सेकंड दा होना सी तुहाडा जी पैराग्राफ चों भी केड़ा चेंज आ जेड़ा मतलब आपदे फार्मर्स नू अपने चेंज करना चाहिदा गा वाइल्ड लाइफ नू मतलब बचाउण लई, हना। तां इह तुहाडा होना सी जी पैराग्राफ दी जेड़ी लास्ट लाइन च आउंदी आ, we are moving away from that vision and beginning ਤੋਂ ਲੈ ਕੇ फिर आउणा सी भी जेड़े आपां मतलब ਆਪਾਂ ਵੀ ਉਹ ਤੋਂ ਦੂਰ ਜਾ ਰਹੇ ਹਾਂ, ਜਿਹੜਾ ਉਹਦੀ ਮਤਲਬ ਬਿਗਨਿੰਗ ਆ, ਜਿਹੜਾ ਵਿਜ਼ਨ ਆ, ਠੀਕ ਹੈ, ਉਹ ਤੋਂ ਵੀ ਮਤਲਬ ਜਿਹੜਾ ਕਮਰਸ਼ੀਅਲ ਐਕਟੀਵਿਟੀਜ਼ ਨੇ ਇਹ ਟੂਲ ਵੀ ਬਣ ਸਕਦੀਆਂ ਨੇ। ਕਿੰਨਾਂ ਨੂੰ ਪੈਰੀਮੈਂਟਸ ਹੁੰਦੇ ਨੇ ਕਿ ਐਨੀਮਲਸ, ਠੀਕ ਹੈ, ਉਹਨਾਂ ਨੂੰ ਕੰਜ਼ਰਵੇਸ਼ਨ ਹੁੰਦਾਗਾ ਕਿਸੇ ਚੀਜ਼ ਨੂੰ ਬਚਾਉਣਾ, ਠੀਕ ਹੈ। ਤਾਂ ਉਹਨਾਂ ਨੂੰ ਬਚਾਉਣ ਲਈ ਜਿਹੜੀਆਂ ਹਿਊਮਨ ਮੋਡੀਫਾਈਡ ਲੈਂਡਸਕੇਪ ਹੁੰਦੀਆਂ ਨੇਗੀਆਂ, ਜਿਹੜੀਆਂ ਕਿ ਲੋਕਾਂ ਦੁਆਰਾ ਮੋਡੀਫਾਈਡ ਕੀਤੀਆਂ ਗਈਆਂ ਹੁੰਦੀਆਂ ਨੇ ਕੈਮੀਕਲਸ ਦੇ ਨਾਲ, ਉਹਨਾਂ ਦੇ ਨਾਲ, ਠੀਕ ਹੈ, ਉਹਨਾਂ ਨੂੰ ਵੀ ਬਚਾਇਆ ਜਾ ਸਕਦਾ ਐਨੀਮਲਸ ਨੂੰ। farming practice and the preserve nature। ਕਿਵੇਂ ਕਹਿ ਰਹੇ ਹੋ ਮੈਮ ਬਿਟਵੀਨ ਤੋਂ ਬਾਅਦ ਜਿਹੜੀ ਲਾਈਨ ਆ ਉਹ ਤੋਂ ਵੀ ਤਾਂ ਹੋ ਸਕਦਾ ਨਾ ਆਨਸਰ। ਹਾਂ, ਇਹ ਸਾਰੇ ਪੈਰੇ 'ਚ ਤੁਹਾਡੀ ਇਹੀ ਗੱਲ ਕੀਤੀ ਗਈ ਹੈਗੀ। ਹਾਂਜੀ ਹਾਂਜੀ। ਆ ਦੇਖੋ ਜਿਵੇਂ ਆ ਵਾਲੀ ਲਾਈਨ ਹੈ that farmers will begin to see the advantages of associating with wild monkeys, ਠੀਕ ਹੈ ਜੀ। ਉੱਤੋਂ ਵੀ ਸਾਰੀ ਆ ਲਾਈਨ ਇੱਥੇ ਆਈ ਦਿੱਤੀ ਹੋਈ ਹੈ ਤੁਹਾਡੀ, ਸਾਰਾ ਪੈਰੇ ਇਹਦੇ ਬਾਰੇ ਹੀ ਹੈਗੀ ਵੀ ਜਿਹੜੇ ਆਪਣੇ ਫਾਰਮਰਸ ਨੇ ਉਹ ਵਾਈਲਡ ਲਾਈਫ ਨੂੰ ਕਿਵੇਂ ਬਚਾ ਸਕਦੇ ਆ ਜਾਂ ਜਿਵੇਂ ਉਹਨਾਂ ਦੀ ਹੈਲਪ ਕਰ ਸਕਦੇ ਹੈਗੇ, ਠੀਕ ਹੈ ਜੀ। ਤਾਂ ਇਹ ਪੈਰਾਗ੍ਰਾਫ ਦੇਖੋ, a description of means by which horse select the best available diet for, ਵੀ ਹਾਰਸ ਕਿਹੜੀ ਆਪਦੀ ਡਾਈਟ ਸਿਲੈਕਟ ਕਰਦੇ ਨੇ ਵੀ ਉਹਨਾਂ ਵਾਸਤੇ ਕਿਹੜੀ ਡਾਈਟ ਬੈਸਟ ਹੁੰਦੀ ਹੈਗੀ। ਇਹਦਾ ਤੁਹਾਡਾ ਆਉਣਾ ਸੀਗਾ ਈ ਚੋਂ, ਈ ਪੈਰਾਗ੍ਰਾਫ ਦੀ ਜਿਹੜੀ ਤੁਹਾਡੀ ਪਈ ਹੈਗੀ ਲਾਸਟ ਲਾਈਨ ਜੀ ਹੈ ਤੁਹਾਡੀ, ਲਾਸਟ ਥਰਡ ਲਾਈਨ ਹੈ ਜਿਹੜੀ ਆਲਸੋ ਕ੍ਰੂਸ਼ੀਅਲ ਤੋਂ ਲੈ ਕੇ also crucial fact is that leaves it hold plenty of water। ਜਿਹੜੇ ਮਤਲਬ ਜਿਹੜੇ ਹੌਰਰਸ ਹੁੰਦੇ ਨੇ ਇਹ ਨਾ ਇੱਕ ਮੰਕੀਜ਼ ਦੀ ਮਤਲਬ ਟਾਈਪ ਹੁੰਦੀ ਹੈਗੀ, ਇਹਨਾਂ ਨੂੰ ਕਹਿ ਦਿੰਦੇ ਆ। ਇਹ ਕੀ ਕਰਦੇ ਨੇਗੇ, ਇੱਕ ਇਹੋ ਜਿਹੇ ਤਰ੍ਹਾਂ ਦੇ ਲੀਵਸ ਖਾਂਦੇ ਨੇ ਜਿਨ੍ਹਾਂ ਨਾਲ ਕਿ ਇਹਨਾਂ ਦੇ ਮਤਲਬ ਵਾਟਰ ਦੀ ਜਿਹੜੀ ਇਹਨਾਂ ਦੀ ਬਹੁਤ ਜ਼ਿਆਦਾ ਇਹਨਾਂ ਨੂੰ ਵਾਟਰ ਦੀ ਮਤਲਬ ਅਵੇਲੇਬਿਲਿਟੀ ਹੋ ਜਾਂਦੀ ਹੈ ਇਹਨਾਂ ਦੀ ਬੋਡੀ 'ਚ, ਠੀਕ ਹੈ। ਫਿਰ ਇਹ ਸਰਵਾਈਵ ਕਰ ਸਕਦੇ ਨੇ ਹੋਰਾਂ ਦੇ ਨਾਲੋਂ ਜ਼ਿਆਦਾ। ਹੌਲਰਸ ਕੀ ਹੁੰਦਾ? ਮੈਂ ਤੁਹਾਨੂੰ ਦੱਸ ਰਹੀ ਸੀ ਵੀ ਜਿਹੜੇ ਮੌਂਕੀਜ਼ ਦੇ ਇੱਕ ਟਾਈਪ ਹੁੰਦੀ ਹੈਗੀ, ਜਿਵੇਂ ਅਲੱਗ-ਅਲੱਗ ਟਾਈਪ ਦੇ ਮੌਂਕੀ ਹੁੰਦੇ ਆ ਨਾ, ਉਹਨਾਂ ਦੀ ਇੱਕ ਟਾਈਪ ਆ ਇਹ, ਠੀਕ ਹੈ ਜੀ। ਓਕੇ ਜੀ। ਹਾਂਜੀ, ਤਾਂ ਬੀ ਦੇਖੋ, ਫਿਗਰ ਰਿਲੇਟਿੰਗ ਦਾ ਰਿਡਕਸ਼ਨ ਆਫ ਨੈਚੁਰਲ ਵਾਈਲਡ ਹੈਬਿਟੇਟ ਓਵਰ ਅ ਪੀਰੀਅਡ ਆਫ ਟਾਈਮ। ਵੀ ਜਿਹੜੀ ਰਿਡਕਸ਼ਨ ਹੋ ਰਹੀ ਹੈ ਨੈਚੁਰਲ ਵਰਲਡ ਲਾਈਫ ਹੈਬਿਟੇਟ 'ਚ, ਮਤਲਬ ਕਈ ਟਾਈਮ ਤੋਂ ਹੋ ਰਹੀ ਹੈਗੀ, ਉਹ ਕਿਵੇਂ ਉਹ ਹੋ ਰਹੀ ਹੈਗੀ, ਇਹ ਤੁਹਾਡਾ ਪਿਆ ਸੀ ਬੀ ਪੈਰਾਗ੍ਰਾਫ 'ਚ ਪਿਆ ਸੀਗਾ। ਤਾਂ ਦੇਖੋ ਲਾਸਟ ਲਾਈਨ ਦੇਖੋ ਇਹਦੀ, these are only forests are left in the 18th century। tropical dry forest once covered most of the Central America, but by the 1980s less than 2% remain undisturbed and less than 1% was protected। ਠੀਕ ਹੈ, ਐਵੇਂ ਘਟ ਰਿਹਾ, ਪਹਿਲਾਂ ਹੁੰਦੇ ਸੀਗੇ ਮਤਲਬ ਥੋੜੇ ਫੋਰੈਸਟ ਬਚੇ ਸੀ, ਪਰ 1980s ਤੋਂ ਬਾਅਦ ਇਹ ਬਿਲਕੁਲ ਹੀ ਘਟ ਗਏ ਸੀ, 2% ਹੀ ਰਹਿ ਗਏ ਸੀ, ਠੀਕ ਹੈ ਜੀ। ਯੈਸ ਮੈਮ। ਓਕੇ, ਨੈਕਸਟ ਦੇਖੋ ਤੁਹਾਡਾ 5 ਰੀਪਰੋਡਕਸ਼ਨ ਹੋਣਾ ਸੀ ਤੁਹਾਡੇ ਦਾ। ਹਾਊਰ monkeys have a more rapid rate of dash than either caption of spider monkeys। ਇਹ ਦੇਖੋ caption ਵੀ ਇੱਕ ਉਹਦੀ ਟਾਈਪ ਆ ਗਈ। ਦੇਖੋ 5th ਦੀ ਤੁਹਾਡੀ ਲੋਕੇਸ਼ਨ ਪਈ ਹੈਗੀ ਈ ਪੈਰਾਗ੍ਰਾਫ ਦੀ ਫਰਸਟ ਈ ਲਾਈਨ ਪੈਰਾਗ੍ਰਾਫ, ਈ ਪੈਰਾਗ੍ਰਾਫ ਆ ਪਈ ਹੈ ਦੇਖੋ ਸੈਕਿੰਡ ਲਾਈਨ 'ਚ। How reproduction is faster, ਠੀਕ ਹੈ ਜੀ। 6th ਦੇਖੋ ਤੁਹਾਡਾ
Unlike the other local monkey species, hawk can survive without eating. मतलब ਹੋਰਾਂ ਦੇ species ਹੈ ਜਿਹੜੀਆਂ monkeys ਦੀਆਂ ਉਹਨਾਂ ਤੋਂ ਇਲਾਵਾ ਜਿਹੜੇ ਹੌਰਸ ਹੁੰਦੇ ਨੇ ਸਰਵਾਈਵ ਕਰ ਸਕਦੇ ਨੇ ਕਾਹਦੇ ਤੋਂ ਬਗੈਰ fruits ਤੋਂ ਬਗੈਰ ਆ ਦੇਖੋ ਸੀ ਪੈਰਾਗ੍ਰਾਫ ਦੀ ਸੈਕੰਡ ਲਾਈਨ ਦਾ ਫਰਸਟ ਵਰਡ ਹੈ ਮੈਮ ਜਿੱਦਾਂ ਕਿ ਇਹਨਾਂ ਬਲੈਂਕਸਿਸ ਦੀ ਲੋਕੇਸ਼ਨ ਉੱਪਰ ਨੀਚੇ ਸੀਗੀ ਐਗਜ਼ਾਮ 'ਚ ਵੀ ਕਈ ਵਾਰ ਹੋ ਜਾਂਦਾ ਨਹੀਂ ਨਹੀਂ ਇਹ ਬਹੁਤ ਘੱਟ ਮਤਲਬ ਬਹੁਤ ਰੇਅਰ ਚਾਂਸ ਹੁੰਦੇ ਆ ਇਹ ਨਹੀਂ ਤੁਹਾਨੂੰ ਅੱਗੇ ਦੀ ਅੱਗੇ ਮਿਲੀ ਜਾਂਦੀਆਂ ਨੇਗੀਆਂ ਠੀਕ ਹੈ ਮੈਮ ਨੈਕਸਟ ਦੇਖੋ ਫਿਰ ਤੁਹਾਡਾ ਅਗਲਾ ਆਉਣਾ ਸੀਗਾ ਟੌਕਸਿਕ ਟੌਕਸਿਕ ਤੁਹਾਡਾ ਪਿਆ ਨੈਕਸਟ ਲਾਈਨ 'ਚ ਹੀ ਪਿਆ ਤੁਹਾਡਾ ਇਹ ਆ ਪਿਆ ਮੈਮ 6 ਦਾ ਕੀ ਆਉਣਾ ਸੀਗਾ 6 ਦਾ ਫਰੂਟ ਕੱਲਾ ਮੈਮ ਹਾਂ ਕੱਲਾ ਫਰੂਟ ਆਉਣਾ ਸੀਗਾ ਦੇਖੋ ਸੈਕੰਡ ਲਾਈਨ 'ਚ ਪਿਆ ਫਰਸਟ ਵਰਡ ਮੈਮ ਗੱਲ ਸੁਣਿਓ ਹਾਂਜੀ ਮੈਮ ਜਿਵੇਂ ਅਸੀਂ ਅੱਜ ਮਤਲਬ ਰੀਡਿੰਗ ਦੇ ਪ੍ਰਿੰਟ ਆਊਟ ਕਢਵਾ ਲਾਂਗੇ ਜਿਵੇਂ ਕੱਲ ਨੂੰ ਅਸੀਂ ਵੀ ਹੁਣ ਤਾਂ ਸਮਝ ਰਹੇ ਹਾਂ ਕੱਲ ਨੂੰ ਅਸੀਂ ਪੂਰੀ ਕਲੀਅਰ ਕਰਕੇ ਮਤਲਬ ਆਨਸਰ ਚੈੱਕ ਕਰਵਾ ਦੋਗੇ ਇੱਕ ਵਾਰ ਤੁਸੀਂ ਮੈਂ ਤੁਹਾਨੂੰ ਅੱਜ ਹੀ ਕਲੀਅਰ ਕਰਵਾਉਂਗੀ ਸਾਰੀ ਨਹੀਂ ਮੈਮ ਐਵੇਂ ਨਹੀਂ ਕਲੀਅਰ ਤਾਂ ਕਰਵਾਉਂਗੇ ਬਟ ਅਸੀਂ ਖੁਦ ਵੀ ਤਾਂ ਕਰਕੇ ਦੇਖਾਂਗੇ ਨਾ ਹਾਂ ਤੁਸੀਂ ਕਰ ਸਕਦੇ ਹੋ ਓਕੇ ਮੈਮ ਅੱਜ ਤੁਸੀਂ ਮਤਲਬ ਅੱਜ ਪੈਸੇਜ ਤੇ ਥਰਡ ਪੈਸੇਜ ਆ ਉਹ ਅਸੀਂ ਆਪ ਘਰੋਂ ਅਟੈਂਪਟ ਕਰ ਲਾਂਗੇ ਪ੍ਰਿੰਟ ਆਊਟ ਕਢਵਾ ਕੇ ਅੱਜ ਕਿਉਂਕਿ ਇਹ ਮਾਰਨਿੰਗ 'ਚ ਰਿਸੀਵ ਹੋਈ ਤੁਸੀਂ ਕੋਈ ਦੂਸਰੀ ਸਕਰੀਨ ਤੇ ਟਾਈਪਸ ਕਰਵਾ ਦਿਓ ਨਾਲੇ ਸਾਨੂੰ ਨੌਲੇਜ ਹੋ ਜੂਗੀ ਕਿਹੜੇ ਟਾਈਪ ਨਾਲ ਕਰਦੇ ਆ ਤੁਸੀਂ ਕੱਲ ਨੂੰ ਦੇਖੋ ਜਿਹੜਾ ਤੁਹਾਡਾ ਇਸ ਤੋਂ ਬਾਅਦ ਵਾਲਾ ਟੈਸਟ ਹੈ ਨਾ ਸੈਕੰਡ ਰੀਡਿੰਗ ਆ ਗਈ ਉਹਦੇ ਚੋਂ ਤੁਸੀਂ ਉਹ ਕਰ ਲਿਓ ਕੱਲ ਨੂੰ ਹੋਮਵਰਕ ਚ ਅੱਜ ਮੈਂ ਤੁਹਾਨੂੰ ਇਹ ਸਾਰੀਆਂ ਉਹਦੇ ਵਿੱਚ ਟਾਈਪਸ ਕਵਰ ਕਰਵਾ ਦੂੰਗੀ ਇਹਦੇ ਯੈਸ ਮੈਮ ਠੀਕ ਹੈ ਨੈਕਸਟ ਦੇਖੋ ਤੁਹਾਡਾ ਸੀ ਦਾ ਤੁਹਾਡਾ ਹੈਗਾ ਇਹ 7th ਦਾ ਆਨਸਰ ਸੀਗਾ The diet is more flexible and they are able to tolerate leaves with a high level of ਮਤਲਬ ਉਹ tolerate ਕਰ ਸਕਦੇ ਨੇ ਜਿਹੜੇ leaves ਹੁੰਦੇ ਨੇ ਕਾਦੇ toxic ਜਿਹੜੇ leaf ਹੁੰਦੇ ਨੇ ਉਹਨਾਂ ਨੂੰ ਠੀਕ ਹੈ ਜੀ 8th ਦੇਖੋ ਤੁਹਾਡਾ 8th ਦਾ ਹੋਣਾ ਸੀਗਾ ਤੁਹਾਡਾ drought question ਸੀਗਾ ਇਹਦਾ Horse can also survive period of dash better than other monkey species ਵੀ ਉਹ ਕਹਿੰਦੇ horse ਹੁੰਦੇ ਨੇ ਜਿਹੜੇ ਠੀਕ ਹੈ ਉਹ survive ਕਰ ਸਕਦੇ ਨੇ ਕਿਹੜੇ ਪੀਰੀਅਡ ਚ ਕਿਹੜੇ monkeys ਤੋਂ ਜ਼ਿਆਦਾ ਜਿਹੜੇ monkeys ਦੀਆਂ ਅਗਰ species ਹੁੰਦੀਆਂ ਨਹੀਂ ਕਿਹੜੇ ਮਤਲਬ ਟਾਈਮ ਚ ਉਹ survive ਕਰ ਸਕਦੇ ਨੇ ਜਦੋਂ ਸੋਕਾ ਪੈ ਜਾਂਦਾ drought ਹੋ ਜਾਂਦੇ ਨੇਗੇ ਤਾਂ ਇਹ ਤੁਹਾਡਾ ਪਿਆ ਸੀਗਾ ਜੀ ਪੈਰਾਗ੍ਰਾਫ ਨਹੀਂ ਜੀ ਪੈਰਾਗ੍ਰਾਫ ਚ ਨਹੀਂ ਇਹ ਤੁਹਾਡਾ ਪਿਆ ਈ ਪੈਰਾਗ੍ਰਾਫ ਚ ਲਾਸਟ ਚ ਪਿਆ ਤੁਹਾਡਾ ਜਮਾ ਬਿਲਕੁਲ ਆ ਰਿਹਾ the ability ਆ ਦੇਖੋ ਇਹ ਪਹਿਲਾਂ ਹੋਰ ਦੀ ਗੱਲ ਚੱਲ ਰਹੀ ਸੀ this ability gives them a real advantages over capuchin and spider monkeys ਮਤਲਬ horse ਦੀ ability ਆ ਗਈ ਜਿਹੜੇ ਕੈਪੂਚਿਨ ਹੁੰਦੇ ਨੇ ਤੇ ਸਪਾਈਡਰ monkeys ਹੁੰਦੇ ਨੇ which can suffer doing a long ongoing drought in the area ਮਤਲਬ ਉਹ ਸਫਰ ਕਰ ਸਕਦੇ ਨੇਗੇ drought ਏਰੀਏ ਚ ਠੀਕ ਹੈ ਜੀ ਮੈਮ ਡਰਾਟ ਏਰੀਆ ਕਿਹੜਾ ਹੁੰਦਾ ਆ ਮਤਲਬ ਜਿੱਥੇ ਸੋਕਾ ਪਿਆ ਹੋਵੇ ਡਰਾਟ ਆਪਾਂ ਉਹਨੂੰ ਕਹਿੰਦੇ ਆਂਗੇ ਓਕੇ ਮੈਮ ਓਕੇ ਜੀ ਤਾਂ ਨੈਕਸਟ ਦੇਖੋ ਤੁਹਾਡੀਆਂ ਲੋਕੇਸ਼ਨ ਸੀਗੀਆਂ ਜਿਹੜੀਆਂ ਤੁਹਾਡੀਆਂ ਲਿਸਟ ਆਫ ਲੋਕੇਸ਼ਨਸ ਹੁੰਦੀਆਂ ਨੇ ਨਾ ਤੁਸੀਂ ਪਹਿਲਾਂ ਕੀ ਕਰਿਆ ਕਰੋ ਜਿਹੜੇ ਆ ਜਿਵੇਂ ਤੁਹਾਨੂੰ ਆਹ ਵਾਲੇ ਨੇਮ ਦਿੱਤੇ ਹੋਏ ਆ ਨਾ ਆਹ ਵਾਲੇ ਆ ਸਾਰੇ ਜਿਵੇਂ ABC ਦਿੱਤੇ ਸੀਗੇ ਤੁਸੀਂ ਪਹਿਲਾਂ ਨਾ ਇਹਨਾਂ ਨੂੰ ਮਤਲਬ ਹਾਈਲਾਈਟ ਕਰ ਲਿਆ ਕਰੋ ਲੱਭ ਕੇ ਕਿਉਂਕਿ ਆਪਾਂ ਨੂੰ ਇਹ ਬਹੁਤ ਵੱਡੇ ਨੇਮ ਆ ਆਪਾਂ ਨੂੰ ਇਹ ਮਤਲਬ ਈਜ਼ੀਲੀ ਲੱਭ ਜਾਂਦੇ ਨੇਗੇ ਆਪਾਂ ਨੂੰ ਕਿਉਂਕਿ ਇਹਨਾਂ ਦੀ ਲੋਕੇਸ਼ਨ ਈਜ਼ੀਲੀ ਲੱਭ ਜਾਂਦੇ ਨੇ ਪਹਿਲਾਂ ਇਹਨਾਂ ਨੂੰ ਹਾਈਲਾਈਟ ਕਰ ਲਿਆ ਕਰੋ ਅਗੇਨ ਤੁਸੀਂ ਇਹਨਾਂ ਨੂੰ ਪੜ੍ਹਨ ਜਾਇਆ ਕਰੋ ਫਿਰ ਠੀਕ ਹੈ ਜੀ ਦੇਖੋ 9th ਦਾ ਫਿਰ ਤੁਹਾਡਾ ਆਨਸਰ ਆਉਣਾ ਸੀਗਾ B it has been return of native tree species ਇਹ ਕਹਿੰਦੇ ਵੀ ਜਿਹੜੇ ਸੈਂਟਾ ਰੋਜ਼ ਨੈਸ਼ਨਲ ਪਾਰਕ ਸੀਗਾ ਇਹਨੇ ਜਿਹੜੀਆਂ ਨੇਟਿਵ ਟਰੀ ਸਪੀਸੀਜ਼ ਸੀਗੀਆਂ ਉਹਨਾਂ ਨੂੰ ਦੁਬਾਰਾ ਮਤਲਬ ਉਹ ਕੀਤਾ ਵੀ ਮਤਲਬ ਉਹਨਾਂ ਦੀ ਰਿਟਰਨ ਹੋਈ ਜਿਹੜੀਆਂ ਟਰੀ ਸਪੀਸੀਜ਼ ਸੀਗੀਆਂ ਤਾਂ ਇਹ ਤੁਹਾਡਾ ਪਿਆ ਸੀਗਾ 9th D ਪੈਰਾਗ੍ਰਾਫ ਚ
ਇਹ ਤੁਹਾਡਾ ਪਿਆਗਾ ਇੱਥੋਂ ਆ ਦੇਖੋ ਆ ਪਿਆ ਨਾ ਠੀਕ ਹੈ ਜੀ ਤੇ ਇਸ ਤੋਂ ਬਾਅਦ ਦੇਖੋ ਬਟ ਇੱਥੋਂ ਲੈ ਕੇ ਆ ਤੁਹਾਡਾ ਬਟ in 1971 government protected the area by designating its national park and species of indigenous lilies which had been absent for decades began to invade the abandoned pasture ਮਤਲਬ ਜਿਹੜੀਆਂ ਸਪੀਸੀਜ਼ ਖਤਮ ਹੀ ਹੋ ਗਈਆਂ ਸੀਗੀਆਂ ਛੱਡ ਦਿੱਤੀਆਂ ਗਈਆਂ ਸੀ ਉਹਨਾਂ ਦੀ ਸਪੀਸੀਜ਼ ਨੂੰ ਵਾਪਸ ਆ ਨੈਸ਼ਨਲ ਪਾਰਕ ਚ ਲਿਆਂਦਾ ਗਿਆ ਸੀਗਾ ਠੀਕ ਹੈ ਜੀ ਸੀ 10th ਦੇਖੋ ਤੁਹਾਡਾ 10th it supports only one species of native monkeys ਇਹ ਵੀ ਜਿਹੜੇ ਇੱਕ ਮੌਂਕੀ ਦੀ ਸਪੀਸੀਜ਼ ਨੂੰ ਹੀ ਸਪੋਰਟ ਕਰਦੇ ਸੀਗੇ ਜਿਹੜੀ ਉਹਨਾਂ ਦੀ ਨੇਟਿਵ ਮੌਂਕੀ ਸੀਗੇ ਔਰ ਸੀਗੇ ਉਹਨਾਂ ਦੇ ਨੇਟਿਵ ਸਪੀਸੀਜ਼ ਤਾਂ ਇਹਦਾ ਹੋਣਾ ਸੀਗਾ ਤੁਹਾਡਾ ਸੀ ਚਲੂਲਾ ਸਕੈਕਿਓ ਫਾਰਮ ਇਹ ਤੁਹਾਡਾ ਪਿਆ 11th 10th ਸੌਰੀ 10th ਤੁਹਾਡਾ ਪਿਆ ਐਫ ਪੈਰਾਗ੍ਰਾਫ ਚ second line a group of ठीक है जी इथों तक group of house monkeys that thrive in habitat totally altered by humans मतलब इन्ना दी एक ही ਉਹ ਕੀਤਾ ਸੀ ਇਹਨਾਂ ਨੇ ਸਪੋਰਟ ਕਰਦੇ ਸੀ ਇਕੱਲੇ ਹਾਰਸ ਨੂੰ ਕਰਦੇ ਸੀਗੇ ਥੱਲੋਂ ਵੀ ਇਹਨਾਂ ਨੇ ਆਈ ਦਿੱਤੀ ਹੋਈ ਹੈ ਲਾਈਨ ਨੈਕਸਟ ਦੇਖੋ ਤੁਹਾਡਾ 11th its monkey population helps to agriculture of the area ਇਹ ਬਹੁਤ ਈਜ਼ੀ ਸੀ ਸਾਰਾ ਉੱਥੇ ਉਹੀ ਦਿੱਤਾ ਹੋਇਆ ਸੀ ਤੁਹਾਨੂੰ ਜੀ ਪੈਰਾਗ੍ਰਾਫ ਦੀ ਫਰਸਟ ਲਾਈਨ ਤੋਂ ਵੀ ਲਾ ਸਕਦੇ ਹੋ ਤੁਸੀਂ ਹਨਾ ਤੇ ਇੱਕ ਜਿਹੜੀ ਐਫ ਪੈਰਾਗ੍ਰਾਫ ਦੀ ਲਾਸਟ ਲਾਈਨ ਸੀਗੀ ਤੁਸੀਂ ਉਹਨੂੰ ਵੀ ਲਾ ਸਕਦੇ ਸੀ ਉੱਥੋਂ ਵੀ ਈਵਨ ਤਾਂ ਤੁਸੀਂ ਜੀ ਪੈਰਾਗ੍ਰਾਫ ਦੀ ਫਰਸਟ ਲਾਈਨ ਹੀ ਦੇਖੋ monkeys bring unappreciated benefits to such plantation dispersing the seeds of fruits such as a fig and other shades tree and fertilizer the soil ठीक है जी देखो spider monkey also forage for the fruit here although they need nearby areas for forest to survive in a long term ठीक है जी इस तो बाद लाइन देखो that farmers will begin to see advantages of associating with wild monkeys ये सारा पैरा इन्हां दी सीगा इस तो बाद देखो मैम आंसर की है इसका ਇਹਦਾ ਆਨਸਰ ਤੁਹਾਡਾ ਹੋਣਾ ਸੀਗਾ ਸੀ ਕਿਉਂਕਿ ਆ ਦੇਖੋ ਇੱਥੋਂ ਸਾਰੀ ਇਹਨਾਂ ਦੀ ਗੱਲ ਹੀ ਚੱਲ ਰਹੀ ਸੀ ਆ ਦੇਖੋ ਆ ਵਾਲੀ ਆ ਸਾਰਾ ਪੈਰਾ ਇਹਦਾ ਹੀ ਹੈਗਾ ਜਿਹੜਾ ਤੁਹਾਨੂੰ ਸੀ ਦਾ ਹੈਡਿੰਗ ਦਿੱਤਾ ਹੋਇਆਗਾ ਠੀਕ ਹੈ ਜੀ ओके मैम Okay, next देखो ਤੁਹਾਡਾ 12 it is home to populations of all three local animal monkey species ਵੀ ਮਤਲਬ ਇਹ ਘਰ ਹੈਗਾ ਕਿੰਨਾ ਦਾ ਜਿਹੜੀਆਂ other species ਨੇ ਕੈਪਚਨ ਤੇ ਜਿਹੜੀਆਂ ਸਪਾਈਡਰ ਨੇ ਇੱਕ ਹੌਰਰ ਹੋ ਗਈ ਸੀਗੀ ਠੀਕ ਹੈ ਇਹ 3 ਜਿਹੜੀਆਂ ਤਿੰਨੇ ਸਪਾਈਸਿਸ ਸੀਗੀਆਂ monkeys ਦੀਆਂ ਉਹਨਾਂ ਦਾ ਘਰ ਸੀਗਾ ਕਿਹੜਾ ਇਹ ਹੈਸੀਐਂਡਾ ਲਾ ਪੈਸੀਫਿਕਾ ਠੀਕ ਹੈ ਇਹ ਤੁਹਾਡਾ ਆਉਣਾ ਸੀਗਾ ਜਮਾ ਫਰਸਟ ਪੈਰਾਗ੍ਰਾਫ ਚ first second lines has for decades has been home to community of mental hour monkeys other native parents white-faced capuchin monkeys and spider monkeys ठीक है जी were once common in this area clear है जी ਬਹੁਤ ਸਾਲਾਂ ਤੋਂ ਮਤਲਬ ਤਿੰਨੇ ਜਿਹੜੀਆਂ ਸਪੀਸੀਜ਼ ਸੀਗੀਆਂ ਉਹ ਇੱਥੇ ਹੀ ਰਹਿ ਰਹੀਆਂ ਸੀਗੀਆਂ ਤੇ ਨੈਕਸਟ ਦੇਖੋ ਇਟਸ ਲੈਂਡਸਕੇਪ ਵਰ ਅਲਟਰਡ ਇੱਕ ਮਿੰਟ ਮੈਂ ਤੁਹਾਨੂੰ ਕੁਐਸਚਨ ਵੀ ਦਿਖਾ ਦਾਂ ਹਾਂ ਇਟਸ ਲੈਂਡਸਕੇਪ ਵਾਸ ਅਲਟਰਡ ਬਾਈ ਦਾ ਕੰਸਟਰਕਸ਼ਨ ਆਫ ਟਰਾਂਸਪੋਰਟ ਲਿੰਕ ਮਤਲਬ ਜਿਹੜੀ ਇਹਨਾਂ ਦੀ ਲੈਂਡਸਕੇਪ ਸੀਗੀ ਉਹ ਅਲਟਰ ਹੁੰਦਾ ਬਦਲ ਜਾਣਾ ਕੰਸਟਰਕਸ਼ਨ ਵਰਕ ਚ ਬਦਲ ਗਈ ਸੀ ਉੱਥੇ ਟਰਾਂਸਪੋਰਟੇਸ਼ਨ ਦਾ ਲਿੰਕ ਬਣਾਤਾ ਸੀਗਾ ਮਤਲਬ ਕੋਈ ਰੋਡ ਬਣਾ ਦੇਣਾ ਹਨਾ ਕੋਈ ਹਾਈਵੇ ਬਣਾ ਦੇਣਾ ਉਹ ਕਹਿ ਸਕਦੇ ਆ ਆਪਾਂ ਤਾਂ ਦੇਖੋ ਇਹ ਵੀ ਤੁਹਾਡਾ ਆਨਸਰ ਆਉਣਾ ਸੀਗਾ ਇਹ ਇਹਦੀ ਲਿਖੋ ਲੋਕੇਸ਼ਨ ਬੱਟ ਤੋਂ ਲੈ ਕੇ ਵੈਨਿਸ਼ਡ ਹੁੰਦਾ ਖਤਮ ਕਰ ਦੇਣਾ ਆਫਟਰ
ਇੱਥੇ ਪਾਨ ਅਮਰੀਕਨ ਹਾਈਵੇ ਬਣ ਗਿਆ ਸੀਗਾ, ਠੀਕ ਹੈ ਜੀ, ਜਿਹਦੇ ਕਰਕੇ ਕੀ ਆ ਉਹ ਖਤਮ ਹੋ ਗਿਆ ਸੀਗਾ। ਫਸਟ ਪੈਸੇਜ ਕਲੀਅਰ ਹੈ ਸਭ ਨੂੰ? यस मैम। यस मैम क्लियर है। ਕਿਸੇ ਨੂੰ ਕੋਈ ਡਾਊਟ ਹੈ? नहीं जी। नो मैम। ਕਿਤੇ ਕੁਝ ਹੈਗਾ? नो। ਓਕੇ, ਫਿਰ ਸੈਕਿੰਡ ਪੈਸੇਜ ਦੇਖੋ ਤੁਸੀਂ। मैम ਸੈਕਿੰਡ ਪੈਸੇਜ, ਹਾਂਜੀ मैम ਅਸੀਂ ਸੈਕਿੰਡ ਪੈਸੇਜ ਜੇ ਖੁਦ ਕਰ ਲਈਏ, ਤੁਸੀਂ ਸਾਨੂੰ ਮਤਲਬ ਹੋਰ ਚੀਜ਼ ਕਲੀਅਰ ਕਰਵਾ ਦਿਓ ਜੀ। ਮੈਂ ਤੁਹਾਨੂੰ हाँ जी ਉਹੀ मैम। ਕਲੀਅਰ ਕਰਵਾ ਰਹੀ ਹਾਂ। ਦੇਖੋ ਤੁਸੀਂ ਹੁਣ ਸੈਕਿੰਡ ਪੈਸੇਜ ਖੁਦ ਹੀ ਕਰਨਾ, ਮੈਂ ਸਾਰਾ ਨਹੀਂ ਕਹਿੰਦੀ ਕਿ ਵੀ ਖੁਦ ਕਰੋ। ਮੈਂ ਤੁਹਾਨੂੰ ਕਿਹਾ ਇੱਕ ਮਤਲਬ ਜਿਹੜਾ ਆਹ ਪੈਰਾਗ੍ਰਾਫ ਦਿੱਤੇ ਹੋਏ ਨੇ ਨਾ, ਹੈਡਿੰਗਸ ਉਹ ਕਰਨੀਆਂ ਆਪਾਂ ਵੀ ਕਿਹੜਾ ਪੈਰਾਗ੍ਰਾਫ ਕਿਹੜੀ ਹੈਡਿੰਗ ਉਹ ਕਰਦਾ ਹੈਗਾ, ਕੰਟੇਨ ਕਰਦਾ ਹੈਗਾ। ਤਾਂ ਤੁਸੀਂ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸੂਗੀ ਵੀ ਇਹ ਕਿਵੇਂ ਕਰਨੇ, ਫਿਰ ਤੁਸੀਂ ਖੁਦ ਹੀ ਕਰਨੇ ਆ ਇਹ। ओके मैम। ਓਕੇ, ਦੇਖੋ ਆਪਾਂ ਪਹਿਲਾਂ ਜਿਵੇਂ ਮੈਂ ਤੁਹਾਨੂੰ ਕੱਲ ਹੀ ਦੱਸਿਆ ਸੀਗਾ ਹਨਾ ਵੀ ਜਿਹੜੇ ਲਿਸਟ ਆਫ ਹੈਡਿੰਗਸ ਹੁੰਦੇ ਨੇਗੇ ਉਹ ਤਾਂ ਆਪਾਂ ਨੂੰ ਦੋ ਫਸਟ 2 ਲਾਈਨਸ ਦਾ 3 ਲਾਸਟ ਵਾਲੀਆਂ 2-3 ਲਾਈਨਸ ਪੜ੍ਹਨੀਆਂ ਪੈਂਦੀਆਂ ਨੇਗੀਆਂ, ਆਪਾਂ ਨੂੰ ਫੇਰ ਆਨਸਰ ਫਾਈਂਡ ਆਊਟ ਹੁੰਦਾਗਾ। ਪਰ ਤੁਸੀਂ ਦੇਖੋ ਆਹ ਵਾਲੇ ਆ ਜਿਵੇਂ ਹਨਾ, ਤੁਸੀਂ ਇਹ ਤੋਂ ਦੇ ਤੁਸੀਂ ਤੁਹਾਨੂੰ 2-3 ਲਾਈਨਾਂ ਮਿਲ ਰਹੀਆਂ, ਤੁਹਾਨੂੰ ਇੱਕ ਲਾਈਨ ਵੀ ਮਿਲ ਰਹੀ ਹੈ, ਤੁਸੀਂ ਉਹ ਤੋਂ ਵੀ ਆਨਸਰ ਲਾ ਸਕਦੇ ਹੋ। ਤੁਸੀਂ ਕੀਵਰਡਸ मैम स्क्रीन पे आ नहीं रहा। ਕੀ ਨਹੀਂ ਆ ਰਿਹਾ? मैम आ गया। ਓਕੇ, ਦੇਖੋ ਤੁਸੀਂ ਇਹਨਾਂ ਦੇ ਤੁਸੀਂ ਵਰਡ ਕੀਵਰਡ ਨੋਟ ਕਰਿਆ ਕਰੋ। ਜਿਵੇਂ ਇਹ ਚ ਹੋ ਗਿਆ ਪਹਿਲਾਂ ਜੇਲ ਬ੍ਰੇਕ ਹੋ ਗਿਆ, ਠੀਕ ਹੈ, ਫਿਰ ਕੀ ਹੋ ਗਿਆ ਕ੍ਰੀਏਟਿਵ ਥਿੰਕਿੰਗ, ਇਹ ਹੋ ਗਿਆ। ਫਿਰ ਤੁਸੀਂ ਦੇਖੋ 5th ਚ 15 ਚ ਕਿਹੜਾ ਆ ਗਿਆ 5 ਕਾਮਨ ਟ੍ਰੇਟਸ। ਟ੍ਰੇਟਸ ਹੁੰਦੇ ਨੇ ਗੁਣ ਕਿਸੇ ਚੀਜ਼ ਦੇ, ਵੀ ਜਿਹੜੇ 5 ਕਾਮਨ ਟ੍ਰੇਟਸ ਹੁੰਦੇ ਨੇ ਅਮੰਗ ਰੂਲ ਬ੍ਰੇਕਰਸ। ਰੂਲ ਬ੍ਰੇਕਰਸ ਹੁੰਦੇ ਨੇ ਜਿਹੜੇ ਲਾਅ ਨੂੰ ਤੋੜਦੇ ਨੇ ਜਾਂ ਰੂਲਸ ਨੂੰ ਤੋੜਦੇ ਨੇਗੇ, ਉਹਨਾਂ ਦੇ ਕਿਹੜੇ 5 ਮਤਲਬ ਕਾਮਨ ਟ੍ਰੇਟਸ ਨੇ, ਉਹਨਾਂ ਦੇ ਗੁਣ ਨੇਗੇ ਕਿਹੜੇ। ਫਿਰ ਕੰਪੈਰੀਜ਼ਨ ਕਿਹਦੇ ਚ ਹੈਗਾ, ਕ੍ਰਿਮੀਨਲਸ ਚ ਤੇ ਟ੍ਰੈਡੀਸ਼ਨਲ ਬਿਜ਼ਨਸਮੈਨ। ਤੁਹਾਨੂੰ ਆ ਜਿੱਥੇ ਲੱਭ ਗਿਆ ਇਹਦਾ ਆਨਸਰ ਉੱਥੇ ਹੀ ਹੋਊਗਾ। ਤੁਹਾਨੂੰ ਇਹ ਕੱਲਾ ਵਰਡ ਲੱਭ ਗਿਆ ਨਾ ਕੱਲਾ, ਉੱਥੇ ਵੀ ਤੁਹਾਨੂੰ ਆਨਸਰ ਮਿਲ ਜਾਏਗਾ, ਠੀਕ ਹੈ। ਕਦੀ ਕਦੀ ਆਪਾਂ ਨੂੰ ਇਦਾਂ ਵਰਡ ਮਤਲਬ ਦੋ ਪੈਰਾਗ੍ਰਾਫ ਚ ਵੀ ਦਿੱਤੇ ਹੁੰਦੇ ਆ, ਉਦੋਂ ਬਹੁਤ ਹਾਂ ਫਿਰ ਕਨਫਿਊਜ਼ਨ ਉਹ ਹਾਂ ਉਦੋਂ ਤੁਸੀਂ ਥੋੜਾ ਫਿਰ ਤੁਹਾਨੂੰ ਪੜ੍ਹ ਕੇ ਦੇਖਿਆ ਕਰੋ, ਉੱਥੇ 2-3 ਲਾਈਨਸ ਉਹਦੇ ਉੱਪਰ ਥੱਲੇ ਪੜ੍ਹ ਕੇ ਦੇਖਿਆ ਕਰੋ, ਫਿਰ ਤੁਹਾਨੂੰ ਆਨਸਰ ਮਿਲ ਜਾਊ, ਠੀਕ ਹੈ ਜੀ। ਠੀਕ ਹੈ, ਆ ਤੁਹਾਡੇ ਕੋਲੇ ਹੁਣ ਹੈਗੇ ਆਗੇ 10 ਮਿੰਟ ਨੇ, ਤੁਸੀਂ ਇਹਨੂੰ ਫਾਈਂਡ ਆਊਟ ਕਰੋ ਆਨਸਰਸ ਨੂੰ। ਇੱਥੋਂ ਪਹਿਲਾਂ ਤੁਸੀਂ ਕੀਵਰਡਸ ਨੋਟ ਕਰੋ, ਉਧਰ ਜਾ ਕੇ ਫਿਰ ਉਹਨਾਂ ਨੂੰ ਦੇਖੋ ਵੀ ਕਿਹੜੇ ਪੈਰਾਗ੍ਰਾਫ ਚ ਨੇਗੇ। ਤੁਹਾਡੀ ਰੀਡਿੰਗ ਹੁਣ ਸਟਾਰਟ ਹੋ ਰਹੀ ਹੈਗੀ, ਟਾਈਮ ਹੈ ਤੁਹਾਡਾ 36 ਤੇ ਸ਼ੁਰੂ ਹੋਈ ਆ, ਤੇ ਮੈਂ ਤੁਹਾਡੀ ਇਹ ਰੀਡਿੰਗ ਕਰੂੰਗੀ 50 ਤੇ ਚੈੱਕ ਕਰੂੰਗੀ ਮੈਂ। फिफ्टी ਤੇ ਨਹੀਂ 45 ਤੇ ਕਰੂੰਗੀ। मैम कल ये लिस्ट ऑफ हेडिंग्स करनी है? ਸਭ ਨੇ ਕਰਨੀਆਂ। ਸਕੋਰ ਦੱਸਿਓ ਫਿਰ ਤੁਹਾਡੇ ਕਿੰਨੇ ਸਹੀ ਹੋਏ ਜਦੋਂ ਮੈਂ ਚੈੱਕ ਕਰਵਾਈ।
हाँ जी थोड़ा टाइम ओवर हो गया। किन्ने दे कवर हो गए? यस मैम। हो गए हाँ हो जी गए सब दे? यस मैम। ओके Yes. आंसर्स मैच करो। 14 ਦਾ ਆਊਗਾ ਤੁਹਾਡਾ C, 15 ਦਾ ਆਊਗਾ ਤੁਹਾਡਾ G, 16 ਦਾ ਆਊਗਾ ਤੁਹਾਡਾ B, 17 ਆਊਗਾ A, 18 ਆਊਗਾ ਤੁਹਾਡਾ H, 19 ਆਊਗਾ ਤੁਹਾਡਾ D and 20 ਆਊ E, 21 F। ਸਕੋਰ ਦੱਸੋ ਸਾਰਿਆਂ ਦੇ ਕਿੰਨੇ ਕਿੰਨੇ ਬਣੇ ਇਹਨੇ ਚੋਂ? ਮੈਮ 2 ਗਲਤ ਹੋਏ 20 ਤੇ 16 ਉਲਟ ਪੁਲਟ ਲਿਖਤੇ। ਕੋਈ ਗੱਲ ਨਹੀਂ ਜੀ। ਮੈਮ ਮੇਰੇ ਵੀ 2 ਗਲਤ ਨੇ ਜੀ। मैम ਓਕੇ like ਜੀ ਇੱਕ 17 ਇੱਕ 19। ਓਕੇ ਜੀ ਸਾਰੇ ਦੱਸੋ। 21 ਓਕੇ ਜੀ ਆ ਜਿਨ੍ਹਾਂ ਦੇ 8 ਚੋਂ 8 ਨੇ ਵੈਰੀ ਗੁੱਡ। ਬਾਕੀਆਂ ਨੇ ਕੀਤੇ ਨਹੀਂ ਜੀ। मैम मेरे 6 सही है। 18 19 20 सुमित 7 वेरी गुड। फाइव ठीक ने बहुत बढ़िया मैम ऑल सारे ठीक करेक्ट ने ने वेरी गुड। मैम ऑल करेक्ट। ओके जी ओके 14 चो दसो किसी दी प्रॉब्लम है? हाँ जी मैम। ओके 14 देखो जेल ब्रेक विद क्रिएटिव थिंकिंग। ਜਿਹੜੇ ਜੇਲ ਬ੍ਰੇਕ ਹੁੰਦੇ ਨੇ ਜਿਹੜੇ ਜੇਲਾਂ ਤੋੜ ਕੇ ਮਤਲਬ ਭੱਜਦੇ ਨੇ ਜਾਂ ਜਿਹਨੂੰ ਕਹਿ ਦਿੰਦੇ ਆਪਾਂ ਜੇਲ੍ਹ ਚੋਂ ਭੱਜ ਜਾਂਦੇ ਨੇ ਉਹਨਾਂ ਕੋਲ ਕ੍ਰੀਏਟਿਵ ਥਿੰਕਿੰਗ ਹੁੰਦੀ ਆ ਉਹਨਾਂ ਦੀ ਠੀਕ ਹੈ। ਤਾਂ ਇਹ ਦੇਖੋ ਤੁਹਾਡਾ ਆਉਣਾ ਸੀਗਾ ਸੀ ਪੈਸੇਜ ਸੀ ਪੈਰਾ ਦੇਖੋ ਲਾਸਟ ਲਾਈਨ ਦੇਖੋ ਮੇਕਿੰਗ ਅ ਬ੍ਰੇਕ ਫॉर इट रिक्वायर क्रिएटिव थिंकिंग long term planning and preserve essential skills similar to those needed to achieve success in big business। ਠੀਕ ਹੈ ਜੀ ਵੀ ਮਤਲਬ ਉਹਨਾਂ ਨੂੰ ਬ੍ਰੇਕ ਕਰਨ ਵਾਸਤੇ ਕੀ ਆ ਬਹੁਤ ਕ੍ਰੀਏਟਿਵ ਥਿੰਕਿੰਗ ਦੀ ਲੋੜ ਹੁੰਦੀ ਆ ਜੇਲ੍ਹ ਚੋਂ ਭੱਜਣ ਲਈ ਵੀ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਕਿੰਨੀ ਪਲੈਨਿੰਗ ਕਰਨੀ ਪੈਂਦੀ ਹੈ ਲੌਂਗ ਟਰਮ ਦੀ ਲੰਬੇ ਸਮੇਂ ਦੀ ਪਲੈਨਿੰਗ ਦੀ ਲੋੜ ਹੁੰਦੀ ਹੈ ਨਾ ਪ੍ਰੀਜ਼ਰਵੇਸ਼ਨ ਦੀ ਲੋੜ ਹੁੰਦੀ ਹੈਗੀ ਐਸੈਂਸ਼ੀਅਲ ਸਕਿੱਲਸ ਦੀ ਲੋੜ ਹੁੰਦੀ ਆ ਉਹਨਾਂ ਨੂੰ ਸਭ ਕ੍ਰੀਏਟਿਵ ਹੀ ਹੈ ਓਕੇ प्रिजर्वेंस ਹੁੰਦੀ ਹੈਗੀ ਕਿਸੇ ਮਤਲਬ एफर्ट्स करना कंटिन्यू एफर्ट्स करना किसी चीज ਲਈ ठीक है ओके 15 ਚ ਕਿਸੇ ਦੀ ਪ੍ਰੋਬਲਮ ਹੈ 15 ਚ ਵੀ ਹੈਗੀ ਹੈ ਪ੍ਰੋਬਲਮ 15 ਦਾ ਤੁਹਾਡਾ ਸੀਗਾ ਜੀ ਪੈਰਾਗ੍ਰਾਫ ਦੇਖੋ 15 ਦੀ ਤੁਹਾਡੀ ਉਹ ਕੀ ਸੀਗੀ 5 common traits among rule breakers ਮੈਂ ਤੁਹਾਨੂੰ ਕਿਹਾ ਸੀਗਾ ਤੁਸੀਂ ਦੇ ਇੱਕ ਲਾਈਨ ਵੀ ਤੁਹਾਨੂੰ ਮਿਲਦੀ ਆ ਤਾਂ ਵੀ ਤੁਹਾਡਾ ਆਨਸਰ ਮਿਲ ਜਾਂਦਾ ਇਹਦੇ ਚ ਆਪਾਂ ਨੂੰ ਪੂਰਾ ਪੈਰਾ ਪੜ੍ਹਨ ਦੀ ਲੋੜ ਨਹੀਂ ਹੁੰਦੀ ਹਨਾ ਡੀ ਪੈਰਾਗ੍ਰਾਫ ਦੀ ਜਿਹੜੀ ਲਾਸਟ ਲਾਈਨ ਸੀ ਨਾ ਆਪਾਂ ਨੂੰ ਉਹ ਚ ਸਿਰਫ ਇਹੀ ਦੱਸਿਆ ਹੋਇਆ ਸੀਗਾ they picked out 5 common traits among this group the ability to hustle pivot provoke hack and copycat ਠੀਕ ਹੈ ਪਿਵੋਟ ਕੀ ਹੁੰਦਾਗਾ ਸੈਂਟਰਲ ਪੁਆਇੰਟ ਹੁੰਦਾ ਕਿਸੇ ਚੀਜ਼ ਦਾ ਪ੍ਰੋਵੋਕ ਹੁੰਦਾ ਕਿਸੇ ਨੂੰ ਉਤਸੁਕ ਕਰਨਾ ਹੈਕ ਹੁੰਦਾ ਤੁਹਾਨੂੰ ਪਤਾ ਹੀ ਹੈ ਹੈਕ ਤਾਂ ਸਭ ਨੂੰ ਮਤਲਬ ਕਿਸੇ ਚੀਜ਼ ਨੂੰ ਹੈਕ ਕਰਨਾ ਠੀਕ ਹੈ ਇਹ 5 ਜਿਹੜੀਆਂ ਉਹਨਾਂ ਦੇ ਗੁਣ ਹੋਣੇ ਚਾਹੀਦੇ ਨੇਗੇ ਇਹ ਤੁਹਾਨੂੰ ਸਿੱਧੀ ਲਾਈਨ ਹੀ ਦਿੱਤੀ ਪਈ ਸੀ 16 ਚ ਕਿਸੇ ਦੇ ਪ੍ਰੋਬਲਮ ਹੈ मैम ਕਿਸੇ ਦੀ 10 ਪ੍ਰੋਬਲਮ ਓਕੇ ਦੱਸ ਦਿੰਦੇ ਕੰਪੈਰੀਜ਼ਨ ਬਿਟਵੀਨ ਕ੍ਰਿਮੀਨਲਸ ਐਂਡ ਟ੍ਰੈਡੀਸ਼ਨਲ ਬਿਜ਼ਨਸਮੈਨ ਕਹਿੰਦੇ ਕੰਪੈਰੀਜ਼ਨ ਕੀਤਾ ਇਹਨਾਂ ਨੇ ਕਿੰਨਾ ਚ ਕ੍ਰਿਮੀਨਲਸ ਤੇ ਜਿਹੜੇ ਟ੍ਰੈਡੀਸ਼ਨਲ ਬਿਜ਼ਨਸਮੈਨ ਨੇ ਉਹਨਾਂ ਚ ਇਹਦਾ ਤੁਹਾਡਾ ਆਨਸਰ ਆਉਣਾ ਸੀਗਾ ਬੀ ਇਹ ਤੁਹਾਡਾ ਸੀਗਾ ਬੀ ਪੈਰੇ ਚ ਬੀ ਪੈਰਾਗ੍ਰਾਫ ਦੇਖੋ ਤੁਹਾਡੀ ਇਹ ਚ ਇੱਕ ਲਾਈਨ ਨਾ ਤੁਹਾਨੂੰ ਜਦ ਮੈਂ ਸਿੱਧੀ ਦਿੱਤੀ ਪਈ ਸੀਗੀ ਆ ਦੇਖੋ ਆ ਵਾਲੀ ਵਾਈਲ ਟ੍ਰੈਡੀਸ਼ਨਲ ਤੋਂ ਲੈ ਕੇ ਪਹਿਲਾਂ ਤੁਹਾਨੂੰ ਇੱਧਰ ਦੂਜੀ ਕ੍ਰਿਮੀਨਲ ਦੀ ਗੱਲ ਵਾਈਲ ਟ੍ਰੈਡੀਸ਼ਨਲ ਬਿਜ਼ਨਸ ਫੋਕਸ ਔਨ ਰੂਲਸ ਦੇ ਹੈਵ ਟੂ ਫੋਲੋ ਕ੍ਰਿਮੀਨਲਸ ਲੁੱਕ ਟੂ ਸਰਕਿਊਮੈਂਟ them यस मैम ਮੈਮ ਇਹਦਾ ਮੀਨਿੰਗ ਕੀ ਹੁੰਦਾਗਾ ਇਹਦਾ ਸਰਕਿਊਮੈਂਟ ਮਤਲਬ ਇਹਦਾ ਮਤਲਬ ਹੁੰਦਾ ਵੀ ਜਿਹੜੇ ਰੂਲਸ ਹੁੰਦੇ ਨੇ ਉਹਨਾਂ ਦੇ ਆਲੇ ਦੁਆਲੇ ਹੁੰਦੇ ਨੇ ਉਹ ਉਹਨਾਂ ਨੂੰ ਫੋਲੋ ਤਾਂ ਨਹੀਂ ਮਤਲਬ
ਜ਼ਿਆਦਾ ਫੋਕਸ ਨਹੀਂ ਕਰਦੇ, ਪਰ ਉਹਨਾਂ ਦੇ ਆਲੇ ਦੁਆਲੇ ਜੇ ਹੁੰਦੇ ਨੇਗੇ, ਮਤਲਬ ਉਹਨਾਂ ਨੂੰ ਜ਼ਿਆਦਾ ਗੌਰ ਨਾਲ ਨਹੀਂ ਦੇਖਦੇ ਗੇ। ਠੀਕ ਹੈ ਜੀ, ਆਲਾ ਦੁਆਲਾ ਕਹਿ ਸਕਦੇ ਆ ਆਪਾਂ ਕਿਸੇ ਚੀਜ਼ ਦਾ। ਠੀਕ ਹੈ, ਇਹ ਦੋਨਾਂ ਚ ਮਤਲਬ ਉਹਨਾਂ ਦਾ ਕੰਪੈਰੀਜ਼ਨ ਦੱਸਿਆ ਹੋਇਆ ਵੀ ਟ੍ਰੈਡੀਸ਼ਨਲ ਬਿਜ਼ਨਸਮੈਨ ਕੀ ਹੁੰਦੇ ਸੀਗੇ, ਫੋਕਸ ਕਰਦੇ ਸੀ ਰੂਲਸ ਦੇ, ਜਿਹੜੇ ਉਹਨਾਂ ਨੂੰ ਹੈਵ ਟੂ ਫੋਲੋ ਕਰਨੇ, ਮਤਲਬ ਫੋਲੋ ਕਰਨੇ ਪੈਂਦੇ ਸੀਗੇ। ਪਰ ਜਿਹੜੀ ਕ੍ਰਿਮੀਨਲਸ ਨੇ ਉਹ ਸਿਰਫ ਆਲੇ ਦੁਆਲੇ ਦੇਖਦੇ ਸੀਗੇ, ਉਹਨਾਂ ਦੀ ਜ਼ਿਆਦਾ ਉਹਨਾਂ ਤੇ ਫੋਕਸ ਨਹੀਂ ਕਰਦੇ ਸੀਗੇ। ਠੀਕ ਹੈ ਜੀ, 17 ਦੇਖੋ, ਕੈਨ ਡਰਗ ਬੈਰ, ਇੱਕ ਮਿੰਟ ਮੈਂ ਤੁਹਾਨੂੰ ਕੁਐਸਚਨ ਵੀ ਦਿਖਾ ਦਾਂ। ਓਕੇ, ਕੈਨ ਡਰਗ ਬੈਰਨਸ escape teach legitimate corporations, ਜਿਹੜੇ ਮਤਲਬ ਡਰੱਗ ਦੇ ਵਪਾਰੀ ਹੁੰਦੇ ਨੇਗੇ, ਜਿਹੜੇ ਛੁੱਟ ਚੁੱਕੇ ਹੁੰਦੇ ਨੇ, ਵੀ ਉਹ ਟੀਚ ਕਰ ਸਕਦੇ ਨੇਗੇ ਲੈਗਿਟੀਮੇਟ ਕਾਰਪੋਰੇਸ਼ਨਸ, ਜਿਹੜੀਆਂ ਜਾਇਜ਼ ਹੁੰਦੀਆਂ ਨੇਗੀਆਂ ਕਾਰਪੋਰੇਸ਼ਨਸ। ਜਾਇਜ਼ ਤੁਹਾਨੂੰ ਪਤਾ ਹੀ ਹੈ, ਜਿਵੇਂ ਆਪਾਂ ਕਹਿ ਸਕਦੇ ਜਿਹੜੀਆਂ ਵੈਲਿਡ ਹੁੰਦੀਆਂ ਨੇਗੀਆਂ। ਠੀਕ ਹੈ, ਵੀ ਉਹਨਾਂ ਚ ਟੀਚ ਕਰ ਸਕਦੇ। ਇਹ ਤੁਹਾਡਾ ਆਉਣਾ ਸੀਗਾ ਏ ਪੈਸੇਜ ਚ, ਇਹ ਚ ਉਹੀ ਦੱਸਿਆ ਗਿਆ ਸਾਨੂੰ ਸਾਰਾ। ਨਟੋਰੀਅਸ, ਨਟੋਰੀਅਸ ਹੁੰਦਾ ਜਿਹੜਾ ਪੂਰਾ ਬਦਨਾਮ ਹੋਵੇ ਬੰਦਾ। ਮੈਕਸੀਕਨ ਡਰਗ ਬੈਰਨਸ, ਜਿਹੜਾ ਕਿ ਡਰਗ ਦਾ ਵਪਾਰੀ ਸੀਗਾ। Odysseus escaped from the prison in July doesn't at the first appear to have much to teach corporate boards, but some in the business world suggest otherwise. ਠੀਕ ਹੈ ਜੀ, ਇਹ ਚ ਸਾਰਾ ਉਹਦੇ ਬਾਰੇ ਗੱਲ ਕੀਤੀ ਗਈ ਹੈ ਵੀ ਉਹ ਪੜ੍ਹਾ ਸਕਦੇ ਆ, ਨਹੀਂ ਪੜ੍ਹਾ ਸਕਦੇ, ਵੀ ਕਿਹਨੇ ਉਹ ਕੀਤਾ, ਕਈ ਨਹੀਂ ਉਹ ਕਰ ਸਕਦੇ। ਠੀਕ ਹੈ ਜੀ, ਨੈਕਸਟ ਦੇਖੋ ਤੁਹਾਡਾ 18 ਦੇਖੋ, ਗ੍ਰੇਟ ਇੰਟਰਪ੍ਰੀਨਰ ਹੁੰਦਾ ਗਾ ਜਿਹੜਾ ਬਿਜ਼ਨਸਮੈਨ ਹੋਵੇ, ਜਿਹੜਾ ਇੰਟਰਪ੍ਰਿਓਰ ਚਲਾਉਂਦਾ ਹੋਵੇ। ਠੀਕ ਹੈ ਜੀ, ਇਹਦੀ ਤੁਹਾਡੀ ਇੱਕ ਐਗਜ਼ਾਮਪਲ ਹੀ ਦਿੱਤੀ ਹੋਈ ਸੀ। ਇਹ ਤੁਹਾਡਾ ਪੈਰਾ ਸੀਗਾ ਐਚ ਪੈਰਾਗ੍ਰਾਫ ਚ। ਐਚ ਪੈਰਾਗ੍ਰਾਫ ਦੀ ਜਿਹੜੀ ਲਾਈਨ ਸੀ ਤੁਹਾਡੇ, ਮਿੰਟ, ਹਾਂ, ਫਰਸਟਲੀ ਲਾਈਨ ਸੀ ਜਿਹੜੀ, ਕਲੇ ਗਿਵਸ ਅ ਸਾਊਦੀ ਇੰਟਰਪ੍ਰੀਨਰ ਨੇਮ ਵਾਲਿਦ ਅਬਦੁਲ ਵਹਾਜ਼ ਐਜ਼ ਅ ਪ੍ਰਾਈਮ ਐਗਜ਼ਾਮਪਲ। ਆਪਾਂ ਇੰਟਰਪ੍ਰੀਨਿਓਰ ਦਾ ਹੀ ਉਹ ਕਰਨਾ ਸੀ ਨਾ ਵੀ ਕਿਹੜਾ ਸੀਗਾ, ਤਾਂ ਇਹ ਫਸਟ ਲਾਈਨ ਚ ਉਹਨਾਂ ਨੂੰ ਗਿਵਨ ਸੀਗਾ ਇਹ। ਠੀਕ ਹੈ ਜੀ, ਇਹ ਕਿਹਦਾ ਗਲਤ ਹੋਇਆ? ਇਹ ਕਿਸੇ ਦਾ ਗਲਤ ਹੈਗਾ? नो मैम। ਓਕੇ ਜੀ, ਤਾਂ ਦੇਖੋ 19 ਦੇਖੋ, ਹਾਊ ਕ੍ਰਿਮੀਨਲ ਗਰੁੱਪਸ ਡਿਸੀਵ ਦਾ ਲਾਅ, ਵੀ ਮਤਲਬ ਧੋਖਾ ਕਿਵੇਂ ਦਿੰਦੇ ਨੇ ਜਿਹੜੇ ਕ੍ਰਿਮੀਨਲ ਦੇ ਗਰੁੱਪ ਹੁੰਦੇ ਨੇ, ਉਹ ਲਾਅ ਨੂੰ ਕਿਵੇਂ, ਲਾਅ ਮਤਲਬ ਜਿਵੇਂ ਆਪਣੇ ਕੀ ਹੁੰਦੇ ਆ, ਉਹ ਕਹਿ ਸਕਦੇ ਹੋ ਰੂਲਸ ਰੈਗੂਲੇਸ਼ਨਸ ਹੁੰਦੇ ਨੇ, ਆਪਣਾ ਕਾਨੂੰਨ ਹੁੰਦਾ, ਉਹਨੂੰ ਕਿਵੇਂ ਧੋਖਾ ਦਿੰਦੇ ਨੇਗੇ। 19 ਦਾ ਤੁਹਾਡੇ ਸੀਗਾ ਡੀ ਪੈਸੇਜ ਚ, ਦੇਖੋ, ਇਨ ਆਰਡਰ ਟੂ ਬਾਈਪਾਸ ਦਾ ਬਾਰਡਰ ਟੱਪ ਕੇ ਆਏ ਜਾਣਾ ਬਿਨਾਂ ਬਿਨਾਂ ਪਾਸਪੋਰਟ ਤੋਂ, ਬਿਨਾਂ ਕਿਸੇ ਚੀਜ਼ ਤੋਂ, ਲੀਗਲੀ, ਉਹਨੂੰ ਆਪਾਂ ਡਿਸੀਵ ਦੀ ਨਹੀਂ ਕਵਾਂਗੇ ਨਾ, ਕਿਵੇਂ ਟੱਪਦੇ ਨੇਗੇ। ਇਨ ਆਰਡਰ ਟੂ ਬਾਈਪਾਸ ਦਾ ਬਾਰਡਰ ਬਿਟਵੀਨ ਮੈਕਸੀਕੋ ਐਂਡ USA ਦਾ, ਜਿਹੜਾ ਉਹਦੇ ਵਿਚਾਲੇ ਜਿਹੜਾ ਬਾਰਡਰ ਸੀਗਾ। ਫੋਰ ਐਗਜ਼ਾਮਪਲ ਟੂ ਸਿਲੋਇਆ ਕਾਟੇਲ, ਜਿਹੜਾ ਇਹ ਇੱਕ ਨਾਮ ਦਾ ਮਤਲਬ ਇਹਦਾ ਵਿਅਕਤੀ ਸੀਗਾ। ਵੈਂਟ ਟੂ ਗ੍ਰੇਟ ਲੈਂਡਸ, ਮਤਲਬ ਉਹ ਬਹੁਤ ਦੂਰ ਤੱਕ ਗਿਆ। ਇਟ ਬਿਲਡ ਅ ਵਾਸਟ ਅੰਡਰਗਰਾਉਂਡ ਟਿਊਨਲ, ਉਹਨੇ ਇੱਕ ਅੰਡਰਗਰਾਉਂਡ ਮਤਲਬ ਉਹ ਬਣਾਈ ਸੀ, ਗੁਫਾ ਕਹਿ ਸਕਦੇ ਆ, ਮਤਲਬ ਅੰਡਰਗਰਾਉਂਡ ਦੀ ਨਹੀਂ ਹੋ ਕੇ ਜਾਂਦੇ ਹੁੰਦੇ ਕਈ, ਉਵੇਂ ਗਿਆ ਸੀਗਾ ਉਹ। ਹਾਇਰਡ ਅ ਫੈਮਿਲੀ ਮੈਂਬਰਸ ਐਜ਼ ਅ ਬਾਰਡਰ ਏਜੰਟ ਐਂਡ ਈਵਨ ਯੂਜ਼ਡ ਅ ਕੈਟਾਪਲਟ, ਇਹ ਹੁੰਦੀ ਆ ਗਲੇਲ ਕਹਿ ਦਿੰਦੇ ਆ ਜਿਹਨੂੰ ਆਪਾਂ। ਠੀਕ ਹੈ ਜੀ, ਉਹੀ ਹੋ ਗਿਆ ਇਹ ਵੀ ਕਿਵੇਂ ਰਿਸੀਵ ਕੀਤਾ ਸੀ ਉਹਨੂੰ। ਹਾਂਜੀ, ਮੈਮ ਡਿਸੀਵ ਦਾ ਮੀਨਿੰਗ ਕੀ ਹੈ? ਕਿਹਦਾ? ਮੈਮ ਡਿਸੀਵ ਦਾ ਧੋਖਾ ਮੈਮ ਦੇਣਾ ਕਿਸੇ ਨੂੰ, ਮਤਲਬ। ਹਾਂਜੀ, ਓਕੇ ਮੈਮ, ਓਕੇ ਜੀ, ਐਵੇਂ ਧੋਖਾ ਦਿੰਦੇ, ਇਹਦੇ ਚ ਸਾਰਾ ਉਹ ਦੱਸਿਆ ਪਿਆ। ਠੀਕ ਹੈ ਜੀ, ਆ ਦੇਖੋ ਆਹ ਵਾਲੀਆਂ ਲਾਈਨਾਂ ਚ ਵੀ ਇਲੀਗਲ ਐਕਟੀਵਿਟੀਜ਼ ਹੋ ਗਈਆਂ, ਜਿਵੇਂ ਆਹ ਵਾਲਾ ਸਾਰਾ ਪੈਰਾ। ਓਕੇ, 20 ਦੇਖੋ ਤੁਹਾਡਾ, ਦ ਡਿਫਰੈਂਸ ਬਿਟਵੀਨ ਲੀਗਲ ਐਂਡ ਇਨਲੀਗਲ ਆਰਗੇਨਾਈਜੇਸ਼ਨਸ, ਜਿਹੜੀਆਂ ਕੰਪਨੀਜ਼ ਨੇ, ਇਲੀਗਲ ਤੇ ਇਨਲੀਗਲ ਚ ਕੀ ਫਰਕ ਹੈਗਾ। ਠੀਕ ਹੈ, ਇਹ ਤੁਹਾਡਾ ਆਉਣਾ ਸੀਗਾ ਈ ਪੈਰਾਗ੍ਰਾਫ ਚ। ਈ ਪੈਰਾਗ੍ਰਾਫ ਦੀ ਦੇਖੋ ਤੁਹਾਡੀ ਲਾਈਨ, ਇਹ ਤੁਹਾਨੂੰ ਇੱਕ ਸਿੱਧੀ ਲਾਈਨ ਹੀ ਦਿੱਤੀ ਪਈ ਸੀਗੀ। ਦੇਖੋ ਈ ਪੈਰਾਗ੍ਰਾਫ ਦੀ ਲਈ ਲਾਸਟ ਇੱਥੋਂ ਲੈ ਕੇ, differences between the two groups is the criminal organization often have a improvisions encoded into their daily behavior, while larger companies think of innovation as a set process.
ਜਿਹੜੇ ਪ੍ਰੋਵੀਜ਼ਨ ਹੁੰਦਾ ਐਕਸ਼ਨ ਆਫ ਇੰਪਰੂਵਿੰਗ, ਕੁਛ ਇੰਪਰੂਵ ਕਰਨਾ ਹੁੰਦਾ। ਠੀਕ ਹੈ ਜੀ। यस मैम। नेक्स्ट कर गए, नेक्स्ट कर गए 20 ਤੇ ਆ ਗਿਆ ਆਪਾਂ 21 ਤੇ ਸਿਮਿਲਰਿਟੀ ਬਿਟਵੀਨ ਕ੍ਰਿਮੀਨਲਸ ਐਂਡ ਸੈਟਅਪ ਫਾਊਂਡਰਸ। ਦੇਖੋ ਸਟਾਰਟਅਪ ਫਾਊਂਡਰਸ ਸੌਰੀ ਵੀ ਮਤਲਬ ਸਿਮਿਲਰਿਟੀ ਕੀ ਹੁੰਦੀ ਆ ਉਹਨਾਂ ਚ, ਇੱਕ ਕੀ ਚੀਜ਼ ਸਮਾਨ ਹੁੰਦੀ ਹੈ ਕ੍ਰਿਮੀਨਲਸ ਚ ਤੇ ਜਿਹੜੇ ਆਪਦਾ ਮਤਲਬ ਜਿਹੜਾ ਨਵਾਂ ਬਿਜ਼ਨਸ ਸ਼ੁਰੂ ਕਰਦੇ ਨੇਗੇ ਆਪਦਾ, ਠੀਕ ਹੈ ਵੀ ਜਿਨ੍ਹਾਂ ਨੇ ਆਪਦਾ ਨਵਾਂ ਕੋਈ ਚੀਜ਼ ਸਟਾਰਟ ਕਰਨੀ ਹੁੰਦੀ ਆ ਉਹਨਾਂ ਚ ਕੀ ਸਿਮਿਲਰਿਟੀ ਹੁੰਦੀ ਆ। ਇਹਦਾ ਤੁਹਾਡਾ ਆਨਸਰ ਸੀਗਾ ਜੀ F ਚ। ਆ ਦੇਖੋ ਤੁਹਾਡੀ ਥਰਡ ਲਾਈਨ ਹੈ, both criminals and startup founders। ਇੱਥੋਂ ਸ਼ਾਇਦ ਤੁਹਾਡਾ okay sorry second line ਤੋਂ ਹੀ ਹੈ ਇਹ। this creativity and innovation is often born out of the necessity such as tight budget। both criminal and startup founders question authority, act outside the system and see new and clever ways of doing things। ਮਤਲਬ ਉਹਨਾਂ ਦੋਨਾਂ ਦਾ ਇੱਕੋ ਹੀ ਸਿਮਿਲਰਿਟੀ ਹੁੰਦੀ ਹੈ ਵੀ ਉਹਨਾਂ ਨੇ ਨਵੇਂ-ਨਵੇਂ ਤਰੀਕੇ ਦੇਖਣੇ ਹੁੰਦੇ ਆ ਤੇ ਬਹੁਤ ਚਲਾਕੀ ਨਾਲ ਨਵੇਂ ਵੇਜ਼ ਦੇਖਣੇ ਹੁੰਦੇ ਆ ਵੀ ਜਿਹਦੇ ਨਾਲ ਉਹ ਆਪਦਾ ਕੰਮ ਕਰ ਸਕਣ। ਬਿਜ਼ਨਸਮੈਨ ਵੀ ਤਾਂ ਹੀ ਦੇਖਦੇ ਹੁੰਦੇ ਨੇ ਜਦੋਂ ਉਹ ਆਪਦਾ ਸਟਾਰਟਅਪ ਮਤਲਬ ਕੋਈ ਚੀਜ਼ ਸਟਾਰਟ ਕਰਦੇ ਨੇ, ਆਪਦਾ ਬਿਜ਼ਨਸ ਦੇਖਦੇ ਨੇ ਤਾਂ ਫਿਰ ਉਹ ਦੇਖਦੇ ਨੇ ਵੀ ਕਿਹੜੇ-ਕਿਹੜੇ ਤਰੀਕੇ ਹੁੰਦੇ ਹੈਗੇ ਜਿਨ੍ਹਾਂ ਨਾਲ ਕਿ ਉਹ ਆਪਦੀ ਪ੍ਰਮੋਸ਼ਨ ਕਰ ਸਕਦੇ ਨੇ, ਜ਼ਿਆਦਾ ਅੱਗੇ ਆਪਦਾ ਮਤਲਬ ਰੈਪੂਟੇਸ਼ਨ ਬਣਾ ਸਕਦੇ ਨੇ ਆਪਦੀ। ਠੀਕ ਹੈ, ਕ੍ਰਿਮੀਨਲਸ ਨੂੰ ਵੀ ਇਹੀ ਹੁੰਦਾ ਵੀ ਉਹ ਕਿਵੇਂ ਨਵੇਂ ਆਈਡੀਆਜ਼ ਡਿਵੈਲਪ ਕਰਨਾ ਆਪਦੀ ਕ੍ਰਿਮੀਨਲ ਕਰਨ ਦੇ ਜਾਂ ਕਿਤੋਂ ਭੱਜਣ ਦੇ। ਠੀਕ ਹੈ ਜੀ। ਨੈਕਸਟ ਦੇਖੋ ਤੁਹਾਡੀਆਂ ਫਿਲਪਸ। ਮੈਮ ਉਹ ਅਸੀਂ ਕਰ ਲਾਂਗੇ ਆਪੇ। ਇਹ ਤੁਸੀਂ ਆਪੇ ਕਰਨੀਆਂ? ਹਾਂਜੀ ਮੈਮ ਯਸ ਅੱਜ ਮੈਮ ਮੈਂ ਇਹ ਤੁਹਾਨੂੰ ਕਰ ਲਵਾਂਗੀ। ਹੁਣ ਤੁਸੀਂ ਸਾਨੂੰ ਕੋਈ ਟਾਈਪਸ ਕਰਵਾ ਦਿਓ ਜਿੱਦਾਂ ਕਿ ਇਹ ਚ ਬਹੁਤ ਪ੍ਰੋਬਲਮ ਹੁੰਦੀ ਆ ਨਾ, ਉਹ ਵਾਲੀ ਟਾਈਪ ਦੱਸ ਦਿਓ ਜਿੱਦਾਂ ਤੁਹਾਨੂੰ ਰੋਜ਼ explain ਇੱਕ ਇੱਕ ਕਰਵਾਈ ਜਾਊਗੀ। ਦੇਖੋ ਜਿਵੇਂ ਤੁਹਾਨੂੰ ਅੱਜ ਆਹ ਕਰਵਾਈ ਸੀਗੀ ਕੰਟੇਨ ਜਿਹੜਾ ਪੈਰਾਗ੍ਰਾਫ ਕੰਟੇਨ ਕਰਦੇ ਨੇ ਇਨਫੋਰਮੇਸ਼ਨ। ਠੀਕ ਹੈ, ਤੁਸੀਂ ਸਭ ਨੇ ਬਹੁਤ ਵਧੀਆ ਕੀਤੀ ਅੱਜ। ਠੀਕ ਹੈ ਜੀ। ਹੁਣ ਆ ਦੇਖੋ ਤੁਸੀਂ ਪਤਾ ਫਿਲਪਸ ਚ ਕੀ ਕਰਿਆ ਕਰੋ, ਜੇ ਤੁਹਾਨੂੰ ਮੰਨ ਲਓ ਤੁਹਾਨੂੰ ਕੋਈ ਫਿਲਪ ਨਹੀਂ ਮਿਲੀ, ਨਾ ਤੁਹਾਨੂੰ ਫਸਟ ਮਿਲ ਰਹੀ ਹੈ, ਨਾ ਸੈਕਿੰਡ ਮਿਲ ਰਹੀ ਹੈ, ਨਾ ਥਰਡ ਮਿਲ ਰਹੀ ਹੈ, ਤੁਹਾਨੂੰ ਲਾਸਟ ਵਾਲੇ ਤੇ ਕੋਈ ਵਰਡ ਇਹੋ ਜਿਹਾ ਮਿਲਿਆ ਜਿਹੜਾ ਹਾਈਲਾਈਟ ਹੋ ਰਿਹਾ ਹਨਾ, ਜਿਵੇਂ ਕੋਈ ਡੇਟ ਮੈਂਸ਼ਨ ਕੀਤੀ ਆ ਹਨਾ, ਕਿਸੇ ਦਾ ਨੇਮ ਆ, ਕੋਈ ਜ਼ਿਆਦਾ ਵਰਡ ਹਾਈਲਾਈਟ ਹੋ ਰਿਹਾ ਜਿਹੜਾ ਪੂਰੀ ਰੀਡਿੰਗ ਚ ਆਪਾਂ ਨੂੰ ਦਿਖ ਜੇ, ਤੁਸੀਂ ਪਹਿਲਾਂ ਉਹ ਚੱਕ ਲਓ। ਜਿਵੇਂ ਦੇਖੋ ਫਸਟ ਚ ਮਿਲ ਰਿਹਾ ਆਪਾਂ ਨੂੰ ਆਹ ਵਾਲਾ, ਸੈਕਿੰਡ ਜੇ ਆਪਾਂ ਨੂੰ ਆਹ ਤਿੰਨ ਨਹੀਂ ਮਿਲ ਰਹੀਆਂ, ਆਪਾਂ ਨੂੰ ਲਾਸਟ ਤੇ ਆਹ ਵਾਲਾ ਵੀ ਤਾਂ ਮਿਲ ਰਿਹਾ ਨਾ ਵਰਡ, ਵਾਲਿਦ ਅਬਦੁਲ ਬਹਾਵ ਸੌਰੀ। ਮੇਰੇ ਫਿਲਪ ਹਮੇਸ਼ਾ ਗਲਤ ਹੁੰਦੇ ਨੇ, ਮੈਨੂੰ ਲੋਕੇਸ਼ਨ ਮਿਲ ਜਾਂਦੀ ਆ ਤੇ ਮੈਂ ਉਹਦੇ ਅੱਗੇ ਵਾਲਾ ਜਾਂ ਪਿੱਛੇ ਵਾਲਾ ਆਨਸਰ ਲਿਖ ਦਿੰਨੀ ਆ, ਐਗਜ਼ੈਕਟ ਆਨਸਰ ਨਹੀਂ ਕਰੈਕਟ ਹੋ ਪਾਉਂਦਾ। ਪ੍ਰੋਬਲਮ ਹੁੰਦੀ ਉਹ ਹੈ ਫਿਰ ਤੁਹਾਡੇ ਦੇਖੋ ਤੁਹਾਨੂੰ ਸਮਝਣ ਚ ਪ੍ਰੋਬਲਮ ਆ ਰਹੀ ਹੈ, ਤੁਹਾਡੀ ਮਤਲਬ ਇੰਗਲਿਸ਼ ਚ ਪ੍ਰੋਬਲਮ ਆ ਰਹੀ ਹੈ ਤੁਹਾਨੂੰ ਸਮਝਣ ਚ। ਰੀਡਿੰਗ ਤੇ ਫਿਲਪਸ ਚ ਤੁਹਾਨੂੰ ਫਿਰ ਉਹ ਨਾ ਥੋੜੀ ਇੰਪਰੂਵ ਕਰੋ ਥੋੜੀ ਜਿਹੀ, ਉਹ ਜਿਹੜੀ ਤੁਹਾਡੀ ਮਤਲਬ ਰੀਡਿੰਗ ਸਕਿੱਲਸ ਆ ਜਿਹੜੀਆਂ ਥੋੜੀ ਪੜ੍ਹਨ ਦੀ ਪਹਿਲਾਂ ਮੈਨੂੰ ਕਿਸੇ ਵੀ ਇਹ ਚੀਜ਼ ਨੂੰ ਪ੍ਰੋਬਲਮ ਸਮਝਣ। ਆਉਂਦੀ ਸੀ ਬਟ ਹੁਣ ਮੈਂ ਟਰਾਂਸਲੇਟ ਕਰਕੇ ਕਰਦੀ ਆ। ਟਰਾਂਸਲੇਟ ਕਰਕੇ ਇੰਨਾ ਨਾ ਕਰਿਆ ਕਰੋ, ਫਿਰ ਤੁਹਾਨੂੰ ਆਦਤ ਪੈ ਜਾਊ ਉਹੀ ਚੀਜ਼ ਦੀ, ਫਿਰ ਪੇਪਰ ਚ ਕਿਵੇਂ ਕਰੋਗੇ? ਐਵੇਂ ਨਹੀਂ ਮੈਂ ਮਤਲਬ ਕਿਤੇ ਲੱਭ ਕੇ ਨਹੀਂ, ਖੁਦ ਟਰਾਂਸਲੇਟ ਕਰਦੀ ਆ ਵੀ ਇਹਦਾ ਮੀਨਿੰਗ ਕੀ ਹਾਂ ਹਾਂ ਉਵੇਂ ਹੀ ਕਰੀਦਾ ਹੁੰਦਾ ਹੈਗਾ। ਤੁਸੀਂ ਪਹਿਲਾਂ ਦੇਖੋ ਪਹਿਲਾਂ ਫਿਲਪ ਦੇਖਿਆ ਕਰੋ, ਵੀ ਫਿਲਪ ਚੰਗੀ ਤਰ੍ਹਾਂ ਦੇਖਿਆ ਕਰੋ ਕੀ ਕਿਹਾ ਗਿਆ ਹੈਗਾ। ਠੀਕ ਹੈ, ਫਿਰ ਉੱਧਰ ਜਾ ਕੇ ਦੇਖੋ ਵੀ ਉਹ ਇੱਕ ਸਪੈਸੀਫਿਕ ਕਿਹੜੀ ਚੀਜ਼ ਆ ਜਿਹੜੀ ਉਹ ਫਿਲਪ ਚ ਬਣ ਰਹੀ ਹੈਗੀ। ਮੈਮ ਕਦੀ ਕਦੀ ਕੋਈ ਵਰਡ ਇੰਨਾ ਟਫ ਹੁੰਦਾ ਆ ਕਿ ਆਪਾਂ ਨੂੰ ਉਹਦਾ ਐਗਜ਼ੈਕਟ ਮੀਨਿੰਗ ਨਹੀਂ ਸਮਝ ਚ ਆਉਂਦਾ। ਦੇਖੋ ਰੀਡਿੰਗ ਚ ਤਾਂ ਹੁਣ ਇੰਨੇ ਵਰਡਸ ਹੁੰਦੇ ਨੇ, ਆਪਾਂ ਕੱਲਾ ਕੱਲਾ ਵਰਡ ਨਾ ਤਾਂ ਆਪਾਂ ਉਹਦਾ ਸਿਨੋਨਿਮ ਯਾਦ ਰੱਖ ਸਕਦੇ ਹਾਂ ਨਾ ਆਪਾਂ ਵਰਡ ਆਪਣੇ ਇੰਨੇ ਯਾਦ ਰਹਿਣ ਹਨਾ, ਉਹ ਆਪਾਂ ਨੂੰ ਐਸਟੀਮੇਟ ਹੀ ਲਾ ਸਕਦੇ ਹਾਂ ਆਪਾਂ ਲਾਈਨ ਦੇਖ ਕੇ। ਯਸ ਮੈਮ, ਬਸ ਮੈਮ ਠੀਕ ਹੈ, ਰੀਡਿੰਗ ਚ ਪ੍ਰੋਬਲਮ ਹੈ। ਹਾਂ ਇਹ ਆਹੀ ਪ੍ਰੋਬਲਮ ਹੁੰਦੀ ਹੈ। ਦੇਖੋ ਆਪਣੇ ਕੋਲ ਸਾਰੀ ਵੋਕੈਬ ਤਾਂ ਨਹੀਂ ਹੋ ਸਕਦੀ ਹੁਣ ਨਾ, ਹਰੇਕ ਚੀਜ਼ ਦਾ ਸਿਨੋਨਿਮ ਆਪਾਂ ਨੂੰ ਨਹੀਂ ਪਤਾ ਹੁੰਦਾ ਗਾ। ਮੈਮ ਫਿਰ ਕਈ ਉੱਥੇ ਵਾਰ ਸਿਰਫ ਬਲੈਂਕਸ ਇਸ ਤਰ੍ਹਾਂ ਵੀ ਕਰੀਦੇ ਆ ਨਾ, ਜਿਵੇਂ ਵਰਬ ਤੋਂ ਬਾਅਦ ਇੱਕ ਐਡਜੈਕਟਿਵ ਇੱਕ ਐਡਵਰਬ ਇਸ ਤਰੀਕੇ ਨਾਲ, ਉਹ ਕੀ ਵੇ ਆ ਉਹ ਉਹ ਵੀ ਹੁੰਦਾ, ਦੱਸ ਦਿਓ। ਉਹ ਦੇਖੋ ਜਿਵੇਂ ਹੁਣ ਆਪਾਂ ਨੂੰ ਕਈ ਨਾ ਉਹ ਦਿੱਤੇ ਹੁੰਦੇ ਹੈਗੇ, ਜਿਵੇਂ ਤੁਸੀਂ ਲਾ ਲਓ ਆਪਾਂ ਨੂੰ ਪੈਸਿਵ ਦਿੱਤੇ ਹੋਏ ਆ ਨਾ, ਕੋਈ ਆਪਾਂ ਨੂੰ ਫਿਲਪ ਦਿੱਤੇ ਹੋਏ ਆ ਨਾ, ਆਪਾਂ ਨੂੰ ਪਤਾ ਵੀ ਇੱਥੇ ਇਜ਼ ਲੱਗਿਆ ਹੋਇਆ ਜਾਂ ਆਰ ਲੱਗਿਆ ਹੋਇਆ ਫਿਲਪ ਦੇ ਮੂਹਰੇ, ਆਪਾਂ ਨੂੰ ਪਤਾ ਵੀ ਪੈਸਿਵ ਚ ਇਜ਼ ਐਮ ਆਰ ਨਾਲ ਥਰਡ ਫਾਰਮ ਲੱਗੂਗੀ ਹਨਾ, ਪਤਾ ਯਸ ਆਪਾਂ ਨੂੰ। ਮੈਮ ਤੇ ਸਾਰੀਆਂ ਫਿਲਪਸ ਸਿਰਫ ਇੱਕ ਥਾਂ ਤੇ ਤੁਹਾਨੂੰ ਥਰਡ ਫਾਰਮ ਦਿੱਤੇ, ਤੁਸੀਂ ਅੱਖਾਂ ਬੰਦ ਕਰਕੇ ਲਾ ਸਕਦੇ ਹੋ। ਠੀਕ ਹੈ ਮੈਮ। ਕਿਉਂਕਿ ਜਦੋਂ ਆਪਾਂ ਨੂੰ ਪਤਾ ਵੀ ਜਿੱਥੇ ਆਪਾਂ ਨੂੰ ਪਤਾ ਵੀ ਹੁਣ ਜਿੱਥੇ ਕੋਈ ਉਹ ਮੈਮ ਪ੍ਰੈਪੋਜੀਸ਼ਨ ਹੁੰਦੀ ਹੈਲਦੀ ਹੈ ਨਾ, ਹੈਡਿੰਗ ਉਹ ਤੋਂ ਬਾਅਦ ਚ
ਜੇ ਕੋਈ ਵਰਬ ਆ ਜਾਂਦੇ ਤਾਂ ਉਹਨਾਂ ਨਾਲ ਆਈਐਨਜੀ ਲੱਗਦੀ ਆ। ਹੈਲੋ ਮੈਮ ਹਾਂਜੀ ਮੈਮ ਉਹ ਰੂਲ ਦੇ ਅਕੋਰਡਿੰਗ ਸੋਲਵ ਹੁੰਦੀ ਹੈ। ਨਹੀਂ ਉਹ ਤੁਹਾਡੇ ਟਾਈਮ ਬਚਾਉਣ ਨੂੰ ਹੁੰਦੀ ਹੈ ਕਈ ਥਾਵਾਂ ਤੇ ਜਿਹਨੂੰ ਰੂਲ ਆਉਂਦੇ ਆ ਉਹ ਲੱਭਣੀ ਤਾਂ ਦੇਖੋ ਪੈਂਦੀ ਆ ਨਾ। ਉਹ ਆਪਾਂ ਨੂੰ ਆਏ ਹੁੰਦਾ ਵੀ ਆਨਸਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਇਹੀ ਆਊਗਾ ਕਰੈਕਟ ਆਪਣਾ ਆਨਸਰ। ਸ਼ੋਰਿਟੀ ਹੋ ਜਾਂਦੀ ਹੈ। ਹਾਂ ਪੂਰੀ ਸ਼ੋਰਿਟੀ ਹੋ ਜਾਂਦੀ ਆ ਆਪਾਂ ਨੂੰ ਉਹਦੇ ਨਾਲ। ਓਕੇ ਹਰ ਕਿਤੇ ਨਹੀਂ ਲੱਗਦਾ, ਇਹ ਬਹੁਤ ਰੇਅਰ ਮਤਲਬ ਬਹੁਤ ਘੱਟ ਜਗ੍ਹਾ ਤੇ ਲੱਗਦਾ ਹੁੰਦਾ ਹੈਗਾ। ਠੀਕ ਹੈ ਜੀ। ਹੁਣ 22 ਤੁਸੀਂ ਅੱਜ ਮੈਂ ਤੁਹਾਨੂੰ ਆ ਕਰਵਾ ਰਹੀ ਹੈਗੀ ਜਿਹੜੀਆਂ ਫਿਲਅਪਸ ਨੇ। ਠੀਕ ਹੈ। To escape from the prison, young man had to use such traits as creative thinking, long-term planning and ਇੱਕ ਤਾਂ ਉਹਨੂੰ long term planning ਉਹ ਕਰਨੀ ਪਈ ਸੀਗੀ ਮਤਲਬ use ਕਰਨੀ ਪਈ ਸੀ ਤੇ ਇੱਕ ਹੋਰ ਕੀ use ਕਰਨੀ ਪਈ ਸੀ ਮੈਨੂੰ ਤਾਂ ਉਹਨੂੰ ਹੁਣੀ ਦੱਸ ਕੇ ਹਟੀ ਸੀ ਆਪਾਂ ਹੁਣੀ ਕਰਕੇ ਹਟੇ ਆ ਇਹ। ਸਕਿੱਲਸ ਮੈਮ। ਸਕਿੱਲਸ ਨਹੀਂ ਸੀਗੀਆਂ ਬੱਚੇ ਉਹ ਤੁਹਾਡੇ ਸੀਗਾ preservation preservance okay long term ਨਾਲ ਦਿੱਤਾ ਪਿਆ ਤੁਹਾਨੂੰ ਨਾਲੇ। ਮੈਮ ਤੁਸੀਂ ਸਾਨੂੰ ਸੀ ਪੈਰਾਗ੍ਰਾਫ ਦੀ ਦੇਖੋ ਲਾਸਟ ਸੈਕੰਡ ਲਾਈਨ ਤੁਹਾਡੀ। preservance okay next ਦੇਖੋ ਫਿਲਅਪ ਤੁਹਾਡੀ। okay the Sinolia cartel built a grand underground tunnel and even used a dash to avoid the fence ਇਹ ਵੀ ਆਪਾਂ ਹੁਣੇ ਦੇਖੋ ਪੜ੍ਹ ਕੇ ਹਟਿਆ ਨਾ। ਇਹ ਕਿਹੜੇ ਪੈਰੇ ਚ ਪੜ੍ਹ ਕੇ ਹਟੇ ਸੀਗੇ ਆਪਾਂ ਹੁਣੇ ਮੈਮ ਡੀ ਚ ਡੀ ਪੈਰਾਗ੍ਰਾਫ ਚ। ਇਹ ਆਪਾਂ ਪੜ੍ਹ ਕੇ ਹਟਿਆ ਹੁਣੇ ਡੀ ਪੈਰਾਗ੍ਰਾਫ ਚ। ਦੇਖੋ ਉਹਦੇ ਮੂਰੇ ਵੀ ਅ ਲੱਗਿਆ ਹੋਇਆ ਨਾ ਫਿਲਅਪ ਮੂਰੇ ਦੇਖੋ ਯੂਜ਼ ਕੀਤਾ ਗਿਆ ਨਾ ਉਰੇ ਹਨਾ। ਯੈਸ ਮੈਮ। ਉਧਰ ਦੇਖੋ ਆਪਾਂ ਨੂੰ ਕਿੱਥੇ ਮਿਲਦੇ ਆ ਇਹ ਉਧਰ ਵੀ ਲੱਗਿਆ ਹੋਊਗਾ ਉਹਦੇ ਮੂਰੇ ਕਿੱਧਰ ਡੀ ਪੈਰਾਗ੍ਰਾਫ ਦੇਖੋ used a catapult ਠੀਕ ਹੈ ਜੀ। ਯੈਸ ਮੈਮ। ਮੈਮ ਇਹ ਵਾਲੇ ਤਾਂ ਡਾਇਰੈਕਟਲੀ ਉਹ ਪਏ ਆ। ਜਮਾ ਡਾਇਰੈਕਟਲੀ ਪਏ ਆ ਤਾਂ ਕਦੀ ਕਦੀ ਬਹੁਤ 24 ਤੇ ਦੇਖੋ ਨਿਯਮ ਯੂਜ਼ ਕੀਤੇ ਹੁੰਦੇ ਨੇ। ਕਦੇ ਕਦੇ ਨਾ ਤੁਹਾਨੂੰ ਪੈਰਾਫਰੇਜ਼ ਆ ਜਾਂਦੀਆਂ ਨੇ ਫਿਲਅਪਸ ਉਹ ਥੋੜੀਆਂ ਜਿਹਾ ਸਮਝਣ ਦੀ ਲੋੜ ਹੁੰਦੀ ਹੈ ਮਿਲ ਤਾਂ ਉਹ ਵੀ ਜਾਂਦੀਆਂ ਹੁੰਦੀਆਂ ਨੇ ਆਪਾਂ ਨੂੰ। ਮੈਮ ਇਹ ਐਗਜ਼ਾਮ ਵਾਲੀ ਰੀਡਿੰਗ ਐਵੇਂ ਹੀ ਹੁੰਦੀਆਂ ਨੇ। ਠੀਕ ਹੈ ਮੈਮ। ਠੀਕ ਹੈ ਜੀ ਤਾਂ ਦੇਖੋ the main differences between two groups is that criminals unlike large corporations often have dash encoded into their daily life ਇਹ ਵੀ ਆਪਾਂ ਹੁਣੇ ਜੀ ਪੜ੍ਹ ਕੇ ਹਟੇ ਆ ਜੀ। 24th ਦੇਖੋ ਇੱਥੇ ਕੀ ਲਿਖਿਆ ਹੈਗਾ ਇਹਨਾਂ ਨੇ often have ਠੀਕ ਹੈ ਇਹਨਾਂ ਦੇ ਮੂਰਲੇ ਵਰਡ ਚੱਕ ਲਏ ਆਪਾਂ। 24 ਤੁਹਾਡੀ ਉਹੀ ਜਿਹੜੀ ਇਹ ਪੈਰਾਗ੍ਰਾਫ ਚ ਆਪਾਂ ਪੜ੍ਹ ਕੇ ਹਟੇ ਸੀਗੇ ਆ ਦੇਖੋ ਪ੍ਰੋਵੀਜ਼ਨ ਠੀਕ ਹੈ ਜੀ। ਨੈਕਸਟ ਦੇਖੋ ਤੁਹਾਡੀ 25 ਦੇਖੋ due to being persuasive ਮੈਮ ਵਾਲੇ ਆਨਸਰ 23 24 ਦਾ 24 ਨਾ ਹਾਂਜੀ ਦੁਬਾਰਾ ਦਿਖਾ ਦਿੰਨੀ ਆ ਮੈਂ ਤੁਹਾਨੂੰ ਰੁਕੋ ਆ ਰਿਹਾ ਜੀ। improvisation ਦੇਖ ਗਿਆ ਜੀ। ਹਾਂਜੀ improvisation ਮਿਲ ਗਿਆ ਜੀ ਤੁਹਾਨੂੰ ਆਨਸਰ। ਮੈਮ 23 ਦੱਸਿਓ। 23 ਦਾ ਤੁਹਾਡਾ ਸੀਗਾ ਕੈਟਪਲਟ ਸ਼ਾਇਦ ਇਹ ਜਿਹਾ ਆਨਸਰ ਸੀਗਾ ਕੁਛ। ਹਾਂ ਆ ਰਿਹਾ ਕੈਟਪਲਟ ਆ ਰਿਹਾ ਠੀਕ ਹੈ ਜੀ। ਹਾਂਜੀ ਓਕੇ ਜੀ ਦੇਖੋ due to being persuasive Walid Abdul Wahab found a dash of Amish camel milk farmers ਕੀ ਫਾਉਂਡ ਹੋਇਆ ਸੀ ਉਹਨੂੰ ਇਹਦੇ ਮੂਰੇ ਵੀ ਲੱਗਿਆ ਹੀ ਹੋਇਆ ਇਹ ਤੁਹਾਡੀ ਹੈਗੀ ਹੈ 25 ਲਾਸਟ ਪੈਰਾਗ੍ਰਾਫ ਚ ਹਾਂ ਲਾਸਟ ਪੈਰਾਗ੍ਰਾਫ ਚ ਫਾਉਂਡ ਐਂਡ ਨੈਟਵਰਕ ਇੱਥੋਂ ਹੀ ਆਊਗਾ ਦੇਖੋ ਫਾਉਂਡ ਸੇਮ ਦਿੱਤੀਆਂ ਪੰਗਾ ਤੁਹਾਨੂੰ ਮੂਰੋਂ ਇਹ
ਮੈਮ ਮਤਲਬ ਮੈਮ ਮੂਰੇ ਇਹਦੇ ਵੀ ਵਿੱਚ ਜਿੱਦਾਂ ਆਪਣਾ ਇਹਦੇ ਏ ਮੋਰ ਆ ਤੇ ਵਾਲੇ ਪਿੱਛੇ ਵੀ ਸਟਾਰਟਿੰਗ ਆਓ। ਦੇ ਵਰਡ ਦਿੱਤੇ ਹੋਏ ਸੀਗੇ, ਕਦੀ ਕਦੀ ਆਪਾਂ ਫਿਲਅਪਸ ਕਰਦੇ ਹਾਂ ਉਹਦੇ ਵਿੱਚ ਬਿਲਕੁਲ ਵਰਡ ਦਿੱਤੇ ਨਹੀਂ ਹੁੰਦੇ, ਉਹਦੇ 'ਚ ਮਤਲਬ ਕਨਫਿਊਜ਼ਨ ਹੋ ਜਾਂਦੀ ਹੈ ਕਿ ਉਹ ਆਪਣਾ ਚੀਜ਼ ਆਂਸਰ ਕੀ ਪੈਰਾਫ੍ਰੇਜ਼ ਹੋਊ। ਕਰਕੇ ਦਿੱਤੀ ਹੁੰਦੀ ਆ ਤੁਹਾਨੂੰ, ਮਤਲਬ ਉਹ ਚੀਜ਼ ਦਾ ਆਪਾਂ ਨਹੀਂ ਕਹਿੰਦੇ ਹੁੰਦੇ ਸਿਨੋਨੀਮਸ ਦਿੱਤੇ ਹੁੰਦੇ ਨੇ ਕਿ ਵਰਡਸ ਤੇ ਤੁਹਾਨੂੰ ਉਵੇਂ ਦਿੱਤੀ ਹੁੰਦੀ ਆ, ਉਹ ਤੁਸੀਂ ਬਸ ਥੋੜਾ ਗੈਸ ਲਾਉਣਾ ਹੁੰਦਾ ਆਪਦਾ। ਏਦਾਂ ਦੇ ਫਿਲਅਪਸ ਆ ਜਾਣੇ ਇਹਦੇ ਵਿੱਚ ਜਿੱਦਾਂ ਸਟਾਰਟਿੰਗ ਦੇ ਵਰਡ ਦਿੱਤੇ ਹੋਏ ਆ, ਈਜ਼ੀ ਸੀ। ਇਹ ਈਜ਼ੀ ਸੀ ਬਹੁਤ ਜ਼ਿਆਦਾ, ਮੈਨੂੰ ਐ ਲੱਗਦਾ ਜਿਹੜਾ ਸੈਕਿੰਡ ਵਾਲਾ ਪੈਸੇਜ ਸੀਗਾ। ਵਾਲੀ ਹੈਗੀ ਆ ਮੈਮ, ਕਿਵੇਂ? ਥਰਡ ਪੈਰਾਗ੍ਰਾਫ ਦੇ ਵਿੱਚ ਜਿਹੜੇ ਲਾਸਟ ਕੁਐਸਚਨ ਨੇ ਨਾ, ਉਹ ਹਾਂਜੀ ਸਿਨੋਨੀਮਸ ਵਾਲੀ ਹੀ ਹੈ ਉਹਦੇ ਵਿੱਚ ਦਿੱਤੇ ਜੀ। ਹਾਂ ਹਾਂ ਹਾਂਜੀ, ਉਹ ਉਵੇਂ ਹੀ ਹੈਗਾ। ਓਕੇ ਜੀ, ਮੈਮ ਦੇਖੋ ਉਹ ਅੱਗੇ। ਕਰਵਾ ਦਿਓ। ਆ ਦੇਖੋ 26 ਦੇਖੋ ਆਪਾਂ ਨੂੰ ਕਿਹਦੀ ਗੱਲ ਕੀਤੀ ਗਈ ਆ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਕ੍ਰਾਸ ਲਾ ਕੇ ਕਰਿਆ ਕਰੋ ਐਮਸੀਕਿਊ, ਤੁਸੀਂ ਅੱਗੇ ਜਿਹੜੇ ਤੁਹਾਡੇ ਐਮਸੀਕਿਊ ਤੁਸੀਂ ਐਵੇਂ ਹੀ ਕਰਨੇ ਆਗੇ ਹੁਣ। ਸ਼ੋ ਡਿਫਰੈਂਟ ਵੇਜ਼ ਆਫ ਇਨਲੀਗਲ ਐਕਟੀਵਿਟੀਜ਼, ਕੱਲੇ ਇਹਨਾਂ ਦੀ ਗੱਲ ਕੀਤੀ ਗਈ ਹੈ ਸਾਰੇ ਉਹਦੇ ਪੈਸੇ 'ਚ? ਨੋ ਮੈਮ ਨਹੀਂ ਕੀਤੀ ਗਈ ਨਾ। ਗਿਵ ਅ ਓਵਰਵਿਊ ਆਫ ਵੇਰੀਅਸ ਕ੍ਰਿਮੀਨਲਸ ਐਂਡ देयर ਗੈਂਗਸ, ਇਹਦੀ ਵੀ ਗੱਲ ਨਹੀਂ ਕੀਤੀ ਗਈ। ਠੀਕ ਹੈ। ਡਰਾਅ ਅ ਕੰਪੈਰੀਜ਼ਨ ਬਿਟਵੀਨ ਲੀਗਲ ਐਂਡ ਇਨਲੀਗਲ ਬਿਜ਼ਨਸ ਪ੍ਰੋਵਾਈਡਿੰਗ ਐਗਜ਼ਾਮਪਲ, ਆਪਾਂ ਨੂੰ ਇਹ ਤਾਂ ਦਿੱਤਾ ਗਿਆ। ਠੀਕ ਹੈ, ਵੀ ਦਿੱਤੀਆਂ ਐਗਜ਼ਾਮਪਲਸ ਵੀ ਦਿੱਤੀਆਂ ਹੋਈਆਂ ਨੇ ਆਪਾਂ ਨੂੰ ਡੀ ਵੀ ਨਹੀਂ ਦਿੱਤਾ ਗਿਆ, ਜਸਟੀਫਾਈ ਕ੍ਰਿਮੀਨਲਸ ਵਿਦ ਕ੍ਰੀਏਟਿਵ ਥਿੰਕਿੰਗ, ਇਹ ਵੀ ਨਹੀਂ, ਇਹ ਤਾਂ ਸਿਰਫ ਇੱਕ ਥਾਂ ਤੇ ਗੱਲ ਹੋਈ ਸੀ ਆਪਣੀ, ਤਾਂ ਫਿਰ ਇਹਦਾ ਆਨਸਰ ਕੀ ਆ ਗਿਆ? ਸੀ। ਓਕੇ ਜੀ, ਨੈਕਸਟ ਦੇਖੋ ਚਲੋ। ਮੈਂ ਤੁਹਾਨੂੰ ਹੁਣੇ ਦੱਸ ਕੇ ਹਟੀ ਆ ਨਾ ਵੀ ਜਿਹੜੇ ਐਮਸੀਕਿਊਜ਼ ਨੇ ਉਹਨਾਂ ਨੂੰ ਕ੍ਰਾਸ ਲਾ ਕੇ ਕਰਿਆ ਕਰੋ, ਜਿਵੇਂ ਹੁਣ ਆਪਾਂ ਕਰਕੇ ਹਟੇ ਆ ਪਿਛਲਾ, ਹਨਾ? ਯੈਸ ਮੈਮ। ਉਵੇਂ ਤੁਸੀਂ ਆ ਸਾਰੇ ਕਰਕੇ ਦੇਖੋ, ਸਾਰੇ ਕਿੰਨੇ ਕੁ ਨੇ? 2 ਮੈਮ 1 26 2 3 4 ਵੇਟ ਅ ਮਿੰਟ ਬੇਟਾ, ਇੱਕ ਮਿੰਟ ਓਕੇ। 3 ਤੁਸੀਂ ਕੀ ਕਹਿ ਰਹੇ ਸੀਗੇ? ਮੈਮ 26 ਦਾ ਆਂਸਰ 26 ਦਾ ਆਂਸਰ ਤੁਹਾਡਾ? ਸੀ ਮੈਮ। 26 ਵਾਲਾ ਸੀ ਆਉਣਾ ਸੀਗਾ। ਓਕੇ ਮੈਮ। ਹੁਣ ਤੁਸੀਂ 27 ਤੋਂ ਲੈ ਕੇ 20 ਨਹੀਂ 32 ਤੱਕ ਕਰੋ, ਤੁਹਾਡੇ ਕੋਲੇ ਟਾਈਮ ਹੈ, ਹੁਣ ਹੋ ਗਿਆ 1:10 ਤੋਂ ਲੈ ਕੇ ਤੁਹਾਡੇ ਕੋਲ ਟਾਈਮ ਹੈ 1:20 ਤੱਕ। मैम टास्क 1 कर लिया? नहीं भी करना है। ਹੋਣਾਗਾ ਹਾਲੇ। मैम ਅਸੀਂ ਹੋਮਵਰਕ ਚ ਕਰ ਲਾਂਗੇ। ਹਾਂਜੀ ਮੈਮ, ਸਕਰੀਨ ਤੋਂ ਹੋ ਨਹੀਂ ਪਾ ਰਿਹਾ ਪ੍ਰੋਪਰ। ਤੁਸੀਂ ਹੁਣ ਉਹ ਕਰਵਾ ਦਿਓ ਟਾਸਕ 1। होमवर्क कहाँ से कहाँ तक करनी है? ਮੈਮ ਇਹ ਹੋਮਵਰਕ ਚ ਕਰ ਲਾਂਗੇ। 3 ਪੈਸੇਜ ਕਰ ਫਸਟ ਰੀਡਿੰਗ ਦਾ। ਠੀਕ ਹੈ, ਲਾਸਟ ਵਾਲਾ ਪੈਜ ਤੁਸੀਂ ਐਜ਼ ਅ ਹੋਮਵਰਕ ਰੱਖ ਲਓ। एक्सक्यूज मी मैम। मैम ਹਾਂਜੀ जो कल पीडीएफ आई थी रीडिंग की, उससे पहले जो आई है उसकी आंसर शीट मिल जाएगी? मैंने फर्स्ट कल ही किया था ज्वाइन। ਜਿਹੜਾ ਤੁਹਾਨੂੰ ਇਹ ਤੋਂ ਪਹਿਲਾਂ ਪੀਡੀਐਫ ਸੈਂਡ ਕੀਤਾ ਸੀਗਾ? हाँ जी। ਬਸ ਇਹਦਾ ਖਾਤਾ ਨਹੀਂ ਬਿਲਕੁਲ ਨਹੀਂ ਨਹੀਂ ਸੁਣਾ ਮੈਂ 1 ਰੁਪਏ ਦੀ ਕਿਦੋਂ ਮੈਨੂੰ ਲੱਗਦਾ ਤੇਰੇ ਡੈਡੀ ਦਾ ਅੰਦਰ ਕਿਹਦੇ ਚਾਰਜ
मैम ਹਾਂਜੀ ਸਟੂਡੈਂਟ ਟਾਸਕ 1 ਤੁਹਾਡੇ ਨਾਲ ਸ਼ੇਅਰ ਹੋਇਆ ਅੱਜ ਤੁਸੀਂ ਮੈਨੂੰ ਨਾਲ ਦੀ ਨਾਲ ਦੱਸੋਗੇ ਕਿ ਕਿਹੜੀ ਸਟਰਕਚਰ ਦਾ ਯੂਜ਼ ਕਿੱਥੇ ਕਰ ਸਕਦੇ ਹੋ ਸੋ ਟਾਸਕ 1 ਮੈਨੂੰ ਸਾਰੇ ਸਟੂਡੈਂਟ ਆਪਣਾ ਆਪਣਾ ਓਵਰਆਲ ਤਿਆਰ ਰੱਖੋ ਮੈਂ ਕਿਸੇ ਵੀ ਸਟੂਡੈਂਟ ਨੂੰ ਪੁੱਛ ਸਕਦੀ ਹਾਂ ਕਿ ਇਹਦਾ ਓਵਰਆਲ ਕੀ ਬਣੇਗਾ ਹਾਂਜੀ ਦੱਸੋ ਸਟੂਡੈਂਟਸ ਤੁਸੀਂ ਮੈਨੂੰ ਦੱਸਣਾ ਅੱਜ ਸਭ ਤੋਂ ਪਹਿਲਾਂ ਦੱਸਣਗੇ ਮੈਨੂੰ ਦਲਜੋਤ ਦੱਸੋ ਓਵਰਆਲ ਕੀ ਨਿਕਲ ਰਿਹਾ ਕੀ ਕਿਹਾ ਸੀ ਮੈਕਸਿਮਮ ਤੇ ਮਿਨੀਮਮ ਹੀ ਲਗਾਉਣਾ ਸਿਰਫ ਮੈਕਸਿਮਮ ਮੈਂ ਤਾਂ ਲਿਖ ਸਕਦਾ ਇਨ ਦਾ ਪੀਰੀਅਡ ਆਫ 40 ਇਅਰਸ ਦੇ ਵਿੱਚ ਜਿਹੜਾ ਕਾਰਸ ਤੇ ਐਕਸਪੈਂਡੀਚਰ ਆ 90 ਫਾਰਮਰ ਈਅਰ ਦੇ ਵਿੱਚ ਫੂਡ ਦੇ ਉੱਤੇ ਸਭ ਤੋਂ ਜ਼ਿਆਦਾ ਆ ਤੇ ਜਿਹੜਾ ਦੂਸਰੀ ਸਾਈਡ ਆ ਉਹਦੇ ਵਿੱਚ ਕਿ ਫੂਡ ਦੇ ਉੱਤੇ ਓਨਲੀ 40% ਕਾਰਸ ਉੱਤੇ ਮੈਮ ਜ਼ਿਆਦਾ ਹੈ ਦੂਸਰੀ ਸਾਈਡ ਤੇ 2001 ਘੱਟ ਦੇ ਕਿਸ ਵਿੱਚ ਤੇ ਹੈ ਘੱਟ ਘੱਟ ਮੈਮ ਇਹਦੇ ਵਿੱਚ ਮੈਮ ਕੰਪਿਊਟਰਸ ਦੇ ਉੱਤੇ 1971 ਦੇ ਵਿੱਚ ਮੈਮ ਫੂਡ ਦੀ ਲਿਖ ਸਕਦੇ ਆ ਮੈਮ ਮੈਕਸਿਮਮ ਤੇ ਮੈਮ ਉਸ ਤੋਂ ਬਾਅਦ ਮਿਨੀਮਮ ਕੰਪਿਊਟਰ ਦੇ ਵਿੱਚ ਆ ਜਾਂਦੀ ਹੈ 1971 ਦੇ ਵਿੱਚ ਹੀ ਦੋਨੇ ਆ ਰਹੇ ਆ ਓਕੇ ਸੋ ਆਪਾਂ ਦੇਖ ਲੈਂਦੇ ਆ ਕੰਪਿਊਟਰਸ ਦਾ 2% ਆ ਮੈਕਸਿਮਮ ਤਾਂ ਦੇਖੋ ਸਾਰਾ ਕਾਰਸ ਐਂਡ ਫੂਡ ਦੇ ਉੱਤੇ ਹੀ ਆ ਜੇ ਤੁਸੀਂ ਇਹਦੇ ਵਿੱਚ ਵੀ ਦੇਖੋ ਕਾਰਸ ਦਾ ਕੀ ਆ 43% ਆ ਠੀਕ ਹੈ ਜੀ ਐਂਡ ਜੇ ਆਪਾਂ ਇਸੇ ਦੇ ਵਿੱਚ ਫੂਡ ਦਾ ਦੇਖੀਏ ਸੋ ਫੂਡ ਦੇ ਉੱਤੇ 14% ਹੈ ਸੇਮ ਐਜ਼ ਫੂਡ ਦੇ ਉੱਤੇ 40% ਇਹ 'ਚ ਜ਼ਿਆਦਾ ਤੇ ਕਾਰਸ ਤੇ ਤਾਂ ਮੈਕਸਿਮਮ 'ਚ ਆਪਾਂ ਦੋਨੇ ਹੀ ਦੱਸ ਦਾਂਗੇ ਆਪਾਂ ਇਹ ਦੱਸ ਦਾਂਗੇ ਕਿ ਮੈਕਸਿਮਮ ਜਿਹੜੀ ਸਪੈਂਡਿੰਗ ਹੋ ਰਹੀ ਆ ਸਭ ਤੋਂ ਜ਼ਿਆਦਾ overall ਦੇ ਵਿੱਚ ਇਹੀ ਦੱਸਾਂਗੇ it is evident that in the United Kingdom highest expenditure were made for cars yeah maximum amount spent on cars and food in the initial year ਮੈਂ ਅੱਜ ਕੋਈ ਆਨਸਰ ਨਹੀਂ ਸ਼ੇਅਰ ਕਰੂੰਗੀ ਤੁਸੀਂ ਜਸਟ ਸੁਣੋਗੇ ਕਿਉਂਕਿ ਡੇਲੀ ਤੁਹਾਨੂੰ ਆਨਸਰ ਸ਼ੇਅਰ ਕੀਤਾ ਜਾਂਦਾ ਕੀ ਹੈ ਮੈਕਸਿਮਮ ਕਿਸ ਤੇ ਹੋਇਆ ਕਾਰਸ ਐਂਡ ਫੂਡ ਦੇ ਉੱਤੇ ਲੀਸਟ ਤੁਸੀਂ ਕਹਿ ਰਹੇ ਹੋ ਜੀ ਹਾਂਜੀ ਲੀਸਟ ਕਿਹਦੇ ਲਈ ਕਿਹਾ ਗਿਆ ਹੈ ਕੰਪਿਊਟਰਸ ਦੇ ਉੱਤੇ ਬੁక్స్ ਇੱਕ ਲਈ ਐਂਡ ਬੁక్స్ ਬੁక్స్ ਦੇ ਲਈ ਬਿਲਕੁਲ ਸੋ ਲੀਸਟ ਆਪਾਂ ਕੱਢ ਲਾਂਗੇ ਜੀ ਇੱਕ ਬੁక్స్ ਦੇ ਹੋਇਆ ਦੂਸਰਾ ਆਪਣਾ ਹੋਇਆ ਲੀਸਟ ਕੰਪਿਊਟਰਸ ਦੇ ਉੱਤੇ ਸੋ ਆਪਾਂ ਕੀ ਕਹਿ ਦਾਂਗੇ ਜੀ ਵੇਅਰ ਐਜ਼ ਐਕਸਪੈਂਸਿਸ ਫॉर ਬੁక్స్ ਐਂਡ ਕੰਪਿਊਟਰਸ were least in the given later year yeah least expenses could be seen on books and computers in the later year ਕਿਸੇ ਨੂੰ ਕੋਈ ਦਿੱਕਤ ਨਹੀਂ ਹੈ ਓਵਰਆਲ ਬਣਾਉਣ ਦੇ ਵਿੱਚ ਮੈਮ ਜਿਵੇਂ ਮੈਂ ਪਹਿਲਾਂ ਆਪਾਂ ਇੱਕ ਹੀ ਲੈਂਦੇ ਸੀ ਮੈਕਸਿਮਮ ਤੇ ਮਿਨੀਮਮ ਮੈਂ ਹੁਣ ਦੋ ਲੈ ਆਪਾਂ ਜਿਵੇਂ ਕਿ ਮਤਲਬ ਕਿ ਕਾਰਸ ਦਾ ਵੀ ਲਿਆ ਤੇ ਫੂਡ ਦਾ ਵੀ ਲਿਆਗਾ 43 ਤੇ 44% ਐ ਦੋ ਵੀ ਉਹ ਲੈ ਕੋਈ ਸਕਦੇ ਜ਼ਰੂਰੀ ਨਹੀਂ ਹੈ ਹਾਂ ਦੋ ਵੀ ਲੈ ਸਕਦੇ ਹੋ ਸਿੰਗਲ ਵੀ ਲੈ ਸਕਦੇ ਹੋ ਕੋਈ ਜ਼ਰੂਰੀ ਨਹੀਂ ਹੈਗਾ जी थोड़ा डिफरेंस हाँ बिल्कुल ये 1971 को कहेंगे इनिशियल स्पेंडिंग जो है या 2001 को कहेंगे बच्चे कौन सा ईयर इनिशियल आएगा 2001 आएगा या फिर हमने ये ईयर मैं वही पूछ रही हूँ आप सोचो कि कौन सा साल पहले आएगा इसमें 1971
ਹਾਂਜੀ Thank you so ਅੱਜ much. ਦਾ ਟਾਸਕ ਪਾਉਣ ਦਾ ਮੋਟਿਵ ਹੀ ਇਹ ਸੀ, ਵੈਸੇ ਤਾਂ ਤੁਹਾਨੂੰ ਦੇਣਾ ਸੀ ਕਰਨੇ ਨੂੰ ਕਿ ਤੁਸੀਂ ਕੌਣ ਇਹਨੂੰ ਸਹੀ ਸਮਝ ਪਾਉਂਦਾ ਹੈ। ਐਗਜ਼ਾਮ 'ਚ ਕੀ ਹੁੰਦਾ ਈਅਰਸ ਆਪਾਂ ਨੇ ਕੰਪੈਰੀਜ਼ਨ ਇਹਨੂੰ ਇਹਦੇ ਨਾਲ ਕਰਨਾ ਨਾ ਕਿ ਇਹਦਾ ਇਹਦੇ ਨਾਲ ਕਰਨਾ। ਪਹਿਲਾਂ ਇਨੀਸ਼ੀਅਲ ਈਅਰ ਇਸੇ ਨੂੰ ਮੰਨਿਆ ਜਾਏਗਾ ਜੀ, 1971 ਨੂੰ ਹੀ ਮੰਨਿਆ ਜਾਏਗਾ। उसके अकॉर्डिंग तो मैम फिर हम इसका लगाएंगे ना 1971 का कि मैक्सिमम स्पेंडिंग किसमें इसकी हुई बच्चे है। अक्सा आपको कितना टाइम हो गया क्लासेस लगाते हुए? आपको पता है कि हम ईयर्स मेंशन ही नहीं करते ओवरऑल में, आप क्लास ही नहीं लगाते हो, उस दिन आप डाउट पूछ लेते हो। ओवरऑल में तो बच्चे ईयर हम देते ही नहीं है, हम ओवरऑल में तो दोनों चार्ट्स में से देखते हैं कि आपको क्या ज्यादा दिया गया और क्या कम दिया गया। कंपैरिजन तो हम 1971 का 2001 के साथ ही करेंगे, लेकिन हम चार्ट्स में यही देखते हैं। ओवरऑल हमारा ऐसे बनता है, उसमें हमने कोई भी ईयर मेंशन ही नहीं करना, हमने सिर्फ मिनिमम देखना है मैक्सिमम देखना है। तो मैक्सिमम दोनों में ही है। मैम हाँ जी ਮੈਮ ਇਹਦੇ ਵਿੱਚ ਤਾਂ ਹੈਬਿਟਸ ਦੀ ਗੱਲ ਕੀਤੀ ਹੋਈ ਹੈ, ਸਪੈਂਡਿੰਗ ਹੈਬਿਟਸ, ਤੇ ਆਪਾਂ ਉਹਦੇ ਵਿੱਚ ਐਕਸਪੈਂਡੀਚਰ ਵਗੈਰਾ ਲਿਖ ਰਹੇ ਹਾਂ। ਬੱਚੇ ਪੈਸਾ ਖਰਚਣਾ ਉਹ ਕੀ ਹੋਊਗਾ, ਖਰਚੋਗੇ ਐਕਸਪੈਂਸ ਹੀ ਹੈ ਤੁਹਾਡਾ। ਆਦਤ ਹੀ ਹੋ ਗਈ। ਹੈਬਿਟਸ ਨੂੰ ਮੈਮ ਐਜ਼ ਅ ਮਨੀ ਯੂਜ਼ ਕੀਤਾ ਹੋਇਆ। हैबिट्स नहीं बच्चे, वो आप सिर्फ एक्सपेंडिचर कह दिता। हाउ एक्सपेंस ऑफ ब्रिटिश पीपल आप कह सकते हैं, वो तो आपने जस्ट एक ओवरऑल दस्या, वो तो तुसी इंट्रो च हैबिट दसोगे, ओवरऑल च तो हैबिट दसन की जरूरत ही नहीं है। ओवरऑल च कह दोगे, इन्फॉर्मेशन च कह दोगे हाउ एक्सपेंस ऑफ ब्रिटिश पीपल इन 7 डिफरेंट कैटेगरीज changed from 1971 to 2001। ਇਹ ਨਹੀਂ ਕਿ ਤੁਸੀਂ ਉਹਨੂੰ ਲਿਖ ਦੋ 2001 to 1971। ਐਂਡ ਐਗਜ਼ਾਮ 'ਚ ਇਦਾਂ ਹੀ ਹੁੰਦਾ ਤੁਹਾਡੇ ਨਾਲ, ਕਈ ਵਾਰੀ ਐਗਜ਼ਾਮ 'ਚ ਤੁਹਾਨੂੰ ਚੈੱਕ ਕੀਤਾ ਜਾਂ ਮੌਕ ਟੈਸਟ 'ਚ ਅਸੀਂ ਸਟੂਡੈਂਟਸ ਨੂੰ ਟਾਸਕ ਇਦਾਂ ਦਾ ਹੀ ਪਾਉਣੇ ਹੁੰਦੇ ਕਿ ਤੁਸੀਂ ਆਪਣਾ ਦਿਮਾਗ ਯੂਜ਼ ਕਰਦੇ ਹੋ ਕਿ ਨਹੀਂ। ਜਿਹੜਾ ਪਹਿਲਾ ਈਅਰ ਆਏਗਾ ਡੈਫੀਨਿਟਲੀ ਆਪਾਂ ਹੁਣ ਪਹਿਲਾਂ 1900 ਆਏਗਾ ਫਿਰ ਹੀ 2000 ਦੀ ਗੱਲ ਹੋਏਗੀ, ਸੋ ਆਪਾਂ ਇਹਦਾ ਕੰਪੈਰੀਜ਼ਨ ਇਹਦੇ ਨਾਲ ਕਰਾਂਗੇ। ਬਟ ਜਦੋਂ ਆਪਾਂ ਓਵਰਆਲ ਬਣਾਉਂਦੇ ਆ ਉਦੋਂ ਆਪਾਂ ਕੋਈ ਈਅਰ ਨਹੀਂ ਦੇਖਦੇ, ਉਦੋਂ ਆਪਾਂ ਦੋਨੋਂ ਪਿਕਚਰਸ ਦੇਖਦੇ ਆ, ਉਹਦੇ ਵਿੱਚ ਦੇਖਦੇ ਆ ਕਿ ਸਭ ਤੋਂ ਜ਼ਿਆਦਾ ਕੀ ਹੋਇਆ ਸਭ ਤੋਂ ਘੱਟ ਕੀ ਹੋਇਆ, ਕਿਉਂਕਿ ਕਦੇ ਵੀ ਓਵਰਆਲ ਦੇ ਵਿੱਚ ਆਪਾਂ ਈਅਰਸ ਮੈਂਸ਼ਨ ਕਰਨੇ ਹੀ ਨਹੀਂ ਹੁੰਦੇ। ਜੇ ਹੁਣ ਆਪਾਂ ਮੈਕਸਿਮਮ ਦੇਖੀਏ ਫੂਡ ਹੈ, ਠੀਕ ਹੈ, ਇੱਧਰ ਮੈਕਸਿਮਮ ਦੇਖੀਏ ਕਾਰਸ ਹੈ, ਸੋ ਤਾਂ ਹੀ ਕਰਕੇ ਆਪਾਂ ਇਹਨਾਂ ਨੂੰ ਦੋਨਾਂ ਨੂੰ ਕਹਿਤਾ। ਤੁਸੀਂ ਸਿਰਫ ਫੂਡ ਦਾ ਕਹਿਣਾ ਚਾਹੁੰਦੇ ਹੋ ਫੂਡ ਦਾ ਕਹਿ ਦੋ, ਕਾਰਸ ਦਾ ਕਹਿਣਾ, ਕਿਉਂਕਿ ਇਹ ਦੋਨੇ ਸਿਮਿਲਰ ਜੇ ਨੇ, ਇਸ ਕਰਕੇ ਆਪਾਂ ਦੋਨਾਂ ਨੇ ਮੈਕਸਿਮਮ ਕਹਿ ਦਿੱਤਾ। ਉਹ ਆਪਾਂ ਕੀ ਵਰਡਿੰਗ ਲਿਖੀ ਸੀਗੀ, ਠੀਕ ਹੈ, ਵਰਡਿੰਗ ਆਪਾਂ ਨੇ ਇਹੀ ਲਿਖਤੀ ਸੀਗੀ, ਕਹਿੰਦੇ ਕੀ ਹੋਇਆ ਜੀ, ਫੂਡ ਦੇ ਉੱਤੇ ਖਰਚ ਹੋਇਆ ਹੈ, ਠੀਕ ਹੈ। ਤੁਸੀਂ ਇਨ ਗਿਵਨ ਪੀਰੀਅਡ ਪਾ ਦੋ ਉੱਥੇ, ਉਦੋਂ ਤੁਸੀਂ ਇਨੀਸ਼ੀਅਲ ਈਅਰ ਨਾ ਦੋ, ਤੁਸੀਂ ਸਿਰਫ ਗਿਵਨ ਪੀਰੀਅਡ ਆਫ ਟਾਈਮ ਦੇ ਦਿਓ, ਕਿਉਂਕਿ ਜੇ ਤੁਸੀਂ ਸਿਰਫ ਫੂਡ ਦਾ ਦੱਸੋਗੇ ਫਿਰ ਤਾਂ ਤੁਸੀਂ ਇਨੀਸ਼ੀਅਲ ਈਅਰ ਪਾ ਦੋਗੇ, ਅਗਰ ਤੁਸੀਂ ਦੋਨਾਂ ਦਾ ਦੱਸੋਗੇ ਤਾਂ ਜਸਟ ਤੁਸੀਂ ਗਿਵਨ ਪੀਰੀਅਡ ਆਫ ਟਾਈਮ ਪਾਓਗੇ, ਠੀਕ ਹੈ। ਹੁਣ ਅਗਰ ਇਹਦੇ ਅੱਗੇ ਪੁਆਇੰਟਸ ਦੀ ਆਪਾਂ ਗੱਲ ਕਰੀਏ, ਹੁਣ ਆਪਾਂ ਸਟਰਕਚਰਸ ਦੀ ਗੱਲ ਕਰਨੀ ਹੈ। एक्सक्यूज मी मैम एक क्वेश्चन है ਹਾਂਜੀ ਹਾਂਜੀ ਦੱਸੋ मैम जो 1971 ਦੀ ਗੱਲ ਕਰਨੀ ਉਸ ਟਾਈਮ ਆਪਾਂ ਇਨੀਸ਼ੀਅਲ ਈਅਰ ਲਿਖ ਦੇਣਾ, ਜਦ ਆਪਾਂ 2001 ਦੀ ਗੱਲ ਕਰਨੀ ਉਸ ਉੱਥੇ ਕੀ ਲਿਖਣਾ ਹੈ? ਉੱਥੇ ਲੇਟਰ ਈਅਰ ਪਾ ਸਕਦੇ ਹੋ ਜੀ। ਓਕੇ ਮੈਮ ਠੀਕ ਹੈ, ਸੋ ਦੇਖੋ ਹੁਣ ਸਟਰਕਚਰਸ ਬੁక్స్ ਤੇ ਲਾ ਸਕਦੇ ਆ। ਹਾਂਜੀ ਇਹੀ ਦੱਸੋ ਮੈਨੂੰ, ਫੋਲੋਡ ਵਾਲੀ ਸਟਰਕਚਰ ਕਹਿੰਦੇ ਬੁక్స్ ਤੇ ਲਾ ਸਕਦੇ ਆ। ਬੁక్స్ ਹੈਗਾ 6 ਹੈ, ਬਟ ਨਹੀਂ ਬੱਚੇ 6 ਮੈਂ ਕੀ ਕਿਹਾ ਸੀ, ਫੋਲੋਡ ਵਾਲੀ ਉਸ ਤੇ ਲੱਗਣੀ ਹੈ ਜਿਹਦਾ ਡਿਫਰੈਂਸ ਬਹੁਤ ਘੱਟ ਹੋਊਗਾ। ਫੂਡ ਤੇ ਕਾਰ ਤੇ ਲੱਗ ਸਕਦੀ ਆ, ਫੂਡ ਤੇ ਲੱਗ ਸਕਦੀ ਆ, ਆਪਾਂ ਇਕੱਠੇ ਅਲੱਗ-ਅਲੱਗ ਕਰਕੇ ਲਾਵਾਂਗੇ। ਫੂਡ ਤੇ ਲੱਗ ਸਕਦੀ ਹੈ ਬਿਲਕੁਲ, ਫੂਡ 44 ਹੈ, 43 ਇੱਧਰ ਫੂਡ ਹੈਗਾ ਆਪਣਾ 14, ਫੂਡ ਤੇ ਵੀ ਨਹੀਂ ਬੱਚੇ, ਹਾਂ ਫੂਡ ਐਂਡ ਕਾਰ ਤੇ ਬਿਲਕੁਲ ਬਿਲਕੁਲ ਸਹੀ ਹੈ ਤੁਹਾਡਾ ਪੁਆਇੰਟ, ਤੁਸੀਂ ਫੂਡ ਤੇ ਕਾਰ ਤੇ ਲਗਾ ਸਕਦੇ ਹੋ। ਫੂਡ ਕਿੰਨਾ 44 ਹੈ ਤੇ ਕਾਰਸ ਕਿੰਨੀਆਂ 43 ਹੈ, ਇਹਨਾਂ ਤੇ ਲਗਾ ਸਕਦੇ ਹੋ ਬਿਲਕੁਲ, ਇਹ ਬਿਲਕੁਲ ਸਹੀ ਹੈ। ਜਿਹੜੇ ਨੇ ਇਹ ਪੁਆਇੰਟ ਕੈਚ ਕੀਤਾ ਉਹ ਸਟੂਡੈਂਟ ਬਿਲਕੁਲ ਸਹੀ ਸੋਚ ਰਹੇ ਨੇ। ਕਿੱਦਾਂ ਲੱਗੂਗੀ ਫੂਡ ਵਾਲੇ ਤੇ, ਤੁਸੀਂ ਕਹਿ ਦੋਗੇ ਟੂ ਬਿਗਿਨ ਵਿਦ ਇਨ 1971 spending on food by ਕਿਹਦੇ ਦੁਆਰਾ, by UK residents, by UK citizens accounted for 44%। ਦੁਬਾਰਾ ਦੱਸ ਰਹੇ ਹਾਂ, spending on food by UK residents were accounted for 44%,
comma which were followed by, कौन follow कर रहा है, by cars spendings in same year। मैम यहाँ पे अकाउंटेंट का मीनिंग क्या है? अकाउंटेड बच्चे हम परसेंटेज के लिए लगाते हैं कि कितनी परसेंटेज काउंट की गई है। ओके ठीक है। ਸੋ ਤੁਸੀਂ ਬਿਲਕੁਲ, ਮੈਂ ਕੱਲ ਤੁਹਾਨੂੰ ਇਹੀ ਚੀਜ਼ ਕਲੀਅਰ ਕਰਵਾਈ ਸੀ ਵੀ ਫੂਡ ਵਾਲੀ ਆਪਾਂ ਨੇ ਫੋਲੋਡ ਵਾਲੀ ਕਿੱਥੇ ਲਗਾਣੀ ਹੈ, ਜਦੋਂ ਬਹੁਤ ਘੱਟ ਡਿਫਰੈਂਸ ਹੋਇਆ ਤੇ ਫੂਡ ਤੇ ਕਾਰ ਦੇ ਉੱਤੇ ਲਗਾ ਦਿੱਤੀ। ਹੁਣ ਆਪਾਂ, ਤੁਸੀਂ ਮੈਨੂੰ ਹੁਣ ਦੂਸਰੀ ਸਟਰਕਚਰ ਦੱਸਣੀ ਹੈ, ਟਵਾਈਸ ਐਜ਼ ਮੱਚ ਵਾਲੀ ਕਿਸ ਤੇ ਲੱਗ ਸਕਦੀ ਹੈ? ਮੈਮ ਹੁਣ ਜਿਵੇਂ ਹਨਾ ਆਪਾਂ ਫੋਲੋਡ ਵਾਲੀ ਪੈਟਰੋਲ ਤੇ ਵੀ ਤਾਂ ਲਗਾ ਸਕਦੇ ਸੀ ਹਨਾ। ਫੋਲੋਡ ਵਾਲੀ ਕਿਸ ਤੇ? ਪੈਟਰੋਲ, ਹਾਂ ਲਗਾ ਸਕਦੇ ਸੀ ਬਿਲਕੁਲ। ਇਹ ਤਾਂ ਦੇਖੋ, ਮੇਰੀ ਗੱਲ ਸੁਣੋ ਸਾਰੇ, ਸੁਣੋ ਧਿਆਨ ਨਾਲ। ਤੁਸੀਂ ਫੋਲੋਡ ਵਾਲੀ ਸਟਰਕਚਰ ਸਿਰਫ ਉੱਥੇ ਲਗਾਉਣੇ ਜਿੱਥੇ ਘੱਟ ਡਿਫਰੈਂਸ ਆ। ਹੁਣ ਦੂਸਰੇ ਬੱਚੇ ਨੇ ਕਿਹਾ ਕਿ ਮੈਂ ਪੈਟਰੋਲ ਤੇ ਲਗਾ ਸਕਦਾ, ਪੈਟਰੋਲ ਤੇ ਲਗਾ ਸਕਦੇ ਆ। ਪੈਟਰੋਲ ਤੇ ਤੁਸੀਂ ਡਿਫਰੈਂਸ ਵਾਲੀ ਵੀ ਬੱਚੇ ਲਗਾ ਸਕਦੇ ਆ, ਬਲਕਿ ਆਪਾਂ ਨੇ ਨਾ ਵੇਰੀਏਸ਼ਨ ਕੱਢ ਲੈਣੀ ਆ ਵੀ ਇਹ ਮੇਰੀ, ਕਿਉਂਕਿ ਹੁਣ ਡਿਫਰੈਂਸ ਵਾਲੀ ਉਹ ਤੇ ਵੀ ਲਗਾ ਸਕਦੇ ਸੀ, ਇਹ ਚ ਬਹੁਤ ਘੱਟ ਡਿਫਰੈਂਸ ਸੀ, ਉਹ ਚ 2% ਦਾ ਡਿਫਰੈਂਸ ਆ। ਇਹ ਮਰਜ਼ੀ ਆ ਤੁਹਾਡੀ, ਕੋਈ ਵੀ ਸਟਰਕਚਰ ਕਿੱਥੇ, ਬਸ ਉਹ ਸਹੀ ਯੂਜ਼ ਹੋਵੇ। कि पेट्रोल 10% 1971 और फॉलोड बाय पेट्रोल 2001 8%। बिल्कुल लगा सकते हो, क्योंकि फॉलोड है ना, फॉलोड हमेशा वहीं पे लगेगी जब फिगर पहले ईयर में ज्यादा है और दूसरे ईयर में कम है, लेकिन कम डिफरेंस है दोनों में। ठीक है जी, पेट्रोल पे भी लगा सकते सी। हुण तुसीं मैनूं कुछ भी नहीं दसना, तुसीं मैनूं ये दसना है कि ट्वाइस एज मच वाली तुसीं कित्थे लगा सकदे हो। ट्वाइस एज मच वाली आपां उदों लगांदे आ जदों डबल दी गल होई होवे। रेस्टोरेंट एंड फूड्स ते रेस्टोरेंट्स ते मैम फर्नीचर ते रेस्टोरेंट ओनली रेस्टोरेंट पे बुक्स एंड कंप्यूटर्स से लगा सकते हैं। रेस्टोरेंट टू रेस्टोरेंट भी लग सकदा, बट ਆਪਾਂ ਅਗੇਂਸਟ ਦੇਖਾਂਗੇ। ਹਾਂ ਬਿਲਕੁਲ। ਸੋ ਤੁਸੀਂ ਇਹਦੇ ਵਿੱਚ ਇਹ ਕਹਿ ਸਕਦੇ ਹੋ ਟਵਾਈਸ ਐਜ਼ ਮਚ ਪਰਸੈਂਟੇਜ ਆਫ ਮਨੀ ਸਪੈਂਡਿੰਗ ਫॉर ਬੁੱਕਸ found with 6% as compared to ਕੰਪਿਊਟਰਸ। ਬੁੱਕਸ ਤੇ ਕੰਪਿਊਟਰਸ ਦਾ ਕਰਾਂਗੇ ਆਪਾਂ, ਕਿਉਂਕਿ ਜੇ ਆਪਾਂ ਨਾ, ਤੁਸੀਂ ਐ ਸੋਚੋ ਜੇ ਆਪਾਂ ਸੇਮ ਦਾ ਲਗਾਤਾ ਰੈਸਟੋਰੈਂਟ, ਫਿਰ ਆਪਣਾ ਸੈਂਟੈਂਸ ਨਹੀਂ ਨਾ, ਆਪਾਂ ਐਜ਼ ਅਗੇਂਸਟ ਵੀ ਤਾਂ ਦੱਸਣਾ ਜਾਂ ਕੰਪੇਅਰਡ ਵੀ ਤਾਂ ਦੱਸਣਾ ਵੀ ਕਿਸ ਦੇ ਕੰਪੈਰੀਜ਼ਨ। ਇਸ ਕਰਕੇ ਆਪਾਂ ਦੂਜਾ ਚੱਕਾਂਗੇ। ਹਾਂਜੀ ਫੂਡ ਤੇ ਵੀ ਆਪਾਂ ਲਾ ਹੀ ਸਕਦੇ, ਫੂਡ ਤੇ ਰੈਸਟੋਰੈਂਟ ਤੇ 714। ਇੱਕ ਮਿੰਟ ਜੀ ਦੇਖ ਲੈਣ ਦੋ। ਫੂਡ ਐਂਡ, ਹਾਂਜੀ ਬਿਲकुल ਠੀਕ ਹੈ ਬੱਚੇ, ਲਗਾ ਸਕਦੇ ਹੋ। ਠੀਕ ਹੈ। ਸੋ ਫੂਡ ਤੇ ਰੈਸਟੋਰੈਂਟ ਤੇ ਵੀ ਲਗਾ ਸਕਦੇ ਆ। ਉਹ ਚ ਕੀ ਬਣ ਜਾਊਗਾ? ਟਵਾਈਸ ਐਜ਼ ਮਚ ਮਨੀ ਸਪੈਂਟ ਔਨ ਫੂਡ ਕਿੰਨੀ ਹੈ ਜੀ? ਫਾਊਂਡ ਜਾਂ ਅਕਾਊਂਟਡ ਫॉर 14%। ਕਿਹਦੇ ਅਗੇਂਸਟ ਹੈ ਜਾਂ ਕੰਪੇਅਰਡ ਟੂ ਹੈ? ਐਜ਼ ਕੰਪੇਅਰਡ ਟੂ ਰੈਸਟੋਰੈਂਟ। ਸੋ ਇਹ ਤਾਂ ਦੇਖਣਾ ਤੁਸੀਂ ਕਿਹੜੀ ਕਿੱਥੇ ਫਿੱਟ ਕਰਤੀ। ਹੁਣ ਮੈਨੂੰ ਅਗਲੀ ਸਟਰਕਚਰ ਤੁਸੀਂ ਦੱਸਣੀ ਹੈ। ਰਿਸਪੈਕਟਿਵਲੀ ਵਾਲੀ ਵੀ ਕਰਵਾਈ ਸੀ ਕੱਲ। ਰਿਸਪੈਕਟਿਵਲੀ ਵਾਲੀ ਤਾਂ ਬੱਚੇ ਸਿੰਪਲ ਹੀ ਲੱਗ ਜੂਗੀ। ਤੁਸੀਂ ਰੈਸਟੋਰੈਂਟ ਦੇ ਲਾ ਸਕਦੇ ਹੋ, ਫਰਨੀਚਰ ਤੇ ਲਗਾ ਸਕਦੇ ਹੋ, ਪੈਟਰੋਲ ਤੇ ਲਗਾ ਸਕਦੇ ਹੋ। ਇਹ ਰੇਸ਼ੋ ਕਦੋਂ ਲਗਾਉਣੀ ਹੁੰਦੀ ਹੈ? ਜਦੋਂ ਜਿਹੜੀ ਰੇਸ਼ੋ ਵੱਧਦੀ ਜਾਵੇ। ਠੀਕ ਹੈ। ਕਿਵੇਂ ਲਗਾ ਸਕਦੇ ਹੋ? ਇਹਦੀ ਕਿੰਨੀ ਹੈ? ਫਰਨੀਚਰ ਦੀ 9 ਆ, ਸੇਮ ਜੀ ਹੋਈ ਆ। ਠੀਕ ਹੈ। ਉਸ ਤੋਂ ਬਾਅਦ ਰੈਸਟੋਰੈਂਟ ਦੀ 7 ਹੈ। ਠੀਕ ਹੈ। ਉਸ ਤੋਂ ਬਾਅਦ ਇੱਕ ਫਿਗਰ ਆਪਾਂ ਹੋਰ ਚੱਕ ਲੈਂਦੇ ਹਾਂ ਪੈਟਰੋਲ ਦੀ। ਪੈਟਰੋਲ ਦੀ ਕਿੰਨੀ ਹੈ? 10। ਮਤਲਬ ਕਿ ਸਭ ਤੋਂ ਛੋਟਾ, ਫਿਰ ਵੱਡਾ, ਫਿਰ ਉਸ ਤੋਂ ਬਾਅਦ ਹੋਰ ਵੱਡਾ। ਰਿਸਪੈਕਟਿਵਲੀ ਦਾ ਮਤਲਬ ਉਹੀ ਹੁੰਦਾ ਨਾ, ਆਰਡਰਲੀ, ਵੀ ਪਹਿਲਾਂ 2, ਫਿਰ 4, ਫਿਰ 6, ਫਿਰ ਪਹਿਲਾਂ 7, ਫਿਰ 9, 10। ਫਿਰ ਇਹਨਾਂ ਤਿੰਨਾਂ ਨੂੰ ਕੰਬਾਈਨ ਕਰਕੇ ਦੱਸ ਦਾਂਗੇ ਕੀ ਹੋ ਜਾਊਗਾ। ਇੰਟਰਸਟਿੰਗਲੀ ਆਪਾਂ ਕਨੈਕਟਰ ਐਡ ਕਰ ਦਾਂਗੇ। ਕਹਿੰਦੇ ਇੰਟਰਸਟਿੰਗਲੀ ਆਪਾਂ ਕਹਿ ਸਕਦੇ ਹਾਂ ਯੂਕੇ, in the UK for restaurants, yeah, in restaurants, comma furniture and petrol expenses were noticed as 7,9 and 10% respectively. ਕਦੋਂ find ਕੀਤੇ ਗਏ ਆ? in the former year ਜਾਂ in the initial year। ਰਿਸਪੈਕਟਿਵਲੀ ਵਾਲਾ 1970 ਦਾ ਲਿਖ ਦੇਣਾ, ਫਿਰ 2001 ਦਾ ਵੀ ਲਿਖਾਂਗੇ। ਨਹੀਂ ਉਹ ਆਪਾਂ ਹਰੇਕ ਫਿਗਰ ਨੂੰ ਨਹੀਂ ਦੱਸਣਾ। ਆਪਾਂ ਜਸਟ ਆਪਣੀਆਂ ਸਟਰਕਚਰਸ ਕੰਪਲੀਟ ਕਰ ਦੇਣੀਆਂ। 3 ਸਟਰਕਚਰਸ ਆਪਾਂ ਪਹਿਲੇ ਬੀਪੀ ਚ ਯੂਜ਼ ਕੀਤੀਆਂ, ਸਾਰਿਆਂ ਨੂੰ ਪਤਾ ਲੱਗ ਗਈਆਂ ਤੇ ਤੁਸੀਂ ਹੀ ਦੱਸਿਆ ਇਹ ਅੱਜ।
ਕਿਸੇ ਨੂੰ ਕੋਈ ਡਾਊਟ ਹੈ ਇਹਨਾਂ ਤਿੰਨਾਂ ਦੇ ਵਿੱਚੋਂ ਤਾਂ ਦੱਸੋ ਜੀ। नो मैम। ਲਗਾ ਦੋਗੇ ਨਾ ਤੁਸੀਂ ਅੱਜ ਇਹਨਾਂ ਨੂੰ? ਯੈਸ ਮੈਮ। ਹਾਂਜੀ ਠੀਕ ਹੈ। Yes, ma'am. ਸੋ ਹੁਣ ਆਪਾਂ ਨੈਕਸਟ ਦੇਖਦੇ ਹਾਂ, ਆਪਾਂ ਨੈਕਸਟ ਤੇ ਆਉਨੇ ਆ। ਹੁਣ ਮੈਨੂੰ ਡਿਫਰੈਂਸ ਆਫ ਵਾਲੀ ਸਟਰਕਚਰ ਦੱਸੋ ਕਿੱਥੇ ਕਿੱਥੇ ਲਗਾ ਸਕਦੇ ਹੋ? ਜੇ ਚ मैम ਡਿਫਰੈਂਸ डिफरेंस ਵਾਲੀ होता है या ਉੱਥੇ डिफरेंस ਲਗਾਉਣੀ ਹੈ, है? ਮੇਰੀ ਗੱਲ ਸੁਣੋ, ਡਿਫਰੈਂਸ ਆਫ ਵਾਲੀ ਉੱਥੇ ਲਗਾਇਆ ਕਰੋ ਜਿਹਦੇ ਵਿੱਚ 2 ਤੋਂ ਪਲੱਸ ਦਾ ਡਿਫਰੈਂਸ ਹੋਵੇ, ਮਤਲਬ ਕਿ 3 ਜਾਂ 4 ਦਾ ਡਿਫਰੈਂਸ ਹੋਵੇ। ਡਿਫਰੈਂਸ ਆਫ ਵਾਲੀ ਉੱਥੇ ਲਗਾਇਆ ਕਰੋ, ਲਿਟਲ ਬਿਟ ਡਿਫਰੈਂਸ ਦੇ ਲਈ ਨਾ ਲਗਾਇਆ ਕਰੋ। ਦੇਖੋ ਕਿਤੇ 3 ਜਾਂ 4 ਦਾ ਡਿਫਰੈਂਸ ਆ ਰਿਹਾ ਆਪਾਂ ਨੂੰ। ਹਾਂਜੀ ਮੈਂ ਫਿਰ हम फॉर्मर ईयर पेट्रोल ਲਾ ਸਕਦੇ ਨੇ ਮੈਂ ਕੰਪਿਊਟਰ ਤੇ ਫਰਨੀਚਰ ਦਾ। Petrol and ਕੰਪਿਊਟਰ, computer. ਹਾਂ ਬਿਲਕੁਲ ਪੈਟਰੋਲ ਐਂਡ ਕੰਪਿਊਟਰ ਦਾ ਵੀ ਲਗਾ ਸਕਦੇ ਆ। ਠੀਕ ਹੈ, ਅਗਰ ਆਪਾਂ ਨੇ ਇਹ ਦੇਖਣਾ ਹੈ ਸਿਰਫ ਮੈਮ ਆ ਸਟੂਡ ਈਅਰ, ਡੈਕ ਯੂਜ਼ ਹੁਣ ਕਰ ਸਕਦੇ ਹੋ? ਮੇਰੀ ਗੱਲ ਸੁਣੋ, ਹੁਣ ਇਹਦੇ ਵਿੱਚ ਆਪਾਂ ਨੇ ਰਿਸਪੈਕਟਿਵਲੀ ਦੇ ਨਾਲ ਕੱਢ ਦਿੱਤੀ ਰੇਸ਼ੋ, ਰੈਸਟੋਰੈਂਟ ਦੀ ਕੱਢਤੀ, ਫਰਨੀਚਰ ਦੀ ਕੱਢਤੀ, ਪੈਟਰੋਲ ਦੀ ਕੱਢਤੀ। ਹੁਣ ਆਪਾਂ ਜਦੋਂ ਫਾਰਮਰ ਈਅਰ ਚ ਰਿਸਪੈਕਟਿਵਲੀ ਵਾਲੀ ਲਾਤੀ, ਆਪਾਂ ਡਿਫਰੈਂਸ ਆਫ ਵਾਲੀ 2001 ਚ ਲਗਾ ਦਾਂਗੇ। ਸੋ 2001 ਵਾਲੀ ਆਪਾਂ ਇਸ ਚ ਲਗਾ ਦੋ ਜੀ, कंप्यूटर ਫਰਨੀਚਰ एंड ਤੇ ਕੰਪਿਊਟਰ। ਹਾਂ ਬਿਲਕੁਲ। ਸੋ ਆਪਾਂ ਕੀ ਲਿਖ ਸਕਦੇ ਹਾਂ? ਮੂਵਿੰਗ ਟੁਵਰਡਸ the second chart, there had been a difference of 4% between ਕਿਹਨਾਂ ਦੇ between ਹੈ? The Britishers spending for the computers and furniture. ਮੈਮ ਫਿਰ ਆਪਾਂ ਕਿਹੜੇ ਸਿਮਿਲਰ ਈਅਰ ਦੇ ਵਿੱਚ? ਸੀ ਨਾ ਮੈਮ ਫਰਨੀਚਰ ਤੇ ਪੈਟਰੋਲ ਪ੍ਰੋਪੋਰਸ਼ਨ ਉਹ ਵੀ ਕਰ ਸਕਦੇ ਹੋ ਉਦਾਂ ਵੀ, ਜਾਂ ਫਿਰ ਫੂਡ ਤੇ ਕੰਪਿਊਟਰ ਆਪਾਂ ਤੇ ਸਿਮਿਲਰ ਵਾਲੀ ਵੀ ਲਗਾ ਸਕਦੇ ਸੀ। ਸਿਮਿਲਰ ਵਾਲੀ ਰੇਸ਼ੋ ਦੇਖੋ ਤੁਸੀਂ ਜੇ ਲਗਾਉਣੀ ਹੈ ਤਾਂ ਉਹ ਤੁਸੀਂ ਲਗਾ ਸਕਦੇ ਹੋ ਫੂਡ ਐਂਡ ਰੈਸਟੋਰੈਂਟ ਦੇ ਉੱਤੇ ਲਗਾ ਸਕਦੇ ਹੋ। ਹਾਂਜੀ ਫੂਡ ਮੈਮ ਮਤਲਬ ਕਿ ਮੈਮ ਬੀਪੀ ਪਰਸੈਂਟੇਜ 1 ਵਿੱਚ ਵਿੱਚ ਸਟੂਡੈਂਟ ਯੂਜ਼ ਕਰ 1971। ਸਕਦੇ ਆ? ਨਹੀਂ Ma'am, ਏਦਾਂ ਕੋਈ furniture ਨਹੀਂ और ਹੈ ਕਿ petrol. BP1 ਦੇ ਵਿੱਚ, ਇੱਕ ਮਿੰਟ ਸਮਝੋ ਬੱਚੇ, ਇਹ ਕੋਈ ਜ਼ਰੂਰੀ ਨਹੀਂ ਕਿ BP1 ਚ ਆਪਾਂ 1971 ਲਗਾਉਣਾ ਤੇ ਦੂਜੇ ਤੇ 2001 ਨਹੀਂ। ਆਪਾਂ ਕੰਪੈਰੀਜ਼ਨ ਵੀ ਕਰ ਰਹੇ ਹਾਂ ਤੇ ਕਈਆਂ ਦੇ ਵਿੱਚ ਇਹ ਚ ਜਿਵੇਂ ਲਾਸਟ ਸੈਂਟੈਂਸ 1 ਦਾ ਬਣਾਤਾ, ਹੁਣ ਅਗਲਾ BP ਇਹਦਾ ਲਾਸਟ ਦਾ ਸਟਾਰਟ ਕਰ ਦਿੱਤਾ। ਦੈਨ ਹੁਣ ਇਹਦੇ ਵਿੱਚ ਆਪਾਂ ਬੱਚੇ ਕਹਿੰਦੇ ਆਪਾਂ ਸਿਮਿਲਰ ਵਾਲੀ ਦੇਖ ਲੈਂਦੇ ਹਾਂ ਤੇ ਫੂਡ ਤੇ ਰੈਸਟੋਰੈਂਟ ਚ ਆਪਾਂ ਕਹਿ ਦਾਂਗੇ ਕਿ ਸਿਮਿਲਰ ਅਮਾਉਂਟ ਆਫ ਜਿਹੜੀ ਮਨੀ ਆ ਸਪੈਂਡ ਕੀਤੀ ਗਈ ਆ ਫੂਡ ਐਂਡ ਰੈਸਟੋਰੈਂਟ ਦੇ ਵਿੱਚ। ਕਦੋਂ? ਇਨੀਸ਼ੀਅਲ ਈਅਰ ਦੇ ਵਿੱਚ। ਹੁਣ ਦੇਖੋ ਸੈਕੰਡ ਬੀਪੀ ਚ ਇੱਕ ਤਾਂ ਲੱਗ ਜਾਏਗੀ ਡਿਫਰੈਂਸ ਆਫ ਵਾਲੀ, ਇੱਕ ਲੱਗ ਜਾਏਗੀ ਸਿਮਿਲਰ ਵਾਲੀ। ਇੱਕ ਸਟਰਕਚਰ ਆਪਾਂ ਹੋਰ ਲਗਾਣੀ ਹੈ। ਮੈਨੂੰ ਰੇਂਜਡ ਵਾਲੀ ਵੀ ਲਗਾ ਸਕਦੇ ਹੋ, ਸਿਗਨੀਫੀਕੈਂਟਲੀ ਮੋਰ ਵਾਲੀ ਵੀ ਲਗਾ ਸਕਦੇ ਹੋ। ਮੈਂ ਫਿਰ ਉਹ ਕਾਰ ਤੇ ਉਹਦੇ ਲੱਗ ਜੂਗਾ, ਕਾਰ ਤੇ ਹੋਰ ਕੀ ਲੱਗ ਸਿਗਨੀਫੀਕੈਂਟਲੀ ਮੋਰ ਵਾਲੀ ਆਪਾਂ ਉਦੋਂ ਲਗਾਉਣੀ ਹੁੰਦੀ ਜਦੋਂ ਬਹੁਤ ਹੀ ਡਿਫਰੈਂਸ ਹੋਵੇ। ਮੈਮ ਪੈਟਰੋਲ ਤੇ ਕਾਰ ਦੇ ਵਿੱਚ ਬਹੁਤ ਜ਼ਿਆਦਾ ਵਾ। ਹਾਂਜੀ ਨਹੀਂ ਫਿਰ ਬੁੱਕਸ ਵਾਲਾ ਬਟ ਆਪਾਂ ਕਰਤਾ, ਕਾਰ ਤੇ ਪੈਟਰੋਲ ਦਾ ਕਰ ਸਕਦੇ ਹਾਂ ਮੈਮ। ਬਿਲਕੁਲ ਕਰ ਸਕਦੇ ਹੋ। ਠੀਕ ਹੈ, ਸੋ ਜਿਹੜਾ ਤੁਸੀਂ ਸਿਗਨੀਫੀਕੈਂਟਲੀ ਮੋਰ ਵਾਲਾ ਚਾਹੇ ਕਾਰ ਤੇ ਪੈਟਰੋਲ ਦਾ ਕਰ ਦੋ। ਠੀਕ ਹੈ, ਜ਼ਰੂਰੀ ਨਹੀਂ ਜੇ ਬੁੱਕਸ ਦਾ ਕਰ ਚੁੱਕੇ ਹਾਂ ਤਾਂ ਆਪਾਂ ਦੁਬਾਰਾ ਨਹੀਂ ਮੈਂਸ਼ਨ ਕਰ ਸਕਦੇ, ਆਪਾਂ ਦੁਬਾਰਾ ਵੀ ਮੈਂਸ਼ਨ ਕਰ ਸਕਦੇ ਹਾਂ ਵੀ ਬੁੱਕਸ ਤੇ ਸਿਰਫ 1% ਕੀਤਾ ਗਿਆ ਤੇ ਕਾਰਸ ਦੇ ਉੱਤੇ ਕਿੰਨਾ ਕੀਤਾ ਗਿਆ 43%, ਜਾਂ ਬੁੱਕਸ ਦਾ ਫੂਡ ਦੇ ਨਾਲ ਕਰ ਦੋ, ਦੂਜੇ ਉਹਦੇ ਨਾਲ ਕਰਨਾ ਤਾਂ ਕਿੰਨਾ ਕੀਤਾ ਗਿਆ 44। ਜ਼ਰੂਰੀ ਥੋੜੀ ਨਾ ਆਪਾਂ ਦੁਬਾਰਾ ਉਹਨੂੰ ਦੱਸ ਸਕਦੇ ਹਾਂ। ਥੋੜਾ ਜਿਹਾ ਇਨਫੋਰਮੇਸ਼ਨ ਜੇ ਨਹੀਂ ਦੱਸਣਾ ਚਾਹੁੰਦੇ ਤਾਂ ਤੁਸੀਂ ਇਹਦਾ ਕਰ ਸਕਦੇ ਹੋ, ਪੈਟਰੋਲ ਤੇ ਕਾਰਸ ਦਾ ਕਰ ਸਕਦੇ ਹੋ। ਓਕੇ ਮੈਮ ਠੀਕ ਹੈ ਮੈਮ ਪਰਸੈਂਟੇਜ ਤੇ ਸਟੂਡੈਂਟ ਯੂਜ਼ ਕਰ ਸਕਦੇ ਆ? ਸਟੂਡੈਂਟ ਕਰ ਸਕਦੇ ਹੋ। ਰੇਂਜ ਵਾਲਾ ਲਗਾਉਣਾ ਚਾਹੁੰਦੇ ਹੋ, ਰੇਂਜ ਵਾਲਾ ਵੀ ਲੱਗ ਜੂਗਾ ਵੀ ਇੰਨੇ ਤੋਂ ਇੰਨੇ ਰੇਂਜ ਕਰ ਰਹੀ ਸੀ ਫਿਗਰ। ਜ਼ਰੂਰੀ नहीं है भी नहीं लगानी, दोनों यूज कर सकते हैं। मैम टास्क उनकी वो कैब भी होती है? वोकैब तो हम जैसे कनेक्टर ही यूज करते हैं, लाइक वाइल, हाउएवर, जिस पर मैंने यूट्यूब पे देखा था कि पाई की वोकैब, मैप की वोकैब ऐसे अलग अलग होती है, तो मैंने कभी यूज नहीं आपको वो यूज करने की कोई जरूरत नहीं है। हाँ मैप के लिए स्पेशल वोकैब होती है, लेकिन इन चार्ट्स में आपको कोई वोकैब यूज करने की कोई जरूरत नहीं है। सिंपल आप कनेक्टर लगाओ और स्ट्रक्चर्स लगाओ, एनफ है। ओके मैम।
मैप की आपको करवाई जाएगी क्योंकि मैप में वकैब यूज होती है, मैप में भी होती है, प्रोसेस में भी होती है। इसके बाद नेक्स्ट जो टाइप चलेगी वो कॉम्बिनेशन चार्ट चलेंगे, क्योंकि ज्यादा आपको जो चांसेस होते हैं यही होता है कि आपको बार, पाई, टेबल, लाइन ग्राफ और या फिर कॉम्बिनेशन। मैप ठीक है और मैम। प्रोसेस हम नेक्स्ट वीक कवर करेंगे, वो पूरा एक हफ्ता नहीं चलेगा, वो सिर्फ 2-3 दिन करेंगे क्योंकि उनके ज्यादा चांसेस नहीं होते हैं। ठीक है मैम। का ठीक है। बता दें और हाँ जी रेंज फ्रॉम और स्टूडेंट का एग्जाम्पल मैम बता दें। स्टूडेंट हम कहाँ पे यूज करते हैं जी? स्टूडेंट का मतलब जैसे मैंने कहना हो कि इसकी फर्नीचर की स्पेंडिंग ऑन फर्नीचर स्टूडेंट 8%, स्टैंड से बना है स्टूडेंट, एज अगेन 8% रेशियो है, ठीक है, स्टूड कर रही है। अगर आपको इसको और ऐड करना है तो एज अगेंस्ट टू आप दूसरे को कंपैरिजन कह सकते हैं। स्टूड का मतलब जितनी रेशियो आपकी स्टैंड कर रही है, मतलब कि है एग्जैक्ट, उसके लिए हम स्टूड का यूज करते हैं, ठीक है। एंड रेंज का लगता है, रेंज वाली स्ट्रक्चर लगती है जब आपकी रेशो जीरो, लाइक आपकी रेशो फॉर एग्जांपल फूड की 14 से स्टार्ट हुई है और फूड की 40, सॉरी ये इसमें नहीं लगेगा क्योंकि ये ईयर पहले है, जिसकी कम हो और बाद में ज्यादा हो, जैसे कंप्यूटर की है। कंप्यूटर में आप लगा सकते थे, कहते क्या बोल सकते थे, कंप्यूटर की जो परसेंटेज है कहाँ से रेंज कर रही है, रेंज फ्रॉम 2 to 12% इन द गिवन पीरियड ऑफ टाइम। रेंज का मतलब होता है कम फिगर से स्टार्ट होके बड़ी फिगर तक। अगर आपको 3 ईयर भी होते, मान लो यहाँ पे आपको एक और ईयर दिया होता 2002 है ना, तो उसकी रेशो भी इनके बीच में ही होती, लाइक 8 या 10% होती, तो भी आपकी यही स्ट्रक्चर लग जाती कि रेंज 2 से स्टार्ट होके 12 तक है, क्योंकि 8 भी उसके बीच में ही आ गया। लीस्ट से लेके हाईएस्ट तक हम जब स्ट्रक्चर लगाते हैं तो वहां पे लगती है रेंज। मैम एक फॉलोड वाली भी समझा दो। ਫੋਲੋਡ ਬਾਏ ਵਾਲੀ ਬੱਚੇ ਸਟਰਕਚਰ ਆਪਾਂ ਉਦੋਂ ਲਗਾਉਣੀ ਹੁੰਦੀ ਹੈ ਜਦੋਂ ਸਟਰਕਚਰ ਜਦੋਂ ਬਹੁਤ ਘੱਟ ਡਿਫਰੈਂਸ ਹੋਵੇ, ਜਿਵੇਂ ਆਪਾਂ ਨੇ ਪਹਿਲਾਂ ਹੀ ਫੋਲੋਡ ਵਾਲੀ, ਜਿਵੇਂ ਅੱਜ ਹੀ ਸੀਗਾ ਤੁਹਾਨੂੰ ਲਿਸਨਿੰਗ ਚ ਆਇਆ ਨਾ ਫੋਲੋਡ ਬਾਏ ਵਾਲੀ, ਮੈਂ ਤਾਂ ਹੀ ਉਦੋਂ ਹੀ ਤੁਹਾਨੂੰ ਨਾਲ ਹੀ ਯਾਦ ਕਰਵਾਤਾ ਕਿ ਟਾਸਕ 1 ਦਾ ਅੱਜ ਕੰਮ ਆ ਗਿਆ ਆਪਣੇ। ਆਪਾਂ ਫੋਲੋਡ ਬਾਏ ਵਾਲੀ, ਉਹਨਾਂ ਨੇ ਕੀ ਕਿਹਾ ਸੀ, ਕਹਿੰਦੇ ਚਾਈਨਾ ਐਂਡ ਇੰਡੀਆ, ਹਨਾ, ਇੰਡੀਆ ਨੂੰ ਉਹ ਸੈਕਿੰਡ ਕਹਿ ਰਹੇ ਸੀ, ਇਹਦਾ ਮਤਲਬ ਇੰਡੀਆ ਦੀ ਰੇਸ਼ੋ ਬਹੁਤ ਨਜ਼ਦੀਕ ਸੀ ਉਹਦੀ। ਸੋ ਇਹਦਾ ਮਤਲਬ ਇਹੀ ਸੀ, ਜਿਵੇਂ ਹੁਣ ਆਪਾਂ ਨੇ ਕਿਹਾ ਕਿ ਫੂਡ ਐਂਡ ਕਾਰਸ, ਕਾਰਸ ਫੋਲੋ ਕਰ ਰਹੀਆਂ ਨੇ ਫੂਡ ਨੂੰ, ਮਤਲਬ ਕਿ ਘੱਟ ਵਾਲੀ ਰੇਸ਼ੋ ਹੈ ਜਿਹੜੀ ਉਹ ਵੱਧ ਵਾਲੇ ਨੂੰ ਫੋਲੋ ਕਰੇ। ਇਹਦੀ 44% ਹੈ, ਇਹਦੀ 43% ਹੈ। ਵੱਧ ਵਾਲੇ ਨੂੰ ਹੀ ਘੱਟ ਵਾਲਾ ਫੋਲੋ ਕਰ ਸਕਦਾ, ਘੱਟ ਵਾਲੇ ਨੂੰ ਤਾਂ ਵੱਧ ਵਾਲਾ ਫੋਲੋ ਨਹੀਂ ਨਾ ਕਰ ਸਕਦਾ। ਆਪਾਂ ਆਪਣੇ ਪੈਰੈਂਟਸ ਨੂੰ ਹੀ ਫੋਲੋ ਕਰ ਸਕਦੇ ਆ, ਪੈਰੈਂਟਸ ਤਾਂ ਨਹੀਂ ਆਪਾਂ ਨੂੰ ਫੋਲੋ ਕਰਨਗੇ, ਉਹ ਚੀਜ਼ ਹੁੰਦੀ ਆ। ਮਤਲਬ ਕਿ ਵੱਡੇ ਛੋਟੇ ਨੂੰ ਫੋਲੋ ਕਰਨਗੇ, ਸੌਰੀ ਛੋਟਾ ਵੱਡੇ ਨੂੰ ਫੋਲੋ ਕਰੇਗਾ। ਸਮਝ ਆਈ? ਛੋਟੀ ਰੇਸ਼ੋ ਵੱਡੇ ਵਾਲੇ ਨੂੰ ਫੋਲੋ ਕਰੂਗੀ। ਜਿਵੇਂ ਹੁਣ ਆਪਾਂ ਸੈਂਟੈਂਸ ਇੱਥੇ ਇਹ ਬਣਾਇਆ ਸੀਗਾ, ਕਹਿੰਦੇ ਕਿੰਨੀ ਰੇਸ਼ੋ ਆ 44% which were followed by cars। 44 ਨੂੰ ਕਾਰਸ ਫੋਲੋ ਕਰ ਰਹੀਆਂ, ਜਦੋਂ ਲੀਸਟ ਡਿਫਰੈਂਸ ਹੈ ਉਦੋਂ। ਜੇ ਇੱਥੇ 40 ਵੀ ਹੁੰਦਾ ਤਾਂ ਵੀ ਆਪਾਂ ਫੋਲੋਡ ਵਾਲੀ ਲਗਾ ਦਿੰਦੇ। ਠੀਕ ਹੈ, ਕਲੀਅਰ ਹੈ ਇਹ ਡਾਊਟ? ਯੈਸ ਮੈਮ। ਫੋਲੋਡ ਬਾय ਵਾਲੀ ਉਦੋਂ ਹੀ ਲੱਗਣੀ ਹੈ ਜਦੋਂ ਪਹਿਲਾਂ ਵਾਲੀ ਫਿਗਰ ਜ਼ਿਆਦਾ ਹੈ ਤੇ ਦੂਸਰੀ ਘੱਟ ਹੈ, ਤੇ ਘੱਟ ਵਾਲਾ ਹੀ ਵੱਡੇ ਵਾਲੇ ਨੂੰ ਫੋਲੋ ਕਰੇਗਾ। ਬੱਚੇ ਹੀ ਆਪਣੇ ਮਾਤਾ ਪਿਤਾ ਨੂੰ ਫੋਲੋ ਕਰਨਗੇ, ਮਾਤਾ ਪਿਤਾ ਬੱਚਿਆਂ ਨੂੰ ਫੋਲੋ ਨਹੀਂ ਕਰਨਗੇ। ਮੈਮ ਜਿਹੜੀ ਰੇਂਜ ਫਰੋਮ ਵਾਲੀ ਹੁੰਦੀ ਹੈ ਉਹ ਛੋਟੇ ਤੋਂ ਵੱਡਾ ਬਣਾਇਆ ਮਾੜਾ ਜਿਹਾ ਚੈੱਕ ਕਰਿਓ ਵੀ ਉਹ ਸਹੀ ਹੈ ਮੈਮ, ਲਾਈਨ ਫੋਲੋਡ ਬਾਈ ਵਾਲੀ ਉਹ ਆ। ਹਾਂਜੀ ਠੀਕ ਹੈ ਜੀ। ਫੋਲੋਡ ਬਾय ਵਾਲੀ ਬੱਚੇ ਨਹੀਂ, 3% ਨਹੀਂ ਨਾ ਹੋਗੀ ਉਹਦੀ ਰੇਸ਼ੋ। ਫੋਲੋਡ ਬਾय ਵਾਲੀ ਪਵਨ ਉਦੋਂ ਲਗਾਉਣੀ ਹੈ ਜਦੋਂ ਰੇਸ਼ੋ ਬਹੁਤ ਨੇੜੇ ਹੋਵੇ, 20 ਜਾਂ 18% ਹੋਵੇ, 20 ਜਾਂ 17%, ਇਹ ਆ। ਅਦਰਵਾਈਜ਼ ਸਟਰਕਚਰ ਠੀਕ ਲਗਾਈਏ ਬਟ ਰੇਸ਼ੋ ਉੱਥੇ ਲੱਗੇਗੀ ਫੋਲੋਡ ਬਾय ਵਾਲੀ ਜਦੋਂ ਡਿਫਰੈਂਸ ਘੱਟ ਹੋਵੇ, ਸਿਰਫ 4% ਦਾ ਡਿਫਰੈਂਸ ਹੋਵੇ, ਜ਼ਿਆਦਾ ਵਾਲਾ ਡਿਫਰੈਂਸ ਨਹੀਂ ਲਗਾ ਸਕਦੇ ਆਪਾਂ। ਠੀਕ ਹੈ ਮੈਮ, ਓਕੇ। ਇਹ ਮੈਮ ਤੇ ਤਾਂ ਫੂਡ ਚ ਆਪਾਂ ਕਿੱਦਾਂ ਲਾ ਲਾਂਗੇ? ਇਹਦੇ ਵਿੱਚ ਜਿੱਦਾਂ ਫੂਡ ਚ 2021 ਚ 40% ਆ, ਕਾਰ ਚ 22% ਆ। ਆਪਾਂ ਇਹ ਈਅਰ ਨੂੰ ਪਹਿਲਾ ਈਅਰ ਮੰਨਾਂਗੇ, ਫੂਡ ਚ Yes, ma'am. 44 ਹੈ, ਕਾਸਟ 43 ਆ।
Yes, ma'am. ਇਹ ਜਿਹੜਾ ਸਾਲ ਹੈ ਠੀਕ ਹੈ, ਇਹ ਵਾਲੀ ਰੇਸ਼ੋ ਆਹ ਵਾਲੀ ਰੇਸ਼ੋ ਜਿਹੜੀ ਇਹਨੂੰ ਫੋਲੋ ਕਰ ਰਹੀ ਹੈ। Yes, ma'am. ਇਹ ਪੁਰਾਣੇ ਹੋ ਗਏ ਨਾ, ਮੰਨ ਲਓ ਇਹ ਪੈਰੈਂਟਸ ਹੋ ਗਏ, ਇਹ ਅੱਗੇ ਬੱਚੇ ਹੋ ਗਏ, ਏਦਾਂ ਐਗਜ਼ਾਮਪਲ ਸੈੱਟ ਕੀਤੀ ਹੈ ਮੈਂ। ਪਹਿਲਾਂ ਪੈਰੈਂਟਸ ਹੀ ਆਉਣਗੇ, ਫਿਰ ਉਹਨਾਂ ਦੇ ਬੱਚੇ ਆਉਣਗੇ, ਸੇਮ ਪਹਿਲਾਂ ਪੁਰਾਣਾ ਸਾਲ ਹੋਏਗਾ, ਫਿਰ ਅਗਲਾ ਸਾਲ ਹੋਏਗਾ। ਠੀਕ ਹੈ, ਸੋ ਇਹਨਾਂ ਨੂੰ ਯੂਜ਼ ਕਰਕੇ ਪੂਰਾ ਆਨਸਰ ਭੇਜਿਓ, ਫਿਰ ਮੈਂ ਤੁਹਾਨੂੰ ਦੱਸੂਗੀ ਕਿ ਤੁਸੀਂ ਕਿੱਦਾਂ ਅਟੈਂਪਟ ਕੀਤਾ, ਕਿ ਇਹਨੇ ਸਟਰਕਚਰ ਸਹੀ ਲਗਾਈ ਆ। ਕਿਉਂਕਿ ਕੱਲ ਨੂੰ ਮੌਕ ਟੈਸਟ ਹੈ, ਮੌਕ ਟੈਸਟ 'ਚ ਤੁਸੀਂ ਖੁਦ ਸੋਚਣਾ ਹੈ ਕਿ ਮੈਂ ਕਿੱਦਾਂ ਉਹ ਕਰ ਰਹੀ ਹਾਂ। मैम मॉक टेस्ट की टाइमिंग क्या है? सेम टाइमिंग को आप क्लास ज्वाइन करोगे, पहले आपकी 1 घंटा स्पीकिंग की क्लास होएगी, उसके बाद आपको मॉक टेस्ट टास्क 1 टास्क 2 बता दिया जाएगा, देन लिसनिंग आपको क्लास में ही करवा दी जाएगी। टास्क 1 और टास्क 2 का लाइक एंड होगा, आपको टाइम पीरियड देके मीटिंग एंड कर दी जाती है। ओके मैम। ठीक है जी, सो हुन क्लास ਆਪਾਂ ਲੀਵ ਕਰ ਰਹੇ ਹਾਂ ਤੇ ਕੱਲ मैम ਨੂੰ जो Excuse me, ma'am. मैम जो रीडिंग मैम आपने भेजी थी टास्क ना 2 ਦਾ ਸੈਂਪਲ ਸ਼ੋ ਕਰ ਦਿਓ ਮੈਮ, ਉਹ ਐਕਚੁਅਲੀ ਉਹ ਪੜਨਾ ਹੁੰਦਾ ਜੀ ਹਾਂਜੀ ਆਈਡੀਆ ਬੱਚੇ ਮੈਂ ਵਗੈਰਾ। ਸ਼ੇਅਰ ਕਰ ਦਿੰਨੀ ਆ, ਬਟ ਮੈਂ ਹਾਂਜੀ ਰੱਖਿਆ ਸੀਗਾ, ਸੋ ਤੁਸੀਂ ਰੀਡ ਕਰ ਲਿਓ। ਹਾਂਜੀ मैम जो रीडिंग आपने पहले भेजी थी ना पीडीएफ, उसकी हाँ आंसर जी। शीट मिल जाएगी? आंसर शीट बच्चे आपको सेक्शन वाइज नहीं मिलेगी, फुल रीडिंग के आंसर्स नहीं मिलते, क्योंकि ये रीडिंग्स ऐसे नहीं होती है, एग्जाम के रिलेटेड होती हैं, तो नहीं वैसे ही मैम जो आपको जो कल वाली वो नहीं बोल रही मैं, जो उससे पहले आपने मेरे को भेजी थी ना, वो मैंने अभी सॉल्व फुल करनी पीडीएफ है। फुल पीडीएफ नहीं मिलेगा बच्चे, आप क्लास में बता दो कि मैंने आज ये टेस्ट सॉल्व किया, आपको स्क्रीन क्लास में ही शेयर कर दी जाएगी उस टेस्ट की, ओके ठीक मैम, है। ठीक है मैम। सो टास्क 2 अगर किसी ने स्क्रीनशॉट लेना जो ਅੱਜ ਦਾ ਟਾਸਕ 2 ਸੀਗਾ ਤਾਂ ਤੁਸੀਂ ਲੈ ਸਕਦੇ ਹੋ, ਠੀਕ ਹੈ। ਅਦਰਵਾਈਜ਼ ਜ਼ਰੂਰਤ ਤਾਂ ਤੁਹਾਨੂੰ ਹੈ ਨਹੀਂ ਸੀ, ਤੁਹਾਨੂੰ ਤੁਹਾਡੀ ਰਾਈਟਿੰਗਸ ਚੈੱਕ ਹੋ ਕੇ ਮਿਲ ਜਾਣਗੀਆਂ। ਸੋ ਆਈਡੀਆਜ਼ ਆਪਾਂ ਡਿਸਕਸ ਕਰ ਲਏ ਸੀ, ਬਟ ਫਿਰ ਵੀ ਅਗਰ ਕੋਈ ਲੈਣਾ ਚਾਹੁੰਦਾ ਤਾਂ ਲੈ ਸਕਦਾ ਹੈ। ਮੈਮ ਸਕਰੋਲ ਕਰਿਓ ਸਕਰੀਨ। ਮੈਮ ਤੁਸੀਂ ਡਿਸਐਡਵਾਂਟੇਜ ਜ਼ਿਆਦਾ ਲਿਖੀਆਂ, ਤੁਸੀਂ ਥੱਲੇ ਲਿਖੀਆਂ ਨਾ ਡਿਸਐਡਵਾਂਟੇਜ। ਹਾਂਜੀ, ਇੱਕ ਬੀਪੀ ਮੈਂ ਐਡਵਾਂਟੇजेस ਦਾ ਬਣਾਤਾ ਤੇ ਨੈਕਸਟ 2 ਮੈਂ ਡਿਸਐਡਵਾਂਟੇजेस ਤੇ ਬਣਾਤੇ, ਕਿਉਂਕਿ ਮੈਂ ਇੱਥੇ ਕਨੈਕਟਰ ਫਿਰ ਉਸ ਦੇ ਅਕੋਰਡਿੰਗ ਹੀ ਚੇਂਜ ਕਰ ਦਿੱਤੇ। ਪਹਿਲਾਂ ਚਾਹੇ ਤੁਸੀਂ 2 ਡਿਸਐਡਵਾਂਟੇजेस ਦੇ ਬਣਾ ਲੈਂਦੇ, ਲਾਸਟ ਤੇ ਇਹਨੂੰ ਬਣਾ ਲੈਂਦੇ, ਫਿਰ ਵਿਦ ਦਾ ਵਿਊ ਟੂ ਡਿਸਕਸ ਇੱਥੇ ਲੱਗ ਜਾਂਦਾ। ਮੈਮ ਮੈਂ ਵੀ ਇਦਾਂ ਹੀ ਲਿਖਿਆ। ਠੀਕ ਹੈ ਜੀ, ਕੋਈ ਗੱਲ ਨਹੀਂ, ਤੁਹਾਨੂੰ ਚੈੱਕ ਹੋ ਕੇ ਮਿਲ ਜਾਏਗਾ। ਮੈਮ ਕੁਐਸਚਨ ਵੀ ਸ਼ੋ ਕਰਿਓ। ਕੁਐਸਚਨ ਬੱਚੇ ਸ਼ੇਅਰ ਕਰ ਦਿੰਨੇ ਆ। ਮੈਮ ਮੀਟਿੰਗ ਲੀਵ ਕਰ ਜੀਏ। ਹਾਂਜੀ ਮੀਟਿੰਗ ਲੀਵ ਕਰ ਸਕਦੇ ਹੋ। ਲਓ ਜੀ ਕੁਐਸਚਨ ਸਕਰੀਨਸ਼ਾਟ ਲੈਣਾ ਸੀ। ਬਾਕੀ ਸਟੂਡੈਂਟ ਲੀਵ ਕਰ ਸਕਦੇ ਆ ਮੀਟਿੰਗ, ਜਿਨ੍ਹਾਂ ਨੇ ਸਕਰੀਨਸ਼ਾਟ ਨਹੀਂ ਲਿਆ ਜਸਟ ਉਹ ਜਲਦੀ ਜਲਦੀ ਸਕਰੀਨਸ਼ਾਟ ਲਓ ਜੀ। ਇਹ ਕੁਐਸਚਨ ਸਟੇਟਮੈਂਟ ਸੀ ਮਾਰਨਿੰਗ ਟਾਈਮ ਐਂਡ ਇਹ ਇਹਦਾ ਆਨਸਰ ਹੈ ਜੀ। मैम टास्क 1 ਦੀ ਡਾਇਗਰਾਮ ਦੀ ਪਿਕ ਲੈਣੀ। ਹੈਲੋ ਹਾਂਜੀ ਮੈਮ ਏਦਾਂ ਪੁੱਛਣਾ ਸੀਗਾ ਜੀ, ਆਪਣੀ ਮੌਕ ਟੈਸਟ ਚ ਰੀਡਿੰਗ ਦਾ ਕੀ ਪ੍ਰੋਸੈਸ ਹੋਊਗਾ, ਵੀ ਉਹ ਐਗਜ਼ਾਮ ਕਦੋਂ ਹੋਊਗਾ ਰੀਡਿੰਗ ਦਾ? ਰੀਡਿੰਗ ਦਾ ਵੀ ਬੱਚੇ ਤੁਹਾਨੂੰ ਫੁੱਲ ਟੈਸਟ ਦਿੱਤਾ ਜਾਊਗਾ, ਦੈਨ ਜਿਹੜੀ ਨੈਕਸਟ ਤੁਹਾਡੀ ਕਲਾਸ ਹੋਏਗੀ ਉਸ ਦਿਨ ਫਿਰ ਤੁਹਾਨੂੰ ਉਸ ਟੈਸਟ ਦੀ ਫੁੱਲ ਡਿਸਕਸ਼ਨ ਦਿੱਤੀ ਜਾਊਗੀ। ਤੁਹਾਨੂੰ ਕੱਲ ਨੂੰ ਇੱਕ ਰੈਂਡਮਲੀ ਕੋਈ ਇੱਕ ਟੈਸਟ ਦੱਸ ਦਿੱਤਾ ਜਾਊਗਾ ਕਿ ਆਹ ਟੈਸਟ ਤੁਸੀਂ ਫੁੱਲ ਅਟੈਂਪਟ ਕਰਨਾ। ਓਕੇ ਮੈਮ, ਠੀਕ ਹੈ। ਸੇਮ ਦੀ ਤਰ੍ਹਾਂ ਤੁਸੀਂ ਕਲਾਸ ਜੁਆਇਨ ਕਰਨੀ ਹੈ। ਨਹੀਂ ਕਰਵਾਇਆ ਅੱਜ? ਨਹੀਂ ਇਹਦਾ ਸੈਂਪਲ ਆਨਸਰ ਨਹੀਂ ਕਰਾਇਆ ਬੱਚੇ, ਮੈਂ ਤਾਂ ਜਸਟ ਸਟਰਕਚਰਸ ਲਾ ਕੇ ਹੀ ਦੱਸਿਆ ਸੀ, ਇਹਦਾ ਕੋਈ ਸੈਂਪਲ ਆਨਸਰ ਹੈ ਨਹੀਂ, ਲਿਖਿਆ ਵੀ ਨਹੀਂ ਹੋਇਆ ਤੇ ਤੁਸੀਂ ਇਹ ਖੁਦ ਅਟੈਂਪਟ ਹੀ ਕਰਨਾ। ਮੈਂ ਸਿਰਫ ਸਟਰਕਚਰਸ ਨਾਲ ਹੀ ਦੱਸਿਆ ਸੀ ਵੀ ਆਹ ਲਗਾ ਸਕਦੇ ਹੋ, ਟਵਾਈਸ ਐਜ਼ ਮਚ ਵਾਲੀ ਲਗਾ ਸਕਦੇ ਹੋ, ਡਿਫਰੈਂਸ ਆਫ ਵਾਲੀ ਦੱਸੀ ਸੀ, ਸਿਮਿਲਰ ਵਾਲੀ ਦੱਸੀ ਸੀਗੀ, ਫੋਲੋਡ ਬਾਈ ਵਾਲੀ, ਰਿਸਪੈਕਟਿਵਲੀ। ਇਹੀ ਸਟਰਕਚਰ ਕੀਤੀਆਂ ਆਪਾਂ 6 ਜਾਂ 7।
ਠੀਕ ਹੈ ਜੀ, ਸੋ ਤੁਸੀਂ ਹੁਣ ਮੀਟਿੰਗ ਲੀਵ ਕਰ ਸਕਦੇ ਹੋ। ਹਾਂਜੀ ਬੱਚੇ ਸ਼ੇਅਰ ਕਰ ਦਿਓ ਮੇਰੇ ਨਾਲ ਇਹ ਆਨਸਰ ਲਿਖ ਕੇ। ਤੁਹਾਡੇ ਚੰਦ ਵਰਡਸ, ਤੁਹਾਡੇ 골ਡਨ ਵਰਡਸ ਚੈੱਕ ਕਰ ਦਿੱਤੇ ਜਾਣਗੇ। ਠੀਕ ਹੈ ਜੀ। ਮੈਮ ਕਿੰਨੇ ਵਜੇ ਤੱਕ ਕਰ ਸਕਦੇ ਟਾਸਕ ਕੰਸਰਨ? 5 ਵਜੇ ਤੋਂ ਪਹਿਲਾਂ ਪਹਿਲਾਂ ਜੀ, 5 ਵਜੇ ਤੋਂ ਬਾਅਦ ਕੋਈ ਰਾਈਟਿੰਗਸ ਨਹੀਂ ਆਉਣੀਆਂ ਚਾਹੀਦੀਆਂ, 5 ਵਜੇ ਤੋਂ ਪਹਿਲਾਂ ਓਕੇ ਪਹਿਲਾਂ। ਮੈਮ। ਠੀਕ ਹੈ, ਓਕੇ ਜੀ। ਚੰਦ ਵਰਡਸ ਹੋਰ ਬਿਲਕੁਲ ਜੀ, ਚੰਦ ਵਰਡਸ 골ਡਨ ਵਰਡਸ ਹੀ ਹੁੰਦੇ ਆ ਤੁਹਾਡੇ ਲਿਖੇ ਹੋਏ। ਓਕੇ ਜੀ, then thank you and have a nice day.